ਜਦੋਂ ਆਪਾਂ ਇੱਕ ਦੂਸਰੇ ਨੂੰ ਮਿਲਦੇ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਕਵੀਸ਼ਰ ਜਥਾ ਭਾਈ ਰਣਜੋਤ ਸਿੰਘ ਜੀ ਪੱਲੇ ਵਾਲੇ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਰਹਿੰਦਿਆਂ ਹੋਇਆਂ ਆਪ ਜੀ ਦੇ ਨਾਲ ਕਵੀਸ਼ਰੀ ਵਾਰਾਂ ਦੀ ਸਾਂਝ ਕੀਤੀ ਹੈ। ਆਉਣ ਵਾਲੇ ਬੁਲਾਰਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਸਮੇਂ ਦੇ ਵਿੱਚ ਰਹਿ ਕੇ ਅਸੀਂ ਸਾਰਾ ਹੀ ਜਿਹੜਾ ਗੁਰਮਤਿ ਸਮਾਗਮ ਹੈ ਉਹ ਨਿਭਾਉਣਾ ਹੈ। ਹਜ਼ੂਰੀ ਰਾਗੀ ਸਰਦਾਰ ਜਗਤਾਰ ਸਿੰਘ ਜੀ ਸਾਧ ਸੰਗਤ ਜੀ ਉਹ ਸਾਡੇ ਕੋਲ ਪਹੁੰਚ ਚੁੱਕੇ ਨੇ। ਉਹਨਾਂ ਤੋਂ ਪਹਿਲਾਂ ਜੀ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਰਵਨੀਤ ਸਿੰਘ ਜੀ ਉਹ ਸਾਡੇ ਕੋਲ ਚੰਦ ਕੁ ਮਿੰਟਾਂ 'ਚ ਪਹੁੰਚ ਜਾਣਗੇ। ਸਾਧ ਸੰਗਤ ਜੀ ਸਾਡੇ ਵਿੱਚ ਭਾਈ ਨਿਰਮਲ ਸਿੰਘ ਜੀ ਨਿੰਮਾ, ਜਿਹੜੇ ਇਹਨਾਂ ਜੁਝਾਰੂਆਂ ਦੇ ਨਾਲ ਜਦੋਂ ਜੇਲ੍ਹ ਦੇ ਵਿੱਚ ਵੀ ਸਨ, ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਭਾਈ ਸੁਖਦੇਵ ਸਿੰਘ ਜੀ ਸੁੱਖਾ, ਅਖੀਰ ਸਮੇਂ ਤੱਕ ਉਹਨਾਂ ਦੇ ਨਾਲ ਭਾਈ ਨਿਰਮਲ ਸਿੰਘ ਜੀ ਨਿੰਮਾ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਰਹੇ ਨੇ। ਬੱਚੀ ਖੜੀ ਹੋ ਗਈ ਹੈ, ਕਈ ਵਾਰੀ ਬੱਚੇ ਘਬਰਾ ਜਾਂਦੇ ਆ, ਫਿਰ ਬੱਚੇ ਨੇ ਸ਼ਾਇਦ ਮੂਲ ਮੰਤਰ ਕਰਨਾ ਹੈ। ਮੈਂ ਬੇਨਤੀ ਕਰਾਂ ਬੱਚੀ ਨੂੰ ਕਿ ਉਹ ਮੂਲ ਮੰਤਰ ਆਪ ਸੰਗਤਾਂ ਦੇ ਨਾਲ ਸਾਂਝਾ ਕਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Thank you God. सतनाम करता पुरत तेज पाव निर्वै आकार मूरत अजूनी पर रूप साज आस जुगा सच छवि सच नानक होती भी सच। वाहिगुरु जी का खालसा वाहिगुरु जी की फतेह। बोले सोनिहार सत श्री अकाल। वाहिगुरु जी का खालसा वाहिगुरु जी की फतेह। ਬੱਚੀ ਨੇ ਆਪ ਜੀ ਦੇ ਨਾਲ ਮੂਲ ਮੰਤਰ ਦੀ ਸਾਂਝ ਕੀਤੀ ਹੈ। ਸਾਧ ਸੰਗਤ ਲੋੜ ਹੈ ਛੋਟੇ ਛੋਟੇ ਬੱਚਿਆਂ ਨੂੰ ਆਪਣੀ ਗੋਦੀ ਦੇ ਵਿੱਚ ਬਿਠਾ ਕੇ ਮੂਲ ਮੰਤਰ ਦੇ ਨਾਲ ਅਸੀਂ ਸਾਰੇ ਜੋੜੀਏ, ਆਪਣੇ ਵਿਰਸੇ ਤੋਂ ਆਪਣੇ ਇਤਿਹਾਸ ਤੋਂ ਜਾਣੂ ਕਰਵਾਈਏ, ਤਾਂ ਕਿ ਅੱਜ जो नशियां ते पतत पुणे दी लहर चल रही है, उस लहर नूं साध संगत जी ठल पै सके। जेड़े कौम दे लई शहीद होए ने उन्हां दा कोई अपना जमीनी झगड़ा नहीं सी। साध संगत वो अपने लई शहीद नहीं होए, वो शहीद होए ने कौम दियां हक्कां दे लई। जालम जुल्म करदा सी, उस जुल्म नूं ठल पाउण दे लई, जालम नूं सबक सिखाउण दे लई वो जिंदा कुर्बान हो गई। माता सुरजीत कौर, पिता सरदार संतोख सिंह, जिन्हां दे घर दे विच साध संगत जीओ दो बेटे ते एक बेटी ने जन्म लिया। भैन बलदेव कौर जी, वीर जसविंदर सिंह जी ते भाई बरजिंदर सिंह जी राजू। जदों भाई बरजिंदर सिंह जी राजू इस धरती ते आए ते साध संगत जी माता पिता नूं नहीं ये पता सी भी इन्ने सदा लई अमर हो जाना है। मरदे ते सारे ही ने, संसार विच जिहड़ा आउंदा संसार तो चलिया जांदा है। अज जे असीं किसे नूं याद कर रहे हां ते साध संगत जी उन्हां नूं याद कीता जांदा है जिहड़े अपना आप गुरु दी खातर, धर्म दी खातर, अणख दी खातर, सच दी खातर, न्याय दी खातर अपनियां जिंदड़ियां घोल कमा के गए। सो गुरु प्यारी साध संगत जीओ, मैं बेनती करां 5 मिनट दी हाजरी, केवल एक कविता दी हाजरी आप जी दे नाल कविशर भाई परमजीत सिंह जी सांझी करनगे। भाई निशान सिंह चवाल वो भी पहुंचे हुए ने। आप जी दे नाल ढाडी जथा भाई बलवीर सिंह जी पारस
ਉਹਨਾਂ ਨੇ ਵੀ ਸਾਂਝ ਕਰਨੀ ਹੈ। ਭਾਈ ਜਗਦੀਸ਼ ਸਿੰਘ ਜੀ ਵਡਾਲਾ ਉਹਨਾਂ ਨੇ ਵੀ ਢਾਡੀ ਵਾਰਾਂ ਦੇ ਰਾਹੀਂ ਆਪ ਜੀ ਦੇ ਨਾਲ ਸਾਂਝ ਪਾਉਣੀ ਹੈ। ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਰਵਨੀਤ ਸਿੰਘ ਜੀ ਉਹ ਵੀ ਪਹੁੰਚ ਚੁੱਕੇ ਨੇ। ਉਹਨਾਂ ਦੇ ਕੋਲੋਂ ਵੀ ਅਸੀਂ ਰਸ ਭਿੰਨਾ ਕੀਰਤਨ ਜਿਹੜਾ ਹੈ ਉਹ ਸਰਵਣ ਕਰਨਾ ਹੈ। ਔਰ ਇੱਕ ਕਵਿਤਾ ਦੀ ਸਾਂਝ ਆਪ ਜੀ ਦੇ ਨਾਲ ਭਾਈ ਪਰਮਜੀਤ ਸਿੰਘ ਜੀ ਸਠਿਆਲਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਾਰੇ ਕੌਮ ਦੇ ਮਹਾਨ ਸ਼ਹੀਦ 1984 ਦੇ ਵਿੱਚ ਘੱਲੂਘਾਰੇ ਦੇ ਸਬੰਧ ਵਿੱਚ ਅਨੇਕਾਂ ਸਿੰਘ ਸ਼ਹੀਦ ਹੋਏ, ਬੇਘਰ ਹੋਏ ਅਤੇ ਇਹ ਜਿਹੜਾ ਸਮਾਂ ਸੀ ਨਾ ਬਖਸ਼ਣਯੋਗ ਹੈ ਨਾ ਭੁੱਲਣਯੋਗ ਹੈ। ਆਓ ਸਮਾਂ ਬਹੁਤਾ ਨਹੀਂ ਹੈ, ਆਪਾਂ ਜਥਿਆਂ ਦੇ ਕੋਲੋਂ ਸਰਵਣ ਕਰਨਾ ਹੈ ਵਿਸਤਾਰ ਦੇ ਨਾਲ ਇਤਿਹਾਸ ਇੱਕ ਕਵਿਤਾ ਦੀ ਸਾਂਝ ਦੇ ਨਾਲ ਆਪ ਜੀ ਦੇ ਨਾਲ ਜੁੜਨਾ ਕਰਨਾ। ਸਭ ਤੋਂ ਪਹਿਲਾਂ ਫਤਿਹ ਬੁਲਾਈਏ ਸਾਰੀਆਂ ਸੰਗਤਾਂ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਤਿਕਾਰਯੋਗ ਬਲਜਿੰਦਰ ਸਿੰਘ ਜੀ ਰਾਜੂ ਜਿਨ੍ਹਾਂ ਦੇ ਇਸ ਨਗਰ ਦੇ ਵਿੱਚ ਹਰ ਸਾਲ ਹੀ ਉਹਨਾਂ ਦੀ 10ਵੀਂ ਬਰਸੀ ਦੇ ਸੰਬੰਧ ਵਿੱਚ ਸਾਲਾਨਾ ਜੋੜ ਮੇਲੇ ਦੇ ਸੰਬੰਧ ਬੈਠੇ ਆ। ਸੋ ਪਿਆਰਿਓ ਸੁਣੀਏ ਪਿਆਰ ਦੇ ਨਾਲ ਗੁਰ ਇਤਿਹਾਸ ਦੇ ਵਿੱਚ ਅਣਖ ਦਾ ਜਿਉਣਾ ਕੀ ਹੈ, ਇਸ ਤਰ੍ਹਾਂ ਬਿਆਨ ਕੀਤਾ ਜਾ ਰਿਹਾ। ਜਿਹੜੀ ਕੌਮ ਚੋਂ ਹੋਣ ਸ਼ਹੀਦ ਬਹੁਤੇ ਉਥੇ ਗਦਾਰ ਵੀ ਹੋਇਆ ਕਰਦੇ ਨੇ। ਤੂਫਾਨ ਤੇ ਦਾਵਾ ਕਰਦਾ ਦੋਹਾਂ ਦਾ ਬੇੜਾ ਡੋਬਣ ਦੀ, ਜਿਨ੍ਹਾਂ ਨੂੰ ਸਹਾਰਾ ਸਤਿਗੁਰ ਦਾ ਉਹ ਪਾਰ ਵੀ ਹੋਇਆ ਕਰਦੇ ਨੇ। ਉਹ ਪਾਰ ਵੀ ਹੋਇਆ ਕਰਦੇ ਨੇ। ਉਹ ਗੱਲਾਂ ਸੁਣ ਆ ਗਿਆ ਸਿੰਘਾਂ ਨੂੰ ਜੋਸ਼ ਜੀ, ਸੁਣੀਆਂ ਨਾ ਮੂਲ ਜਰੀਆਂ ਚਾਹੀਦਾ ਨਾ ਰਹਿਣਾ ਸਾਨੂੰ ਖਮੋਸ਼ ਜੀ। ਇਹ ਤਾਂ ਹੈ ਨਖਰੀਆਂ ਚਾਹੀਦਾ ਨਾ ਰਹਿਣਾ ਸਾਨੂੰ ਖਮੋਸ਼ ਜੀ। ਇਹ ਤਾਂ ਹੈ ਨਖਰੀਆਂ। ਉਹ ਸੂਰਿਆਂ ਦੀ ਸਦਾ ਹੋਮਦੀ ਸਲੋਤ ਜੀ, ਜਿਨ੍ਹਾਂ ਨੇ ਮੌਤ ਮੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਕਰਮਾਂ ਦੀ ਬੋਲੀ ਗਈ ਸੀਨਾ ਚੀਰ ਜੀ, ਲੱਗ ਗਈ ਦਰਾਣੀ ਨੂੰ ਬਾਬੇ ਬੁੱਢੇ ਵੱਲ ਕੱਟ ਲਈ ਵਹੀਰ ਜੀ। ਪੜ ਗੁਰਬਾਣੀ ਨੂੰ ਬਾਬੇ ਬੁੱਢੇ ਵੱਲ ਕੱਟ ਲਈ ਵਹੀਰ ਜੀ। ਪੜ ਗੁਰਬਾਣੀ ਨੂੰ। ਉਹ ਗਈ ਨਾ ਜਹਾਨ ਵਿੱਚੋਂ ਗੰਗਾ ਆਉਂਤ ਜੀ, ਦਾਤ ਮਿਲੀ ਮੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਦਿੱਲੀ ਦੀ ਸੰਗਤ ਸਾਖੀ ਸੋਹਣੇ ਅੱਟ ਦੀ, ਚੰਦੂ ਦਾ ਸਾਕ ਮੋੜਿਆ ਮਿਟ ਜਾਂਦੇ ਪੱਟ ਨਹੀਂ ਬੋਲੀ ਮਿਟਦੀ, ਕਿੰਨਾ ਵੀ ਜੋੜ ਜੋੜਿਆ ਮਿਟ ਜਾਂਦੇ ਫੱਟ ਬੋਲੀ ਨਹੀਂ ਮਿਟਦੀ, ਕਿੰਨਾ ਵੀ ਜੋੜ ਜੋੜਿਆ। ਇਸੇ ਗੱਲੋਂ ਵੱਧ ਗਈ ਗੁਰਾਂ ਦੀ ਤੋਤ ਜੀ, ਸਰੀਰ ਸਹਿ ਕੇ ਤੰਗੀ ਆ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਦਸਵੇਂ ਗੁਰਾਂ ਪਿਤਾ ਦਾ ਸੀਸ ਵਾਰਿਆ, ਹਿੰਦੁਸਤਾਨ ਬਦਲੇ ਮਾਤਾ ਦੇ ਸਮੇਤ ਸਾਹਿਬਜ਼ਾਦੇ ਵਾਰੇ ਐ।
ਸਿੱਖੀ ਦੀ ਸ਼ਾਨ ਬਦਲੇ। ਮਾਤਾ ਦੇ ਸਮੇਤ ਸਾਹਿਬਜ਼ਾਦੇ ਵਾਰੇ ਐ ਸਿੱਖੀ ਦੀ ਸ਼ਾਨ ਬਦਲੇ। ਉਹ ਕੰਧ ਸਰਹੰਦ ਦੀ ਤੋਂ ਜਾਣੂ ਬਹੁਤ ਜੀ, ਚਿਣੇ ਦੋ ਪਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਉਹ ਬੋਲੀ ਮਾਰੀ ਸੁੱਖਾ ਸਿੰਘ ਖੂਹ ਚੋਂ ਕੱਢਿਆ, ਲੱਗੀ ਵਾਣ ਬਾਣ ਦੇ। ਬੀਕਾਨੇਰੋਂ ਆਣ ਜਿੰਨਾ ਮੱਸਾ ਵੱਢਿਆ ਹੈ ਤਮਾਮ ਜਾਣਦੇ। ਬੀਕਾਨੇਰੋਂ ਆ ਕੇ ਜਿੰਨਾ ਮੱਸਾ ਵੱਢਿਆ ਹੈ ਤਮਾਮ ਜਾਣਦੇ। ਉਹ ਸਿੱਖੀ ਨੂੰ ਅਣਖ ਦੇਵ ਦੀ ਧਰੋਤ ਜੀ, ਤੇ ਬਣਾਉਂਦੀ ਢੰਗੀ ਹੈ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਖਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ। ਬਹੁਤ ਬਹੁਤ ਧੰਨਵਾਦ ਗੁਰੂ ਕੀਆਂ ਪਿਆਰੀਆਂ ਸੰਗਤਾਂ ਦਾ, ਪਰਿਵਾਰ ਦਾ ਅਤੇ ਪ੍ਰਬੰਧਕ ਜਨਾਂ ਦਾ। ਆਓ ਇੱਥੇ ਬੁਲਾਈਏ ਫਤਿਹ। ਸੱਦਿਆ ਜਥਾ ਪਹੁੰਚ ਚੁੱਕਾ ਜੀ ਹੋਇਆ ਕਹਿੰਦੇ ਆ। ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੜਨਾ ਕੌਮ ਖਾਤਰ, ਮਰਨਾ ਕੌਮ ਖਾਤਰ। ਜਿਸ ਕੌਮ ਦੀਆਂ ਮੁੱਢ ਤੋਂ ਆਦਤਾਂ ਨੇ, ਉਹ ਕੌਮ ਮਰਜੀਵੜੇ ਕਰੇ ਪੈਦਾ, ਉਹਨੂੰ ਲਾਉਂਦੀਆਂ ਰੰਗ ਸ਼ਹਾਦਤਾਂ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਪਾਸ ਹਜ਼ੂਰੀ ਰਾਗੀ ਪਾਸਾ ਭਾਈ ਨਵਨੀਤ ਸਿੰਘ ਜੀ ਪਹੁੰਚ ਚੁੱਕੇ ਨੇ। ਉਹ ਆਪ ਸੰਗਤਾਂ ਦੇ ਨਾਲ ਗੁਰਬਾਣੀ ਕੀਰਤਨ ਸਾਂਝਾ ਕਰਨਗੇ। ਮੇਰੀ ਬੇਨਤੀ ਹੈ, ਜਿੱਥੇ ਤੱਕ ਆਵਾਜ਼ ਪਹੁੰਚ ਰਹੀ ਹੈ, ਆਪ ਸੰਗਤਾਂ ਜੇਕਰ ਘਰਾਂ ਦੇ ਵਿੱਚ ਬੈਠੇ ਹੋ, ਗੁਰੂ ਘਰ ਦੀਵਾਨ ਹਾਲ ਦੇ ਅੰਦਰ ਸ਼ਹੀਦਾਂ ਦੀ ਯਾਦ ਦੇ ਵਿੱਚ ਗੁਰਮਤਿ ਸਮਾਗਮ ਚੱਲ ਰਿਹਾ ਹੈ। ਸਾਧ ਸੰਗਤ ਉਹੋ ਹੀ ਘੜੀਆਂ ਸਫਲ ਹੁੰਦੀਆਂ ਨੇ ਜਿਹੜੀਆਂ ਘੜੀਆਂ ਗੁਰੂ ਦੀ ਗੋਦ ਦੇ ਵਿੱਚ ਬੈਠ ਕੇ ਗੁਰਬਾਣੀ ਸਰਵਣ ਕਰਕੇ ਇਤਿਹਾਸ ਦੇ ਨਾਲ ਜੁੜ ਕੇ ਅਸੀਂ ਬਤੀਤ ਕਰਦੇ ਹਾਂ। ਸੋ ਬੇਨਤੀ ਕਰਾਂ ਸਾਧ ਸੰਗਤ ਜੀ, ਘਰਾਂ ਦੇ ਵਿੱਚੋਂ ਨਿਕਲ ਕੇ ਗੁਰੂ ਘਰ ਦੇ ਵਿੱਚ ਪਹੁੰਚੋ। ਸ਼ਹੀਦਾਂ ਨੂੰ ਯਾਦ ਕਰੀਏ, ਸ਼ਹੀਦਾਂ ਨੂੰ ਸੱਚੀਆਂ ਸ਼ਰਧਾਂਜਲੀਆਂ ਦਈਏ। ਸਾਡੇ ਪਾਸ ਸਿੱਖ ਕੌਮ ਦਾ ਪ੍ਰਸਿੱਧ ਢਾਡੀ ਜਥਾ ਭਾਈ ਬਲਵੀਰ ਸਿੰਘ ਜੀ ਪਾਰਸ, ਉਹ ਵੀ ਪਹੁੰਚ ਚੁੱਕੇ ਨੇ। ਕੁਝ ਸਮੇਂ ਦੇ ਵਿੱਚ ਢਾਡੀ ਵਾਰਾਂ ਦੇ ਰਾਹੀਂ ਆਪ ਸੰਗਤਾਂ ਨੂੰ ਇਤਿਹਾਸ ਦੀ ਸਾਂਝ ਪਾਉਣਗੇ। ਆਓ ਸਰਵਣ ਕਰਦੇ ਹਾਂ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਨਵ
जो तो प्रेम कलंका जाओ सिर तर तली गली में आओ इत मार्ग पैर तजी दे सिर दीजै कानन गुरु गरीब निवाज गरीब निवाज सुरा सो पहचानी है सुरा सो पहचानी है सुरा सो पहचानी है सुरा सो पहचानी है जो लर दीन के जो लर दीन के हेत सुरा सो पहचानी है सुरा सो पहचानी है पुरजा पुरजा कट मरे पुरजा पुरजा कट मरे कब ना चाहे खेत कब ना चाहे खेत कब ना चाहे खेत कब ना चाहे खेत सुरा सो पहचानी है सुरा सो पहचानी है सुरा सो पहचानी जो होए मरण परवाना जो होए मरण परवाना मदन मुनसा सूर्य भक्त है मदन मुनसा सूर्य भक्त है जो होए मरण परवाना जो होए मरण परवाना सूर्य से आगे अकिए सूर्य से आगे अकिए दज के पावे साची मानो दज के पावे साची मानो मरण मुनसा
सूरे अबक है जो होए मरण परवानो जो होए मरण परवानो दर्द के मान पावे पत से जावे दर्द के मान पावे पत से जावे आगे दुख न लागे आगे दुख न लागे कर एक त्यावे ता पल पावे कर एक त्यावे ता पल पावे जित से भी भाव पागे जित से वे भाव पागे जित से वे भाव पागे जित से वे भाव पागे मरण मुनसा सूर्य अबक है जो होए मरण परवानो जो होए मरण परवानो मन में रहना ऊंचा नहीं कहना मन में रहना मन में रहना ऊंचा नहीं कहना मन में रहना मन में मन में रहना ऊंचा नहीं कहना मन में रहना ऊंचा नहीं कहना कहना मन में रहना अब जान जानो मन मुनसा सूर्य हक में मरण मरण मुनसा सूर्य हक गए मरण मुनसा सूर्य हक गए
जो कोई मर है परवानो परवानो ऊंचा नहीं कहना मन में रहना ऊंचा नहीं कहना मन में रहना आपे जाने जाना मरण मनसा सूर्य हक मरण मनसा सूर्य हक जो कोई मरे परवानो जो होए मरे परवानो मरण मनसा सूर्य हक जो होए मरण परवानो मरण मनसा सूर्य हक जो होए मरण परवानो जो होए मरण परवानो जो होए मरण परवानो डगमग शाद रे शाद रे मन बारा डगमग शाद रे शाद रे मन बारा डगमग शाद रे शाद रे मन बारा अब तो जरे मरे सिद्ध पाए अब तो जरे मरे सिद्ध पाए लीना हाथ संधारा लीना हाथ संधारा डगमग शाद रे शाद रे मन बारा डगमग शाद रे शाद रे मन बारा मन रे शादो परम प्रकट हुए नाचो या माया के डांडे मन रे शादो परम प्रकट हुए नाचो या माया के डांडे सूर्य के सन्मुख रंडते डर पे
सूर के सन्मुख रण ते डर पे सती के साचे पांडे। सती के साचे पांडे डगमग शाड रे मन बारा। डगमग शाड रे मन बारा। अब तो डरे मरे सिद्ध पाए। अब तो डरे मरे सिद्ध पाए। अब तो डरे मरे सिद्ध पाए। लीनो हाथ संधारा। लीना हाथ संधारा। डगमग शाड रे मन बारा। डगमग शाड रे मन बारा। काम क्रोध माया के लीने व्यापित जगत बेगूता। काम क्रोध माया के लीने व्यापित जगत बेगूता। कहे कबीर राजा राम न छोड़ो। कहे कबीर राजा राम न छोड़ो। सगल ऊंचते ऊंचा। डगमग शाड रे मन बारा। डगमग शाड रे मन बारा। डगमग शाड रे मन बारा। अब तो डरे मरे सिद्ध पाइए। लीनो हाथ संधारा। अब तो जरे मरे सिद्ध पाइए। अब तो जरे मरे सिद्ध पाइए। अब तो जरे मरे सिद्ध पाइए। देख शिवा बर मोग गए चुप कर मन ते कब न डरो। देख शिवा बर मोग गए चुप कर मन ते कब न डरो। और सो जब जाए लड़ो निश्चय कर अपनी जीत करो। निश्चय कर अपनी जीत करो। जीत करो। निश्चय कर अपनी जीत करो। निश्चय कर अपनी जीत करो। निश्चय कर अपनी जीत करो। निश्चय कर अपनी
जब आप किया निदान बने, जब आप किया निदान बने, अत हिरन में तब जूझ मरो, अत हिरन में तब जूझ मरो। और सिख हूँ अपने ही मन को, और सिख हूँ अपने ही मन को, एक लालच गुण का उचरो, जब आप जब आपकी याद निधान बने, अत हिरन में तब जूझ मरो। डगमग शाद रे, शाद रे मन को, डगमग शाद रे, शाद रे मन को। काम क्रोध माया के लीने, व्यापित जगत बेगूता, कहे कबीर राजा राम न छोड़ो, कहे कबीर राजा राम न छोड़ो, सगल ऊंचते ऊंचा, सगल ऊंचते ऊंचा, डगमग शाद रे, शाद रे मन बारा, डगमग शाद रे, शाद रे मन बारा, शाद रे मन बारा, शाद रे मन बारा, मन बारा। सूरज सब है चंद जो लरे दीन के हेत, पुरजा पुरजा कट करे कब हो न शाटे खेत। आप सब संगत उस महान सूरबीर योद्धा दी याद मना रहे हो। शहीद भाई हरजिंदर सिंह जी जिंदा, शहीद भाई सुखदेव सिंह जी सुखा, शहीद भाई बलजिंदर सिंह जी राजू, जिन्होंने कौम की खातर अपना आप वार दिता। अज उन्होंने आप जी याद कर रहे हो। ये साडी कौम का सरमाया है। साडा फर्ज बनता है इन्हां दियां यादां नूं मनाउणा, ताकि साडे आउण वाली पीढ़ी नूं पता लग सके, साडे बच्चियां नूं पता लग सके। बहुत बहुत धन्यवाद साहिब श्री गुरु ग्रंथ साहिब महाराज जी का, जिन्हां दी कृपा जिन्हां दी रहमत दा सदका असीं सारे जुड़ बैठे हां। बहुत बहुत धन्यवाद आप संगत जी का, जो आप जी असीसां बख्श रहे हो, तह दिलों धन्यवाद। समूह प्रबंधक जन मेरे बहुत ही सत्कारयोग भाई साहब भाई निर्मल सिंह जी, जिन्हां ने दासरियां नूं हुक्म कीता और आप संगत जी के दर्शनां दा सुभाग प्राप्त होया। भाई साहब दा मैनूं रात नूं फोन आया सी और मेरी सवेरे सचखंड श्री हरमंदर साहिब आसा जी दी वार दी हाज़री सी। हाज़री भर के असीं घंटा को आराम कीता और
ਸਿੱਧੇ ਇੱਥੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਆਪ ਸੰਗਤ ਜੀ ਦਾ, ਅਸੀਸਾਂ ਬਖਸ਼ ਰਹੇ ਹੋ। ਹੁਣ ਦਾਸਰਿਆਂ ਤੋਂ ਬਾਅਦ ਦਾਸ ਦੇ ਬਹੁਤ ਹੀ ਸਤਿਕਾਰਯੋਗ ਦਾਸ ਦੇ ਵੱਡੇ ਵੀਰ ਭਾਈ ਬਲਵੀਰ ਸਿੰਘ ਜੀ ਪਾਰਸ, ਜਿਨ੍ਹਾਂ ਨੇ ਆਪ ਜੀ ਨੂੰ ਢਾਡੀ ਵਾਰਾਂ ਦੇ ਨਾਲ ਨਿਹਾਲ ਕਰਨਾ ਹੈ। ਬੁਲਾਈਏ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਹਜ਼ੂਰੀ ਰਾਗੀ ਭਾਈ ਨਵਨੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਰਸ ਪਿੰਨਾ ਕੀਰਤਨ ਕਿ ਸੂਰਮਾ ਕੌਣ ਹੁੰਦਾ ਹੈ, ਗੁਰਬਾਣੀ ਦੇ ਵਿੱਚੋਂ ਸ਼ਬਦ ਪੜ੍ਹ ਕੇ ਸਾਧ ਸੰਗਤ ਜੀ ਇਹ ਵਿਚਾਰ ਜਿਹੜੇ ਇਹ ਸਾਂਝੇ ਕੀਤੇ ਹਨ ਵੀ ਸੂਰਮਾ ਕੌਣ ਹੈ। ਸੂਰਮਾ ਜੇ ਅਸੀਂ ਗੁਰਬਾਣੀ ਤੋਂ ਪੁੱਛੀਏ ਤੇ ਗੁਰਬਾਣੀ ਆਖਦੀ ਹੈ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਜਿਹਨੂੰ ਪਰਮਾਤਮਾ ਦੇ ਨਾਮ ਦਾ ਰੰਗ ਰਗ ਜਾਂਦਾ ਹੈ ਉਹ ਸੂਰਮਾ ਹੈ, ਉਹ ਸੂਰਾ ਹੈ, ਉਹ ਮਰਜੀਵੜਾ ਹੈ। ਸੋ ਬਹੁਤ ਬਹੁਤ ਧੰਨਵਾਦ ਗਿਆਨੀ ਨਵਨੀਤ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਦਾ। ਹਜ਼ੂਰੀ ਰਾਗੀ ਸਾਡੇ ਪਾਸ ਸੰਗਤ ਦੇ ਵਿੱਚ ਸਿੱਖ ਕੌਮ ਦੇ ਅਮਰ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਜੀ ਦੇ ਭਰਾਤਾ ਭਾਈ ਭੁਪਿੰਦਰ ਸਿੰਘ ਜੀ ਵੀ ਪਹੁੰਚੇ ਹੋਏ ਹਨ। ਉਹਨਾਂ ਨੂੰ ਵੀ ਜੀ ਆਇਆਂ, ਕਿਉਂਕਿ ਇਹ ਇੱਕੋ ਹੀ ਪਰਿਵਾਰ ਹੈ। ਸਾਡੇ ਪਾਸ ਸਾਧ ਸੰਗਤ ਜੀ ਸੰਗਤ ਦੇ ਵਿੱਚ ਗਿਆਨੀ ਪਰਮਜੀਤ ਸਿੰਘ ਜੀ ਅਕਾਲੀ ਆਪਣੇ ਜਥੇ ਸਮੇਤ ਉਹਨਾਂ ਨੇ ਵੀ ਸ਼ਮੂਲੀਅਤ ਕੀਤੀ ਹੈ। ਪਰਿਵਾਰ ਵੱਲੋਂ ਜੀ ਆਇਆ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਇੱਥੇ ਆਉਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਇਹ ਕਿਸੇ ਇੱਕ ਦਾ ਸਮਾਗਮ ਨਹੀਂ ਹੈ, ਇਹ ਸਾਡਾ ਸਾਰਿਆਂ ਦਾ ਸਾਂਝਾ ਸਮਾਗਮ ਹੈ, ਕਿਉਂਕਿ ਸ਼ਹੀਦ ਸਾਡੇ ਸਾਰਿਆਂ ਦੇ ਹੀ ਸਾਂਝੇ ਹਨ। ਸਿੱਖ ਕੌਮ ਦਾ ਪ੍ਰਸਿੱਧ ਢਾਡੀ ਜਥਾ, ਪੰਥਕ ਢਾਡੀ ਜਥਾ ਭਾਈ ਬਲਵੀਰ ਸਿੰਘ ਜੀ ਪਾਰਸ ਜਥੇ ਸਮੇਤ ਸਾਡੇ ਕੋਲ ਪਹੁੰਚ ਚੁੱਕੇ ਹਨ। ਆਪ ਜੀ ਦੇ ਨਾਲ ਜੁਝਾਰੂ ਸਿੰਘਾਂ ਦਾ ਪ੍ਰਸੰਗ ਜਿਹੜਾ ਹੈ ਉਹ ਆਪਣੇ ਸਮੇਂ ਦੇ ਵਿੱਚ ਸਾਂਝਾ ਕਰਨਗੇ। ਸੋ ਸਾਧ ਸੰਗਤ ਜੀ, ਮਾਲਕ ਦੀ ਬਹੁਤ ਰਹਿਮਤ ਅਤੇ ਬਖਸ਼ਿਸ਼ ਹੈ ਮੇਰੀਆਂ ਭੈਣਾਂ ਦੇ ਉੱਤੇ, ਵੀਰ ਜੀ ਦੇ ਉੱਤੇ। ਇਹ ਸਾਰਾ ਹੀ ਜੇ ਕਹਿ ਲਵਾਂ ਵੀ ਖਾਨਦਾਨ। ਪਿੱਛੇ ਜੇ ਮੈਨੂੰ ਸੁਣਨ ਦਾ ਮੌਕਾ ਮਿਲਿਆ ਰੂਬਰੂ, ਤੇ ਭਾਈ ਬਲਵੀਰ ਸਿੰਘ ਜੀ ਪਾਸ ਦੇ ਭੁਜੰਗੀ ਸਿੰਘ ਸਰੰਗੀ ਦੇ ਉੱਤੇ ਸੇਵਾ ਨਿਭਾ ਰਹੇ ਸੀ। ਬਾ ਕਮਾਲ ਸਰੰਗੀ ਦੇ ਉੱਤੇ ਉਹਨਾਂ ਨੇ ਸੇਵਾ ਨਿਭਾਈ। ਤੇ ਵੀਰ ਜੀ ਆਖ ਰਹੇ ਸੀ ਵੀ ਇਹ ਵਿਦੇਸ਼ਾਂ ਨੂੰ ਤੁਰ ਗਿਆ ਸੀ, ਕੈਨੇਡਾ ਦੀ ਧਰਤੀ ਵੱਲ ਨੂੰ ਜਾਂਦੇ ਹੋਏ ਨੂੰ ਵਾਪਸ ਲੈ ਆਂਦਾ ਵੀ ਆ ਕੇ ਆਪਣੀ ਧਰਤੀ ਤੇ ਸਿੱਖ ਕੌਮ ਦੀ ਸੇਵਾ ਜਿਹੜੀ ਹੈ ਉਹ ਕਰਨੀ ਹੈ। ਅੱਜ ਪੰਜਾਬ ਦੀ ਸਾਰੀ ਜਵਾਨੀ ਜਿਹੜੀ ਉਹ ਵਿਦੇਸ਼ਾਂ ਦੀ ਧਰਤੀ ਤੇ ਪਹੁੰਚ ਚੁੱਕੀ ਹੈ। ਇਹ ਜੇਰਾ ਵੀ ਕਿਸੇ ਕਿਸੇ ਦਾ ਹੁੰਦਾ ਏ। ਤੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਸਾਧ ਸੰਗਤ ਜੀ ਅਸੀਂ ਲੱਗ ਜਾਂਦੇ ਹਾਂ, ਤੇ ਯਾਦ ਰੱਖਣਾ ਮੇਰਾ ਨਿੱਜੀ ਤਜਰਬਾ ਹੈ ਵੀ ਸਤਿਗੁਰੂ ਕਿਸੇ ਵੀ ਚੀਜ਼ ਦੀ ਘਾਟ ਆਉਣ ਨਹੀਂ ਦਿੰਦਾ। ਜਿਹੜੀ ਚੀਜ਼ ਅਸੀਂ ਸੋਚੀ ਵੀ ਨਹੀਂ ਹੁੰਦੀ, ਜੋ ਅਸੀਂ ਸੋਚਿਆ ਵੀ ਨਹੀਂ ਹੁੰਦਾ, ਪਰਮਾਤਮਾ ਵਾਹਿਗੁਰੂ ਜੀ ਰਹਿਮਤ ਕਰਕੇ ਸਾਡੀਆਂ ਝੋਲੀਆਂ ਦੇ ਵਿੱਚ ਉਹ ਸਭ ਕੁਝ ਪਾ ਦਿੰਦੇ ਹਨ ਜੋ ਸਾਡੀ ਸੋਚ ਤੋਂ ਵੀ ਪਰੇ ਹੁੰਦਾ ਹੈ। ਉਹਨਾਂ ਦੇ ਇਸ ਫੈਸਲੇ ਨੂੰ ਮੈਂ ਬਹੁਤ ਹੀ ਸ਼ਲਾਘਾਯੋਗ ਸਮਝਦੀ ਹਾਂ ਬਈ ਆਪਣੇ ਭਜੰਗੀ ਨੂੰ ਵੀ ਇਸ ਪਾਸੇ ਲਾਉਣਾ। ਤੇ ਸਾਡਾ ਸਾਰਿਆਂ ਦਾ, ਸਾਡਾ ਕੌਮ ਦਾ ਫਰਜ਼ ਹੈ ਵੀ ਜੇ ਨੌਜਵਾਨ ਬੱਚੇ ਇਸ ਪਾਸੇ ਲੱਗਦੇ ਹਨ ਤੇ ਸਾਧ ਸੰਗਤ ਜੀ ਅਸੀਂ ਉਹਨਾਂ ਦਾ ਸਤਿਕਾਰ ਜਿਹੜਾ ਹੈ ਉਹ ਵੱਧ ਤੋਂ ਵੱਧ ਕਰੀਏ। ਨਿਰਵੈਰ ਟੀਵੀ ਦੇ ਉੱਤੇ ਸਾਰਾ ਹੀ ਸਮਾਗਮ ਜਿਹੜਾ ਹੈ ਉਹ ਲਾਈਵ ਚੱਲ ਰਿਹਾ ਹੈ। ਜਿਹੜੀਆਂ ਸੰਗਤਾਂ ਇੱਥੇ ਨਹੀਂ ਪਹੁੰਚੀਆਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਬੈਠੀਆਂ ਹਨ, ਜਿਹੜੇ ਇੱਥੇ ਪਹੁੰਚੇ ਹਨ, ਉਹ ਜਿਹੜਾ ਲਿੰਕ ਹੈ ਆਪਣੇ ਰਿਸ਼ਤੇਦਾਰਾਂ ਨੂੰ ਵੀ ਸੈਂਡ ਕਰ ਸਕਦੇ ਨੇ, ਤਾਂ ਕਿ ਘਰਾਂ ਦੇ ਵਿੱਚ ਬੈਠੇ ਆਪ ਜੀ ਦੇ ਪਰਿਵਾਰਾਂ ਦੇ ਮੈਂਬਰ ਵੀ ਸਾਧ ਸੰਗਤ ਜੀ ਇਸ ਸਮਾਗਮ ਦਾ ਲਾਹਾ ਜਿਹੜਾ ਹੈ ਉਹ ਲੈ ਸਕਣ। ਸੋ ਆਓ ਸਰਵਣ ਕਰਦੇ ਹਾਂ ਢਾਡੀ ਜਥਾ ਭਾਈ ਬਲਵੀਰ ਸਿੰਘ ਜੀ ਪਾਰਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਜਗ ਤੇ ਜਿਉਂਦੀ ਕੌਮ ਰਹੂ
झुक कर करें सलाम उनको जिनके हिस्से ये मुकाम आता है। आओ झुक कर करें सलाम उनको जिनके हिस्से यह मुकाम आता है। खुश नसीब होते हैं वो लोग जिनका खून देश के काम। मरते सारे ही जाना है, पर कौम बदले मरना, कौम बदले अपना आप कुर्बान कर देना। कौम तो अपना सब कुछ कुर्बान करके भी उस महान परचम नूं उच्चा रखण वास्ते अपना परिवार सब कुछ सुख त्याग देना। ਉਹਨੂੰ ਸ਼ਹਾਦਤ ਦੇਣ ਵਾਲਾ ਮਹਾਨ ਅਮਰ ਸ਼ਹੀਦ ਕਿਹਾ ਜਾਂਦਾ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜੇ ਬੈਠੇ ਆ। ਉਹਨਾਂ ਨੇ ਕੌਮ ਦੇ ਪਿੱਛੇ ਅਗਵਾਈ ਦਿੱਤੀ ਹੈ, ਕੌਮ ਦੇ ਪਿੱਛੇ। ਭੈਣਾਂ ਵੀ ਚੇਤੇ ਰੱਖੋ, ਵੀਰ ਵੀ, ਜਦੋਂ ਤੁਸੀਂ ਕਿਸੇ ਪੁਲਿਸ ਮੁਲਾਜ਼ਮ ਵੀਰ ਨਾਲ ਗੱਲ ਕਰੋਗੇ ਤੇ ਉਹ ਕਹੇਗਾ ਕਿ ਮੈਂ ਸ਼ਹਾਦਤ ਦੇਣ ਵਾਸਤੇ ਚੱਲਿਆ, ਤੇ ਜੇ ਪੁੱਛੀਏ ਵੀ ਕੀ ਮਤਲਬ ਭਾਈ, ਉਹ ਕਹਿੰਦਾ ਮੈਂ ਕਿਸੇ ਦੇ ਪਿੱਛੇ ਅਗਵਾਈ ਦੇਣ ਵਾਸਤੇ ਚੱਲਿਆ। ਤੇ ਅਗਵਾਈ ਦੇਣ ਵਾਲੇ ਨੂੰ ਸ਼ਹਾਦਤ ਦੇਣ ਵਾਲਾ ਕਹਿੰਦੇ ਆ। पर जिहड़ा अपने प्राणां दी हौती कुर्बानी दे जावे, कौम बदले अपने खून दा कतरा कतरा वहा जाए, दुनिया दे लोग ओनू अमर शहीद कौम पिछे अपने प्राणां दी हौती कुर्बानी दे के अगवाई भरन वाले नू शहादत देण वाला शहीद कहंदे। एक बार गज के आखो सतनाम। अज असीं उन्हां शहीदां दी याद विच बैठे हां जिन्हां ने अपना परिवार, अपने सुख आराम सारा कुछ कौम तो वार के ते टुकड़े टुकड़े हो गए, पर सिखी सिदक नहीं आ रहा। महान शहीद भाई बलजिंदर सिंह जी राजू, भाई हरजिंदर सिंह जी जिंदा, भाई सुखदेव सिंह जी सुखा, वो ऐसे महान कौम दे योद्धे हुए जिन्हां ने सब कुछ कौम बदले कुर्बान करदियां होया कौम दी ढट्ठी पग मुड़ के सिर उत्ते रखी। ते अज असीं सारे उन्हां नूं शरधा दे फुੱਲ भेटा करन वास्ते इकट्ठे होए। आओ शहीदां नूं प्रणाम करो। गुरु ग्रंथ साहिब सच्चे पातशाह महाराज सोहणे तख्तां उत्ते सवाए मान ते जिन्नी भी संगत जुड़ी बैठी है जां थले जल पानी छकदे जिन्हां दे कंनां विच आवाज पै रही है। आओ इक्के बार कहण उत्ते रसना नूं पवित्र करो ते सारी संगत गज के चढ़दी कला विच कह दिओ जी वाहिगुरू जी का खालसा वाहिगुरू जी की वाहिगुरू जी। प्रार्थना करांगा जुगां दी भगती होवे ते तां जाके मां दी कुखों शहीद पैदा हुंदा। तुसीं आखोगे ढाडी सिंह ने थोड़ा जिहा उल्ट किया है। कहना तो यह चाहिए भी हर मां शहीद नहीं पैदा कर सकती, पर नहीं, मेरा मनना है भाई जिथे हर मां शहीद पैदा नहीं कर सकती, उत्थे जदों अकाल पुरख वाहिगुरू ने इहो जिहियां बख्शियां होईयां रूहां संसार विच भेजणीआं हुंदियां, उन्हां वास्ते पवित्र कुख लभणी बड़ी औखी हो जाती है। ते जुगां जुगां दी भगती होवे ते उस मां दी कुख तो शहीद जन्म लैंदा है। एक बार गज के कह दिओ सतनाम। माया मोया सानू भावें घट दिओ, कोई गल नहीं गी, असीं आपां शहीदां नूं प्रणाम करन वास्ते आए हैं, पर सतनाम वाहिगुरू सारियां गज के कहना सतनाम। इहो ही उन्हां योद्धियां नूं श्रद्धांजलि है, इहो ही उन्हां नूं प्रणाम है। मैं बेनती करांगा मौजूदा समय अंदर बहुत पुराना गुरु अर्जन देव पातशाह महाराज दा समा है ते सतगुरां ने उस शहीदी दा मुੱਢ वज्जा। सतगुरां ने ऐसा मील पत्थर गड्ढिया, उस रस्ते उत्ते चलदियां चलदियां फिर लखां करोड़ां सीस लग गए ते साध संगत फिर आ दस्तारा, फिर आ दाड़े, फिर आ लगदे होए दीवान ते झूलदे निशान साहब ते गुरुद्वारा साहब उत्ते गुंबद जे शोभा पा रहा है तो उन्हां शहीदां दे डुੱਲੇ होए खून दा सदका है। असीं तां जन्मदे भी गुलाम सी ते मरदे भी गुलाम सी, पर उन्हां शहीदां ने अपना सब कुछ कुर्बान करके ते कौम वास्ते, कौम दा घर बनाउण वास्ते अपने घर उजाड़ दिते, पर साध संगत पिछां कदम नहीं रखे। जिस योधे नूं अज असीं याद कर रहे हैं, सरकार दे हुकमां दे नाल पिंडों पिंड तशद्दद होण लगा, नौजवानी नूं खत्म करन वास्ते धुइया कर लिया वक्त दी सरकार ने। भाई साहब जी नूं उठा के लै गए ते उस वेले भयानक तसीहे दे के तन दे टुकड़े टुकड़े करके शहीद किया भाई बलजिंदर सिंह होरां, जिन्हां ने सारा कुछ अखीं वेखिया। उन्होंने परिवार तक ते कौम तक सुनेहा दिता भी गल कोई सौखी नहीं। शहीद इतिहास दुहरा जांदे दुहरा जांदे। जे गल करिए ते असीं पुराना इतिहास पढ़दे कि उबलदियां देगां विच बैठ गए धन गुरु अर्जन देव पातशाह महाराज, भाई दयाला जी वर्गे
ਗੁਰਸਿੱਖਾਂ ਨੇ ਕਿੱਡੀ ਵੱਡੀ ਕੁਰਬਾਨੀ ਕੀਤੀ ਤੇ ਮੌਜੂਦਾ ਸਮੇਂ ਦੇ ਅੰਦਰ ਵੀ ਐਸੇ ਯੋਧੇ ਹੋਏ ਨੇ ਜਿਨ੍ਹਾਂ ਨੇ ਦੇਗ ਵਿੱਚ ਬੈਠ ਕੇ ਮਹਾਨ ਕੁਰਬਾਨੀ ਕਰਦੇ ਹੋਇਆ ਸਾਧ ਸੰਗਤ ਉਸੇ ਇਤਿਹਾਸ ਨੂੰ ਇੱਕ ਵਾਰ ਫੇਰ ਦੁਹਰਾ ਦਿੱਤਾ। ਖੋਪਰ ਲਾਏ ਗਏ, ਪੜਿਆ ਇਤਿਹਾਸ ਵਿੱਚ 25 ਸਾਲਾਂ ਦਾ ਸ਼ਹੀਦ ਭਾਈ ਤਾਰੂ ਸਿੰਘ ਸਾਹਿਬ ਜੀ 22 ਦਿਨ ਬਿਨਾਂ ਖੋਪਰੀ ਦੇ ਜਿਉਂਦਾ ਰਿਹਾ। ਤੇ ਜੇ ਕਿਤੇ ਹੋਣ ਵਾਲਾ ਇਤਿਹਾਸ ਪੜੋਗੇ ਤੇ ਤਾਂ ਵੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਸਾਧ ਸੰਗਤ ਕਿੱਡੇ ਕਿੱਡੇ ਵੱਡੇ ਭਿਆਨਕ ਤਸੀਹੇ ਝੱਲ ਕੇ ਕੌਮ ਵਾਸਤੇ ਕੁਰਬਾਨੀਆਂ ਕਰਕੇ ਗਏ। ਸਮਾਂ ਇੰਨਾ ਨਹੀਂ ਹੈ, ਕੇਵਲ ਮੈਂ ਦਰਸ਼ਨ ਕਰਨ ਵਾਸਤੇ ਆਇਆ ਤੇ ਵਾਅਦਾ ਕੀਤਾ ਸੀਗਾ ਵੀ ਭਾਵੇਂ ਕਿਤੇ ਹੋਰ ਵੀ ਪ੍ਰੋਗਰਾਮ ਹੈ ਪਰ ਪਹਿਲਾਂ ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਸਤੇ ਆਉਣਾ ਹੈ। ਧੰਨ ਉਹ ਮਾਵਾਂ ਬੈਠੀਆਂ ਜਿਨ੍ਹਾਂ ਨੇ ਆਪਣੇ ਕੁੱਖੋਂ ਐਸੇ ਮਹਾਨ ਸਪੂਤ ਯੋਧਿਆਂ ਨੂੰ ਜਨਮ ਦਿੱਤਾ ਹੈ। ਉਹ ਪਿਤਾ ਵੀ ਧੰਨ, ਉਹ ਕੁਲ ਧੰਨ, ਉਹ ਸਾਰਾ ਪਰਿਵਾਰ ਧੰਨਤਾ ਦੇ ਯੋਗ ਹੈ ਜਿਨ੍ਹਾਂ ਨੇ ਐਸੇ ਸੂਰਬੀਰਾਂ ਨੂੰ ਜਨਮ ਦਿੱਤਾ। ਮੈਂ ਚਾਹੁੰਦਾ ਕਿ ਪਹਿਲੀ ਰਚਨਾ ਜਿਹੜੀ ਕਹਿਣੀ ਨਾ ਕਵਿਤਾ ਨੇ ਆਪੇ ਹੀ ਲੈਕਚਰ ਕਰ ਦੇਣਾ, ਕਵਿਤਾ ਨੇ ਆਪੇ ਹੀ ਤੁਹਾਡੇ ਸਾਹਮਣੇ ਉਹ ਸਾਰਾ ਬਿਰਤਾਂਤ ਰੱਖ ਦੇਣਾ। ਤੇ ਮੈਂ ਸਾਥੀਆਂ ਨੂੰ ਬੇਨਤੀ ਕਰਾਂਗਾ, ਜਗ੍ਹਾ ਤੇਲ ਦੀ ਚਰਬੀ ਪਾ ਕੇ ਕਰਕੇ ਭੇਟ ਸਰੀਰਾਂ ਨੂੰ, ਦਿਨ ਦੇ ਬਦਲ ਸ਼ਹੀਦ ਖੂਨ ਪਾ ਕੌਮ ਦੀਆਂ ਤਕਦੀਰਾਂ ਨੂੰ। ਜਿਹੜੇ ਕੌਮ ਦੀਆਂ ਤਕਦੀਰਾਂ ਬਦਲਣ ਵਾਲੇ ਆ ਉਹ ਆਪਣਾ ਖੂਨ ਡੋਲ ਕੇ ਆਪਣੇ ਤਨ ਦੀ ਚਰਬੀ ਪਾ ਕੇ ਜਗਦੀਆਂ ਹੋਈਆਂ ਕੌਮ ਦੀਆਂ ਜੋਤਾਂ ਨੂੰ ਸਦਾ ਵਾਸਤੇ ਕਾਇਮ ਕਰਕੇ ਗਏ। ਉਹਨਾਂ ਮਹਾਨ ਸੂਰਬੀਰਾਂ ਨੂੰ ਪ੍ਰਣਾਮ ਕਰਾਂਗੇ। ਤਵੱਜੋ ਦੇ ਕੇ ਸਰਵਣ ਕਰਿਓ। ਮੈਂ ਜਿੱਥੇ ਉਹਨਾਂ ਮਾਵਾਂ ਨੂੰ ਪ੍ਰਣਾਮ ਕਰਦਾ, ਉਸ ਪਿਤਾ ਨੂੰ ਪ੍ਰਣਾਮ ਕਰਦਾ, ਸਮੁੱਚੇ ਪਰਿਵਾਰ ਨੂੰ, ਭਾਈ ਬਲਜਿੰਦਰ ਸਿੰਘ ਸਾਹਿਬ ਜੀ ਦੇ ਭਰਾਤਾ ਜੀ, ਉਹਨਾਂ ਸਰਦਾਰ ਜਸਵਿੰਦਰ ਸਿੰਘ ਹੋਰਾਂ ਨੇ ਵੱਡਾ ਸਤਿਕਾਰ ਮਾਣ ਪਿਆਰ ਭੇਜਿਆ। ਸਟੇਜ ਸਕੱਤਰ ਸਾਹਿਬ ਦੀ ਡਿਊਟੀ ਨਿਭਾ ਰਹੇ ਤੇ ਸਤਿਕਾਰਯੋਗ ਭੈਣ ਜੀ ਹੋਰਾਂ ਨੇ ਬੜੇ ਸੋਹਣੇ ਲਫ਼ਜ਼ਾਂ ਦੇ ਨਾਲ ਸਾਰੇ ਜਥਿਆਂ ਨੂੰ ਤੁਹਾਡੇ ਰੂਬਰੂ ਕੀਤਾ ਹੈ। ਸਾਹਮਣੇ ਮੇਰੇ ਜਥਾ ਬੈਠਾ ਹੈ, ਕੌਮ ਦੀ ਸੇਵਾ ਕਰਨ ਵਾਲੇ ਬੀਬਾ ਕੁਲਬੀਰ ਕੌਰ ਜੀ, ਬੀਬਾ ਹਰਪ੍ਰੀਤ ਕੌਰ ਜੀ, ਮਾਝੇ ਵਾਲੀਆਂ ਬੀਬੀਆਂ ਦੇ ਢਾਡੀ ਜਥੇ ਨਾਲ ਸੰਸਾਰ ਭਰ ਵਿੱਚ ਪ੍ਰਸਿੱਧੀ ਹਾਸਲ ਕੀਤੀ ਹੈ ਤੇ ਬੜੀਆਂ ਸੋਹਣੀਆਂ ਆਵਾਜ਼ਾਂ ਵਿੱਚ ਕੌਮ ਦੀ ਸੇਵਾ ਕਰਦੇ ਆ। ਉਹਨਾਂ ਦੇ ਰਾਹੀਂ ਪਰਿਵਾਰ ਦਾ ਸੁਨੇਹਾ ਪਹੁੰਚਿਆ ਔਰ ਮੈਂ ਤੁਹਾਡੇ ਚਰਨ ਪਰਸਨ ਵਾਸਤੇ ਆਇਆ। ਛੋਟੀਆਂ ਬੱਚੀਆਂ ਬੈਠੀਆਂ ਨੇ, ਗਿਆਨੀ ਜਗਤਾਰ ਸਿੰਘ ਜੀ ਮਜੀਠਾ ਸਾਹਿਬ, ਉਹਨਾਂ ਦੇ ਕਮਿਸ਼ਨ ਜਥੇ ਵਿੱਚ ਸੇਵਾਵਾਂ ਕਰਦੇ ਆ। ਤੁਸੀਂ ਸਾਰੇ ਧੰਨਤਾ ਦੇ ਯੋਗ ਤੇ ਪਿੱਛੇ ਬੈਠੀਆਂ ਰੂਹਾਂ, ਅੱਗੇ ਸਾਰੇ ਜਿਨ੍ਹਾਂ ਦੇ ਦਰਸ਼ਨ ਦੀਦਾਰੇ ਹੋ ਰਹੇ ਆ, ਇੱਕ ਇੱਕ ਜੀਵ ਸਾਰੇ ਤੁਸੀਂ ਸਤਿਕਾਰਯੋਗ ਨਾਲ ਹੀ ਪੰਥ ਦੀ ਮਾਇਨਾਜ ਹਸਤੀ ਔਰ ਯੋਧਿਆਂ ਵਾਂਗਰਾ ਅੱਗੇ ਹੋ ਕੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਵੱਡੇ ਕਾਰਜ ਕਰਨ ਵਾਲੇ ਜਥੇਦਾਰ ਪਰਮਜੀਤ ਸਿੰਘ ਜੀ ਅਕਾਲੀ ਜੀ, ਇਹ ਉਹ ਨਾਮ ਹੈ ਜਥੇ ਦਾ ਪਰਮਜੀਤ ਸਿੰਘ ਹੋਣਾ। ਤੁਸੀਂ ਨੈਟ ਦੇ ਉੱਤੇ ਵੇਖਦੇ ਹੋ ਵੱਡੇ ਵੱਡੇ ਕਾਰਜ, ਕੌਮੀ ਕਾਰਜ ਕਰਨ ਵਾਸਤੇ ਤੇ ਮਨਮਤ ਰੋਕਣੀ ਤੇ ਗੁਰੂ ਦੇ ਸਤਿਕਾਰ ਨੂੰ ਬਹਾਲ ਕਰਨਾ। ਔਰ ਜਿਹੜੇ ਲੋਕ ਅੱਜ ਵੀ ਗੁਰੂ ਦੀ ਆੜ ਲੈ ਕੇ ਕੁਝ ਗਲਤ ਕਾਰਜ ਕਰ ਰਹੇ ਨੇ ਉਹਨਾਂ ਨੂੰ ਜਾ ਕੇ ਨੱਥ ਪਾਉਣ ਵਾਲੇ ਯੋਧੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਮੈਂ ਚਰਨਾਂ ਚ ਅਰਦਾਸ ਕਰੂੰਗਾ, ਸੱਚੇ ਪਾਤਸ਼ਾਹ ਜਿਹੜਾ ਤੁਸੀਂ ਖਾਲਸਾ ਪ੍ਰਗਟ ਕੀਤਾ ਨਾ ਉਹ ਅੱਜ ਵੀ ਚੜ੍ਹਦੀ ਕਲਾ ਵਿੱਚ ਪ੍ਰਗਟਿਓ। ਖਾਲਸਾ ਪਰਮਾਤਮਾ ਕੀ ਮੌਜ, ਅਕਾਲ ਪੁਰਖ ਦੀ ਪਰਮਾਤਮਾ ਦੀ ਮੌਜ ਚ ਪ੍ਰਗਟ ਹੋਇਆ ਖਾਲਸਾ। ਤੇ ਇਹਨਾਂ ਖਾਲਸਿਆਂ ਨੇ ਉਹ ਗੁਰੂ ਦੇ ਵਿਰਸੇ ਨੂੰ ਅੱਗੇ ਤੋਰਨਾ ਕੀਤਾ। ਤੇ ਜੇ ਕਿਤੇ ਇਹ ਨਾ ਡਟਦੇ, ਜਿਸ ਤਰ੍ਹਾਂ ਆਪਾਂ ਸਾਰੇ ਖੁਦਗਰਜ ਜੇ ਹੋ ਗਏ ਆ, ਦੂਰ ਦੂਰ ਤੱਕ ਸੁਣ ਰਹੇ ਹੋਣਗੇ ਲਾਈਵ, ਸਾਨੂੰ ਬਹੁਤਿਆਂ ਨੂੰ ਇਹ ਆ ਵੀ ਮੇਰਾ ਘਰ ਪਰਿਵਾਰ ਸੁਖੀ ਹੋਵੇ, ਕੋਠੀ ਵੱਡੀ ਹੋਵੇ, ਲਗਜ਼ਰੀ ਕਾਰ ਹੋਵੇ, ਸੁੱਖ ਆਰਾਮ ਹੋਵੇ, ਬੈਂਕ ਬੈਲੈਂਸ ਕਰੋੜਾਂ ਰੁਪਈਆਂ ਦਾ ਹੋਵੇ, ਮੈਨੂੰ ਕੀ ਲੱਗੇ ਕੌਮ ਭਾਵੇਂ ਟੱਠੇ ਖੂਹ ਵਿੱਚ ਪੈ ਜਾਏ। ਸਾਡਾ ਬਹੁਤਿਆਂ ਦਾ ਇਹ ਹਿਸਾਬ ਕਿਤਾਬ ਜਿਹਾ ਇਹੋ ਜਿਹਾ ਬਣ ਗਿਆ। ਪਰ ਇਸ ਤਰ੍ਹਾਂ ਗੱਲ ਨਹੀਂ ਜੇ ਬਣਨੀ। ਇਹ ਜਿਹੜੀ ਸ਼ਹੀਦਾਂ ਨੇ ਜੋਤ ਜਗਾਈ ਹੈ ਨਾ, ਉਹਦੇ ਵਿੱਚ ਜੇ ਅਸੀਂ ਆਪਣੇ ਤਨ ਦੀ ਚਰਬੀ ਪਾ ਕੇ, ਆਪਣਾ ਖੂਨ ਪਾ ਕੇ ਉਸ ਸ਼ਹੀਦਾਂ ਦੀ ਜੋਤ ਨੂੰ ਕਾਇਮ ਰੱਖਾਂਗੇ ਤੇ ਤਾਂ ਜਾ ਕੇ ਕੌਮ ਦੀ ਚੜ੍ਹਦੀ ਕਲਾ ਹੋਣੀ ਹੈ। ਘਰੋਂ ਸਿਰ ਤੇ ਖੱਪੜ ਬੰਨ੍ਹ ਕੇ ਤੁਰਨਾ ਪੈਂਦਾ ਤੇ ਤਾਂ ਜਾ ਕੇ ਕੌਮ ਦੀ ਆਜ਼ਾਦੀ ਵਾਸਤੇ ਕੁਝ ਕੀਤਾ ਜਾਂਦਾ ਹੈ। ਮੈਂ ਤਾਂ ਬੇਨਤੀ ਕੀਤੀ ਹੈ ਵੀ ਜਦੋਂ ਇਹੋ ਜਿਹੇ ਮਹਾਨ ਯੋਧਿਆਂ ਦੇ ਦਰਸ਼ਨ ਹੁੰਦੇ ਆ ਤੇ ਮਨ ਗਦਗਦ ਹੋ ਜਾਂਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕੀਤੀ। ਅੱਜ ਵੀ ਉਹ ਸਪਿਰਿਟ, ਉਹ ਤਾਕਤ, ਉਹ ਜਜ਼ਬਾ ਆਪਣੇ ਸਿੰਘਾਂ ਦੇ ਅੰਦਰ ਕੁੱਟ-ਕੁੱਟ ਕੇ ਭਰਿਆ ਹੋਇਆ ਹੈ ਤੇ ਕੌਮ ਦੀ ਆਜ਼ਾਦੀ ਵਾਸਤੇ ਦਿਨੇ ਰਾਤ ਕਾਰਜ ਕਰ ਰਹੇ ਨੇ। ਸੁਣੀਏ ਜਿਨ੍ਹਾਂ ਕੌਮ ਤੋਂ ਜਾਨਾਂ ਵਾਰੀਆਂ, ਕੌਮ ਵਾਸਤੇ ਮਹਾਨ ਕੁਰਬਾਨੀ ਕਰਕੇ ਗਏ ਭਾਈ ਬਲਜਿੰਦਰ ਸਿੰਘ ਸਾਹਿਬ ਜੀ, ਭਾਈ ਸੁਖਦੇਵ ਸਿੰਘ ਜੀ ਸੁੱਖਾ ਤੇ ਭਾਈ ਹਰਜਿੰਦਰ ਸਿੰਘ ਸਾਹਿਬ ਜੀ ਮਹਾਨ ਯੋਧਿਆਂ ਨੂੰ ਪ੍ਰਣਾਮ ਇੰਜ ਕੀਤਾ ਜਾ ਰਿਹਾ ਹੈ।
ਹੋ ਕੌਮ ਦੀਆਂ ਤਕਦੀਰਾਂ ਨੂੰ। ਸ਼ਹੀਦ ਖੂਨ ਪਾ ਕੌਮ ਦੀਆਂ ਤਕਦੀਰਾਂ ਨੂੰ, ਹੋ ਕੌਮ ਦੀਆਂ ਤਕਦੀਰਾਂ ਨੂੰ। ਬਲਜਿੰਦਰ ਸਿੰਘ ਸਾਹਿਬ ਜੀ ਨੂੰ ਸੀਸ ਝੁਕਦਾ ਹੈ, ਭਾਈ ਸੁਖਦੇਵ ਸਿੰਘ ਸੁੱਖਾ ਜੀ ਨੂੰ, ਭਾਈ ਹਰਜਿੰਦਰ ਸਿੰਘ ਜੀ ਜਿੰਦਾ ਜੀ ਨੂੰ ਸੀਸ ਝੁਕਦਾ। ਉਹਨਾਂ ਧੰਨ ਮਾਵਾਂ ਨੂੰ ਵੀ ਸੀਸ ਇੱਕ ਵਾਰ ਸਾਰੀ ਸੰਗਤ ਸ਼ਰਧਾ ਨਾਲ ਝੁਕਾ ਕੇ ਆਖੋ ਸਤਨਾਮ ਸ਼੍ਰੀ ਭਾਈ ਬਲਜਿੰਦਰ ਸਿੰਘ ਜੀ ਨੂੰ ਪੈਦਾ ਕਰਨ ਵਾਲੀ ਧੰਨ ਮਾਂ ਸੁਰਜੀਤ ਕੌਰ। ਤੇ ਸਾਧ ਸੰਗਤ ਪੋਤੇ ਇੱਕ ਪੋਤਾ ਪੋਤਾ ਕਰਕੇ ਮਾਂ ਜਵਾਨ ਕਰਦੀ ਹੈ, ਆਪਣੇ ਸੀਨੇ ਵਿੱਚੋਂ ਸ਼ੀਰ ਝੰਗਾ ਕੇ ਵੱਡਾ ਕਰਦੀ ਹੈ, ਮਹਾਨ ਬਣਾਉਂਦੀ ਹੈ। ਕਈ ਮਨ ਵਿੱਚ ਸਧਰਾਂ ਹੁੰਦੀਆਂ, ਪਰ ਸਾਧ ਸੰਗਤ ਮੌਤ ਦੀ ਘੋੜੀ ਚੜ ਗਏ। ਤੇ ਧੰਨੋ ਮਾਵਾਂ ਜਿਨ੍ਹਾਂ ਨੇ ਕੌਮ ਵਾਸਤੇ ਆਪਣੇ ਪੁੱਤ ਵਾਰ ਕੇ ਸੀਨੇ ਵਿੱਚ ਵੱਡਾ ਸਾਰਾ ਸਬਰ ਰੱਖਿਆ। ਤੇ ਅੱਜ ਸਾਡਾ ਫਰਜ਼ ਬਣਦਾ, ਮੈਂ ਤੇ ਇੱਕ ਬੇਨਤੀ ਕਹਿਣਾ ਹੁੰਦਾ, ਜਿੱਥੇ ਵੀ ਕਦੇ ਮੌਕਾ ਮਿਲੇ, ਜਦੋਂ ਸ਼ਹੀਦਾਂ ਦੇ ਪਵਿੱਤਰ ਕਿਸੇ ਮਹਾਨ ਸਮਾਗਮ ਉੱਤੇ ਜਾਣੇ, ਤਾਂ ਮੈਂ ਇੱਕੋ ਹੀ ਬੇਨਤੀ ਕਰਦਾ ਨਾ, ਸਾਡਾ ਫਰਜ਼ ਬਣਦਾ ਹੈ ਇੱਥੇ ਖਲੋਣ ਨੂੰ ਥਾਂ ਨਾ ਲੱਭਦੀ, ਇੱਥੇ ਗੱਡੀਆਂ ਲਾਉਣ ਵਾਸਤੇ ਜਗ੍ਹਾ ਨਾ ਮਿਲੇ, ਏਡੇ ਏਡੇ ਵੱਡੇ ਇਕੱਠ ਹੋਣ,
ਤੇ ਤਾਂ ਜਾ ਕੇ ਇਹਨਾਂ ਸ਼ਹੀਦਾਂ ਦਾ ਸਨਮਾਨ ਸਤਿਕਾਰ ਅਸੀਂ ਕਰ ਸਕਦੇ ਹਾਂ। ਆਏ ਜ਼ਰੂਰ ਹੈ ਭਾਗਾਂ ਵਾਲੇ, ਇਹ ਨਹੀਂ ਕਹਿ ਸਕਦੇ ਵੀ ਥੋੜੀ ਸੰਗਤ ਆਈ ਹੈ, ਪਰ ਜਿੱਡੀ ਵੱਡੀ ਉਹਨਾਂ ਦੀ ਕੁਰਬਾਨੀ ਹੈ ਨਾ, ਓਡੇ ਓਡੇ ਵੱਡੇ ਇਕੱਠ ਹੋਣੇ ਚਾਹੀਦੇ ਆ। ਪਰ ਕੀ ਕਹੀਏ, ਅੱਜ ਅਸੀਂ ਬਹੁਤੇ ਲੋਕ ਖੁਦ ਗਰਜ ਹੋ ਗਏ, ਸਾਰੇ ਬਹੁਤੇ ਅਸੀਂ ਆਪੋ ਧਾਪ ਜੀ ਪਈ ਹੋਈ ਆ ਤੇ ਉਸ ਪਾਸੇ ਨੂੰ ਬਹੁਤੇ ਲੱਗ ਗਏ ਆ, ਪਰ ਅਸੀਂ ਉਹਨਾਂ ਸਤਿਕਾਰ ਨਹੀਂ ਕਰ ਸਕੇ ਜਿੰਨਾ ਕਰਨਾ ਚਾਹੀਦਾ ਸ਼ਹੀਦਾਂ ਸਿੰਘਾਂ ਦਾ। ਧੰਨ ਉਹ ਭਰਾ, ਧੰਨ ਉਹ ਮਾਵਾਂ, ਧੰਨ ਉਹ ਪਿਤਾ, ਧੰਨ ਉਹ ਕੁਲਬਾ ਜਿਨ੍ਹਾਂ ਨੇ ਸਾਧ ਸੰਗਤ ਏਡੇ ਵੱਡੇ ਦੁੱਖ ਝੱਲ ਕੇ, ਜਦੋਂ ਅਸੀਂ ਇਹਨਾਂ ਪਿੰਡਾਂ ਵਿੱਚੋਂ ਲੰਘਦੇ ਨੇ, ਮੇਰਾ ਪਿੰਡ ਸਮਾਗਮ ਕਰਕੇ ਆ ਰਿਹਾ, ਮੈਂ ਫਰੰਟ ਸੀਟ ਉੱਤੇ ਬੈਠਾ, ਮੁੰਡਾ ਚਲਾਈ ਆਉਂਦਾ ਗੱਡੀ, ਮੇਰੇ ਸਾਥੀ ਜਿਹੜੇ ਆ ਸ਼ਾਇਦ ਇਹਨਾਂ ਦੀ ਕੋਈ ਅੱਖ ਲੱਗੀ ਹੋਵੇਗੀ, ਪਰ ਸ਼ਹੀਦ ਸਿੰਘ ਅੱਜ ਵੀ ਵਰਤਦੇ ਆ। ਮੈਂ ਲੰਘ ਰਿਹਾ ਸੀ ਇੱਕ ਪਿੰਡ ਦੇ ਬਾਰ-ਬਾਰ ਤੇ ਦੋਵੇਂ ਹੱਥ ਜੋੜ ਕੇ ਉਹ ਨਮਸਕਾਰ ਕੀਤੀ ਤੇ ਮੇਰੇ ਸਾਥੀ ਮੈਨੂੰ ਪੁੱਛਣ ਲੱਗੇ ਭਈ ਕੋ ਗੁਰਦੁਆਰਾ ਸਾਹਿਬ ਲੰਘ ਕੇ ਗਿਆ, ਕੀ ਗੱਲ, ਸਿਰ ਝੁਕਾਇਆ ਬੜੀ ਸ਼ਰਧਾ ਨਾਲ, ਬੜੀ ਭਾਵਨਾ ਨਾਲ। ਮੈਂ ਕਿਹਾ ਇਹ ਇੱਕ ਯੋਧੇ ਦਾ ਪਿੰਡ ਹੈ, ਪੁੱਤ ਤੇ ਵੈਸੇ ਕਿਤੇ ਬਾਹਰ ਅੰਦਰ ਗਿਆ ਹੋਵੇ ਤੇ 2-4 ਦਿਨ ਘਰ ਨਾ ਆਵੇ ਤੇ ਮਾਂ ਦਾ ਦਿਲ ਜਿਹੜਾ ਹੈ ਬਾਰ-ਬਾਰ ਬਾਹਰ ਦਰਵਾਜ਼ੇ ਵੱਲ ਨੂੰ ਭੱਜ-ਭੱਜ ਕੇ ਜਾਂਦੀ ਆ ਮਾਂ, ਨਹੀਂ ਦਿਲ ਟਿਕਦਾ, ਬਾਪ ਕੋਲੋਂ ਸਹਾਰਿਆ ਨਹੀਂ ਜਾਂਦਾ, ਸੁੱਖਾਂ ਲੱਦਾ ਘਰ ਨਹੀਂ ਆਇਆ। ਤੇ ਜਿੰਨਾ ਕੌਮ ਵਾਸਤੇ ਘਰੋਂ ਤੁਰਨਾ ਕੀਤਾ, ਮੁੜ ਕੇ ਇੱਧਰ ਨੂੰ ਨਾ ਪਾਸਾ ਨਹੀਂ ਪਰਤਿਆ, ਇੱਧਰ ਨੂੰ ਮੁੱਖ ਨਹੀਂ ਕੀਤਾ, ਸਦਾ ਵਾਸਤੇ ਕੌਮ ਦੇ ਹੋ ਕੇ ਰਹਿ ਗਏ ਤੇ ਘਰਾਂ ਵਿੱਚੋਂ ਗਏ ਜ਼ਰੂਰ ਪਰ ਮੁੜ ਕੇ ਨਹੀਂ ਆਏ। ਉਹਨਾਂ ਮਾਵਾਂ ਨੂੰ ਪ੍ਰਣਾਮ ਕਰਨਾ ਸਾਡਾ ਫਰਜ਼ ਬਣਦਾ ਹੈ, ਉਹਨਾਂ ਪਰਿਵਾਰਾਂ ਨੂੰ ਸੀਸ ਝੁਕਾਉਣਾ ਸਾਡਾ ਫਰਜ਼ ਬਣਦਾ ਹੈ। ਮੈਨੂੰ ਹੁਕਮ ਲੱਗਾ ਸੀਗਾ ਭਈ ਉਹ ਕਵਿਤਾ ਕਿਉਂ ਭਿੰਡਰਾਂ ਵਾਲਿਆਂ ਵਰਗਾ ਹੋਵੇ ਵਰ ਮੇਰਾ, ਸੁੱਖੇ ਜਿੰਦੇ ਜੇ ਪੁੱਤਾਂ ਦੀ ਮੈਂ ਮਾਂ ਹਾਂ। ਤੇ ਜਿੱਦਣ ਨਗਮਾ ਗਾਇਆ ਸਤਿਕਾਰਯੋਗ ਸਾਧ ਸੰਗਤ ਜੀ, ਪਹਿਲੇ ਦਿਨ ਇਹਨਾਂ ਮੇਰੇ ਸਾਥੀਆਂ ਨੇ ਕਵਿਤਾ ਗਾਈ ਤੇ ਇੱਕੇ ਦਿਨ ਵਿੱਚ ਮਿਲੀਅਨ ਲੋਕਾਂ ਨੇ ਇਸ ਕਵਿਤਾ ਨੂੰ ਵੇਖਿਆ ਸੀ, ਮਿਲੀਅਨ ਲੋਕਾਂ। ਆ ਕਲਾਕਾਰਾਂ ਦੇ ਗਾਣੇ ਗੁਣੇ ਜੇ ਚੱਲ ਜਾਂਦੇ ਬਥੇਰਾ ਕੁਝ, 4 ਸਫੇਰੇ ਤੁਹਾਨੂੰ ਪਤਾ ਹੀ ਹੈ, ਪਰ ਕਿਸੇ ਢਾਡੀ ਨੂੰ 10 ਲੱਖ ਬੰਦਾ ਇੱਕੇ ਦਿਨ ਸੁਣ ਲਵੇ, ਇਹ ਬੜੀ ਵੱਡੀ ਖੁਸ਼ਕਿਸਮਤੀ ਹੈ। ਤੇ ਮੈਂ ਇਹਨਾਂ ਸਾਥੀਆਂ ਨੂੰ ਕਹਿਣਾ ਨਾ ਵੀ ਯੋਧਿਆਂ ਦੀ ਵਾਰ ਹੀ ਇਹੋ ਜਿਹੀ ਹੈ, ਸੂਰਬੀਰਾਂ ਦੇ ਨਗਮੇ ਹੀ ਇਹੋ ਜਿਹੇ ਹੁੰਦੇ ਆ, ਉਹਨਾਂ ਨੂੰ ਅੱਜ ਵੀ ਕੌਮ ਦਿਲਾਂ ਵਿੱਚ ਵਸਾ ਕੇ ਜਿੱਥੇ ਜਿੱਥੇ ਸਤਿਕਾਰ ਦਿੰਦੇ ਆ ਨਾ, ਉਹ ਫਿਰ ਸੁਣਦੇ ਆ, ਪਿਆਰ ਦਿੰਦੇ, ਮੁਹੱਬਤ ਦਿੰਦੇ ਆ। ਤੇ ਉਹੀ ਨਗਮਾ ਮੈਂ ਤੁਹਾਡੀ ਰੂਬਰੂ ਕਰਕੇ ਖਿਮਾ ਮੰਗ ਲੈਣੀ ਹੈ, ਤਵੱਜੋ ਦੇ ਕੇ ਸਰਵਣ ਕਰਿਓ। ਕੌਮ ਵਾਸਤੇ ਮਹਾਨ ਕੁਰਬਾਨੀਆਂ ਕਰਨ ਵਾਲੇ, ਆਹ ਪੂਨੇ ਦੀ ਧਰਤੀ ਵਿੱਚ ਜਾ ਕੇ ਵੈਰੀ ਦੀ ਧੌਣ ਤੇ ਗੋਡਾ ਦੇਣ ਵਾਲੇ ਭਾਈ ਸੁਖਦੇਵ ਸਿੰਘ ਸੁੱਖਾ, ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਕੌਮ ਵਾਸਤੇ ਕੁਰਬਾਨੀਆਂ ਕਰਨ ਵਾਲੇ ਇਹੋ ਜਿਹੇ ਪੁੱਤ ਮਾਂ ਮੰਗਦੀ ਆ। ਜੇ ਮੇਰੀ ਕੁੱਖੋਂ ਪੈਦਾ ਹੋਵੇ ਤੇ ਸੁੱਖੇ ਜਿੰਦੇ ਵਰਗਾ ਪੁੱਤਰ ਪੈਦਾ ਹੋਵੇ। ਮਹਾਰਾਜ ਜੇ ਮੇਰਾ ਵਰ ਹੋਵੇ ਉਹ ਸਾਬਤ ਸੂਰਤ ਚੜ੍ਹਦੀ ਕਲਾ ਵਾਲਾ ਦਸਤਾਰ ਧਾਰੀ, ਸ਼ਸਤਰ ਧਾਰੀ ਤੇ ਕੌਮ ਵਾਸਤੇ ਕੁਰਬਾਨੀ ਕਰਨ ਵਾਲਾ ਯੋਧਾ ਹੋਵੇ ਤੇ ਹੋਵੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵਰਗਾ ਹੋਵੇ। ਤੇ ਜੇ ਮੈਨੂੰ ਸੰਗਤ ਮਿਲੇ ਤੇ ਉਹ ਸਤਵੰਤ ਸਿੰਘ, ਬੇਅੰਤ ਸਿੰਘ ਵਰਗਿਆਂ ਤੇ ਸਰਦਾਰ ਬਲਜਿੰਦਰ ਸਿੰਘ ਵਰਗਿਆਂ ਦੀ ਸੰਗਤ ਪ੍ਰਾਪਤ ਹੋਵੇ ਤੇ ਮਾਂ ਵਤਨ ਕਾਮ ਲਈ ਆਹ ਵਾਹ ਵਾਹ ਮਰਨਾ ਜੋ ਜਾਣਦੇ ਨੇ, ਬਈ ਦੇਸ਼ ਕੌਮ ਲਈ ਮਰਨਾ ਜੋ ਜਾਣਦੇ ਨੇ, ਉਹ ਡੋਲੇ ਹੂਰਾਂ ਦੇ ਕਦੇ ਉਹ ਲੋੜਦੇ ਨਹੀਂ। ਕੀ ਬਾਤ ਹੈ। ਓ ਮੰਗਤੀ ਬਣ ਕੇ ਜੇ ਦਰ ਤੇ ਵੀ ਮੌਤ ਆ ਜਾਏ, ਉਹ ਸਿਰ ਦੀ ਖੈਰ ਪਾਉਂਦੇ ਖਾਲੀ ਮੋੜਦੇ ਨਹੀਂ। ਉਹ ਦੇਸ਼ ਕੌਮ ਲਈ ਜਿਹੜੇ ਸ਼ਹੀਦ ਹੋ ਗਏ, ਉਹ ਲੇਖਾ ਲੱਗੇ ਨਾ ਉਹਨਾਂ ਜ਼ਿੰਦਗਾਨੀਆਂ ਦਾ। ਵਾਹ ਵਾਹ ਵਾਹ। ਉਹ ਲਾਲੀ ਡਲਕਦੀ ਜਿਹੜੀ ਅੱਜ ਫੁੱਲਾਂ ਉੱਤੇ, ਉਹ ਚੜਿਆ ਰੰਗ ਜੇ ਉਹਨਾਂ ਕੁਰਬਾਨੀਆਂ ਦਾ। ਉਹ ਚੜਿਆ ਰੰਗ ਜੇ ਉਹਨਾਂ ਕੁਰਬਾਨੀਆਂ ਦਾ। ਦੇਸ਼ ਕੌਮ ਲਈ ਜਿਹੜੇ ਸ਼ਹੀਦ ਹੋ ਗਏ, ਲੇਖਾ ਲੱਗੇ ਨਾ ਉਹਨਾਂ ਜ਼ਿੰਦਗਾਨੀਆਂ ਦਾ।
ਲਾਲੀ ਡਲਕ ਦੀ ਜਿਹੜੀ ਅੱਜ ਫੁੱਲਾਂ ਉੱਤੇ ਚੜਿਆ ਰੰਗ ਹੈ ਉਹਨਾਂ ਕੁਰਬਾਨੀਆਂ ਦਾ। ਦੇਸ਼ ਕੌਮ ਲਈ ਆਪਾ ਜੋ ਵਾਰ ਗਏ ਨੇ, ਲੇਖਾ ਲੱਗੇ ਨਾ ਉਹਨਾਂ ਜ਼ਿੰਦਗਾਨੀਆਂ ਦਾ, ਕੋਈ ਲੇਖਾ ਜੋਖਾ ਨਹੀਂ ਲਾ ਸਕਦਾ, ਕੋਈ ਗਿਣਤੀ ਨਹੀਂ ਕਰ ਸਕਦਾ। ਏਡੀਆਂ ਵੱਡੀਆਂ ਕੁਰਬਾਨੀਆਂ ਨੇ। ਇਹਨਾਂ ਸੂਰਬੀਰਾਂ ਨੂੰ ਪ੍ਰਣਾਮ ਕਰਾਂਗੇ। ਭਾਜੀ ਰਾਂ ਨੇ ਵੱਡੇ ਸਨਮਾਨ ਸਤਿਕਾਰ ਪਹਿਲਾਂ ਵੀ, ਸਰਦਾਰ ਜਸਵਿੰਦਰ ਸਿੰਘ ਹੋਰਾਂ ਨੇ ਦੁਬਾਰਾ ਫੇਰ ਵੱਡੇ ਮਾਨ ਸਨਮਾਨ ਭੇਜੇ ਆ। ਸਾਰੇ ਰਿਸ਼ਤੇਦਾਰ, ਭੈਣ ਭਰਾ, ਦੂਰ ਨੇੜੇ ਤੋਂ ਜਿੰਨੀ ਵੀ ਸੰਗਤ ਆਈ ਸਭਨਾਂ ਨੂੰ ਜੀਓ ਆਇਆ। ਜਿੰਨੇ ਕਦਮ ਚੱਲ ਕੇ ਆਏ ਹੋ, ਮੈਂ ਪਰਿਵਾਰ ਵੱਲੋਂ ਤੇ ਆਪਣੇ ਜਥੇ ਵੱਲੋਂ ਤੁਹਾਡਾ ਸਤਿਕਾਰ ਕਰਦਾ ਹਾਂ। ਉਹ ਕਦਮ ਸਿਰ ਮੱਥੇ ਪ੍ਰਵਾਨ, ਵਾਹਿਗੁਰੂ ਕਿਰਪਾ ਕਰ ਸਰਵਣ ਕਰਿਓ। ਉਹ ਨਗਮਾ ਇੱਕ ਨੌਜਵਾਨ ਭੈਣ ਸਾਹਮਣੇ ਖਲੋ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੀ ਹੈ। ਤੇ ਅਰਦਾਸ ਕਿਹੜੀ ਕਰਦੀ? ਕਹਿੰਦੀ ਮਹਾਰਾਜ ਮੇਰਾ ਵਾਰ ਹੋਵੇ ਸਾਬਤ ਸੂਰਤ ਚੜ੍ਹਦੀ ਕਲਾ ਵਾਲਾ ਸ਼ਾਸਤਰ ਧਾਰੀ ਹੋਵੇ ਤੇ ਹੋਵੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵਰਗਾ, ਸੁੱਖੇ ਜਿੰਦੇ ਵਰਗੇ ਉਹ ਮਹਾਨ ਯੋਧੇ ਜਰਨੈਲ ਮੇਰੀ ਕੁੱਖੋਂ ਪੈਦਾ ਹੋਣ, ਮੈਨੂੰ ਐਸੇ ਸੂਰਬੀਰਾਂ ਦੀ ਮਾਂ ਹੋਣ ਦਾ ਮਾਣ ਪ੍ਰਾਪਤ। ਕੀ ਕਹਿੰਦੀ ਹੈ ਨੌਜਵਾਨ ਭੈਣ? ਉਹਦੇ ਅੰਦਰ ਦੀ ਹੂਕ ਜਿਹੜੀ ਅਰਦਾਸ ਦੇ ਸ਼ਬਦਾਂ ਵਿੱਚ ਹੈ, ਉਹ ਤੁਹਾਡੀ ਸੇਵਾ ਵਿੱਚ ਬਲਬੀਰ ਸਿੰਘ ਪਾਰਸ ਦਾ ਇੰਟਰਨੈਸ਼ਨਲ 골ਡ ਮੈਡਲਿਸਟ ਤੁਹਾਡੀ ਜਥਾ ਗਾ ਕੇ ਇੰਜ ਕਹਿੰਦਾ ਆ ਰਿਹਾ ਹੈ। ਜਦ ਦੁਨੀਆ ਤੋਂ ਜਾਵਾਂ ਰੱਬਾ, ਫੇਰ ਜੇ ਮੁੜ ਕੇ ਆਵਾਂ ਰੱਬਾ। ਜਦ ਦੁਨੀਆ ਤੋਂ ਜਾਵਾਂ ਰੱਬਾ, ਫੇਰ ਜੇ ਮੁੜ ਕੇ ਆਵਾਂ ਰੱਬਾ।
ਧੀ ਹੋਵਾਂ ਮੈਂ ਕਿਸੇ ਵੀ ਗਦਰੀ ਬਾਬੇ ਦੀ, ਭੈਣ ਬਣਾਵੀਂ ਮੈਨੂੰ ਭਗਤ ਸਰਾਬੇ ਦੀ। ਜਿਨ੍ਹਾਂ ਦੇ ਨਾਲ ਬੰਨ ਬੰਨ ਸਿੰਘ ਸ਼ਹੀਦ ਕੀਤੇ, ਸੰਗ ਦਿਲਾ ਮੈਂ ਐਸੇ ਰੁੱਖ ਦੀ ਠੰਡੜੀ ਛਾਂ। ਭਿੰਡਰਾਂ ਵਾਲਿਆਂ ਵਰਗਾ ਹੋਵੇ ਵਰ ਮੇਰਾ, ਸੁੱਖੇ ਜਿੰਦੇ ਜਾਏ ਪੁੱਤਾਂ ਦੀ ਮੈਂ ਮਾਂ ਹੋਵਾਂ। ਬਲਜਿੰਦਰ ਸਿੰਘ ਵਰਗੇ ਯੋਧਿਆਂ ਦੀ ਮਾਂ ਬਣਾ, ਇਹ ਅਰਦਾਸ ਕਰ। ਧੰਨ ਮਾਂ ਹੈ, ਧੰਨ ਉਹ ਕੁੱਖ ਹੈ, ਧੰਨ ਉਹ ਪਰਿਵਾਰ, ਭਰਾ ਪਿਤਾ ਸਾਰਾ ਹੀ ਪਰਿਵਾਰ ਭਾਗਾਂ ਵਾਲਾ ਬਣ ਗਿਆ। ਕਿਉਂਕਿ ਕੌਮ ਦਾ ਸਤਿਕਾਰ ਵਧਾਉਂਦਿਆਂ ਆਪਣੇ ਜਿਸਮ ਦਾ ਇੱਕ ਇੱਕ ਟੁਕੜਾ ਟੁਕੜੇ ਟੁਕੜੇ ਕਰਤਾ ਵਕਤ ਦੀ ਸਰਕਾਰ। ਪੱਖਿਆਂ ਨਾਲ ਬੰਨ ਬੰਨ ਕੇ ਤਸ਼ੱਦਦ ਕੀਤੇ, ਪੁੱਠੇ ਲਟਕਾ ਲਟਕਾ ਕੇ ਉਹਨਾਂ ਯੋਧਿਆਂ ਨੂੰ ਸ਼ਹੀਦ ਕੀਤਾ ਗਿਆ। ਸਾਧ ਸੰਗਤ ਅੱਖਾਂ ਕੱਢ ਦਿੱਤੀਆਂ ਗਈਆਂ। ਜਦੋਂ ਇਤਿਹਾਸ ਪੜਾਂਗੇ ਕੌਮੀ ਯੋਧਿਆਂ ਦਾ ਖੁੱਲਾ ਜਿਹਾ ਟਾਈਮ ਹੋਵੇ ਤੇ ਅੱਗੇ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਆਪਾਂ ਵੱਡੇ ਇਕੱਠ ਵਿੱਚ ਜੁੜੀਏ। ਤੇ ਮੈਂ ਵੀ ਕੋਸ਼ਿਸ਼ ਕਰਾਂਗਾ ਵੀ ਕੋਈ ਇੱਕ ਸਾਖੀ ਜਿਹੜੀ ਹੈ ਤੁਹਾਡੇ ਚਰਨਾਂ ਵਿੱਚ ਬਿਆਨ ਕਰਾਂ। ਮੇਰੇ ਬਹੁਤ ਹੀ ਸਤਿਕਾਰਯੋਗ ਭਾਜੀ ਹੋਰਾਂ ਨੇ ਵੱਡਾ ਸਨਮਾਨ, ਮਾਂ ਵੱਲੋਂ ਵੱਡਾ ਸਤਿਕਾਰ ਮਾਣ ਪਿਆਰ ਆਇਆ ਹੈ। ਵਾਹਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਹਾਜ਼ਰੀ ਦਰ ਪ੍ਰਵਾਨ ਹੋਵੇ ਮੇਰੇ ਕੌਮ ਦੇ ਹੀਰੇ ਢਾਡੀ ਗਿਆਨੀ ਜਗਦੀਸ਼ ਸਿੰਘ ਜੀ ਵਡਾਲਾ ਸਾਹਿਬ, ਉਹਨਾਂ ਦੇ ਸਾਰੇ ਸਾਥੀ ਆ ਗਿਆ। ਮੇਰੇ ਭਰਾ ਹੈ ਛੋਟੇ, ਤੇ ਮੈਂ ਇਹ ਗੱਲ ਕਹਿਣਾ ਨਾ ਵੀ ਜਦੋਂ ਕੋਈ ਉਹੀ ਗੱਲ ਹੋਈ ਨਾ, ਹੌਲੀ ਹੌਲੀ ਗੱਲ ਜਿਹੜੀ ਫਿਰ ਪਹੁੰਚਦੀ ਆ ਸੀਨਾ ਬਸੀਨਾ। ਇਤਿਹਾਸ ਬਣਦੇ, ਇਤਿਹਾਸ ਲਿਖੇ। ਜਦੋਂ ਸੁਰੇਸ਼ ਅਰੋੜੇ ਨੇ ਗ੍ਰਿਫਤਾਰ ਕੀਤਾ ਭਾਈ ਸਾਹਿਬ ਜੀ ਨੂੰ, ਹੱਥ ਕੜੀ ਲਾ ਲਈ, ਤੇ ਵੇਖੋ ਜਜ਼ਬਾ ਵੇਖੋ। ਹਰ ਬੰਦਾ ਥੋੜਾ ਬਹੁਤਾ ਵੀ ਤਸ਼ੱਦਦ ਹੋ ਜਾਏ, ਕੋਈ ਦੁੱਖ ਬਣ ਜਾਏ ਤੇ ਬਰੜਾ ਉੱਠਦਾ, ਘਬਰਾ ਜਾਂਦਾ ਹੈ। ਪਰ ਇੱਕ ਜਜ਼ਬਾ ਦੱਸ ਕੇ ਗਏ ਨੇ ਸਤਿਕਾਰਯੋਗ ਮਾਤਾ ਜੀ। ਪਤਾ ਕੀ ਕਹਿ ਰਿਹਾ? ਉਹ ਸੁਰੇਸ਼ ਅਰੋੜੇ ਨੇ ਗ੍ਰਿਫਤਾਰ ਕਰ ਲਿਆ, ਹੱਥ ਕੜੀ ਲੱਗੀ ਹੋਈ, ਤੇ ਅੱਗੇ ਹੋ ਕੇ ਕਹਿੰਦਾ ਵੀ ਤੂੰ ਆ ਬਲਜਿੰਦਰ ਸਿੰਘ ਜਿਹਨੂੰ ਰਾਜੂ ਕਹਿੰਦੇ, ਤੇਰਾ ਨਾਮ ਹੈ। ਜਦੋਂ ਇੰਨੀ ਗੱਲ ਆਖੀ ਤੇ ਉਹ ਹੱਥ ਕੜੀਆਂ ਵਿੱਚ ਵੱਜਾ ਹੋਇਆ ਹੱਥ, ਵੇਖੋ ਜਜ਼ਬਾ, ਜ਼ੋਰ ਨਾਲ ਜੋੜ ਕੇ ਮੂੰਹ ਤੇ ਮਾਰੇ, ਤੇ ਨਾਲ ਫਿਰ ਗੱਜ ਕੇ ਕਹਿਣ ਲੱਗਾ ਵੀ ਮੈਂ ਆ ਤੇਰਾ ਜਵਾਈ, ਮੈਨੂੰ ਹੀ ਕਹਿੰਦੇ ਆ ਰਾਜੂ। ਤੇ ਏਡਾ ਵੱਡਾ ਜਜ਼ਬਾ ਤੇ ਉਹੀ ਰੱਖ ਸਕਦੇ ਨਾ ਜਿਹੜਾ ਕਲਗੀਧਰ ਪਾਤਸ਼ਾਹ ਆਪ ਵਰਤਦੇ ਹੁਣ। ਤੇ ਕਈ ਉਹ ਵੀ ਹੈਗੇ ਜਿਹੜੇ ਕਹਿੰਦੇ ਵੀ ਕਿਸੇ ਤਰੀਕੇ ਨਾਲ ਜਾਨ ਬਖਸ਼ ਦਿਓ, ਜਿੰਦ ਬਚ ਜਾਏ, ਪਰਿਵਾਰ ਬਚ ਜਾਏ, ਸੁੱਖ ਆਰਾਮ ਚਾਹੀਦੇ, ਤੇ ਬੜੇ ਸਮਝੌਤੇ ਕਰਨ ਵਾਸਤੇ ਤਿਆਰ ਹੋ ਜਾਂਦੇ ਆ। ਪਰ ਇਹ ਉਹਨਾਂ ਦੀ ਗੱਲ ਹੈ ਜਿਹੜੇ ਅਖੀਰ ਸਮੇਂ ਵੀ ਡਟ ਕੇ ਚੜ੍ਹਦੀ ਕਲਾ ਦੇ ਨਾਲ ਜਜ਼ਬੇ ਵਿੱਚ ਰਹਿ ਕੇ ਕੌਮ ਵਾਸਤੇ ਆਪਣਾ ਖੂਨ ਡੋਲ ਕੇ ਗਏ। ਧੰਨ ਉਹ ਯੋਧੇ ਤੇ ਧੰਨ ਉਹ ਪਰਿਵਾਰ, ਧੰਨ ਉਹ ਧਰਤੀ ਜਿਸ ਧਰਤੀ ਅੰਦਰ ਉਹਨਾਂ ਨੇ ਖੇਡ ਕੇ ਜਵਾਨ ਹੋ ਕੇ ਕੌਮ ਬਦਲੇ ਆਪਣੀ ਜ਼ਿੰਦਗਾਨੀ ਲਾਈ। ਇਹਨੇ ਇੱਕ ਸ਼ਬਦ ਪ੍ਰਵਾਨ ਕਰ ਲਿਓ। ਆ ਕੁਝ ਲਾਈਨਾਂ ਰਣਜੀਤ ਸਿੰਘ ਕਹਿਣੀਆਂ ਚਾਹੁੰਦਾ, ਬੜੀਆਂ ਤਵੱਜੋ ਦੇ ਕੇ ਸਰਵਣ ਕਰਿਓ। ਵਾਹਿਗੁਰੂ ਕਿਰਪਾ ਕਰਨ, ਆ ਸਾਡੇ ਜ਼ਿੰਦਗੀ ਵਿੱਚ ਵੱਡਾ ਕਾਰਜ ਢਾਡੀ ਕਲਾ ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ੀ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀਰ ਰਸ ਪੈਦਾ ਕੀਤਾ। ਵੀਰ ਰਸ ਕੱਲਾ ਮਾਲਾ ਫੇਰਨ ਵਾਲਾ ਨਾ ਹੋਵੇ, ਪੀਰ ਰਸ ਵਾਲਾ ਯੋਧਾ ਵੀ ਹੋਵੇ, ਤੇ ਤਾਂ ਹੀ ਕੁਰਬਾਨੀ ਕਰੇਗਾ। ਆ ਸਰਵਣ ਕਰਿਓ। ਚਾਰ ਲਾਈਨਾਂ ਕਹਿ ਕੇ ਪਾਥੋਂ ਸਾਰਿਆਂ ਤੋਂ ਖਿਮਾ ਮੰਗਾਂਗੇ। ਮੇਰੇ ਸਾਥੀ ਰਣਜੀਤ ਸਿੰਘ ਗੜਗੱਜ ਕੁਝ ਇੰਜ ਕਹਿੰਦੇ ਆ, ਓਹ ਫੁੱਲ ਜਹਾਨ ਤੇ ਖਿੜੇ ਰਹਿੰਦੇ, ਉਹ ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ ਜੀਓ ਬਈ ਉਹਨਾਂ ਉਤੋਂ ਸਰਵਾਰ ਨੇ ਕਰੇ ਦੁਨੀਆ। ਉਹ ਜਿਹੜੇ ਕੌਮ ਉਤੋਂ ਆਪਾ ਵਾਰਦੇ ਨੇ, ਜੀਓ ਫੇਰ ਭਾਈ ਓਏ ਉਹ ਨੀ ਕੱਚਿਆਂ ਦੀ ਪਰਵਾਹ ਕਰਦੇ, ਉਹ ਜਿਹੜੇ ਵੇਖ ਲੈਂਦੇ ਕੰਢੇ ਪਾਰਦੇ ਨੇ। ਉਹ ਜਿਹੜੇ ਕੌਮ ਨੂੰ ਜ਼ਿੰਦਗੀ ਦੇਣ ਵਾਲੇ ਉਹ
ਉਹ ਸੂਰੇ ਮੌਤ ਦੀ ਜ਼ੁਲਫ ਸਵਾਰਦੇ ਨੇ ਉਹ ਪਹਿਲਾ ਮੌਤ ਦੀ ਜ਼ੁਲਫ ਸਵਾਰਦੇ ਨੇ ਉਹ ਨਹੀਂ ਕੱਚਿਆਂ ਦੀ ਪਰਵਾਹ ਕਰਦੇ ਹੋ ਜਿਹੜੇ ਵੇਖ ਲੈਂਦੇ ਕੰਢੇ ਪਾਰਦੇ ਨੇ ਜਿਹੜੇ ਕੌਮ ਨੂੰ ਜ਼ਿੰਦਗੀ ਦੇਣ ਵਾਲੇ ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ ਬਣਦੇ ਕਦੇ ਸਾਨੂੰ ਦੱਸਿਆ ਕਲਗੀ ਵਾਲੜੇ ਨੇ ਕਿ ਮੌਤ ਵਿੱਚੋਂ ਵੀ ਜ਼ਿੰਦਗੀ ਪਾਈ ਦੀਏ ਓ ਜਦੋਂ ਲਾੜੀ ਆਜ਼ਾਦੀ ਦਾ ਚਾਹ ਹੋਵੇ ਤੇ ਉਦੋਂ ਹੱਸ ਕੇ ਮੌਤ ਵਿਆਹੀ ਦੀਏ ਪਈ ਜਿਹੜਾ ਸਿੱਖੀ ਸਕੂਲ ਵਿੱਚ ਹੋਵੇ ਦਾਖਲਾ ਤੇ ਉਹਨੂੰ ਇਹੋ ਹੀ ਸਬਕ ਪੜ੍ਹਾਈ ਦਾ ਏ ਕਿ ਮੌਤ ਕਦੇ ਵੀ ਮਰਦਾਂ ਨੂੰ ਮਾਰਦੀ ਨਾ ਉਹ ਚੋਲਾ ਇੱਕ ਲਾ ਕੇ ਦੂਜਾ ਬਸ ਪਾਈਦਾ ਏ ਉਹ ਚੋਲਾ ਇੱਕ ਲਾ ਕੇ ਦੂਜਾ ਬਸ ਪਾਈਦਾ ਏ ਬਣਦੇ ਕਦੇ ਇਤਿਹਾਸ ਨਹੀਂ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਕਿੰਨੇ ਪੂਰ ਜੰਮੇ ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਹੈ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ ਕਦਰ ਜ਼ਿੰਦਗੀ ਦੀ ਉਹੀ ਪਾ ਸਕੇ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ ਪੈਂਦਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ ਉਹ ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ ਦੁਸ਼ਮਣ ਦੇਖ ਕੇ ਜੋ ਦਹਾੜਦੇ ਨੇ ਉਹੀ ਸੂਰਮੇ ਬੱਬਰ ਸ਼ੇਰ ਹੁੰਦੇ ਦੇਸ਼ ਕੌਮ ਲਈ ਹੱਸ ਕੇ ਜਾਨ ਦਿੰਦੇ ਉਹ ਪਾਰਸਾ ਮਰਦ ਦਲੇਰ ਹੁੰਦੇ ਉਹਨਾਂ ਦੀ ਗੱਲ ਇਹਨਾਂ ਸਟੇਜਾਂ ਤੋਂ ਹੁੰਦੇ ਜਿਹੜੀ ਕੌਮ ਬਦਲੇ ਕੁਝ ਵਾਰ ਕੇ ਜਾਂਦੇ ਆਓ ਇਹਨੇ ਇੱਕ ਬਚਨ ਸਾਰੇ ਕਰ ਲਿਓ ਪ੍ਰਵਾਨ ਸਮੂਹ ਪੰਥ ਖਾਲਸੇ ਦਾ ਸਮੂਹ ਪਰਿਵਾਰਾਂ ਦਾ ਸ਼ਹੀਦ ਸਿੰਘਾਂ ਦੇ ਜਿੰਨੇ ਵੀ ਪਰਿਵਾਰ ਆਏ ਆ ਸਾਰਿਆਂ ਨੂੰ ਨਮੋ ਨਮੋ ਪ੍ਰਣਾਮ ਸਤਿਗੁਰਾਂ ਦਾ ਧੰਨਵਾਦ ਸ਼ੁਕਰ ਕਰਦੇ ਆ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ ਮੀਡੀਆ ਵਾਲੇ ਵੀਰਾਂ ਦਾ ਨਿਰਵੈਰ ਟੀਵੀ ਰਾਹੀਂ ਦੂਰ ਦੂਰ ਦੇਸ਼ਾਂ ਵਿਦੇਸ਼ਾਂ ਤੱਕ ਸੰਗਤ ਜੁੜੀ ਹੁੰਦੀ ਹੈ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਸਾਊਂਡ ਵਾਲੇ ਵੀ ਸਤਿਗੁਰੂ ਸਾਊਂਡ ਵਾਲੇ ਪਿਆਰੇ ਸਾਡੇ ਵੀਰ ਪਮਨ ਉਹਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਗੁਰੂ ਬਾਬਾ ਜੀ ਰਹਿਮਤ ਕਰਨ ਚੜ੍ਹਦੀ ਕਲਾ ਬਖਸ਼ਣ ਅਖੀਰ ਵਿੱਚ ਮੈਂ ਜਿੱਥੇ ਤੁਹਾਡਾ ਸਾਰਿਆਂ ਦਾ ਧੰਨਵਾਦੀ ਆ ਗੁਰੂ ਦਾ ਸ਼ੁਕਰ ਕਰਦਾ ਉੱਥੇ ਮੰਗ ਮੰਗਣ ਲੱਗਾ ਤੇ ਮੰਗ ਇੱਕੋ ਹੀ ਹੈ ਕਿ ਮੇਰੇ ਪਰਿਵਾਰ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਢਾਡੀ ਕਲਾ ਸਦਾ ਬਖਸ਼ਦੇ ਰਹੋ ਅਗਾਹ ਪੁੱਤ ਪੋਤਰੇ ਵੀ ਇਹਨਾਂ ਕਾਰਜਾਂ ਵਿੱਚ ਜੁੜੇ ਰਹਿਣ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਡੀ ਸੇਵਾ ਪ੍ਰਵਾਨ ਹੈ ਤੇ ਫਿਰ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਕੌਮ ਦਾ ਮਹਾਨ ਪੰਥਕ ਢਾਡੀ ਜਥਾ ਭਾਈ ਬਲਵੀਰ ਸਿੰਘ ਜੀ ਪਾਰਸ ਜਿਨ੍ਹਾਂ ਨੇ ਯੋਧਿਆਂ ਦੀ ਵਾਰ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਸਾਧ ਸੰਗਤ ਜੀ ਢਾਡੀ ਵਾਰਾਂ ਕੌਮ ਦੇ ਅੰਦਰ ਵੀਰ ਰਸ ਭਰਦੀਆਂ ਨੇ ਉਹਨਾਂ ਯੋਧਿਆਂ ਦੇ ਕਿੱਸੇ ਉਹਨਾਂ ਸੂਰਮਿਆਂ ਦੇ ਕਿੱਸੇ ਢਾਡੀ ਵਾਰਾਂ ਦੇ ਰਾਹੀਂ ਆਪ ਜੀ ਦੇ ਨਾਲ ਸਮੇਂ-ਸਮੇਂ ਤੇ ਜਿਵੇਂ ਜਥੇ ਆਉਣਗੇ ਆਪ ਜੀ ਦੇ ਨਾਲ ਸਾਂਝੇ ਕਰਨਗੇ ਸਾਡੇ ਪਾਸ ਸਿੱਖ ਕੌਮ ਦਾ ਮਹਾਨ ਤੇ ਵਿਦਵਾਨ ਢਾਡੀ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੇ ਮੇਰੇ ਵੀਰ ਜਗਦੀਸ਼ ਸਿੰਘ ਜੀ ਵਡਾਲਾ ਉਹਨਾਂ ਦਾ ਜਥਾ ਵੀ ਪਹੁੰਚਿਆ ਹੋਇਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਲੰਮਾ ਸਮਾਂ ਸਿੱਖੀ ਪ੍ਰਚਾਰ ਦੀ ਸੇਵਾ ਨਿਭਾ ਰਹੇ ਵੀਰ ਜਗਤਾਰ ਸਿੰਘ ਜੀ ਆਪਣੇ ਇੱਕ ਵਿਸ਼ਰੀ ਜਥੇ ਨਾਲ ਉਹ ਵੀ ਪਹੁੰਚੇ ਹੋਏ ਹਨ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਧਰਮ ਪ੍ਰਚਾਰ ਕਮੇਟੀ ਦੇ ਵਿੱਚ ਸੇਵਾ ਨਿਭਾ ਰਹੇ ਵੀਰ ਨਿਸ਼ਾਨ ਸਿੰਘ ਚਵਾਲ ਉਹ ਵੀ ਪਹੁੰਚੇ ਹੋਏ ਹਨ ਸਾਧ ਸੰਗਤ ਜੀਓ ਸਰਦਾਰ ਨਿਸ਼ਾਨ ਸਿੰਘ ਚਵਾਲ ਜੀ ਨੂੰ ਮੇਰੀ ਬੇਨਤੀ ਹੈ
ਵੀ ਇੱਕ ਕਵਿਤਾ ਦੇ ਨਾਲ ਕੇਵਲ ਅਸੀਂ ਹਾਜ਼ਰੀ ਮਾਤਰ ਹੀ ਸੰਗਤਾਂ ਦੇ ਨਾਲ ਸਾਂਝ ਪਾਉਣੀ ਹੈ, ਕਿਉਂਕਿ ਹੋਰ ਵੀ ਜਥੇ ਸਾਰੇ ਪਹੁੰਚੇ ਹੋਏ ਹਨ। ਸਾਰੇ ਜਥਿਆਂ ਨੂੰ ਅਸੀਂ ਸੰਗਤਾਂ ਦੇ ਰੂਬਰੂ ਕਰਨਾ, ਇੱਕ ਆਸ ਲੈ ਕੇ ਢਾਡੀ ਕਵੀਸ਼ਰ ਜਿਹੜੇ ਨੇ ਇੱਥੇ ਪਹੁੰਚਦੇ ਨੇ। ਜੇ ਉਹ ਨਿਰਾਸ਼ ਜਾਣ ਤਾਂ ਫਿਰ ਚੰਗਾ ਨਹੀਂ ਲੱਗਦਾ। ਸਾਧ ਸੰਗਤ ਜੀ, ਸੰਗਤ ਦੇ ਵਿੱਚ ਸ਼ਹੀਦ ਭਾਈ ਧੰਨਾ ਸਿੰਘ ਜੀ ਅਤੇ ਸ਼ਹੀਦ ਭਾਈ ਗੁਰਮੁਖ ਸਿੰਘ ਦੇ ਪਰਿਵਾਰ ਦੇ ਵਿੱਚੋਂ ਸਾਡੇ ਪਾਸ ਸੰਗਤ ਦੇ ਵਿੱਚ ਪਹੁੰਚੇ ਹਨ ਭਾਈ ਭੁਪਿੰਦਰ ਸਿੰਘ ਜੀ, ਉਹਨਾਂ ਨੂੰ ਜੀ ਆਇਆ। ਭਾਈ ਇੰਦਰਜੀਤ ਸਿੰਘ ਜੀ, ਉਹਨਾਂ ਨੂੰ ਵੀ ਜੀ ਆਇਆ। ਸ਼ਹੀਦ ਭਾਈ ਪੈਂਟੇ ਦੇ ਪਰਿਵਾਰ ਦੇ ਵਿੱਚੋਂ ਪਹੁੰਚੇ ਹਨ ਭਾਈ ਗੁਰਜੀਤ ਸਿੰਘ ਜੀ, ਉਹਨਾਂ ਨੂੰ ਵੀ ਜੀ ਆਇਆ। ਮੈਂ ਬੇਨਤੀ ਕਰਾਂ ਸ਼ਹੀਦਾਂ ਦੇ ਪਰਿਵਾਰਾਂ ਦੇ ਵਿੱਚੋਂ ਸਾਧ ਸੰਗਤ ਜੀ ਜਿਹੜੇ ਵੀ ਪਰਿਵਾਰਕ ਮੈਂਬਰ ਪਹੁੰਚੇ ਹਨ ਉਹ ਆਪਣਾ ਨਾਮ ਜਿਹੜਾ ਹੈ ਉਹ ਜ਼ਰੂਰ ਲਿਖਵਾ ਦੇ। ਇਸ ਬੇਨਤੀ ਨੂੰ ਆਪ ਜੀ ਨੇ ਸਵੀਕਾਰ ਕਰਨਾ। ਆਓ ਇੱਕ ਕਵਿਤਾ ਦੀ ਹਾਜ਼ਰੀ ਵੀਰ ਨਿਸ਼ਾਨ ਸਿੰਘ ਜੀ ਚਵਾਲ ਆਪ ਜੀ ਦੇ ਨਾਲ ਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਉਦੋਂ ਕੋ ਜਵਾਨੀਆਂ ਮਾਣਦੀ ਜਦੋਂ ਡੁੱਲਦੇ ਖੂਨ ਜਵਾਨੀਆਂ ਦਾ, ਉਦੋਂ ਕੰਬਦਾ ਹੋਵੇ ਭਵਿੱਖ ਰੋਸ਼ਨ, ਹੁੰਦਾ ਦਾਨ ਬਲੀਦਾਨ ਬਲੀਦਾਨੀਆਂ ਦਾ, ਕੌਮਾਂ ਵਾਸਤੇ ਸੀਸ ਨੂੰ ਦਲੀਦਣਾ ਬਣਦਾ ਫਰਜ਼ ਹੈ ਕੌਮ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮਾਂ ਕਮਾਉਣਗੇ ਜਦੋਂ ਦਿਕਰ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ। ਸਤਿਗੁਰ ਜੀ ਦੀ ਪਵਿੱਤਰ ਗੋਦ ਦੇ ਅੰਦਰ ਜੁੜ ਬੈਠੇ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ, ਸ਼ਹੀਦਾਂ ਦੀ ਯਾਦ ਵਿੱਚ ਜੁੜ ਬੈਠਿਆਂ ਗੁਰੂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਚਨ ਕਰਿਆ ਕਰਦੇ ਸੀ ਸਿੰਘੋ। ਕਹਿੰਦੇ ਜਿਵੇਂ ਬੋੜ ਨੂੰ ਗੋਲਾਂ ਲੱਗਦੀਆਂ, ਇੰਨੇ ਪੁੰਨ ਪਿਛਲੇ ਯੁੱਗਾਂ 'ਚ ਕੀਤੇ ਹੋਣ ਤੇ ਬੰਦਾ ਸਿੱਖਾਂ ਦੇ ਘਰ ਵਿੱਚ ਜਨਮ ਲੈਂਦਾ ਹੈ। ਬੋੜ ਦੀਆਂ ਗੋਲਾਂ ਵਿੱਚ ਛੋਟੇ ਛੋਟੇ ਬੀਜ ਹੈ, ਇੰਨੇ ਪੁੰਨ ਪਿਛਲੇ ਯੁੱਗਾਂ 'ਚ ਕੀਤੇ ਹੋਣ ਬੰਦਾ ਅੰਮ੍ਰਿਤਧਾਰੀ ਗੁਰੂ ਦਾ ਸਿੱਖ ਬਣਦਾ ਹੈ। ਕਈ ਵਾਰ ਮਨੁੱਖ ਸਿੱਖਾਂ ਦੇ ਘਰ ਜਨਮ ਲੈ ਲੈਂਦਾ, ਅੰਮ੍ਰਿਤ ਵੀ ਛਕ ਲੈਂਦਾ, ਪਰ ਉਹਨੂੰ ਸ਼ਹੀਦੀ ਬਾਟਾ ਨਹੀਂ ਮਿਲਦਾ। ਗੁਰੂ ਸਾਹਿਬ ਤੋਂ ਬਾਅਦ ਜੇ ਸਿੱਖ ਜਗਤ ਵਿੱਚ ਕਿਸੇ ਦਾ ਸਤਿਕਾਰ ਹੈ ਤੇ ਉਹ ਸ਼ਹੀਦਾਂ ਦਾ ਸਤਿਕਾਰ ਹੈ। ਸ਼ਹੀਦਾਂ ਦੀ ਬਸਤੀ ਨਾ ਮਿਲਦੀ ਏ ਸਸਤੀ ਏ, ਮਿਲਦੀ ਏ ਤਾਂ ਜੇ ਮਟਾਈਏ ਪਹਿਲੋਂ ਹਸਤੀ। ਸਚਾਈ ਹੈ ਬੁਲਬੁਲਾਂ ਦੇ ਪਿੰਜਰੇ 'ਚ ਕਦੇ ਬਾਜ ਨਹੀਂ ਹੁੰਦੇ, ਬੁਝਦਲਾਂ ਕੋਲੋਂ ਕਦੇ ਰਾਜ ਨਹੀਂ ਹੁੰਦੇ, ਤੇ ਜਿਹੜੀਆਂ ਕੌਮਾਂ 'ਚ ਸ਼ਹੀਦ ਪੈਦਾ ਨਹੀਂ ਹੁੰਦੇ ਉਹਨਾਂ ਕੌਮਾਂ ਦੇ ਸਿਰਾਂ ਤੇ ਕਦੇ ਤਾਜ ਨਹੀਂ ਹੁੰਦੇ। ਇਤਿਹਾਸ ਦੇ ਮਾਣ ਅੰਦਰ ਸਾਡੇ ਬਹੁਤ ਹੀ ਸਤਿਕਾਰਯੋਗ ਪਰਮਜੀਤ ਸਿੰਘ ਜੀ ਅਕਾਲੀ ਸਾਹਿਬ, ਉਹਨਾਂ ਦੇ ਜਥੇ ਵੱਲੋਂ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ, ਭਾਈ ਜਿੰਦਾ ਹੁਣਾਂ ਦੇ ਸਾਥੀ, ਉਹਨਾਂ ਵੱਲੋਂ ਮਾਇਆ ਹਾਜ਼ਰ ਹੈ। ਅਸੀਂ ਇੱਕ ਕਵਿਤਾ ਕਹਿਣ ਦਾ ਹੁਕਮ ਲਾਇਆ ਹੈ ਭੈਣ ਜੀ ਹੁਣਾਂ, ਤੇ ਮੈਂ ਸੋਚ ਰਿਹਾ ਸਾਂ ਕਿ ਕਵਿਤਾ ਕਹੀ ਕਿਹੜੀ ਜਾਵੇ। ਆਓ ਮੈਂ ਇੱਕ ਕਵਿਤਾ ਹੀ ਆਪ ਜੀ ਨੇ ਸਾਂਝੀ ਕਰਨੀ ਹੈ। ਸਿਰ ਝੁਕਦਾ ਹੈ ਉਸ ਮਾਂ ਨੂੰ ਜਿਸ ਮਾਂ ਨੇ ਉਹਨਾਂ ਕੌਮੀ ਯੋਧਿਆਂ ਨੂੰ ਅਰਦਾਸ ਕਰਕੇ ਤੋੜਿਆ। ਪੁਰਾਤਨ ਇਤਿਹਾਸ ਮਾਵਾਂ ਦਾ ਧਰਾ ਕੇ ਰੱਖ ਦਿੱਤਾ। ਮੀਰ ਮੰਨੂ ਦਾ ਸਮਾਂ ਸੀ, ਸਿੱਖ ਬੀਬੀਆਂ ਗਿਰਫਤਾਰ ਕੀਤੀਆਂ ਗਈਆਂ। ਇੱਕ ਭੈਣ ਕੋਲੋਂ 2 ਬੱਚੇ ਹੈ,
ਇੱਕ ਨੂੰ ਖੋਇਆ ਤਾਂ ਨੂੰ ਸੁੱਟਿਆ ਥੱਲੇ, ਨੇਜਾ ਕਰ ਦਿੱਤਾ, ਬੱਚਾ ਖੁੰਭ ਵਾਂਗੂ ਨੇਜੇ ਵਿੱਚ ਪਰੋਇਆ ਗਿਆ, ਨਿੱਕੇ ਨਿੱਕੇ ਟੁਕੜੇ ਕਰ ਦਿੱਤੇ ਗਏ। ਮੀਰ ਮੰਨੂ ਕਹਿੰਦਾ ਇਹ ਬੱਚਾ ਕੁੱਤਿਆਂ ਨੂੰ ਪਾ ਦਿਓ, ਤੇ ਉਹ ਭੈਣ ਨੇ ਆਪਣੀ ਝੋਲੀ ਅੱਗੇ ਕਰ ਦਿੱਤੀ, ਮੇਰੇ ਲਾਲ ਦੇ ਟੁਕੜੇ ਮੇਰੀ ਝੋਲੀ ਵਿੱਚ ਪਾ ਦਿਓ। ਜਲਾਦਾਂ ਦੀਆਂ ਅੰਦਰਾਂ ਖਿੱਚੀਆਂ, ਟੁਕੜੇ ਬਣਾ ਕੇ ਗਲ ਵਿੱਚ ਹਾੜ ਪਾ ਦਿੱਤਾ। ਤੇ ਉਸ ਮਾਂ ਦੀ ਅਰਦਾਸ ਸੀ ਕਿ ਮਾਲਕ ਜੀ ਦਿਨ ਚੜ੍ਹਿਆ, ਸੁੱਖਾਂ 'ਚ ਬਤੀਤ ਹੋਇਆ, ਰਾਤ ਆਈ ਤੇਰੇ ਭਾਣੀ ਅੰਦਰ ਬਤੀਤ ਹੋਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੀ ਸਰਬੱਤ ਦਾ ਪਰ। ਅੱਗ ਲੱਗ ਉੱਠੀ ਮੀਰ ਮੰਨੂ ਨੂੰ, ਕਹਿੰਦਾ ਇਹਦਾ ਦੂਜਾ ਪੁੱਤ ਵੀ ਖੋ। ਦੂਜੇ ਬੱਚੇ ਨੂੰ ਖੋਇਆ, ਹੱਥ ਵਿੱਚ ਫੜਿਆ ਏ। ਕਹਿੰਦਾ ਇਹ ਸਿੱਖ ਬੀਬੀ ਹੁਣ ਜਿਹੜਾ ਸੋਚ ਕੇ ਜਵਾਬ ਦੇਵੀਂ, ਜੇ ਤੇ ਆਖਿਆ ਸਿੱਖੀ ਪਿਆਰੀ ਏ, ਜੇ ਆਖਿਆ ਨਾਨਕ ਨਾਮ ਚੜ੍ਹਦੀ ਕਲਾ, ਤੇ ਇਸ ਬੱਚੇ ਦਾ ਭੈੜਾ ਹਾਲ ਤੇਰੇ ਦੂਜੇ ਬੱਚੇ ਨਾਲੋਂ ਵੱਧ ਕਰਾਂਗਾ। ਸੋਚ ਕੇ ਦੱਸ ਕਿ ਤੈਨੂੰ ਪੁੱਤ ਪਿਆਰਾ ਜਾਂ ਸਿੱਖੀ ਪਿਆਰੀ ਹੈ। ਧੰਨ ਹੈ ਉਹ ਧਰਮਨ ਭੈਣ, ਕਹਿੰਦੀ ਮੇਰੇ ਦਿਲ ਵਿੱਚ ਜੀਤ ਜਜਾੜ ਵਸਦਾ, ਤੇ ਜਪਦੀ ਗੱਲ ਕੋਈ ਉਪੜੀ ਨਹੀਂ। ਜੋੜਾ ਵਾਰ ਤੇ ਫਤਿਹ ਸਿੰਘ ਸਾਥ ਮੇੜੇ, ਕਹਿੰਦੇ ਚੁੱਕਣੀ ਜ਼ੁਲਮ ਦੀ ਟੋਕਰੀ ਨਹੀਂ, ਕਿ ਕੱਲ ਲਾਹੌਰ ਵਿੱਚ ਬਈ ਕੇ ਤਾੜੂ ਸਿੰਘ ਲਵਾ ਗਿਆ ਖੋਪੜੀ ਨਹੀਂ, ਬੇੜਾ ਜ਼ਾਲਮ ਦਾ ਡੋਬਾਂਗੀ ਖੂਨ ਪਾ ਕੇ, ਕੀ ਮੈਂ ਗੁਰੂ ਤੇਗ ਬਹਾਦਰ ਦੀ ਪੁੱਤਰੀ ਨਹੀਂ। ਜਲਾਦਾਂ ਨੇ ਹਥਿਆਰ ਸੁੱਟ ਦਿੱਤੇ ਸੀ। ਇਸੇ ਤਰ੍ਹਾਂ ਸਮਾਂ ਆਇਆ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਜ਼ਾਲਮਾਂ ਨੇ ਢਹਿ ਢੇਰੀ ਕਰ ਦਿੱਤਾ। ਭਾਈ ਜਿੰਦਾ ਸੁੱਖੇ ਦੇ ਕੋਲ ਗਿਆ, ਸਾਰੀ ਹਾਲਤ ਰੋੜੋ ਕੇ ਜਿੰਦੇ ਨੇ ਦੱਸੀ, ਤੇ ਉਹਨੇ ਆਖਿਆ ਵੀਰਾ ਰੋਣ ਦਾ ਫਾਇਦਾ ਨਹੀਂ, ਆਪਾਂ ਇਸ ਢੱਠੇ ਹੋਏ ਕਾਲ ਤਖਤ ਸਾਹਿਬ ਦਾ ਬਦਲਾ ਲਵਾਂਗੇ। ਧੰਨ ਹੈ ਮਾਤਾ ਸਰਜੀਤ ਕੌਰ, ਇਸ ਨੇ ਤਿੰਨਾਂ ਪੁੱਤਾਂ ਨੂੰ ਬਿਠਾ ਕੇ ਇੱਕ ਅਰਦਾਸ ਕੀਤੀ ਕਿ ਮੇਰੇ ਬੱਚਿਆਂ ਦੀ ਪ੍ਰੀਤ ਸਿੱਖੀ ਦੇ ਨਾਲ ਸਵਾਸਾਂ ਤੱਕ ਨਿਭ ਜਾਵੇ। ਭਾਵੇਂ ਭਾਈ ਰਾਜੂ ਨੂੰ ਗ੍ਰਿਫਤਾਰ ਕੀਤਾ ਗਿਆ, ਤਸੀਹੇ ਝੱਲੇ, ਉਹਨਾਂ ਦਾ ਕੋਈ ਪਤਾ ਨਹੀਂ ਲੱਗਾ, ਪਰ ਜਿਹੜਾ ਪਰਨ ਗੁਰੂ ਕੇ ਲਾਲਾਂ ਨੇ ਮਾਂ ਦੇ ਨਾਲ ਕੀਤਾ ਸੀ ਕਿ ਇਸ ਜ਼ਾਲਮਾਂ ਨੂੰ ਅਸੀਂ ਨਹੀਂ ਛੱਡਾਂਗੇ। ਜਦੋਂ ਇੰਦਰਾ ਗਾਂਧੀ ਮਰ ਗਈ ਨਾ, ਤੇ ਸੁੱਖਾ ਆਇਆ ਘਰ ਵਿੱਚ, ਅਦਾਸ ਹੋ ਗਿਆ। ਪਰਿਵਾਰ ਕਹਿੰਦੇ ਵੀ ਤੇਰੀ ਇੰਦਰਾ ਗਾਂਧੀ ਮਾਸੀ ਲੱਗਦੀ ਸੀ, ਤੂੰ ਬੜਾ ਮੂੰਹ ਜਿਹਾ ਸੁੱਟਿਆ। ਕਹਿੰਦਾ ਮਾਸੀ ਨਹੀਂ ਸੀ ਲੱਗਦੀ, ਇਹ ਸੋਧਣੀ ਮੈਂ ਸੀ, ਸੋਧ ਸਤਵੰਤ ਬੇਅੰਤ ਸਿੰਘ ਨੇ ਦਿੱਤੀ। ਫਿਰ ਥੋੜੇ ਕੁ ਸਮੇਂ ਬਾਅਦ ਘਰੋਂ ਬਾਹਰ ਗਿਆ ਤੇ ਲੱਡੂ ਵੰਡਣੇ ਸ਼ੁਰੂ ਕਰ ਦਿੱਤੇ। ਕਹਿੰਦਾ ਕੀ ਹੋਇਆ, ਜੇ ਇੰਦਰਾ ਤੁਰ ਗਈ, ਇਹ ਹੋਰ ਦੁਸ਼ਟ ਤਾਂ ਜੀਂਦੇ ਆ ਨਾ, ਉਹਨਾਂ ਨੂੰ ਤੁਰਦੀਆਂ ਟਿਕਟਾਂ ਅਸੀਂ ਦੇਵਾਂਗੇ। ਦਿੱਲੀ ਜਾ ਕੇ ਸੂਰਮਿਆਂ ਨੇ ਲਲਤ ਮਾਕਣ ਹੋਰ ਗੁੰਡਿਆਂ ਨੂੰ ਸੋਧਿਆ। ਇੱਥੇ ਹੀ ਬਸ ਨਹੀਂ, ਜਰਨਲ ਵੈਦਿਆਂ ਨੂੰ ਧੁਰਦੀਆਂ ਟਿਕਟਾਂ ਦਿੱਤੀਆਂ, ਤੇ ਜੱਜ ਨੇ ਜਦੋਂ ਫਾਂਸੀ ਦੀ ਸਜ਼ਾ ਦਿੱਤੀ ਤੇ ਮੂੰਹ ਮਿੱਠਾ ਕਰਵਾਇਆ। ਮੈਂ ਕਵਿਤਾ ਕਹਿਣ ਲੱਗਾ ਹਾਂ, 9 ਅਕਤੂਬਰ ਦੀ 8 ਤੇ 9 ਅਕਤੂਬਰ ਦੀ ਦਰਮਿਆਨੀ ਰਾਤ ਹੈ। ਪੂਨੇ ਜੇਲ੍ਹ ਵਿੱਚ ਦੋਵੇਂ ਸੂਰਮੇ ਬੈਠੇ ਹੋਏ ਆ, ਇੱਕ ਦੂਜੇ ਵੱਲੇ ਵੇਖ ਕੇ ਹੱਸ ਰਹੇ ਨੇ। ਸੁੱਖਾ ਕਹਿੰਦਾ ਜਿੰਦਿਆ, ਕਹਿੰਦਾ ਸਮੇਂ ਲਾੜਾ ਬਣਨਾ, ਤੇ ਉਹ ਲਾੜਾ ਬਣਨ ਦਾ ਸਮਾਂ ਆ ਗਿਆ। ਹੁਣ ਉਹ ਘੋੜੀ ਚੜ੍ਹਨਾ ਏ ਜੀਤ ਜਜਾੜ ਵਾਲੀ। ਸਿੰਘਾਂ ਨੇ ਪਹਿਲੋਂ ਰਹਿਰਾ ਸਾਹਿਬ ਜੀ ਦਾ ਜਾਪ ਕੀਤਾ, ਉਸ ਮਾਲਕ ਦਾ ਧੰਨਵਾਦ ਕੀਤਾ, ਸ਼ੁਕਰਾਨਾ ਕੀਤਾ ਕਿ ਅਸੀਂ ਕੌਮ ਵਾਸਤੇ ਫਾਂਸੀ ਦੇ ਰੱਸੇ ਚੁੰਮਣ ਲੱਗੇ ਆਂ। ਰਹਿਰਾ ਸਾਹਿਬ ਦਾ ਜਾਪ ਕਰਕੇ ਦੋਵੇਂ ਵੀਰ ਬੈਠੇ ਹੋਏ ਫਾਂਸੀ ਵਾਲੀ ਦਰਮਿਆਨੀ ਰਾਤ ਨੂੰ ਪੂਨੇ ਜੇਲ੍ਹ ਵਿੱਚ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਜਿਹੜੀਆਂ ਗੱਲਾਂ ਬਾਤਾਂ ਕਰਦੇ ਨੇ, ਪੰਜਾਬ ਦੀਆਂ ਜਾਣੀਆਂ ਪਛਾਣੀਆਂ ਆਵਾਜ਼ਾਂ ਵੀਰ ਮਲਕੀਤ ਸਿੰਘ ਲਹਿੜੀ, ਭਾਈ ਸਤਨਾਮ ਸਿੰਘ ਜੀ ਸੱਤਾ ਇੰਜ ਬਿਆਨ ਕਰਦੇ ਆ। ਬੈਠ ਗਏ ਨੇ ਸਿੰਘ ਰਹਿ ਰਾਸ ਪੜ ਕੇ, ਦਾਤਾ ਧੰਨਵਾਦ ਅਰਦਾਸ ਕਰਕੇ, ਦਾਤਾ ਧੰਨਵਾਦ ਅਰਦਾਸ ਕਰਕੇ। ਆਓ ਮੈਂ ਸੁਣਾਵਾਂ ਮਰਦਾਂ ਦੀ ਬਾਤ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ। ਬੈਠ ਗਏ ਨੇ ਸਿੰਘ ਰਹਿ ਰਾਸ ਪੜ ਕੇ, ਦਾਤਾ ਧੰਨਵਾਦ ਅਰਦਾਸ ਕਰਕੇ, ਦਾਤਾ ਧੰਨਵਾਦ ਅਰਦਾਸ ਕਰਕੇ।
ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ। ਓ ਇੱਕ ਦੂਜੇ ਵੱਲ ਵੇਖ ਵੇਖ ਹੱਸਦੇ, ਇੱਕ ਦੂਜੇ ਵੱਲ ਵੇਖ ਵੇਖ ਹੱਸਦੇ, ਜੋਧਿਆਂ ਦੇ ਚਿਹਰਿਆਂ ਤੇ ਨੂਰ ਵਸਦੇ ਵੀਰੋ, ਜੋਧਿਆਂ ਦੇ ਚਿਹਰਿਆਂ ਤੇ ਨੂਰ ਵਸਦੇ। ਓ ਪਾਵਦੇ ਨੇ ਜਿਹੜੇ ਚੰਨ ਨੂੰ ਵੀ ਮਾਤ ਨੇ, ਪਾਵਦੇ ਨੇ ਜਿਹੜੇ ਚੰਨ ਨੂੰ ਵੀ ਮਾਤ ਨੇ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੇ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੇ। ਲੁਧਿਆਣੇ ਸ਼ਹਿਰ ਵਿੱਚ ਜਾ ਕੇ ਢਾਕੇ ਮਾਰੇ ਸੀ, ਕੀਤੇ ਦਿੱਲੀ ਵਿੱਚ ਸਿੰਘਾਂ ਜਾ ਕੇ ਸਾਕੇ ਸੀ, ਕੀਤੇ ਦਿੱਲੀ ਵਿੱਚ ਉਹ ਸਿੰਘਾਂ ਜਾ ਕੇ ਸਾਕੇ ਸੀ। ਓ ਕੰਬਣੀ ਸਿਛੜੀ ਹਾਕਮ ਜਮਾਤ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ। ਓ ਪਦਿਆਂ ਦਾ ਬੂਟਾ ਜੜ ਤੋਂ ਉਖਾੜਿਆ, ਬਦੀਆਂ ਦਾ ਬੂਟਾ ਜੜ ਤੋਂ ਉਖਾੜਿਆ, ਘੇਰ ਕੇ ਤੇ ਪੁੰਨੇ ਵੈਰੀ ਵੈਦਾ ਮਾਰਿਆ, ਘੇਰ ਕੇ ਤੇ ਪੁੰਨੇ ਵੈਰੀ ਵੈਦਾ ਮਾਰਿਆ। ਓ ਦਿਨ ਦੇ ਵਿਸ਼ੇਰ ਲਾਵਦੇ ਨੇ ਖਾਤ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ। ਚਾਵਾਂ ਨਾਲ ਮਾਤ ਸੂਰਮੇ ਉਡੀਕਦੇ, ਅਗਲੇ ਜਨਮਾਂ ਵਾਲੇ ਖਾਕੇ ਲੀਕਦੇ ਵੀਰੋ, ਅਗਲੇ ਜਨਮਾਂ ਵਾਲੇ ਖਾਕੇ ਲੀਕਦੇ। ਓ ਮੌਤ ਵਾਲਾ ਡਰ ਕਿੱਥੇ ਸਿੱਖ ਜਾਤ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ। ਓ ਮਰਦਾਂ ਦੇ ਕੁੰਡਲੇ ਬਸ਼ਹਿਰੇ ਖੜੇ ਨੇ, ਦੱਸਦੇ ਨੇ ਚਿਹਰੇ ਇੰਨੇ ਚਾਅ ਚੜੇ ਨੇ, ਦੱਸਦੇ ਨੇ ਚਿਹਰੇ ਇੰਨੇ ਚਾਅ ਚੜੇ ਨੇ। ਓ ਸ਼ਹੀਦੀਆਂ ਦੇ ਚਾਅ ਦਿਲ ਪਾਕ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ। ਹੋਣੀ ਵਾਲੀ ਪੌੜੀ ਝਾੜ ਪਹਿਲੇ ਡੰਡਾ ਸੀ, ਸੁਣ ਕੇ ਹੁਕਮਾਂ ਸਿੰਘਾਂ ਲੱਡੂ ਵੰਡੇ ਸੀ, ਸੁਣ ਕੇ ਹੁਕਮਾਂ ਸਿੰਘਾਂ ਲੱਡੂ ਵੰਡੇ ਸੀ। ਓ ਕਰਨਗੇ ਪੂਰਾ ਹੱਸ ਦਿਲੀ ਝਾਕ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ, ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ। ਫਾਂਸੀ ਵਾਲੇ ਰੱਸੇ ਫਾਸਲੇ ਮਟਾਉਣਗੇ, ਵਿਛੜੇ ਵੀਰਾਂ ਦੇ ਨਾਲ ਮਿਲ ਹੋਣਗੇ, ਵਿਛੜੇ ਵੀਰਾਂ ਦੇ ਨਾਲ ਮਿਲ ਹੋਣਗੇ। ਓ ਲੈਂਦੇ ਰਹਿਣ ਸਿੰਘਾਂ ਜ਼ਾਲਮਾਂ ਦੀ ਵਾਤ
ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ ਸ਼ਹੀਦੀਆਂ ਦੇ ਕਾਫਲੇ ਨਾ ਕਦੇ ਰੁਕਦੇ ਫਾਂਸੀਆਂ ਦੇ ਕੋਲੋਂ ਨਹੀਂ ਉਹ ਸਿੰਘ ਮੁੱਕਦੇ ਫਾਂਸੀਆਂ ਦੇ ਕੋਲੋਂ ਕਿੱਥੇ ਸਿੰਘ ਮੁੱਕਦੇ ਓ ਬੀਤ ਗਏ ਨੇ ਦਿਨ ਭਾਵਦੇ ਨੇ ਝਾਤ ਨੂੰ ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ ਕਿੱਥੇ ਕਿੱਥੇ ਮੇਲ ਵਾਰਦਾਤਾਂ ਕੀਤੀਆਂ ਜ਼ਿੰਦਗੀ ਚ ਕੀ ਹੈ ਸੀ ਬਾਤਾਂ ਬੀਤੀਆਂ ਜ਼ਿੰਦਗੀ ਚ ਕੀ ਹੈ ਸੀ ਬਾਤਾਂ ਬੀਤੀਆਂ ਓ ਸ਼ਹੀਦੀਆਂ ਦਾ ਚਾਅ ਵੇਖੋ ਦਿਲ ਪਾਕ ਨੂੰ ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ ਸ਼ਹੀਦੀਆਂ ਦਾ ਚਾਅ ਸੀ ਸਿੰਘਾਂ ਨੂੰ ਚੜਿਆ ਕੀਰਤਾਂ ਨਸੋਲਾ ਸੀ ਅਖੀਰ ਪੜਿਆ ਕੀਰਤਾਂ ਨਸੋਲਾ ਸੀ ਅਖੀਰ ਪੜਿਆ ਓ ਕਰਨਗੇ ਪੂਰਾ ਹੱਸ ਦਿਲੀ ਝਾਕ ਨੂੰ ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ ਓਏ ਅਮਰਤ ਵੇਲੇ ਇਸ਼ਨਾਨ ਕੀਤੇ ਨੇ ਹੱਸ ਹੱਸ ਜਾਵੇ ਯਾਮ ਸ਼ਹੀਦੀ ਪੀਤੇ ਨੇ ਹੱਸ ਹੱਸ ਜਾਵੇ ਯਾਮ ਸ਼ਹੀਦੀ ਪੀਤੇ ਨੇ ਉੱਚ ਭੱਲੀਆਂ ਨਿਸ਼ਾਨਾ ਹੈ ਸੁਣਾਉਂਦਾ ਬਾਤ ਨੂੰ ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ ਕਰਦੇ ਨੇ ਗੱਲਾਂ ਫਾਂਸੀ ਵਾਲੀ ਰਾਤ ਨੂੰ ਇਸ ਤਰ੍ਹਾਂ ਉਹ ਕੌਮੀ ਯੋਧੇ ਹੱਸ ਕੇ ਸ਼ਹਾਦਤ ਦਾ ਜਾਮ ਪੀ ਗਏ। ਜਿਹੜੀ ਅਰਦਾਸ ਮਾਤਾ ਸਰਜੀਤ ਕੌਰ ਜੀ ਨੇ ਕੀਤੀ ਸੀ ਉਹਨੂੰ ਸਿੱਖੀ ਸਵਾਸਾਂ ਦੇ ਨਾਲ ਇਹ ਸੂਰਮੇ ਨਿਭਾ ਗਏ। ਇਹ ਕਵਿਤਾ ਆਪ ਜੀ ਦੀ ਸੇਵਾ ਵਿੱਚ ਕਹਿ ਰਹੇ ਸਾਂ। ਇਤਿਹਾਸ ਦੇ ਮਾਣੇ ਅੰਦਰ ਸਾਡੇ ਸਤਿਕਾਰਯੋਗ ਭਾਈਆ ਜੀ ਇੰਦਰਜੀਤ ਸਿੰਘ ਜੀ ਉਹਨਾਂ ਵੱਲੋਂ ਮਾਇਆ ਹਾਜ਼ਰ ਹੋਈ ਹੈ। ਵੀਰ ਅਮਰਜੀਤ ਸਿੰਘ ਜੀ ਕਵੀਸ਼ਰ ਸਾਹਿਬ ਮਾਇਆ ਹਾਜ਼ਰ ਕਰਦੇ ਹੈ। ਸਟੇਜ ਸਕੱਤਰ ਦੇ ਮੈਂ ਧੰਨਵਾਦੀ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਚੜ੍ਹਦੀ ਕਲਾ ਦਾ ਸਬੂਤ ਦਿੰਦੇ ਹੋ ਸਾਰੇ ਮਾਈ ਭਾਈ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੰਗਤ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਹਨ। ਉਹ ਰੂਹਾਂ ਵੀ ਹਨ ਜਿਨ੍ਹਾਂ ਨੇ ਸੰਘਰਸ਼ ਦੇ ਦੌਰਾਨ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਦਿੱਤੀਆਂ। ਸਾਡੇ ਵਿੱਚ ਪ੍ਰੋਫੈਸਰ ਬਲਜਿੰਦਰ ਸਿੰਘ ਜੀ, ਸਾਧ ਸੰਗਤ ਜੀ, ਜਿਹੜੇ ਅੱਜ ਵੀ ਮੋਰਚੇ ਦੇ ਉੱਤੇ ਬੈਠੇ ਹੋਏ ਹਨ, ਉਹ ਵੀ ਪਹੁੰਚੇ ਹੋਏ ਹਨ। ਪ੍ਰੋਫੈਸਰ ਸੁਖਦੇਵ ਸਿੰਘ ਜੀ, ਜਿਨ੍ਹਾਂ ਨੂੰ ਪ੍ਰੋਫੈਸਰ ਸੁਖਦੇਵ ਸਿੰਘ ਬਾਬਾ ਜੀ ਕਹਿ ਕੇ ਜਾਣਿਆ ਜਾਂਦਾ ਹੈ, ਜਿਨ੍ਹਾਂ ਦੀ ਯਾਦ ਵਿੱਚ ਅਸੀਂ ਜੁੜ ਬੈਠੇ ਹਾਂ। ਭਾਈ ਬਲਜਿੰਦਰ ਸਿੰਘ ਜੀ ਰਾਜੂ, ਇਹ ਉਹਨਾਂ ਦੇ ਸਾਥੀ ਰਹੇ ਨੇ। ਭਾਈ ਨਿਰਮਲ ਸਿੰਘ ਜੀ, ਉਹ ਵੀ ਬੈਠੇ ਹੋਏ ਨੇ। ਇੰਜ ਸਮਝ ਲਓ ਵੀ ਪਰਿਵਾਰ ਦੇ ਸਾਰੇ ਇੱਕ ਪਰਿਵਾਰ ਦੇ ਮੈਂਬਰ ਨੇ। ਜਦੋਂ ਇੱਕੋ ਲੜੀ ਦੇ ਵਿੱਚ ਇਹਨਾਂ ਯੋਧਿਆਂ ਦੇ ਨਾਮ ਲਈਏ ਤੇ ਸਾਧ ਸੰਗਤ ਜੀਓ, ਫਿਰ ਇਹ ਨਾਮ ਜਿਹੜੇ ਨੇ ਨਾ, ਇਹ ਫਿਰ ਲੜੀ ਖਤਮ ਨਹੀਂ ਹੁੰਦੀ। ਸਰਦਾਰ ਲਖਵਿੰਦਰ ਸਿੰਘ ਜੀ, ਉਹ ਵੀ ਇਸ ਗੁਰਮਤਿ ਸਮਾਗਮ ਦੇ ਵਿੱਚ ਪਹੁੰਚੇ ਹਨ। ਉਹਨਾਂ ਨੂੰ ਵੀ ਜੀ ਆਇਆ।
ਮਾਤਾ ਸੁਰਜੀਤ ਕੌਰ ਜੀ, ਭਾਈ ਬਲਜਿੰਦਰ ਸਿੰਘ ਰਾਜੂ ਜੀ ਦੇ ਮਾਤਾ ਜੀ ਸੰਗਤ ਦੇ ਵਿੱਚ ਬੈਠੇ ਹੋਏ ਹਨ। ਸਾਧ ਸੰਗਤ ਜੀ, ਅੱਜ ਵੀ ਉਹੀ ਜਜ਼ਬਾ ਹੈ, ਸਿੱਖ ਕੌਮ ਚੜ੍ਹਦੀ ਕਲਾ ਦੇ ਵਿੱਚ ਰਵੇ। ਸਿੱਖ ਕੌਮ ਦੇ ਅੰਦਰ ਸਾਧ ਸੰਗਤ ਜੀਓ ਚੜ੍ਹਦੀ ਕਲਾ ਰਵੇ। ਜਿਹੜਾ ਅੱਜ ਕੌਮ ਦੇ ਅੰਦਰ ਜਿਹੜੀ ਫੁੱਟ ਪਈ ਹੈ, ਉਹ ਕੌਮ ਦੇ ਅੰਦਰੋਂ ਫੁੱਟ ਜਿਹੜੀ ਖਤਮ ਹੋ ਕੇ ਇੱਕ ਅਕਾਲ ਤਖਤ ਸਾਹਿਬ ਜੀ ਦੇ ਝੰਡੇ ਹੇਠ ਅਸੀਂ ਸਾਰੇ ਹੀ ਆ ਜਾਈਏ। ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਵਾਲੇ ਉਹ ਵੀ ਪਹੁੰਚੇ ਹਨ, ਉਹਨਾਂ ਨੂੰ ਵੀ ਜੀ ਆਇਆ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ ਅੱਜ ਮੈਂ ਚਾਹੁੰਦੀ ਹਾਂ ਵੀ ਜਿਹੜੇ ਸਾਡੇ ਕੋਲ ਬੁਲਾਰੇ ਵੀ ਪਹੁੰਚੇ ਆ ਨਾ, ਉਹਨਾਂ ਯੋਧਿਆਂ ਦੀ, ਉਹਨਾਂ ਸੂਰਮਿਆਂ ਦੀ ਕੋਈ ਇੱਕ ਨਾ ਇੱਕ ਗਾਥਾ ਜਿਹੜੀ ਹੈ ਉਹਨਾਂ ਦੇ ਕੋਲੋਂ ਅਸੀਂ ਜ਼ਰੂਰ ਸਰਵਣ ਕਰੀਏ। ਬੀਬੀ ਸਰਬਜੀਤ ਕੌਰ ਜੀ, ਭਾਈ ਚੈਂਚਲ ਸਿੰਘ ਸ਼ਹੀਦ ਹੋਏ ਨੇ ਸਾਧ ਸੰਗਤ ਜੀ, ਉਹਨਾਂ ਦੀ ਸਿੰਘਣੀ ਜਿਹੜੀ ਹੈ ਉਹ ਵੀ ਸੰਗਤ ਦੇ ਵਿੱਚ ਆਏ ਨੇ। ਭਾਈ ਪੈਂਟਾ ਜੀ ਦੀ ਭੈਣ ਨੇ, ਉਹ ਸਾਰਾ ਪਰਿਵਾਰ ਹੀ ਇਹ ਸ਼ਹੀਦਾਂ ਦਾ ਆ। ਜਦੋਂ ਇੱਕ ਘਰ ਦੇ ਵਿੱਚੋਂ ਕੌਮੀ ਯੋਧਾ ਤੁਰਦਾ ਸੀ ਨਾ, ਤਾਂ ਫਿਰ ਇਹ ਨਹੀਂ ਸੋਚਣਾ ਚਾਹੀਦਾ ਸੀ ਕਿ ਪਿੱਛੇ ਜਿਹੜੇ ਹੈ ਉਹ ਯੋਧੇ ਨਹੀਂ ਹੋਣਗੇ, ਕਿਉਂਕਿ ਜੋ ਜ਼ੁਲਮ ਪਿੱਛੇ ਪਰਿਵਾਰ ਨੇ ਪਿੰਡਿਆਂ ਤੇ ਹੰਢਾਇਆ ਹੈ, ਉਹ ਦਾਸਤਾਨ ਜਦੋਂ ਤੁਸੀਂ ਪਰਿਵਾਰਾਂ ਦੇ ਕੋਲ ਬੈਠ ਕੇ ਸੁਣੋਗੇ ਤਾਂ ਲੂ ਕੰਡੇ ਖੜੇ ਹੋ ਜਾਂਦੇ ਆ। ਕਿਉਂਕਿ ਅਸੀਂ ਤੇ ਸਿਰਫ ਸੁਣ ਕੇ ਬੋਲਣ ਵਾਲੇ ਹਾਂ, ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ। ਸਾਧ ਸੰਗਤ ਜੀਓ, ਜਦੋਂ ਉਹਨਾਂ ਦੇ ਕੋਲੋਂ ਯੋਧਿਆਂ ਦੇ ਦੀਆਂ ਕਥਾ ਕਹਾਣੀਆਂ ਅਸੀਂ ਸਰਵਣ ਕਰਾਂਗੇ ਵੀ ਉਹਨਾਂ ਦੇ ਨਾਲ ਕੀ ਬੀਤੀਆਂ, ਫਿਰ ਪਤਾ ਲੱਗਦਾ ਵੀ ਉਹਨਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ। ਮੈਂ ਸਿੱਖ ਕੌਮ ਦੇ ਮਹਾਨ ਢਾਡੀ ਭਾਈ ਜਗਦੀਸ਼ ਸਿੰਘ ਜੀ ਵਡਾਲਾ, ਉਹਨਾਂ ਦੇ ਸਾਥੀਆਂ ਨੂੰ, ਉਹਨਾਂ ਨੂੰ ਬੇਨਤੀ ਕਰਾਂ ਕਿ ਸਟੇਜ ਦੇ ਉੱਤੇ ਆਉਣ। ਸਾਧ ਸੰਗਤ ਜੀ, ਆਪ ਸੰਗਤਾਂ ਦੇ ਨਾਲ ਜੁਝਾਰੂ ਵਾਰਾਂ ਜਿਹੜੀਆਂ ਆ ਉਹ ਸਾਂਝੀਆਂ ਕਰਨਗੇ। ਉਸ ਤੋਂ ਬਾਅਦ ਭਾਈ ਜਗਤਾਰ ਸਿੰਘ ਜੀ ਦਾ ਕਵੀਸ਼ਰੀ ਜਥਾ ਆਪ ਜੀ ਦੇ ਰੂਬਰੂ ਹੋਵੇਗਾ। ਮੈਂ ਫਿਰ ਇੱਕ ਵਾਰ ਬੇਨਤੀ ਕਰਾਂ, ਸਾਧ ਸੰਗਤ ਜੀਓ, ਕੌਮੀ ਪਰਵਾਨਿਆਂ ਦੇ ਪਰਿਵਾਰਕ ਮੈਂਬਰ ਜਿਹੜੇ ਇਸ ਗੁਰਮਤਿ ਸਮਾਗਮ ਦੇ ਵਿੱਚ ਪਹੁੰਚੇ ਹੋਏ ਹਨ, ਕਿਰਪਾ ਕਰਕੇ ਆਪਣੇ ਨਾਮ ਜਿਹੜੇ ਹੈ ਉਹ ਜ਼ਰੂਰ ਲਿਖਾਉਣ ਦੀ ਕਿਰਪਾਲਤਾ ਕਰਨ। ਬੇਨਤੀ ਨੂੰ ਸਵੀਕਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਜੀ, ਖੋਲ ਦਿਓ ਭਾਈ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਉਸ ਕੌਮ ਨੂੰ ਸਦਾ ਇਤਿਹਾਸ ਪੂਜੇ ਤੇ ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ ਸਿਰ ਦੇ ਸਰਦਾਰ ਕਹਾਇਆ ਤੇ ਤਾਈਓ ਸਰੀਰ ਦਸਤਾਰਾਂ ਸੁਣਦੀਆਂ ਨੇ ਸਿਰਵਾਰ ਨੂੰ ਸਿੰਘ ਨਾ ਮੂਲ ਡਰਦੇ ਤੇ ਤਾਈਓ ਸਿੰਘਾਂ ਕੋਲੋਂ ਮੌਤ ਵੀ ਡਰ ਜਾਂਦੀ ਤੇ ਤਾਈਓ ਸਿੰਘਾਂ ਕੋਲੋਂ ਮੌਤ ਵੀ ਡਰ ਜਾਂਦੀ ਸਿੱਧਕੀ ਸੂਰ ਮੈਂ ਦਿਲ ਦਰਿਆ ਹੁੰਦੇ ਤੇ ਲੱਥੀ ਝੜੀ ਦੀ ਨਹੀਂ ਪਰਵਾਹ ਕਰਦੇ ਪਿਛੋਂ ਦੇਸ਼ ਸੇਵਾ ਵਿੱਚ ਪੈਰ ਪਾਉਂਦੇ ਤੇ ਪਹਿਲਾਂ ਆਪਣਾ ਆਪ ਤਬਾਹ ਕਰਦੇ ਘਰ ਕਾਢ ਨੂੰ ਛੱਡ ਫਕੀਰ ਹੋਣਾ ਨਹੀਂ ਉਹ ਕਿਸੇ ਦੇ ਨਾਲ ਸਲਾਹ ਕਰਦੇ ਲਾੜੀ ਮੌਤ ਦਾ ਜਿਨ੍ਹਾਂ ਨੂੰ ਇਸ਼ਕ ਲੱਗਾ ਤੇ ਚੜ ਕੇ ਸੂਲੀਆਂ ਤੇ ਬਾਵਾ ਕਰਦੇ ਤੇ ਚੜ ਕੇ ਸੂਲੀਆਂ ਤੇ ਬਾਵਾ ਕਰਦੇ ਦੁਨੀਆ ਤਾਂ ਪਲ ਪਲ ਰਹੀ ਮਰਦੀ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਦੁਨੀਆ ਤਾਂ ਪਲ ਪਲ ਰਹੀ ਮਰਦੀ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਤਵੀਆਂ ਤੇ ਦੇਗਾਂ ਵਿੱਚ ਕਈ ਕੜੇ ਨੇ ਹੱਸ ਹੱਸ ਯਾਰਿਆਂ ਦੇ ਥੱਲੇ ਖੜੇ ਨੇ ਤਵੀਆਂ ਤੇ ਦੇਗਾਂ ਵਿੱਚ ਕਈ ਕੜੇ ਨੇ ਹੱਸ ਹੱਸ ਯਾਰਿਆਂ ਦੇ ਥੱਲੇ ਖੜੇ ਨੇ ਯਾਰੜੇ ਦਾ ਸੱਥਰ ਹੈ ਚੰਗਾ ਲੱਗਦਾ ਯਾਰੜੇ ਦਾ ਸੱਥਰ ਹੈ ਚੰਗਾ ਲੱਗਦਾ ਦੋਰੀਆਂ ਜੋ ਸੁੱਟਦੇ ਨੇ ਸੱਚੇ ਰੱਬ ਤੇ ਦੁਨੀਆ ਤਾਂ ਪਲ ਪਲ ਰਹੀ ਮਰਦੀ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਦੁਨੀਆ ਤਾਂ ਪਲ ਪਲ ਰਹੀ ਮਰਦੀ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਜੱਗ ਤੇ ਤਾਨਿਓ ਨੇ ਮਾਵਾ ਤਾਨਿਓ ਨੇ ਮਾਵਾ ਜਿੰਨਾ ਕੁਝ ਨਾਲ ਕੋਇਆ ਏ ਟੋਟੇ ਟੋਟੇ ਕਰ ਹਾਰ ਪੁੱਤਾਂ ਦਾ ਪਰੋਇਆ ਏ
मुर्शिद दे नाम मुरीद हुंदे साई सिरां दी जे करना दईए सौदे अणख दे नहीं खरीद हुंदे ओ तेग जनानू तेग जनानू जबर दी झटक दिए हाँ ढैंदे दिलां दी ओह उम्मीद हुंदे कतल गावी पूजियां जान सफरी हाँ जिथे मावां दे लाल शहीद हुंदे हाँ जिथे मावां दे लाल शहीद हुंदे ਧਾਨਿਓ ਨੇ ਮਾਵਾਂ ਜਿਨ੍ਹਾਂ ਕੁਝ ਨਾ ਲਕੋਇਆ ਏ ਟੁੱਟ ਟੁੱਟ ਕਰ ਹਰ ਪੁੱਤਾਂ ਦਾ ਪਰੋਇਆ ਏ ਧਾਨਿਓ ਨੇ ਮਾਵਾਂ ਜਿਨ੍ਹਾਂ ਕੁਝ ਨਾ ਲਕੋਇਆ ਏ ਟੁੱਟ ਟੁੱਟ ਕਰ ਹਰ ਪੁੱਤਾਂ ਦਾ ਪਰੋਇਆ ਏ ਨਲੂਏ ਅਕਾਲੀ ਦੀ ਕਹਾਣੀ ਵੱਖਰੀ ਨਲੂਏ ਅਕਾਲੀ ਦੀ ਕਹਾਣੀ ਵੱਖਰੀ ਮੌਤ ਘਰ ਦੀ ਸਲਾਮਾ ਸੂਰਜ ਜਿੱਥੋਂ ਲੰਘਦੇ ਦੁਨੀਆ ਤਾਂ ਪਲ ਪਲ ਰਹੀ ਮਰਦੀ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਦੁਨੀਆ ਤਾਂ ਪਲ ਪਲ ਰਹੀ ਮਰਦੀ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਗਦਾਰੀ ਜਦੋਂ ਹਾਲ ਪੜਿਆ ਵਿੱਚ ਸਬਰਾਵਾਂ ਨੇ ਅਟਾਰੀ ਵੜਿਆ ਕਰ ਗਏ ਗਦਾਰੀ ਜਦੋਂ ਹਾਲ ਪੜਿਆ ਵਿੱਚ ਸਬਰਾਵਾਂ ਨੇ ਅਟਾਰੀ ਵੜਿਆ ਗੋਰਿਆਂ ਦੇ ਮੂੰਹ ਤੇ ਤਰੇੜੀ ਆ ਗਈ ਗੋਰਿਆਂ ਦੇ ਮੂੰਹ ਤੇ ਤਰੇੜੀ ਆ ਗਈ ਨਿੰਬੂਆਂ ਦੇ ਵਾਂਗ ਸੀਨ ਚੋੜ ਰੱਖਦੇ ਦੁਨੀਆ ਤਾਂ ਪਲ ਪਲ ਰਹੀ ਮਰਦੀ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਦੁਨੀਆ ਤਾਂ ਪਲ ਪਲ ਰਹੀ ਮਰਦੀ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਫੌਜ ਦਾ ਕਟਕ ਤਖਤਾਂ ਤੇ ਚੜਿਆ ਤੀਰ ਵਾਲਾ ਬਾਬਾ ਹੈ ਗਡਾ ਕੇ ਲੜਿਆ ਫੌਜ ਦਾ ਕਟਕ ਤਖਤਾਂ ਤੇ ਚੜਿਆ ਤੀਰ ਵਾਲਾ ਬਾਬਾ ਹੈ ਗਡਾ ਕੇ ਲੜਿਆ ਪਦਮ ਦਲੇਰਾਂ ਦੀ ਮਹਾਨ ਕਰਨੀ ਪਦਮ ਦਲੇਰਾਂ ਦੀ ਮਹਾਨ ਕਰਨੀ ਪਲਾਂ ਵਿੱਚ ਦਿੱਲੀ ਦੇ ਭੁਲੇਖੇ ਕੱਢਦੇ ਦੁਨੀਆ ਤਾਂ ਪਲ ਪਲ ਰਹੀ ਮਰਦੀ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਦੁਨੀਆ ਤਾਂ ਪਲ ਪਲ ਰਹੀ ਮਰਦੀ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਵਿਰਲੇ ਹੀ ਹੁੰਦੇ ਨੇ ਸ਼ਹੀਦ ਜੱਗ ਤੇ ਓ ਹੋ ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ ਜਿਹਦੇ ਵੀਰ ਕਿਧਰੇ ਘਾਲਾਂ ਘਾਲਦੇ ਨੇ ਛੰਨੇ ਖੋਪਰੀ ਦੇ ਫੜ ਕੇ ਪੁੱਤ ਜਿਹਦੇ ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ ਦੀਨ ਦੁਨੀਆ ਦੇ ਵਾਲੀ ਸਤਿਗੁਰੂ ਸਰਵਰੇ ਕਾਇਨਾਤ ਵਾਲੀਏ ਕੁਲ ਆਲਮ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕੌਮੀ ਜਰਨੈਲ ਕੌਮੀ ਸ਼ਹੀਦ ਸਤਿਕਾਰਯੋਗ ਸਰਦਾਰ ਬਲਜਿੰਦਰ ਸਿੰਘ ਜੀ ਰਾਜੂ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਚੱਲ ਰਹੇ ਇਹਨਾਂ ਮਹਾਨ ਗੁਰਮਤਿ ਸਮਾਗਮਾਂ ਅੰਦਰ ਜੁੜ ਕਰਕੇ
परसों दे रोज तो तुरकी बाणी आई तिन सगली चिंत मिटाई दे श्री अखंड पाठ साहिब प्रारंभ होए। अज भोग उपरंत पातशाह जी दी पावन पवित्र हजूरी अंदर दीवान सजे हुए ने। सजे हुए दीवाना दे विच आप सरबत माई भाई समाधियां ला के सरवना भगती कर रहे हो। आओ मन बिरती एकाग्र करिए, कोई रचना वांझी ना रहे। सारी संगत दोवें हथ जोड़ के सीस झुका के चढ़दी कला दे नाल गज के आखो जी वाहेगुरु जी का खालसा वाहेगुरु जी की फतेह। शहीद अरबी भाषा का शब्द जिहदे अर्थ विद्वानां ने गवाही करके कीते ने। जिहड़ा सच दे वास्ते गवाही भर दवे उसनूं शहीद आखिया जांदा है। गुरबाणी अंदर शहीद शब्द वरतिया गया। रब तो बाद जे कोई पूजिया जांदा है, सन्मानिया जांदा है ते वो शहीद हुंदा है। शहीद संसार विच आके कुछ इहो जिहा कारज कर जांदे ने कि उन्हां दे तुर जाण तो बाद भी फिर दुनिया उन्हां दीयां यादां मनाउंदी है। जिवें अज भाई बलजिंदर सिंह राजू दी शहीदी याद मना रहे हैं आपां। शहीदों की चिताओं पे लगेंगे हर बरस मेले, वतन पे मर मिटने वालों का बाकी जही निशान होगा। शहीदां दी मौत कौमां वास्ते जीवन दान होया करदी है। शहीद शहीद हो जाता है लेकिन उसकी शहादत कौम नूं नवीं जिंदगी दिंदी है। जद डुलदा खून शहीदां दा तकदीर बदलदी कौमां दी, रंबियां नाल खोपर लैंदे जां तस्वीर बदलदी कौमां दी। शहीद की जो मौत है वो कौम की हयात है। हयात तो हयात है जे मौत भी हयात है। जे गुरु ग्रंथ साहिब महाराज ते गुरुआं तो बाद किसे दा सत्कार होया ते वो शहीद ने। जे गुरुआं दे पावन दिहाड़ियां तो बाद कोई दिहाड़ा मनाया जाता है ते वो शहीदां दा दिहाड़ा मनाया जाता है। ते शहीदां दी याद भाई बलजिंदर सिंह राजू उन्हां दा शहीदी दिहाड़ा आपां हर साल इस रतनगढ़ नगर अंदर इस पावन स्थान उत्ते हर साल मनाउने आ। बेअंत गुरु की संगत जुड़दी है ते जिहदे विचों बहुतात 100% ही कह लवां ते कोई अत कथनी नहीं, सारे शहीदां दे परिवार जुड़दे ने। तुहाडे सारिਆਂ दे चरनां विच मैं सिर झुकाउंदा होया पातशाह दे चरनां अंदर चढ़दी कला दी अरदास करदा शहीदां नूं प्रणाम करदा कह दिओ एक वार सतनाम श्री वाहिगुरु जी। सत्कारयोग माता सुरजीत कौर जी, भाई बलजिंदर सिंह राजू दे माता जी, भाई बलजिंदर सिंह राजू दे माता जी नहीं, भाई हरजिंदर सिंह जिंदे दे भी माता जी ने, भाई सुखदेव सिंह सुखे दे भी माता जी ने, भाई निर्मल सिंह निम्मे दे भी माता जी ने, जेड़े उस वक्त दे शहीद भाई बलजिंदर सिंह राजू दे नाल उस कौमी संघर्ष अंदर कौमी घर दी प्राप्ति वास्ते जूझ रहे ने। उन्हां सारियां दी मां बन के अरदास कीती सी माता सुरजीत कौर ने। मां की है? संसार ने मां नूं रब दे बराबर दर्जा दिता। मां तो बाद कोई होर आउंदा होवेगा लेकिन रब तो बाद मां आउंदी है। बंदा दुख विच होवे ना ते रब नूं चेते करदा है। बंदे दे कोई सट फेट मुसीबत आवे ते बंदा मां नूं चेते करदा है। मां दी याद आउंदी है। दो मावां दा जिक्र आया गुरु ग्रंथ साहिब महाराज जी दी बाणी अंदर। एक मां नूं गुरु ग्रंथ साहिब महाराज जी ने धन कह दिता कि धन है वो मां। लेकिन सच जानियो एक मां दी बाबत जिक्र आ गया कि तू मां बनी ही केड़ी गल्लों। एक मां धन हो गई ते एक मां नूं कह दिता तू मां नहीं सा बननी चाहिए, तू बांझ रह जानी चाहिए, बांझ रह जानी चाहिए। हद है। दो जिक्र मावां दे हिंदुस्तान दे वड्डे कवि ने कह दिता, वो कहंदा जननी जनता भगत जन कह दाता कह सूर, नाहे ता जननी बांझ रहे काहे गवावे नूर। कहंदे औरत दी कुख विचों जे किसी ने जन्म लेना है ना, वो जन्म लैण वाला जाते सूरमा पैदा होवे भाई बलजिंदर सिंह राजू वर्गा, जब भगत पैदा होवे या दानी पैदा होवे, जे तिन्ना गुणा विचों एक भी गुण मां दी कुख विचों पैदा होने वाली औलाद अंदर नहीं ते मां नूं मां नहीं सी बनना चाहिए, मां बांझ रह जानी चाहिए, बांझ रह जानी चाहिए। गुरु रामदास महाराज जी दे मुखारबिंद विचों
ਉਚਾਰਨ ਕੀਤਾ ਹੋਇਆ ਪਾਵਨ ਸ਼ਬਦ। ਉਹ ਕਹਿੰਦੇ ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ ਨਾ ਵਸਿਆ, ਉਹ ਮਾਂ ਕਿਹੜੀ ਗੱਲੋਂ ਬਣੀ? ਉਹ ਮਾਂ ਤੇ ਬਾਂਝ ਹੋਣੀ ਚਾਹੀਦੀ ਸੀ, ਜਿਹਦੀ ਔਲਾਦ ਨੇ ਇਬਾਦਤ ਨਹੀਂ ਕੀਤੀ, ਕਿਉਂਕਿ ਸ਼ਹਾਦਤ ਇਬਾਦਤ ਤੋਂ ਬਾਅਦ ਆਉਣੀ ਹੈ, ਇਬਾਦਤ ਤੋਂ ਬਾਅਦ ਸ਼ਹਾਦਤ ਹੈ। ਤੇ ਇੱਕ ਮਾਂ ਬਾਬਾ ਫਰੀਦ ਸਾਹਿਬ ਜੀ ਨੇ ਜ਼ਿਕਰ ਕੀਤਾ, ਮਾਤਾ ਸੁਰਜੀਤ ਕੌਰ ਵਰਗੀਆਂ ਮਾਵਾਂ ਦੇ ਪ੍ਰਥਾਏ, ਜਿਹੜੀਆਂ ਮਾਂ ਗੁਜਰੀ ਦੀਆਂ ਵਾਰਿਸ ਹੋ ਗਈਆਂ, ਜਿਨ੍ਹਾਂ ਨੇ ਅਰਦਾਸ ਕਰਕੇ ਆਪਣੇ ਪੁੱਤ ਸ਼ਹੀਦੀ ਪੈਂਡੇ ਤੇ ਅਸਵਾਰ ਬਣਾ ਦਿੱਤੇ, ਉਹ ਮਾਤਾ ਗੁਜਰੀ ਜੀ ਦੀਆਂ ਧੀਆਂ ਹੋ ਗਈਆਂ। ਮਾਂ ਗੁਜਰੀ ਨੇ ਪੋਤੇ ਤੋਰੇ ਸਨ, ਮਾਂ ਸੁਰਜੀਤ ਕੌਰ ਨੇ ਪੁੱਤ ਤੋਰ ਦਿੱਤੇ, ਪੁੱਤ ਤੋਰ ਦਿੱਤੇ। ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਤਿੰਨ ਧਨ ਜਣੇਂਦੀ ਮਾਓ ਆਏ ਸਫਲ ਸੇ। ਉਹ ਮਾਂ ਧਨ ਹੈ, ਉਹਦੀ ਕੁੱਖ ਧਨ, ਉਹਦੀ ਔਲਾਦ ਧਨ। ਯਾਦ ਰੱਖੋ, ਜਿਹਨੇ ਮਾਂ ਦੀ ਕੁੱਖ ਵਿੱਚੋਂ ਜਨਮ ਲੈ ਕੇ ਮਾਂ ਦੀ ਕੁੱਖ ਵੀ ਸਫਲੀ ਕਰ ਦਿੱਤੀ ਤੇ ਆਪਣੀ ਜ਼ਿੰਦਗੀ ਨੂੰ ਵੀ ਸਫਲਾ ਬਣਾ ਲਿਆ। ਅੱਜ ਉਹਨਾਂ ਦੇ ਤੁਰ ਜਾਣ ਤੋਂ ਬਾਅਦ ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ। ਇਹੋ ਜਿਹੀਆਂ ਮਾਵਾਂ ਦੇ ਚਰਨਾਂ ਅੰਦਰ ਕੋਟਾਨ ਕੋਟ ਇੱਕ ਵਾਰ ਪ੍ਰਣਾਮ ਕਰਦੇ ਆ, ਪ੍ਰਣਾਮ ਕਰਦੇ ਆ। ਸਤਿਗੁਰੂ ਕਿਰਪਾ ਕਰੇ। ਮਾਤਾ ਜੀ ਹੁਣਾਂ ਵੱਲੋਂ ਬੇਨਤ ਅਸੀਸਾਂ ਆਈਆਂ ਨੇ। ਸਤਿਕਾਰਯੋਗ ਸ਼ਹੀਦ ਭਾਈ ਮਨਜੀਤ ਸਿੰਘ ਜੀ ਖਜਾਲਾ, ਉਹਨਾਂ ਦੇ ਸਤਿਕਾਰਯੋਗ ਭੈਣ ਜੀ ਸ਼ਹੀਦਾਂ ਦੇ ਨਾਮ ਤੋਂ ਮਾਇਆ ਅਰਦਾਸ ਕਰਵਾ ਗਏ ਨੇ। ਗੁਰੂ ਕਿਰਪਾ ਕਰੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਬੀਬੀ ਕੁਲਵਿੰਦਰ ਕੌਰ ਖਾਲਸਾ, ਸੁਪਤਨੀ ਸ਼ਹੀਦ ਭਾਈ ਪਰਮਜੀਤ ਸਿੰਘ ਪੰਮਾ, ਬਾਬਾ ਨੰਦ ਜੀ ਤੁਗਲਵਾਲੇ ਤੋਂ, ਉਹਨਾਂ ਸ਼ਹੀਦਾਂ ਦੇ ਨਾਮ ਤੋਂ ਮਾਇਆ ਅਰਦਾਸ ਕਰਵਾ ਗਏ ਨੇ। ਭਾਈ ਸੁਖਵਿੰਦਰ ਸਿੰਘ ਜੀ, ਭਾਈ ਬਲਜਿੰਦਰ ਸਿੰਘ ਜੀ ਰਾਜੂ, ਉਹਨਾਂ ਦੇ ਭਰਾਤਾ, ਉਹਨਾਂ ਵੱਲੋਂ ਇਤਿਹਾਸ ਦੇ ਸਤਿਕਾਰ ਅੰਦਰ ਮਾਇਆ ਅਰਦਾਸ ਕਰਵਾਈ ਹੈ। ਸਤਿਕਾਰਯੋਗ ਗਿਆਨੀ ਬਲਬੀਰ ਸਿੰਘ ਜੀ ਪਾਰਸ, ਦਾਸ ਤੋਂ ਪਹਿਲਾਂ ਢਾਡੀ ਜਥਾ ਆਪ ਗੁਰੂ ਕੀ ਸੰਗਤ ਦੇ ਦਰਸ਼ਨ ਦਿਦਾਰੇ ਕਰ ਗਿਆ। ਬੜੀ ਵੱਡੀ ਰਹਿਮਤ, ਸਾਰੇ ਦਾ ਸਾਰਾ ਪਰਿਵਾਰ ਹੀ ਗੁਰੂ ਕਾ ਢਾਡੀ ਤੇ ਗੁਰੂ ਕਾ ਜਸ ਸਟੇਜਾਂ ਉੱਤੇ ਗਾ ਰਿਹਾ। ਖਾਨਦਾਨੀ ਢਾਡੀ ਹੋ ਗਏ ਨੇ। ਵੱਡੇ ਭਾਗ ਹੋਣ ਤਾਂ ਕਿਸੇ ਦੀ ਕੁੱਲ, ਕਿਸੇ ਦੇ ਖਾਨਦਾਨ ਵਿੱਚ ਗੁਰੂ ਕੇ ਢਾਡੀ ਪੈਦਾ ਹੁੰਦੇ ਨੇ। ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਸਤਿਕਾਰਯੋਗ ਪ੍ਰੋਫੈਸਰ ਸੁਖਦੇਵ ਸਿੰਘ ਜੀ, ਜਿਨ੍ਹਾਂ ਦਾ ਜ਼ਿਕਰ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਭੈਣ ਜੀ ਬੀਬੀ ਸਰਬਜੀਤ ਕੌਰ ਜੀ ਕਰ ਗਏ ਨੇ। ਭਾਈ ਬਲਜਿੰਦਰ ਸਿੰਘ ਰਾਜੂ ਦੇ ਸੰਘਰਸ਼ ਅੰਦਰ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੇਤੇ ਰੱਖੋ ਵਿਚਰਨ ਵਾਲੇ, ਜਿਹੜੇ ਸ਼ਹੀਦ ਹੋ ਗਏ ਉਹ ਤੇ ਪ੍ਰਵਾਨ ਚੜ ਗਏ, ਲੇਕਿਨ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਮਾਣੀ, ਯਾਦ ਰੱਖੋ ਦੁਨੀਆ ਨੂੰ ਦੱਸਣ ਵਾਸਤੇ ਉਹ ਜਿੰਨੀਆਂ ਅੰਦਰ ਵਿਚਰਦੇ ਨੇ। ਜੇ ਇਹ ਨਾਂ ਦੱਸਦੇ ਤੇ ਪਤਾ ਕਿਵੇਂ ਲੱਗਣਾ ਸੀ ਕਿ 9 ਜੂਨ ਵਾਪਰਿਆ ਕੀ। ਜਦੋਂ ਸੁਰੇਸ਼ ਅਰੋੜਾ ਉਹ ਕਹਿੰਦਾ ਹੱਥ ਘੜੀਆਂ ਲੱਗੀਆਂ ਨੇ ਭਾਈ ਬਲਜਿੰਦਰ ਸਿੰਘ ਰਾਜੂ ਦੇ ਹੱਥਾਂ ਨੂੰ, ਬੇੜੀਆਂ ਮਾਰੀਆਂ ਹੋਈਆਂ ਨੇ, ਤੇ ਡੇਲੇ ਕੱਢਦਾ ਹੋਇਆ ਕਹਿੰਦਾ ਤੂੰ ਹੈ ਬਲਜਿੰਦਰ ਸਿੰਘ ਰਾਜੂ। ਤੇ ਜੇ ਕੋਈ ਕਮਜ਼ੋਰ ਹੁੰਦਾ ਤੇ ਕਹਿੰਦਾ ਜੀ ਗੁਨਾਹ ਕੀ ਹੋ ਗਿਆ, ਰਾਜੂ ਨੂੰ ਸੱਦਦੇ ਹੋ, ਪੁੱਛਦੇ ਹੋ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੁਝਾਰੂ ਸਿੰਘ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਾਦੀ ਪੁੱਤ ਖਾਲਸਾ। ਕਿੱਥੇ ਕਿੰਨੇ ਤਸ਼ੱਦਦ, ਕਿੰਨੇ ਤਸੀਹੇ ਜ਼ਕਰੀਆ ਖਾਨ ਦੇ ਜ਼ੁਲਮਾਂ ਨੂੰ ਮਾਤ ਪਾ ਗਈ ਸੀ ਅਖੌਤੀ ਭਾਰਤ ਦੀ ਇਸ ਸਰਕਾਰ ਤੇ ਇੱਥੋਂ ਦਾ ਗੰਦਾ ਸਿਸਟਮ। ਜੋ ਕੁਝ ਵਾਪਰਿਆ ਮੈਂ ਤੇ ਸੁਣਿਆ, ਤੁਸੀਂ ਉਹ ਪਰਿਵਾਰ ਬੈਠੇ ਹੋ ਜਿਨ੍ਹਾਂ ਦੇ ਜੀਆਂ ਉੱਤੇ ਇਹ ਵਰਤਾਰੇ ਵਾਪਰੇ ਨੇ, ਹੰਡਾਇਆ ਹੈ ਜਿਨ੍ਹਾਂ ਨੇ ਇਹ ਸੰਤਾਪ ਆਪਣੇ ਤਨ ਉੱਤੇ। ਸਮਾਂ ਮੇਰੇ ਕੋਲੇ ਸੀਮਤ ਜਿਹਾ ਹੈ, ਮੈਂ ਉਸ ਤੀਰ ਵਾਲੇ ਬਾਬੇ ਸੰਤ ਸਿਪਾਹੀ ਦੇ ਉਸ ਸੰਘਰਸ਼ ਦੀ ਇੱਕ ਵਾਰ ਤੁਹਾਡੇ ਨਾਲ ਸਾਂਝੀ ਕਰਨੀ ਹੈ, ਫਿਰ ਆਪ ਕੋਲੋਂ ਖੁਸ਼ੀਆਂ ਲੈ ਲੈਣੀਆਂ ਨੇ। ਉਹ ਮਰਦੇ ਮੁਜਾਹਿਦ ਕਹਿੰਦੇ ਉਸ ਸੱਚੇ ਸੰਤ ਸਿਪਾਹੀ ਨੇ
ਈਨ ਮੰਨੀ ਨਾ ਹਿੰਦ ਦੀ ਰਾਣੀ ਦੀ, ਉਹਦੇ ਅੰਦਰ ਦੀ ਜੋ ਤਾਕਤ ਸੀ ਉਹ ਤਾਕਤ ਸੀ ਗੁਰਬਾਣੀ ਦੀ। ਨਾ ਤੇ ਹਥਿਆਰ ਛੱਡ ਕੇ ਆਇਆ ਜੇ ਤੇ ਨਾ ਪਿੱਠ 'ਚ ਖਾ ਕੇ ਆਇਆ ਜੇ, ਸੀਨੇ ਵੱਜੀਆਂ ਜੇ, ਫਤਿਹ ਬੁਲਾਉਣ ਆਇਆ ਆਖਰੀ। ਸ੍ਰੀ ਅਕਾਲ। ਫਤਿਹ ਦੀ ਸਾਂਝ ਪਾਉਣ ਆਇਆ ਹਾਂ, ਪ੍ਰਵਾਨ ਕਰ ਲੈਣੀ ਸੇਵਾ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਖਿਆ, ਜਰਨਲ ਸਾਹਿਬ ਤੁਹਾਡੀ ਪ੍ਰਵਾਨ ਹੈ। ਤੇ ਜਰਨਲ ਸ਼ਵੇਗ ਸਿੰਘ ਨੇ ਆਖਿਆ ਕਿ ਸਾਥ ਉੱਥੇ ਵੀ ਨਾ ਛੱਡਿਓ, ਉੱਥੇ ਵੀ ਨਾ ਛੱਡਿਓ। ਸ਼ਹੀਦੀ ਪਾ ਗਿਆ ਜਰਨਲ ਸ਼ਵੇਗ ਸਿੰਘ। 5 ਜੂਨ ਦੀ ਦਰਮਿਆਨੀ ਰਾਤ। ਕਿੰਨਾ ਗੁਰੂ ਕੇ ਸਿੰਘਾਂ ਵਿੱਚ ਜਜ਼ਬਾ ਹੈ। ਕਦੀ ਵੇਖਿਆ ਕਿਸੇ ਨੇ ਕਿ ਵੱਡਾ ਭਰਾ ਛੋਟੇ ਭਰਾ ਦੀ ਬਰਾਤ ਹੋਵੇ ਤੇ ਲਾੜਾ ਬਣਿਆ ਹੋਵੇ। ਅਕਾਲ ਤਖਤ ਸਾਹਿਬ ਦੀ ਬੇਸਮੈਂਟ ਥੱਲੇ ਭੂਰਾ ਸਾਹਿਬ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਵੱਡਾ ਭਰਾ ਬਾਪੂ ਜੀ, ਬਾਪੂ ਜਗੀਰ ਸਿੰਘ ਕਹਿੰਦੇ ਨਵਾਂ ਚੋਲਾ ਪਾ ਲਿਆ। ਆ ਸ੍ਰੀ ਸਾਹਿਬ ਦਾ ਗਾਤਰਾ ਇਹ ਵੀ ਨਵਾਂ ਸੰਭਾਲਿਆ ਸੀ। ਨਵਾਂ ਕੇਸਰੀ ਦਮਾਲਾ ਸੀਸ ਤੇ ਸਜਾਇਆ, ਨਵਾਂ ਚੋਲਾ ਪਾਇਆ, ਨਵਾਂ ਗਾਤਰਾ ਕਿਰਪਾਨ ਵਿੱਚ ਪਾ ਰਹੇ। ਤੇ ਭਾਈ ਮੁਖਤਿਆਰ ਸਿੰਘ ਮੁਖੀ ਨੇ ਆਖਿਆ, ਬਾਪੂ ਜੀ ਇਹ ਕੀ ਕਰਦੇ ਹੋ? ਤੇ ਬਾਪੂ ਜਗੀਰ ਸਿੰਘ ਨੇ ਆਖਿਆ, ਮੁਖੀ ਸਰਬਾਲਾ ਬਣ ਰਿਹਾ ਹਾਂ, ਸਰਬਾਲਾ। ਉਹਨੇ ਆਖਿਆ, ਜੀ ਸਰਬਾਲਾ ਕਿਹਦਾ? ਉਹ ਕਹਿੰਦੇ ਆਪਣੇ ਛੋਟੇ ਭਰਾ ਦਾ ਸਰਬਾਲਾ। ਦੁਨੀਆ ਦਾ ਇਤਿਹਾਸ ਪੜੋ, ਏਦਾਂ ਦਾ ਇਤਿਹਾਸ ਕਿਸੇ ਦਾ ਵੀ ਨਹੀਂ। ਇੰਨਾ ਵਿਲੱਖਣ, ਇਹਲਾ ਲਾ ਮਿਸਾਲ ਬੇਮਿਸਾਲ ਇਤਿਹਾਸ। ਬਾਪੂ ਜਗੀਰ ਸਿੰਘ ਨੇ ਆਖਿਆ, ਆਮ ਤੌਰ ਤੇ ਛੋਟਾ ਭਰਾ ਸਰਬਾਲਾ ਬਣਦਾ, ਪਰ ਮੇਰਾ ਵੱਡਾ ਭਰਾ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ ਜੰਜ ਦਾ ਲਾੜਾ ਬਣਿਆ। ਉਹ ਤੂੰ ਜੰਜੇ ਨਹੀਂ ਜਾਣਾ, ਮੈਂ ਤੇ ਜਾਣਾ। ਤੇ ਮੈਂ ਆਪਣੇ ਛੋਟੇ ਭਰਾ ਦਾ ਸਰਬਾਲਾ ਬਣ ਕੇ ਮੌਤ ਡੈਣ ਨੂੰ ਮੇਰੇ ਭਰਾ ਨੇ ਵਿਆਹੁਣਾ ਤੇ ਮੈਂ ਨਾਲ ਹੋਵਾਂਗਾ, ਨਾਲ ਹੋਵਾਂਗਾ, ਮੈਂ ਸ਼ਹੀਦੀ ਪਾਵਾਂਗਾ। ਇਹ ਜਜ਼ਬਾ ਹੈ ਗੁਰੂ ਕੇ ਸਿੰਘਾਂ ਦੇ ਅੰਦਰ ਭਰਿਆ ਹੋਇਆ। ਤੇ ਬਾਪੂ ਜਗੀਰ ਸਿੰਘ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਭਰਾ ਚੜ ਕੇ ਆਏ ਦੁਸ਼ਮਣ ਦੇ ਤੋਪਾਂ ਤੇ ਟੰਕਾਂ ਦਾ ਮੁਕਾਬਲਾ ਕਰਦਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਸ਼ਹੀਦੀ ਪਾ ਗਿਆ। ਇਹ ਇਤਿਹਾਸ ਹੈ ਸਾਡਾ। ਉੱਥੇ ਭਾਈ ਹਰਚਰਨ ਸਿੰਘ ਮੁਕਤਾ ਜੀ ਕਹਿੰਦੇ ਨੇ ਇਹਨਾਂ ਨੂੰ, ਕਹਿੰਦੇ ਜਦੋਂ ਵੇਖੋ ਮੌਤ ਸਾਹਮਣੇ ਹੈ ਤੇ ਮਖੌਲਾ ਗੁਰੂ ਦਾ ਖਾਲਸਾ ਕਰਦਾ। ਕਹਿੰਦੇ ਮੁਕਤਾ ਜੀ ਨੇ ਉੱਥੇ ਇੱਕ ਹਾਸੇ ਠੱਠੇ ਦੀ ਗੱਲ ਕਰ ਦਿੱਤੀ। ਕੀ ਹੋਇਆ ਉੱਥੇ? ਭਾਈ ਹਰਚਰਨ ਸਿੰਘ ਨੇ ਅਕਾਲ ਤਖਤ ਸਾਹਿਬ ਦੇ ਭੋਰੇ ਵਿੱਚੋਂ ਇੱਕ ਬਾਲਟੀ ਲਈ ਲੋਹੇ ਦੀ ਤੇ ਆਪਣੇ ਸਿਰ ਤੇ ਪਾ ਲਈ, ਸਿਰ ਤੇ ਪਾ ਲਈ। ਉਹ ਕਹਿੰਦੇ ਮੁਕਤਾ ਜੀ ਇਹ ਕੀ? ਉਹ ਕਹਿੰਦੇ ਸਿੰਘੋ, ਜਦੋਂ ਗੋਲੀਆਂ ਟੈਂਕਾਂ ਗੋਲਿਆਂ ਦਾ ਸਾਹਮਣਾ ਹੋਣਾ ਹੈ ਨਾ ਤੇ ਸਰੀਰ ਤੂੰਬਾ ਤੂੰਬਾ ਕਰਕੇ ਉੱਡ ਜਾਣਾ। ਮੈਂ ਬਾਲਟੀ ਸਿਰ ਤੇ ਤਾਂ ਪਾਈ ਹੈ ਤਾਂ ਜੋ ਮੇਰਾ ਚਿਹਰਾ ਸਹੀ ਸਲਾਮਤ ਬਚਿਆ ਰਵੇ, ਤੇ ਜਦੋਂ ਮੇਰੀ ਸ਼ਹੀਦੀ ਹੋਵੇਗੀ ਨਾ ਤੇ ਸ਼ਹੀਦੀ ਤੋਂ ਬਾਅਦ ਮੇਰੇ ਚਿਹਰੇ ਦਾ ਨੂਰ ਇਦਾਂ ਹੀ ਬਰਕਰਾਰ ਰਵੇ, ਮੇਰਾ ਚਿਹਰਾ ਸਲਾਮਤ ਰਵੇ, ਦੁਨੀਆ ਪਛਾਣ ਲਵੇ ਕਿ ਭਾਈ ਹਰਚਰਨ ਸਿੰਘ ਮੁਕਤਾ ਵੀ ਸ਼ਹੀਦ ਹੋ ਗਿਆ। ਭਾਈ ਹਰਚਰਨ ਸਿੰਘ ਮੁਕਤਾ ਵੀ ਸ਼ਹੀਦ ਹੋ ਗਿਆ। ਏਡਾ ਵੱਡਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ। ਇੱਥੇ ਬਸ ਨਹੀਂ ਹੋਈ, ਦੁਸ਼ਮਣ ਦੀਆਂ ਤੋਪਾਂ ਤੇ ਟੈਂਕ ਹਰਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਆਏ। ਸ਼ਹੀਦਾਂ ਦੇ ਵਾਰਸ ਬੈਠੇ ਹੋ, ਉਹ ਮਹਾਨ ਸ਼ਹੀਦ ਜਿਨ੍ਹਾਂ ਨੇ ਆਪਣੇ ਬੱਚਿਆਂ ਤੱਕ ਕੁਰਬਾਨ ਕਰਵਾ ਦਿੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਤ ਵਾਰੇ ਸਨ ਪੰਥ ਤੋਂ, ਤੇ ਆਖਿਆ ਸੀ ਪੰਥ ਵਸੇ ਮੈਂ ਉਜੜਾ, ਮਨ ਚਾਓ ਕਨੇਰਾ, ਮਨ ਚਾਓ ਕਨੇਰਾ। ਯਾਦ ਰੱਖੋ, ਕੌਮੀ ਘਰ ਨੂੰ ਬਚਾਉਣ ਵਾਸਤੇ ਤੇ ਬਣਾਉਣ ਵਾਸਤੇ ਜਿਨ੍ਹਾਂ ਨੇ ਕੌਮੀ ਘਰ ਬਣਾਉਣਾ ਹੈ ਨਾ, ਉਹਨਾਂ ਦੇ ਆਪਣੇ ਘਰ ਉੱਜੜ ਜਾਂਦੇ ਨੇ, ਉੱਜੜ ਜਾਂਦੇ ਨੇ। ਤੇ ਜਿਹੜੇ ਬਾਹਾਂ ਖੜੀਆਂ ਕਰਕੇ ਨਿਕਲ ਆਏ, ਜਿਨ੍ਹਾਂ ਨੇ ਕੌਮ ਦੇ ਨਾਂ ਤੇ ਪੰਥ ਨੂੰ ਲੁੱਟਿਆ, ਵਜ਼ਾਰਤਾਂ ਮਾਣੀਆਂ, ਜਿਨ੍ਹਾਂ ਨੇ ਵਜ਼ਾਰਤਾਂ ਹੰਡਾਈਆਂ ਤੇ ਅੱਜ ਤਖਤਾਂ ਨੂੰ ਡੇਲੇ ਕੱਢ ਕੇ ਵੇਂਦੇ ਨੇ, ਚੇਤੇ ਰੱਖੋ ਉਹਨਾਂ ਨੇ ਆਪਣੇ ਘਰ ਤੇ ਆਬਾਦ ਕਰ ਲੈ। ਕੌਮ ਢੱਠੇ ਖੂਚ ਜਾਂਦੀ ਤੇ ਜਾਵੇ, ਕੌਮ ਦੀ ਚੜ੍ਹਦੀ ਕਲਾ ਨਾਲ ਸਾਨੂੰ ਕੋਈ ਵਾਹ ਵਾਸਤਾ ਨਹੀਂ। ਉਹਨਾਂ ਨੇ ਤਖਤਾਂ ਵੱਲ ਅੱਖਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਲੇਕਿਨ ਤੁਸੀਂ ਉਹ ਬੈਠੇ ਹੋ ਜਿਨ੍ਹਾਂ ਨੇ ਆਪਣੇ ਘਰ ਤੇ ਉਜਾੜ ਲੈ। ਲੇਕਿਨ ਕੌਮੀ ਘਰ ਆਬਾਦ ਰਹਿਣਾ ਚਾਹੀਦਾ, ਕੌਮੀ ਘਰ ਬਣਨਾ ਚਾਹੀਦਾ। ਉਹਦੇ ਵਾਸਤੇ ਤੁਸੀਂ ਆਪਣੇ ਪਰਿਵਾਰ ਦੇ ਕਈ ਮੈਂਬਰ ਜਿਹੜੇ ਨੇ ਸ਼ਹੀਦ ਕਰਵਾ ਲੈ, ਕਈ ਮੈਂਬਰ। ਬਾਬਾ ਦੀਪ ਸਿੰਘ ਸਾਹਿਬ ਜੀ ਦਾ ਬੁੰਗਾ ਜਿਹੜੇ ਪਾਸੇ ਇੱਥੇ ਬੈਠਾ ਹੋਇਆ, ਮੋਹਰ ਚੰਦ ਤੋਂ ਭਾਈ ਮੋਹਰ ਸਿੰਘ ਬਣਿਆ ਹੋਇਆ, ਇੱਕ ਗੁਰੂ ਕਾ ਲਾਲ, 3 ਧੀਆਂ, ਉਹਦੀ ਧਰਮ ਪਤਨੀ। ਦੁਸ਼ਮਣ ਦੇ ਟੈਂਕ ਆਏ ਨੇ, ਉਹਦੀਆਂ 2 ਬੱਚੀਆਂ ਤੇ 2 ਬੱਚੀਆਂ ਦੇ ਨਾਮ ਕੀ ਨੇ? ਇੱਕ ਦਾ ਨਾਮ ਹੈ ਸਤਨਾਮ ਕੌਰ ਤੇ ਦੂਜੀ ਦਾ ਨਾਮ ਹੈ ਵਾਹਿਗੁਰੂ ਕੌਰ। ਵਾਹਿਗੁਰੂ ਕੌਰ ਟੈਂਕ ਹਰਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਉਤਰਿਆ।
ਭਾਈ ਮੋਹਰ ਸਿੰਘ ਨੇ ਆਪਣੀ ਵੱਡੀ ਬੇਟੀ, ਵੱਡੀ ਸ਼ਬਦ ਵਰਤ ਰਹੇ ਆ, ਹੈਗੀ ਤੇ ਛੋਟੀ ਜੀ ਸੀ, ਕਹਿੰਦੇ ਉਹਦੇ ਤਨ ਦੇ ਨਾਲ ਬਰੂਦ ਦੀ ਬੈਲਟ ਬੰਨੀ, ਬਰੂਦ ਦੀ ਬੈਲਟ ਬੰਨੀ। ਕੋਈ ਆਪਣੇ ਬੱਚੇ ਨੂੰ ਅੱਖਾਂ ਦੇ ਸਾਹਮਣੇ ਟੈਂਕ ਦੇ ਅੱਗੇ ਸੁੱਟ ਸਕਦਾ ਕੋਈ? ਇਤਿਹਾਸ ਇੰਜ ਨਹੀਂ ਸਿਰਦੇ ਜਾਂਦੇ। ਸ਼ਹੀਦਾਂ ਦੀ ਬਸਤੀ ਨਾ ਮਿਲਦੀ ਐ ਸਸਤੀ, ਇਹ ਮਿਲਦੀ ਹੈ ਤਾਈਓ ਮਟਾਈਏ ਜੇ ਹਸਤੀ। ਹਸਤੀ ਮਟਾਉਣੀ ਪੈਂਦੀ ਹੈ, ਇਹਦੇ ਹਸਤੀ ਦੇ ਵਿੱਚੋਂ ਫਿਰ ਸ਼ਹੀਦੀ ਦਾ ਉਹ ਨਿਰਾਲਾ ਰੁਤਬਾ ਪ੍ਰਾਪਤ ਹੁੰਦਾ ਹੈ। ਧੀ ਸਤਨਾਮ ਕੌਰ, ਇੱਕ ਦਾ ਨਾਮ ਹੈ ਵਾਹਿਗੁਰੂ ਕੌਰ, ਪਹਿਲਾ ਟੈਂਕ ਉਤਰਿਆ, ਕਹਿੰਦੇ ਭਾਈ ਮੋਹਰ ਸਿੰਘ ਨੇ ਆਪਣੀ ਧੀ ਦੇ ਦੁਆਲੇ RDX ਦੀ ਬੈਲਟ ਬੰਨ ਕੇ ਦੁਸ਼ਮਣ ਦੇ ਟੈਂਕ ਦੇ ਅੱਗੇ ਸੁੱਟ ਕੇ ਉਹਦਾ ਟੈਂਕ ਫਨਾ ਕਰ ਦਿੱਤਾ, ਟੈਂਕ ਉਡਾ ਦਿੱਤਾ। ਕਹਿੰਦੇ ਦੂਸਰੀ ਵਾਹਿਗੁਰੂ ਕੌਰ, ਦੋ ਨੇ, ਕਹਿੰਦੇ ਦੂਜੀ ਦੇ ਤਨ ਦੇ ਨਾਲ ਵੀ ਉਹਨੇ ਬਰੂਦ ਦੀ ਬੈਲਟ ਬੰਨ ਕੇ ਆਪਣੀ ਦੂਜੀ ਧੀ ਨੂੰ ਵੀ ਟੈਂਕ ਤੇ ਸੁੱਟ ਕੇ ਟੈਂਕ ਉਡਾਇਆ। ਇੱਕ ਟੈਂਕ ਉਹਦੀ ਧਰਮ ਪਤਨੀ ਨੇ ਉਡਾਇਆ ਤੇ ਇੱਕ ਟੈਂਕ ਭਾਈ ਮੋਹਰ ਸਿੰਘ ਨੇ ਆਪ ਬਰੂਦ ਬੰਨ ਕੇ ਉਡਾਇਆ। ਸਾਰੇ ਦਾ ਸਾਰਾ ਪਰਿਵਾਰ, ਇੱਕ ਛੋਟੀ ਧੀ ਬਹੁਤੀ ਛੋਟੀ ਹੈ, ਉਹਨੂੰ ਬੈਲਟ ਵੱਜਦੀ ਨਹੀਂ। ਕਹਿੰਦੇ ਨਿਊਜ਼ੀਲੈਂਡ ਦੀ ਧਰਤੀ ਉੱਤੇ ਹੈ ਬੀਬੀ ਅਮਰਜੀਤ ਕੌਰ, ਬੀਬੀ ਅਮਰਜੀਤ ਕੌਰ ਉਹਦਾ ਨਾਮ ਹੈ। ਆਕਲੈਂਡ ਸ਼ਹਿਰ ਦੱਸਦੇ ਨੇ ਵਿਦਵਾਨ ਕਿ ਉੱਥੇ ਵੱਸਦੀ ਹੈ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਆਏ ਹੋਏ ਟੈਂਕਾਂ ਨੂੰ ਭਾਈ ਮੋਹਰ ਸਿੰਘ ਨੇ ਆਪਣੇ ਪਰਿਵਾਰ ਨੂੰ ਬਰੂਦ ਬੰਨ ਕੇ ਟੈਂਕਾਂ ਅੱਗੇ ਛਾਲਾ ਮਾਰ ਕੇ ਉਡਾ ਦਿੱਤਾ। ਇਹੋ ਜਿਹੇ ਸ਼ਹੀਦਾਂ ਨੂੰ ਆਪਾਂ ਯਾਦ ਕਰ ਰਹੇ ਹਾਂ। 6 ਜੂਨ ਦਾ ਅੰਮ੍ਰਿਤ ਵੇਲਾ, ਕਰਫਿਊ ਲੱਗਾ ਹੋਇਆ, ਦੁਸ਼ਮਣ ਦੇ ਟੈਂਕ ਵੱਧ ਆ ਰਹੇ ਨੇ, ਰਸ਼ੀਆ ਦੀਆਂ ਬਖਤਰਬੰਦ ਗੱਡੀਆਂ, ਕਹਿੰਦੇ ਆਰਮੀ ਉੱਤੇ ਹੈਲੀਕਾਪਟਰ ਫੌਜ ਦੇ ਸ਼ੁਕਾਂ ਪਾ ਰਹੇ ਨੇ। ਕਹਿੰਦੇ ਨੇ ਕਿ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜਿੱਥੇ ਅੱਜ ਸ਼ਸਤਰਾਂ ਵਾਲੀ ਪਾਲਕੀ ਸੁਭਾਏਮਾਨ ਹੈ ਨਾ, ਇਸ ਥਾਂ ਉੱਤੇ ਆ ਕੇ ਤੋਪ ਦਾ ਗੋਲਾ ਵੱਜਿਆ। ਕਹਿੰਦੇ ਉਹ ਪਾਲਕੀ ਸਾਹਿਬ ਵਾਲਾ ਥੜਾ ਸਾਹਿਬ ਉੱਡਿਆ। ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਖਿਆ ਨਹੀਂ, ਹੁਣ ਗੱਲ ਆਰ ਪਾਰ ਦੀ ਹੋਵੇਗੀ। ਕਹਿੰਦੇ ਨੇ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਆਏ ਸੂਖਸ਼ਮ ਅਰਦਾਸ ਕੀਤੀ, ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ, ਸੱਚੇ ਪਾਤਸ਼ਾਹ ਤੇਰੇ ਚਰਨਾਂ ਵਿੱਚ ਅਰਜ਼ੋਈ, ਤੇਰੇ ਚਰਨਾਂ ਵਿੱਚ ਅਰਦਾਸ ਹੈ। ਦੁਸ਼ਮਣ ਚੜ੍ਹ ਆਇਆ ਹੈ, ਸ੍ਰੀ ਦਰਬਾਰ ਸਾਹਿਬ ਮਰਿਆਦਾ ਦਾ ਘਾਣ ਕਰ ਰਿਹਾ ਹੈ। ਸੱਚੇ ਪਾਤਸ਼ਾਹ ਹੁਣ ਆਮੋ ਸਾਹਮਣੇ ਮੈਦਾਨੇ ਜੰਗ ਵਿੱਚ ਜਾ ਕੇ ਯੁੱਧ ਕੀਤਾ ਜਾਵੇਗਾ। ਮੇਰਾ ਦੀਆਂ ਮਾਲਕਾ ਸ਼ਹੀਦੀ ਮਿਲੇ ਤੇ ਵਾਰ-ਵਾਰ ਤੇਰੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਮੈਂ ਸੰਸਾਰ ਵਿੱਚ ਆਵਾਂ। ਕਹਿੰਦੇ ਜਿਹੜੀ ਪਾਲਕੀ ਉੱਡੀ ਸੀ, ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣਾ ਤੀਰ ਉਸ ਜਗ੍ਹਾ ਉੱਤੇ ਟਿਕਾ ਦਿੱਤਾ। ਜਿਹੜਾ ਤੀਰ ਉਹਨਾਂ ਦੇ ਹੱਥ ਵਿੱਚ ਸੀ ਨਾ, ਜਿੱਥੇ ਸ਼ਸਤਰ ਮੌਜੂਦ ਨੇ, ਸੁਣਿਆ ਨਹੀਂ ਹੋਣਾ ਚਾਹੀਦਾ ਤਖਤ, ਕਿਉਂਕਿ ਸ਼ਸਤਰ ਕੇ ਅਧੀਨ ਹੈ ਰਾਜ। ਰਾਜ ਸਦਾ ਤਲਵਾਰ ਦੀ ਤਾਬਿਆ ਨੇ ਤੀਰ ਟਿਕਾ ਦਿੱਤਾ। ਅਰਦਾਸਾ ਸੋਧ ਦਿੱਤਾ ਗਿਆ। ਲੰਮੀਆਂ ਭੁਜਾਵਾਂ ਵਾਲਾ ਦਮਦਮੀ ਟਕਸਾਲ ਦਾ ਉਹ ਮਹਾਨ ਜਥੇਦਾਰ ਨਾਲ ਦੇ ਸਾਥੀਆਂ ਨੂੰ ਵੰਗਾਰਿਆ ਤੇ ਨਾਲ ਹੈ ਭਾਈ ਕਾਬਲ ਸਿੰਘ, ਜਿਹਨੂੰ ਸੁਤੰਤਰ ਸਿੰਘ ਕਹਿੰਦੇ ਨੇ। ਭਾਈ ਕਾਬਲ ਸਿੰਘ ਜਿਨ੍ਹਾਂ ਨੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਦੇ ਨਾਲ ਗੁਰਬਚਨਾ ਨਰਕ ਧਾਰੀਆ ਗੱਡੀ ਚਾੜਿਆ, ਗੱਡੀ ਚਾੜਿਆ। ਸੰਤਾਂ ਨੇ ਆਖਿਆ ਸੀ ਵੀ ਜਿਹੜਾ ਗੁਰਬਚਨੇ ਦਾ ਸੌਦਾ ਲਾਵੇਗਾ ਸੋਨੇ ਦੇ ਨਾਲ ਤੋਲਾਂਗਾ, ਸੋਨੇ ਦੇ ਨਾਲ ਤੋਲਾਂਗਾ। ਸੰਗਤ ਜੀ ਮਾਫ ਕਰਨਾ ਕੱਲਾ ਆਖਿਆ ਨਹੀਂ ਸੀ, ਯਤਨ ਕਰ ਰਹੇ ਸਨ। ਤੇ ਜਿਹੜੀ 16 ਅਗਸਤ ਸ਼ਾਇਦ ਤਰੀਕ ਸੰਤ ਗਿਆਨੀ ਕਰਤਾਰ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਬਰਸੀ ਦਾ ਦਿਨ ਆ ਰਿਹਾ ਸੀ। ਉਹਨਾਂ ਨੇ ਆਖਿਆ ਸੀ ਇਸ ਬਰਸੀ ਉੱਤੇ ਤੋਲ ਦੇਣਾ ਹੈ, ਤੋਲ ਦੇਣਾ ਹੈ। ਭਾਈ ਦਲਬੀਰ ਸਿੰਘ ਅਭਿਆਸੀ ਹੁਣਾਂ ਨੇ ਬੰਬਈ ਵਿੱਚੋਂ ਸੰਗਤ ਨੇ ਸੋਨਾ ਭੇਟਾ ਕੀਤਾ ਕਿ ਸੰਗਤ ਨੇ ਸੋਨਾ ਅਰਪਣ ਕੀਤਾ ਕਿ ਭਾਈ ਕਾਬਲ ਸਿੰਘ ਤੇ ਭਾਈ ਰਣਜੀਤ ਸਿੰਘ ਹੁਣਾਂ ਨੂੰ ਸੋਨੇ ਦੇ ਨਾਲ ਤੋਲਣਾ ਹੈ, ਤੋਲਣਾ ਹੈ। ਉੱਥੇ ਇੱਕ ਗੁਰਮੁਖ ਪਿਆਰਾ ਕਹਿੰਦੇ ਨੇ ਕਿ ਉਹਨੇ ਆਪਣੀ ਧਰਮ ਪਤਨੀ ਦੀਆਂ ਵਾਲੀਆਂ ਗਹਿਣਾ ਲਾ ਕੇ ਸੰਤਾਂ ਨੂੰ ਆਖਿਆ ਵੀ ਆ ਭੇਟਾ ਕਰਦੇ ਆ, ਤੁਸੀਂ ਸਿੰਘਾਂ ਦਾ ਮਾਣ ਸਨਮਾਨ ਕਰਨਾ ਹੈ। ਸੰਤਾਂ ਨੇ ਆਖਿਆ ਸਿੰਘਾ ਬੀਬੀਆਂ ਨੂੰ ਗਹਿਣੇ ਨਾਲ ਬੜਾ ਪਿਆਰ ਹੁੰਦਾ ਹੀ, ਧੱਕੇ ਨਾਲ ਲਿਆਂਦਾ ਕਿ ਉਹਨੇ ਆਪ ਦਿੱਤਾ? ਉਹਨੇ ਆਖਿਆ ਬਾਬਾ ਜੀ ਉਹਨੇ ਆਪ ਭੇਟਾ ਕੀਤਾ, ਧੱਕੇ ਨਾਲ ਨਹੀਂ ਲਿਆਂਦਾ। ਲਗਭਗ 1 ਕੁਇੰਟਲ ਦੇ ਲਗਭਗ ਸੋਨਾ ਇਕੱਠਾ ਹੋ ਚੁੱਕਾ ਸੀ। ਸੰਗਤ ਜੀ ਅਕਾਲ ਤਖਤ ਸਾਹਿਬ ਦੀ ਧਰਤੀ ਉੱਤੇ ਸੰਤ ਗਿਆਨੀ ਕਰਤਾਰ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਬਰਸੀ ਉੱਤੇ ਤੋਲਿਆ ਜਾਣਾ ਸੀ। ਯਤਨ ਸਨ, ਲੇਕਿਨ ਜਦੋਂ ਇਹ ਸਾਕਾ ਜੂਨ 1984 ਦਾ ਵਾਪਰਿਆ ਤੇ ਸੋਨਾ ਵੀ ਲੁੱਟਿਆ ਗਿਆ। ਫੌਜ ਲੁੱਟ ਕੇ ਲੈ ਗਈ, ਕੁਝ ਕੋ ਵਿਖਾਇਆ, ਬਾਕੀ ਲੁੱਟ ਪੁੱਟ ਕੇ ਲੈ ਗਏ। ਉਜਾੜਾ ਬੰਨਿਆ ਸੀ ਉਹਨਾਂ ਨੇ ਦਰਬਾਰ ਸਾਹਿਬ ਦੀ ਧਰਤੀ ਉੱਤੇ। ਸਿੱਖਾਂ ਦਾ ਇਤਿਹਾਸ ਸਰਮਾਇਆ ਜੋ ਉਹਨਾਂ ਦੇ ਹੱਥ ਲੱਗਾ ਉਹਨਾਂ ਨੇ ਉਹ ਲੁੱਟ ਲਿਆ। ਵਰਨਾ ਸੰਤ ਬਾਬਾ ਜਰਨੈਲ ਸਿੰਘ ਸੂਰਬੀਰ, ਬਚਨ ਕੇ ਬਲੀ, ਕੌਲਾਂ ਬੱਪਰੀ ਸੰਤੀ ਛਲੀ, ਜ਼ਬਾਨ ਤੇ ਕਾਇਮ ਰਹਿਣ ਵਾਲੇ ਬਚਨਾਂ ਦੇ ਪੱਕੇ। ਉਹਨਾਂ ਨੇ ਸੰਤ
ਭਾਈ ਕਾਬਲ ਸਿੰਘ ਤੇ ਗਿਆਨੀ ਰਣਜੀਤ ਸਿੰਘ ਉਹਨਾਂ ਨੂੰ ਸੋਨੇ ਨਾਲ ਤੋਲ ਕੇ ਇਹਨਾਂ ਦਾ ਮਾਣ ਤੇ ਸਨਮਾਨ ਕਰਨਾ ਸੀ, ਜਿਨ੍ਹਾਂ ਨੇ ਕੌਮ ਦੀ ਲੱਥੀ ਪੱਗ ਸਿਰ ਦਾ ਤਾਜ ਬਣਾਈ। 6 ਜੂਨ 1983 ਦਾ ਦਿਨ ਚੜਿਆ, ਸੋਧਿਆ ਗਿਆ ਅਰਦਾਸਾ। ਕਹਿੰਦੇ ਨੇ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖ ਅਕਾਲ ਤਖਤ ਸਾਹਿਬ ਦੇ ਵਿਹੜੇ ਤੋਂ ਆਏ ਨੇ ਬਾਹਰ, ਜਿੱਥੇ 2 ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਕਹਿੰਦੇ ਇਹਨਾਂ ਦੇ ਐਨ ਬਿਲਕੁਲ ਦਰਮਿਆਨ ਆਏ, ਇੱਕ ਪਾਸੇ ਭਾਰਤੀ ਫੌਜ, ਇੱਕ ਪਾਸੇ ਉਹ ਗੁਰੂ ਕਾ ਖਾਲਸਾ, ਜਿਸ ਖਾਲਸੇ ਦੀ ਬਾਬਤ ਸ਼ਾਇਰ ਕਹਿੰਦਾ, ਉਹ ਕਹਿੰਦਾ ਜਿੱਥੋਂ ਮੁੱਕਦੀ ਮਜਨੂਆ ਰਾਂਝਿਆਂ ਦੀ, ਉੱਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ। ਸਾਡੇ ਲੜਦਿਆਂ ਸਿਰ ਲੈ ਗਏ, ਐ ਪਰ ਜਿਸਮ ਚੋਂ ਗਈ ਨਾ ਜਾਨ ਸਾਡੀ। ਹੁੰਦਾ ਰਿਹਾ ਹੈ ਟੱਕਰੇ ਜਿਸਮ ਸਾਡਾ, ਐ ਪਰ ਸੀ ਨਾ ਕਿਹਾ ਜ਼ੁਬਾਨ ਸਾਡੀ। ਮਰਨ ਵਾਸਤੇ ਆਪਣੀ ਅਣਖ ਪਿੱਛੇ ਰੀਝ ਰਹੀ ਹੈ ਸਦਾ ਜਵਾਨ ਸਾਡੀ। ਅਕਾਲ ਤਖਤ ਸਾਹਿਬ ਉੱਤੇ ਹਮਲਾਵਰ ਹੋ ਕੇ ਆਏ ਭਾਰਤੀ ਫੌਜ ਦਾ ਮੁਕਾਬਲਾ ਪਿੰਡਰਾਂ ਵਾਲੇ ਮਹਾਂਪੁਰਖਾਂ ਨੇ ਆ ਕੇ ਵਿਹੜੇ ਅੰਦਰ ਬੈਠੇ। ਗੋਰੀਆਂ ਦੀ ਸ਼ਹਿਬਰ ਲਾ
ਜਦੋਂ ਵੇਖਿਆ ਫੌਜਾਂ ਨੇ ਚਾਰਾ ਹੋਰ ਦਾ ਉਹ ਦਿੱਤੇ ਟੈਂਕ ਵਾਲੇ ਤਖਤ ਵਧਾ ਮੋਰ ਸਿੰਘਿਆ ਹੋ ਮੇਰੀ ਯਾਦ ਵੇ ਮੋਰ ਸਿੰਘ ਨੇ ਨਜ਼ਾਰਾ ਜਦੋਂ ਵੇਖਿਆ ਗਿਆ ਖੂਨ ਨੇ ਤੇਰਾ ਚੋਇਆ ਮੋਰ ਸਿੰਘ ਨੇ ਨਜ਼ਾਰਾ ਜਦੋਂ ਵੇਖਿਆ ਸਿੰਘ ਨੇ ਨਜ਼ਾਰਾ ਜਦੋਂ ਵੇਖਿਆ ਆ ਗਿਆ ਖੂਨ ਨੇ ਤੇਰਾ ਚੋਇਆ ਲੱਕ ਬਨ ਕੇ ਬਰੂਦ ਬੱਚੇ ਆਪਣੇ ਲੱਕ ਬਨ ਕੇ ਬਰੂਦ ਬੱਚੇ ਆਪਣੇ ਹੱਥ ਤੇ ਟੈਂਕਾਂ ਦੇ ਉੱਤੇ ਸੱਟਵਾ ਜਦੋਂ ਟੈਂਕ ਵੇਖੇ ਸੜੇ ਫੌਜੀ ਹਾਕਮਾਂ ਜਦੋਂ ਟੈਂਕ ਵੇਖੇ ਸੜੇ ਫੌਜੀ ਹਾਕਮਾਂ ਹੋ ਗਏ ਹਾਥੀਓ ਕੰਨਾਂ ਨੂੰ ਲਾ ਆਗੇ ਮੋਰਚੇ ਤੋਂ ਬਾਹਰ ਬਾਬਾ ਸਾਹਿਬ ਜੀ ਮੋਰਚੇ ਤੋਂ ਬਾਹਰ ਬਾਬਾ ਸਾਹਿਬ ਜੀ ਉਹ ਦਿੱਤੀ ਲੋਥੀ ਉੱਤੇ ਲੋਥ ਚੜਾ ਸੈਂਕੜੇ ਚੜਾ ਕੇ ਬੇੜੇ ਮੌਤ ਦੇ ਸੈਂਕੜੇ ਚੜਾ ਕੇ ਬੇੜੇ ਮੌਤ ਦੇ ਉਹ ਸੋਲ ਸੂਰਮੇ ਸ਼ਹੀਦੀ ਗਏ ਪਾ ਯਾਦ ਰਹਿੰਦੀਆਂ ਬਾਬਾ ਜੀ ਤੇਰੀਆਂ ਹਾਂ ਜੀ ਹਾਂ ਵਰਦੀਆਂ ਜਾਨ आश्क मर्द सूर में अपना आप विखा जाते जो इन्हां दी अख मारे इसनूं बना दिखा जाते खातरी होने अपनी जान दी बाजी ला जांदे सेवा वतन दी करके मोची अपना खुसड़वा जांदे होय अपना खुसड़वा जांदे होय अपना खुसड़वा जांदे हो संत बाबा जरनैल सिंह जी खालसा पिंडरां वाले ते उन्हां दे नाल दे जुझारू योधे श्री अकाल तख्त साहिब जी दी मर्यादा दी राखी करदियां होइयां शहादत दा जाम पी गए समय दी समाप्ति है शहीदां दी बात नूं कहना बड़ा औखा है समय की हदबंदी विच रह के इन्हां शहीदे दी गथावां नूं नहीं किया जा सकदा गुरु कृपा करे धन्नवाद है गुरु की संगत दा सत्कारयोग माता जी माता सुरजीत कौर होना दा धन्नवाद इन्हां दे चरनां च प्रणाम जिहड़े हर साल यतन करदे ने उत्ते ही मैं बेनती करां कि बैठे ने भाई रणजीत सिंह जी पट्टी दमदमी टकसाल बड़ा वड्डा यतन ते उपराला है इन्हां दा वी शहीदां दा इतिहास कलमबंद करते हैं ते आपां भाई बलजिंदर सिंह राजू ते उन्हां दे नाल दे साथियां दे संघर्ष दी साखी जिहड़ी है एक छोटे जे किताबचे दे विच छुपा के जिहड़ी है वो जरूर संगत दे रूबरू रखीए तां जो सारिआं नूं ही भाई बलजिंदर सिंह राजू ते उन्हां दी महान घालना दा जिहड़ा है वो पता लग सके गुरु कृपा करे सत्कारयोग ज्ञानी महेंद्र सिंह जी रतनगढ़ वाले पुराने कवीशर ने दास नाल बहुत प्रेम करते हैं उन्हां वल्लों बेनत असीसां हाजिर ने गुरु कृपा करे सतगुरु चढ़दी कला बख्शिश करन उत्थे ही भाई भुपिंदर सिंह जी शहीदां दे परिवारां वल्लों अपने सेवक ढाडी जिस नूं बेनत असीसां हाजिर कीतियां ने गुरु कृपा करे वीर जसविंदर सिंह जी
ਉਹਨਾਂ ਵੱਲੋਂ ਇਤਿਹਾਸ ਦੇ ਸਤਿਕਾਰ ਅੰਦਰ ਬੇਨਤ ਮਾਇਆ ਅਰਦਾਸ ਹੋਈ ਹੈ, ਗੁਰੂ ਕਿਰਪਾ ਕਰੇ। ਉੱਥੇ ਹੀ ਅੱਜ ਦੇ ਇਹਨਾਂ ਸਮਾਗਮਾਂ ਅੰਦਰ ਸਤਿਗੁਰੂ ਸਾਊਂਡ ਸੇਵਾਵਾਂ ਨਿਭਾ ਰਿਹਾ ਹੈ। ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ, ਕਿਉਂਕਿ ਬਹੁਤ ਵਧੀਆ ਆਪਣੇ ਕੰਮ ਅੰਦਰ ਉਹਨਾਂ ਨੂੰ ਮਹਾਰਤ ਹਾਸਲ ਹੈ। ਸਤਿਗੁਰੂ ਉਹਨਾਂ ਦੀ ਚੜ੍ਹਦੀ ਕਲਾ ਕਰਨ। ਉੱਥੇ ਨਿਰਵੈਰ ਟੀਵੀ ਵਾਲੇ ਭਾਈ ਮਨਦੀਪ ਸਿੰਘ ਜੀ ਖਾਲਸਾ ਗੁਰਮੁਖ ਪਿਆਰੇ ਅੰਮ੍ਰਿਤਧਾਰੀ ਗੁਰੂ ਕੇ ਸਿੰਘ ਸ਼ਹੀਦਾਂ ਦੇ ਇਹਨਾਂ ਸਮਾਗਮਾਂ ਅੰਦਰ ਉਹ ਸ਼ਹੀਦਾਂ ਦੇ ਸਮਾਗਮ ਜਿਹੜੇ ਦੁਨੀਆ ਦੇ ਸਾਹਮਣੇ ਰੱਖਦੇ ਨੇ, ਨਿਰਵੈਰ ਟੀਵੀ ਦੇ ਮਾਧਿਅਮ ਜਰੀਏ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਧੰਨਵਾਦ ਹੈ ਗੁਰੂ ਕੀ ਸੰਗਤ ਦਾ, ਕੋਟਾਨ ਕੋਟ ਸ਼ੁਕਰ ਹੈ ਦੀਨ ਦੁਨੀਆ ਦੇ ਵਾਲੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਸਾਡੇ ਮਾਤਾ ਜੀ ਮਾਤਾ ਕੁਲਵੰਤ ਕੌਰ ਜੀ ਹੋਣਾ ਵੱਲੋਂ ਵੀ ਆਪਣੇ ਬੱਚਿਆਂ ਨੂੰ ਅਸੀਸਾਂ ਹਾਜ਼ਰ ਹੋਈਆਂ ਨੇ, ਗੁਰੂ ਕਿਰਪਾ ਕਰੇ। ਦਾਸ ਜਗਦੀਸ਼ ਸਿੰਘ ਵਡਾਲਾ ਵੀਰਮ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ, ਸਾਥੀ ਸੁਖਦੇਵ ਸਿੰਘ ਬੱਲ, ਬਲਜੀਤ ਸਿੰਘ ਮਹਿਦੀਪੁਰ, ਗੁਰਮੇਲ ਸਿੰਘ ਪ੍ਰਿੰਗੜੀ, ਹਜੂਰੀ ਢਾਡੀ ਸ੍ਰੀ ਅਕਾਲ ਤਖਤ ਸਾਹਿਬ ਹੋਈਆਂ ਭੁੱਲਾਂ ਦੀ ਮੁਆਫੀ ਮੰਗਦੇ ਆਗਿਆ ਚਾਹੁੰਦੇ ਆ। ਅਗਲਾ ਪ੍ਰੋਗਰਾਮ ਬੀਬੀ ਸਰਬਜੀਤ ਸਿੰਘ ਜੀ ਉਹਨਾਂ ਪਾਸੋਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਕੌਮ ਦਾ ਮਹਾਨ ਪੰਥਕ ਢਾਡੀ ਜਥਾ ਗਿਆਨੀ ਜਗਦੀਸ਼ ਸਿੰਘ ਜੀ ਵਡਾਲਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਬੜੇ ਹੀ ਜੋਸ਼ੀਲੇ ਢੰਗ ਦੇ ਨਾਲ ਸਨ 1984 ਦੇ ਸਾਧ ਸੰਗਤ ਜੀ ਘੱਲੂਘਾਰੇ ਦੀ ਦਾਸਤਾਨ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸਾਡੇ ਪਾਸ ਅਜੇ 3 ਜਥੇ ਹੋਰ ਵੀ ਪਏ ਨੇ। ਗਿਆਨੀ ਮਹਿੰਦਰ ਸਿੰਘ ਜੀ, ਗਿਆਨੀ ਜਗਤਾਰ ਸਿੰਘ ਜੀ, ਵੀਰ ਅਮਰਜੀਤ ਸਿੰਘ ਜੀ, ਇਹਨਾਂ ਸਾਰਿਆਂ ਨੇ ਆਪ ਜੀ ਦੇ ਨਾਲ ਕਵਿਸ਼ਰੀ ਵਾਰਾਂ ਦੀ ਸਾਂਝ ਜਿਹੜੀ ਉਹ ਕਰਨੀ। ਇਸ ਕਰਕੇ ਮੈਂ ਬੇਨਤੀ ਬੁਲਾਰਿਆਂ ਨੂੰ, ਆਉਣ ਵਾਲੇ ਬੁਲਾਰਿਆਂ ਨੂੰ ਇਹ ਕਰਾਂਗੀ ਕਿ ਥੋੜਾ ਜਿਹਾ ਆਪਣਾ ਸਮਾਂ ਜਿਹੜਾ ਹੈ ਉਸ ਸਮੇਂ ਦੇ ਵਿੱਚ ਹੀ ਰਹਿ ਕੇ, ਕਿਉਂਕਿ ਅਸੀਂ ਸਭ ਨੇ ਹੀ ਇਸ ਸਮਾਗਮ ਨੂੰ ਸਫਲ ਬਣਾਉਣਾ ਹੈ। ਜਿਵੇਂ ਬਾਬਾ ਜੀ ਪਹਿਲਾਂ ਕਹਿ ਰਹੇ ਸੀ ਵੀ ਸੰਗਤ ਫਿਰ ਚਲ ਜਾਂਦੀ ਹੈ ਤੇ ਦੇਗ ਵੀ ਜਿਹੜੀ ਹੈ ਉਹ ਫਿਰ ਵਰਤਦੀ ਨਹੀਂ, ਦੇਗ ਜਿਹੜੀ ਉਹ ਪਈ ਰਹਿੰਦੀ ਹੈ। ਸਭ ਨੇ ਦੇਗਾਂ ਲੈ ਕੇ ਇਸ ਪੂਰੇ ਗੁਰਮਤਿ ਸਮਾਗਮ ਨੂੰ ਅਸੀਂ ਸਰਵਣ ਕਰਕੇ ਜਾਣਾ। ਮੈਂ ਬਹੁਤਾ ਸਮਾਂ ਨਾ ਲਵਾਂ। ਸਾਡੇ ਪਾਸ ਜਿਹੜੇ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਮੈਂਬਰ ਪਹੁੰਚੇ ਨੇ, ਸ਼ਹੀਦ ਬੱਚੀ ਹਰਪ੍ਰੀਤ ਕੌਰ ਪਿੰਡ ਸੁਲਤਾਨਵਿੰਡ ਤੋਂ, ਉਹਨਾਂ ਦੇ ਮਾਤਾ ਜੀ ਸੰਗਤ ਦੇ ਵਿੱਚ ਪਹੁੰਚੇ ਨੇ। ਸ਼ਹੀਦ ਲਖਵੀਰ ਸਿੰਘ ਜੀ ਬੱਬਰ, ਉਹਨਾਂ ਦੇ ਸਿੰਘਣੀ ਬੀਬੀ ਸੁਰਿੰਦਰ ਕੌਰ ਜੀ ਪਹੁੰਚੇ ਨੇ। ਟਾਂਗਰਾ ਛਿੱਜਲਵੰਡੀ ਤੋਂ ਜਿਹੜੀ ਨਵੀਂ ਗ੍ਰਾਮ ਪੰਚਾਇਤ ਬਣੀ ਹੈ, ਬੜਾ ਪਿਛਲੇ ਦਿਨਾਂ ਦੇ ਵਿੱਚ ਦੌਰ ਸੀ ਸਰਪੰਚਾਂ ਪੰਚਾਂ ਦਾ। ਸਾਧ ਸੰਗਤ ਬੇਸ਼ੱਕ ਅਸੀਂ ਬਹੁਤ ਰੋਲਾ ਪਾਇਆ ਬਈ ਦਾਰੂ ਦੀਆਂ ਬੋਤਲਾਂ ਤੇ ਆਪਣਾ ਕੀਮਤੀ ਵੋਟ ਜਿਹੜਾ ਹੈ ਉਹ ਨਾ ਗਵਾਇਓ, ਪਰ ਪਿੰਡਾਂ ਦੇ ਹਾਲਾਤ ਪਤਾ ਨਹੀਂ ਕਿਹੋ ਜਿਹੇ ਸਨ। ਗੋਲੀਆਂ ਵੀ ਚੱਲੀਆਂ, ਲੜਾਈਆਂ ਵੀ ਚੱਲੀਆਂ, ਦਾਰੂ ਵੀ ਚੱਲੀ ਤੇ ਦਾਰੂ ਵੰਡੀ ਵੀ ਗਈ। ਕਹਿੰਦੇ ਕਹਿਲਾਉਂਦੇ ਐਸੇ ਪਰਿਵਾਰ ਵੀ ਮੈਂ ਦੇਖੇ, ਉਹਨਾਂ ਨੂੰ ਮਿਲੀ, ਜਿਹੜੇ ਆਪਣੇ ਆਪ ਨੂੰ ਗੁਰਸਿੱਖ ਅਖਵਾਉਂਦੇ ਸੀ। ਪਿੰਡ ਦਾ ਭਲਾ ਨਹੀਂ, ਸਾਧ ਸੰਗਤ ਕੇਵਲ ਦਾਰੂ ਦੀਆਂ ਬੋਤਲਾਂ ਘਰ ਘਰ ਵਿੱਚ ਵੰਡੀਆਂ ਗਈਆਂ ਵੋਟ ਦੇ ਲਈ। ਇਹ ਸਾਡਾ ਕਿਰਦਾਰ ਨਹੀਂ ਸੀ, ਪਰ ਸਾਡਾ ਕਿਰਦਾਰ ਜਿਹੜਾ ਕਿਹੋ ਜਿਹਾ ਹੋ ਗਿਆ। ਸਾਡਾ ਕਿਰਦਾਰ ਅਕਾਲੀ ਫੂਲਾ ਸਿੰਘ ਵਰਗਾ ਸੀ, ਸਾਡਾ ਕਿਰਦਾਰ ਹਰੀ ਸਿੰਘ ਨਲੂਏ ਵਰਗਾ ਸੀ। ਸਾਡਾ ਕਿਰਦਾਰ, ਜਿਸ ਕਿਰਦਾਰ ਦੀ ਗੱਲ ਵੀਰ ਜਗਦੀਸ਼ ਸਿੰਘ ਜੀ ਆਪ ਜੀ ਦੇ ਨਾਲ ਕਰਕੇ ਗਏ, ਉਹ ਸਾਡੇ ਕਿਰਦਾਰ ਸੀ। ਸਾਡੇ ਕਿਰਦਾਰ ਕੈਸੇ ਸਨ, ਉਹਨਾਂ ਕਿਰਦਾਰਾਂ ਦੀ ਕਹਾਣੀ ਤੁਸੀਂ ਜਿਹੜੀ ਹੈ ਉਹ ਬੁਲਾਰਿਆਂ ਦੇ ਕੋਲੋਂ ਸੁਣ ਰਹੇ ਹੋ। ਸੋ ਸਾਧ ਸੰਗਤ ਜੀ, ਮੈਂ ਬੇਨਤੀ ਕਰਾਂ, ਇੱਕ ਬੁਲਾਰਾ ਕਵਿਸ਼ਰ ਜਥਾ ਆਪ ਜੀ ਦੇ ਨਾਲ ਕਵਿਸ਼ਰੀ ਵਾਰਾ ਸਾਂਝੀ ਕਰਨ ਤੋਂ ਪਹਿਲਾਂ ਜਿਹੜਾ ਬੁਲਾਰਾ ਹੈ ਆਪ ਜੀ ਦੇ ਨਾਲ ਉਹਨਾਂ ਸ਼ਹੀਦਾਂ ਦੀ ਦਾਸਤਾਨ ਜਿਹੜੀ ਉਹ ਸਾਂਝੀ ਕਰੇਗਾ। ਮੈਂ ਬੇਨਤੀ ਕਰਾਂ ਪ੍ਰੋਫੈਸਰ ਸੁਖਦੇਵ ਸਿੰਘ ਜੀ, ਜਿਹੜੇ ਸੰਘਰਸ਼ ਦੇ ਦੌਰਾਨ ਸਾਥੀ ਸਨ ਭਾਈ ਬਲਜਿੰਦਰ ਸਿੰਘ ਜੀ ਰਾਜੂ ਦੇ। ਦਿਲ ਦੀ ਅਰਮਾਨ ਹੈ, ਜਿਵੇਂ ਵੀਰ ਜੀ ਕਹਿ ਕੇ ਗਏ ਵੀ ਕੋਈ ਕਿਤਾਬਚਾ ਜਿਹੜਾ ਉਹਨਾਂ ਦੇ ਜੀਵਨ ਤੇ ਉਹਨਾਂ ਮਹਾਨ ਯੋਧਿਆਂ ਦੇ ਕਾਰਨਾਮਿਆਂ ਤੇ ਬਣਨਾ ਚਾਹੀਦਾ ਹੈ। ਉਹ ਕਿਵੇਂ ਬਣੇਗਾ? ਜਦੋਂ ਜਿਹੜੇ ਨਾਲ ਸਾਥੀ ਸਨ
ਭਾਈ ਸੁਖਦੇਵ ਸਿੰਘ ਜੀ, ਭਾਈ ਨਿਰਮਲ ਸਿੰਘ ਜੀ, ਹੋਰ ਜਿਹੜੇ ਸਾਥੀ ਅੱਜ ਮੌਜੂਦ ਹਨ, ਉਹ ਆਪਣੇ ਮੂੰਹੋਂ ਜਦੋਂ ਦੱਸਣਗੇ ਤੇ ਕਿਤਾਬਚੇ ਦਾ ਰੂਪ ਜਿਹੜਾ ਹੈ ਸਾਧ ਸੰਗਤ ਜੀ ਉਹਨਾਂ ਬਹਾਦਰ ਯੋਧਿਆਂ ਦੇ ਜੀਵਨ ਨੂੰ ਫਿਰ ਦਿੱਤਾ ਜਾਵੇਗਾ। ਬੇਨਤੀ ਕਰਾਂ ਪ੍ਰੋਫੈਸਰ ਸੁਖਦੇਵ ਸਿੰਘ ਜੀ ਆਪਦੇ ਰੂਬਰੂ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਗੋਦ ਵਿੱਚ ਮਹਾਨ ਸ਼ਹੀਦ ਭਾਈ ਬਲਜਿੰਦਰ ਸਿੰਘ ਰਾਜੂ ਦਾ ਸ਼ਹੀਦੀ ਸਮਾਗਮ ਮਨਾ ਰਹੇ ਸਮੂਹ ਸਾਧ ਸੰਗਤ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਸਾਨੂੰ ਅਜਿਹੇ ਮਹਾਨ ਯੋਧਿਆਂ ਦਾ ਜਿਹੜਾ ਵਾ ਉਹਨਾਂ ਦਾ ਦਰਸ਼ਨ ਕਰਨ ਦਾ, ਉਹਨਾਂ ਦਾ ਸੰਗ ਮਾਣਨ ਦਾ ਮੌਕਾ ਮਿਲਿਆ। ਮੈਨੂੰ ਜਦੋਂ ਵੀ ਕਿਤੇ ਬੋਲਣ ਦਾ ਮੌਕਾ ਮਿਲਦਾ, ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ, ਤਾਂ ਉਹ ਸ਼ਹੀਦ ਸਿੰਘ ਜਿਨ੍ਹਾਂ ਬਾਰੇ ਸੰਗਤ ਨੂੰ ਜ਼ਿਆਦਾ ਪਤਾ ਨਹੀਂ ਹੈ, ਮੈਂ ਜ਼ਰੂਰ ਜਿਹੜਾ ਉਹਨਾਂ ਬਾਰੇ ਥੋੜੀ ਗੱਲ ਕਰਨ ਦੀ ਕੋਸ਼ਿਸ਼ ਕਰਦਾ ਨਾ ਵਾਂ। ਇਸ ਤੋਂ ਪਹਿਲਾਂ ਮੈਂ ਸ਼ਹੀਦ ਭਾਈ ਬਲਜਿੰਦਰ ਸਿੰਘ ਰਾਜੂ ਬਾਰੇ ਗੱਲ ਕਰਾਂ। ਸਾਡਾ ਜਦੋਂ ਸੰਘਰਸ਼ ਸ਼ੁਰੂ ਹੁੰਦਾ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀ ਅਗਵਾਈ ਹੇਠ, ਤਾਂ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਵੀ ਆਪਣੀ ਲਿਖਤ ਦੇ ਵਿੱਚ ਜਿਹੜਾ ਵਾ ਵਰਣਨ ਕਰਦੇ ਆ। ਸ਼ੁਰੂਆਤ ਹੁੰਦੀ ਆ ਸ਼ਹੀਦ ਭਾਈ ਬਖਸ਼ੀਸ਼ ਸਿੰਘ ਜੀ ਮਾਲੋਵਾਲ ਤੋਂ। ਦਾਸ ਬੜਾ ਭਾਗਾਂ ਵਾਲਾ ਵਾ ਕਿ ਸ਼ਹੀਦ ਭਾਈ ਬਖਸ਼ੀਸ਼ ਸਿੰਘ ਜੀ ਮਾਲੋਵਾਲ ਦਾ ਬੜਾ ਨੇੜੇ ਤੋਂ ਸਾਥ ਮਾਣਿਆ, ਕਿਉਂਕਿ ਅਸੀਂ ਇੱਕ ਕਲਾਸ ਵਿੱਚ ਇਕੱਠੇ ਪੜ੍ਹਦੇ ਰਹੇ ਕਾਲਗੜ੍ਹ ਭਈਆਂ ਵਿਖੇ। ਭਾਈ ਬਖਸ਼ੀਸ਼ ਸਿੰਘ ਜੀ ਮਾਲੋਵਾਲ ਬੜੇ ਹੀ ਫਰਤੀਲੇ ਸਨ। ਭਾਈ ਦਲੀਪ ਸਿੰਘ ਬਿੱਟੂ ਵੀ ਉਹਨਾਂ ਬਾਰੇ ਜਿਹੜਾ ਵਾ ਆਪਣੀ ਸਪੀਚ ਦੇ ਵਿੱਚ ਜ਼ਿਕਰ ਕਰਦੇ ਆ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸਿਕਿਉਰਿਟੀ ਇੰਚਾਰਜ ਸਨ, ਤੇ ਉੱਥੋਂ ਜਿਹੜਾ ਉਹਨਾਂ ਨੇ ਬਲੂ ਸਟਾਰ ਆਪਰੇਸ਼ਨ ਵਿੱਚ ਸ਼ਹੀਦੀ ਪਾਈ। ਜਦੋਂ ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਦਾਸ ਨੇ ਸੰਘਰਸ਼ ਵਿੱਚ ਕੁੱਦਣ ਦਾ ਮਨ ਬਣਾਇਆ, ਤਾਂ ਉਦੋਂ ਤੱਕ ਪਤਾ ਨਹੀਂ ਸੀ ਕਿ ਭਾਈ ਬਖਸ਼ੀਸ਼ ਸਿੰਘ ਜੀ ਮਾਲੋਵਾਲ ਸ਼ਹੀਦੀ ਪਾ ਕੇ ਕੋਸ਼ਿਸ਼ ਕੀਤੀ ਮਿਲਣ ਦੀ, ਬੜੇ ਸਿੰਘਾਂ ਨੂੰ ਕੋਸ਼ਿਸ਼ ਮਿਲੀ, ਪਰ ਕਰਦਿਆਂ ਕਰਾਉਂਦਿਆਂ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਸੁੱਖਾ ਰਸੂਲਪੁਰ ਬੱਬਰ ਉਹਦੇ ਨਾਲ ਦਾਸ ਦਾ ਮੇਲ ਹੋਇਆ, ਤਾਂ ਉੱਥੋਂ ਜਿਹੜਾ ਵਾ ਸੰਘਰਸ਼ ਦੀ ਸ਼ੁਰੂਆਤ ਕੀਤੀ। ਸੰਘਰਸ਼ ਦੀ ਸ਼ੁਰੂਆਤ ਵਿੱਚ ਹੀ ਮੇਰੇ ਬੜੇ ਪਿਆਰੇ ਵੀਰ, ਜਿਹਦੇ ਨਾਲ ਮੇਰਾ ਬਹੁਤ ਜ਼ਿਆਦਾ ਪ੍ਰੇਮ ਰਿਹਾ, ਜਿਸ ਸ਼ਹੀਦ ਸਿੰਘ ਨੇ ਮੇਰੇ ਕਾਰਨ ਜਿਹੜਾ ਵਾ ਬਹੁਤ ਜ਼ਿਆਦਾ ਇੰਟਰੋਗੇਸ਼ਨ ਚੱਲੀ ਕਿ ਪੁਲਿਸ ਉਹਨਾਂ ਨੂੰ ਮੇਰੇ ਬਾਰੇ ਕਹਿੰਦੀ ਸੀ ਵੀ ਉਹਦੇ ਬਾਰੇ ਕੁਝ ਬੋਲ। ਸ਼ਹੀਦ ਭਾਈ ਚੈਚਲ ਸਿੰਘ ਜੀ ਉਦੋਂ ਕੇ ਉਹਨਾਂ ਨਾਲ ਸੰਗ ਜਿਹੜਾ ਵਾ ਮੰਨਣ ਦਾ ਮੌਕਾ ਮਿਲਿਆ। ਸ਼ਹੀਦ ਭਾਈ ਅਨੋਖ ਸਿੰਘ ਜੀ ਬੱਬਰ, ਜਿਨ੍ਹਾਂ ਦੀ ਸ਼ਹੀਦੀ ਦਾ ਬਦਲਾ ਲੈਣ ਵਾਸਤੇ ਜਦੋਂ ਭਾਈ ਅਨੋਖ ਸਿੰਘ ਜੀ ਬੱਬਰ ਮੈਨੂੰ ਮਿਲਣ ਆਏ, ਤਾਂ ਇੱਕ ਕਿਰਾਏ ਦੇ ਸਾਈਕਲ ਦੇ ਉੱਤੇ ਮੈਂ ਗਰਾਊਂਡ ਵਿੱਚ ਪ੍ਰੈਕਟਿਸ ਕਰ ਰਿਹਾ ਸੀਗਾ, ਉੱਥੇ ਮਿਲ ਕੇ ਗਏ। ਅੱਜ ਉਹ ਜਿਹੜੀਆਂ ਚੀਜ਼ਾਂ ਯਾਦ ਆਉਂਦੀਆਂ, ਭਾਈ ਸੁਖਵਿੰਦਰ ਸਿੰਘ ਜੀ ਦਾਭਾਂ ਵਾਲੀ ਦੇ ਭਾਈ ਅਨੋਖ ਸਿੰਘ ਜੀ ਬੱਬਰ, ਜਦੋਂ ਉਹਨਾਂ ਦੀ ਸ਼ਹੀਦੀ ਹੋਈ ਤਾਂ ਮਨ ਵਿੱਚ ਜਿਹੜਾ ਵਾ ਬੜਾ ਦਿਲ ਕਰਦਾ ਸੀ ਕਿ ਉਹਨਾਂ ਦੀ ਸ਼ਹੀਦੀ ਦਾ ਬਦਲਾ ਲਿਆ ਜਾਵੇ। ਉਹਦੇ ਵਾਸਤੇ ਕਈ ਦਿਨ 1987-88 ਦੀ ਜਿਹੜਾ ਸਿਆਲ ਸੀ, ਸਰਦ ਰੁੱਤ ਸੀ, ਸ਼ਹੀਦ ਭਾਈ ਚੈਤਨ ਸਿੰਘ ਜੀ ਉਦੋਂ ਕੇ ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ, ਪੱਪੂ ਗੋਰਾ ਤੇ ਦਾਸ ਕਈ ਦਿਨ ਉਸ ਦੇ ਰਾਸ ਦੇ ਵਿੱਚ ਜਿਹੜਾ ਵਾ ਇੱਕ ਪਛਤੀ ਜੀ ਦੇ ਉੱਤੇ ਬੈਠ ਕੇ ਜਿਹੜਾ ਵਾ ਉਹਦਾ ਇੰਤਜ਼ਾਰ ਕੀਤਾ ਕਈ ਦਿਨ। ਪਰ ਜਿਸ ਦਿਨ ਉਹ ਦਿਨ ਆਇਆ, ਆਮੋ ਸਾਹਮਣੇ ਸਾਡਾ ਜਿਹੜਾ ਵਾ ਗੋਲੀਆਂ ਦਾ ਵਟਾਂਦਰਾ ਹੋਇਆ। ਸਾਡੇ ਇੱਕ ਸਿੰਘ ਦੇ ਬਾਂਹ ਤੇ ਗੋਲੀ ਵੀ ਲੱਗੀ, ਪਰ ਉਹ ਸੰਤੋਖਾ ਕਾਲਾ ਅਸੀਂ ਸੁਧਣ ਵਿੱਚ ਕਾਮਯਾਬ ਨਹੀਂ ਹੋਏ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੀ ਕਿਸਮਤ ਦੇ ਵਿੱਚ ਇਹ ਚੀਜ਼ ਨਹੀਂ ਸੀ ਲਿਖੀ ਹੋਈ। ਪਰ ਜਦੋਂ ਦਾਸ ਦਾ ਮੇਲ ਸ਼ਹੀਦ ਭਾਈ ਬਲਜਿੰਦਰ ਸਿੰਘ ਜੀ ਰਾਜੂ ਦੇ ਨਾਲ ਹੋਇਆ, ਤਾਂ ਵਿਚਾਰਾਂ ਚੱਲਦੀਆਂ ਰਹੀਆਂ। ਤਾਂ
ਉਹਨਾਂ ਦੇ ਸਾਥੀ ਸਿੰਘ ਪੱਪੀ ਭਰਾ ਦੋਸ਼ ਸੀ, ਜੋਧਪੁਰ ਜੇਲ੍ਹ ਚੋਂ ਰਿਹਾ ਹੋ ਕੇ ਆਏ ਸੀ। ਉਦੋਂ ਉਹਨੂੰ ਇੱਕ ਵਾਰੀ ਦੁਬਾਰਾ ਜਿਹੜਾ ਜੋ ਸੋਧਣ ਦਾ ਮੌਕਾ ਬਣਿਆ, ਉਹ ਵੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਵਾ ਗੱਲਬਾਤ ਕੀਤੀ ਗਈ। ਤੇ ਕਿਉਂਕਿ ਉਦੋਂ ਤੱਕ ਜਦੋਂ ਤੱਕ ਮੇਰਾ ਸ਼ਹੀਦ ਭਾਈ ਬਲਜਿੰਦਰ ਸਿੰਘ ਜੀ ਰਾਜੂ ਨਾਲ ਸੰਪਰਕ ਹੁੰਦਾ, ਉਹਨਾਂ ਨਾਲ ਵਿਚਰਨਾ ਸ਼ੁਰੂ ਕੀਤਾ, ਉਦੋਂ ਤੱਕ ਮੇਰੀ ਜਥੇਬੰਦੀ ਦੇ ਜਥੇਦਾਰ ਭਾਈ ਸੁਖਦੇਵ ਸਿੰਘ ਜੀ ਬੱਬਰ ਨੇ ਮੇਰੇ ਤੇ ਜਿਹੜਾ ਵਾ ਐਕਸ਼ਨ ਕਰਨ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਸੀ ਕਿ ਯੂਨੀਵਰਸਿਟੀ ਦਾ ਸਟੂਡੈਂਟ ਹੋਣ ਕਰਕੇ, ਇੱਕ ਨੈਸ਼ਨਲ ਲੈਵਲ ਦਾ ਸਪੋਰਟਸਮੈਨ ਹੋਣ ਕਰਕੇ ਉਹਨਾਂ ਨੇ ਕਿਹਾ ਕਿ ਹੋਰ ਤਰ੍ਹਾਂ ਦੀ ਸੇਵਾ ਲਈ ਜਾਣੀ ਇਸ ਬੰਦੇ ਕੋਲੋਂ। ਮੈਂ ਉਹਨਾਂ ਦੇ ਨਾਲ ਤੇ ਨਹੀਂ ਜਾ ਸਕਿਆ, ਪਰ ਕਿਉਂਕਿ ਇਹੋ ਜਿਹੇ ਜਲਾਦਾਂ ਨੂੰ ਸੋਧੇ ਲਾਉਣ ਦਾ ਜਿਹੜਾ ਵਾ ਮੌਕਾ ਵੀ ਸਤਿਗੁਰ ਸੱਚੇ ਪਾਤਸ਼ਾਹ ਜਿਹੜਾ ਵਾ ਸੂਰਬੀਰ ਸਿੰਘਾਂ ਨੂੰ ਦਿੰਦੇ ਆ। ਜਦੋਂ ਸ਼ਹੀਦ ਭਾਈ ਬਲਜਿੰਦਰ ਸਿੰਘ ਜੀ ਰਾਜੂ ਸੰਤੋਖੇ ਕਾਲੇ ਦਾ ਸੋਧਾ ਲਾ ਕੇ ਯੂਨੀਵਰਸਿਟੀ ਵਿਖੇ ਆਏ, ਬਰਫੀ ਦਾ ਡੱਬਾ ਲੈ ਕੇ ਆਏ, ਕਹਿੰਦੇ ਬਾਬਾ ਚੜ੍ਹਦੀ ਕਲਾ ਵਾਲਾ ਕੰਮ ਕਰ ਰਹੇ, ਜਾ ਕੇ ਜ਼ਿੰਮੇਵਾਰੀ ਲਓ। ਤਾਂ ਉਦੋਂ ਜਿਹੜੀ ਆ ਉਹਨਾਂ ਸਿੰਘਾਂ ਦੇ ਕੀਤੇ ਹੋਏ ਕੰਮ ਦੀ ਜ਼ਿੰਮੇਵਾਰੀ ਜਿਹੜੀ ਅਖਬਾਰਾਂ ਵਿੱਚ ਲਈ ਗਈ। ਪਰ ਉਸ ਵੇਲੇ ਇੱਕ ਝੂਠੀ ਜ਼ਿੰਮੇਵਾਰੀ ਵੀ ਲਈ ਗਈ ਜੇਲ੍ਹ ਦੇ ਵਿੱਚੋਂ, ਝੂਠੇ ਨਾਂ ਦੇ ਉੱਤੇ। ਫਿਰ ਦੁਬਾਰਾ ਭਾਈ ਬਲਜਿੰਦਰ ਸਿੰਘ ਰਾਜੂ ਨੇ ਦਾਸ ਦੀ ਡਿਊਟੀ ਲਾਈ ਪਈ, ਜਾ ਕੇ ਆਉਣਾ, ਉਹਨਾਂ ਨੂੰ ਕਹਿਣਾ ਕਿ ਆਪਣੀ ਜ਼ਿੰਮੇਵਾਰੀ ਵਾਪਸ ਲਓ। ਉਹਨਾਂ ਨੇ ਜ਼ਿੰਮੇਵਾਰੀ ਵਾਪਸ ਲਈ, ਕਿਉਂਕਿ ਅਸਲੀ ਜਿਹੜਾ ਵਾ ਕੰਮ ਤੇ ਜਿਹੜਾ ਵਾ ਸੂਰਬੀਰ ਯੋਧੇ ਭਾਈ ਬਲਜਿੰਦਰ ਸਿੰਘ ਰਾਜੂ ਤੇ ਉਹਨੇ ਸਾਥੀਆਂ ਨੇ ਕੀਤਾ ਸੀਗਾ। ਇਹੋ ਜਿਹੇ ਪਤਾ ਨਹੀਂ ਕਿੰਨੇ ਕੇ ਐਕਸ਼ਨ ਸ਼ਹੀਦ ਭਾਈ ਬਲਜਿੰਦਰ ਸਿੰਘ ਰਾਜੂ ਨੇ ਕੀਤੇ, ਜਿਹਦੇ ਬਾਰੇ ਜਿਹੜਾ ਵਾ ਸੰਗਤ ਨੂੰ ਪਤਾ ਨਹੀਂ, ਪੁਲਿਸ ਨੂੰ ਪਤਾ ਨਹੀਂ। ਕਿਉਂਕਿ ਜਦੋਂ ਭਾਈ ਬਲਜਿੰਦਰ ਸਿੰਘ ਜੀ ਰਾਜੂ ਜੂਨ 1999 ਨੂੰ ਜਲੰਧਰ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਜਾਂਦੇ ਆ, ਅੱਜ ਤੱਕ ਸਾਨੂੰ ਉਹਨਾਂ ਦੀ ਗ੍ਰਿਫਤਾਰੀ ਦਾ ਵੀ ਰਹੱਸ ਹੀ ਬਣਿਆ ਹੋਇਆ ਵਾ ਕਿ ਉਹ ਗ੍ਰਿਫਤਾਰ ਕਿਵੇਂ ਹੋਏ। ਇੱਕ ਗੱਲ ਜਿਹੜੀ ਆ, ਮੈਂ ਜਦੋਂ ਨਾਭਾ ਜੇਲ੍ਹ ਦੇ ਵਿੱਚ ਵਿਚਰਿਆ ਸੀ ਤਾਂ ਉੱਥੇ ਇੱਕ ਗੱਲ ਜ਼ਰੂਰ ਹੈ ਵੀ ਸ਼ਾਇਦ ਕਾਰ ਬਣ ਨਹੀਂ ਦਿੱਤੀ ਸੀ, ਉੱਥੋਂ ਸ਼ਾਇਦ ਕੋਈ ਸੂਹ ਮਿਲੀ ਤੇ ਉੱਥੋਂ ਚੁੱਕਿਆ ਗਿਆ। ਜਦੋਂ ਭਾਈ ਬਲਜਿੰਦਰ ਸਿੰਘ ਰਾਜੂ ਗ੍ਰਿਫਤਾਰ ਹੁੰਦੇ ਆ ਤਾਂ ਮੈਂ ਦਾਸ ਨਾਲ ਦੇ ਕਮਰੇ ਦੇ ਵਿੱਚ ਸੀ। ਉਦੋਂ ਜਦੋਂ ਇੰਟਰੋਗੇਸ਼ਨ ਸ਼ੁਰੂ ਕੀਤੀ ਆ ਤਾਂ ਉੱਚੀ ਉੱਚੀ ਭਾਈ ਬਲਜਿੰਦਰ ਸਿੰਘ ਰਾਜੂ ਉਹਨਾਂ ਨੂੰ ਗਾਲਾਂ ਕੱਢ ਰਹੇ ਸੀ। ਜਦੋਂ ਆਪਾਂ ਉੱਥੇ ਤਸੀਹਾ ਸੈਂਟਰਾਂ ਵਿੱਚ ਜਾਂਦੇ ਆ, ਉਹਦਾ ਨਾਂ ਸੁਣ ਕੇ ਹੀ ਆਮ ਬੰਦੇ ਜਿਹੜੇ ਆ ਕੰਬ ਜਾਂਦੇ ਆ, ਪਰ ਉਹ ਸੂਰਮਾ, ਉਹ ਸ਼ੂਰਬੀਰ ਉੱਚੀ ਉੱਚੀ ਉਹਨਾਂ ਨੂੰ ਗਾਲਾਂ ਕੱਢ ਰਿਹਾ ਸੀ। ਜਦੋਂ ਗ੍ਰਿਫਤਾਰ ਕਰਕੇ ਲਿਆਂਦਾ ਤੇ ਉਹਨੇ ਇੱਕੋ ਗੱਲ ਕਹੀ, ਤੁਹਾਡਾ ਜਵਾਈ ਆ ਗਿਆ, ਜਿਹੜੀ ਸੇਵਾ ਕਰਨੀ ਕਰ ਲੋ। ਜਿਹੜੀ ਗੱਲ ਸਾਡੇ ਸਤਿਕਾਰਯੋਗ ਢਾਡੀ ਜਥਾ ਇੱਥੇ ਕਰ ਰਹੇ ਸੀ, ਵੀ ਸੁਰੇਸ਼ ਅਰੋੜੇ ਦੀ ਗੱਲ ਕਰ ਰਹੇ ਸੀ। ਐਕਚੁਅਲੀ ਭਾਈ ਨਰਮਲ ਸਿੰਘ ਜੀ ਨਿਮਾ ਬੈਠੇ ਹੋਏ ਸਾਡੇ ਵਿੱਚ, ਇਹਨਾਂ ਨੂੰ ਪਤਾ ਕਿ ਭਾਈ ਬਲਜਿੰਦਰ ਸਿੰਘ ਰਾਜੂ ਨੂੰ ਅਸੀਂ ਲਾਡ ਨਾਲ ਭਈਆ ਵੀ ਕਹਿ ਦਿੰਦੇ ਹੁੰਦੇ ਸੀ। ਉਦੋਂ ਆਪਸ ਵਿੱਚ ਸਾਡਾ ਚੱਲਦਾ ਹੁੰਦਾ ਸੀਗਾ। ਜਦੋਂ ਸੁਰੇਸ਼ ਅਰੋੜੇ ਨੂੰ ਪਤਾ ਲੱਗਦਾ ਕਿ ਏਡਾ ਵੱਡਾ ਬੰਦਾ ਮੈਂ ਜਿਹੜਾ ਵਾ ਸਾਡੀ ਗ੍ਰਿਫਤ 'ਚ ਆ ਗਿਆ, ਤਾਂ ਉਸੇ ਵੇਲੇ ਉਹ ਦਫ਼ਤਰ ਪਹੁੰਚਿਆ। ਉਹਨੇ ਜਿੱਦਾਂ ਦੋਨੋਂ ਹੱਥ ਜਿਹੜੇ ਆ ਬਲਜਿੰਦਰ ਸਿੰਘ ਰਾਜੂ ਦੇ ਬੰਨੇ ਹੋਏ ਸੀ, ਅਰੋੜੇ ਨੇ ਇਹ ਗੱਲ ਕਹੀ ਆ ਕਿ ਹਾਂ ਤੂੰ ਆ ਭਈਆ, ਤਾਂ ਉਦੋਂ ਦੋਨੋਂ ਹੱਥ ਜੋੜ ਕੇ ਜਿਹੜਾ ਵਾ ਸੁਰੇਸ਼ ਅਰੋੜੇ ਦੇ ਮੂੰਹ ਤੇ ਮਾਰੇ, ਕੁਰਸੀ ਤੋਂ ਥੱਲੇ ਸੁੱਟ ਦਿੱਤਾ। ਨਾਲ ਗਿਆ ਰਾਜੂ ਕੀ ਹੁੰਦਾ, ਭਈਆ ਕੀ ਹੁੰਦਾ, ਮੈਂ ਬਲਜਿੰਦਰ ਸਿੰਘ ਰਾਜੂ, ਜੋ ਕਰਨਾ ਮੇਰੇ ਨਾਲ ਕਰ। ਸਾਡੇ ਵੀ ਬੜੀ ਬਦਕਿਸਮਤੀ ਆ ਕਿ ਅਜਿਹੇ ਮਹਾਨ ਸੂਰਬੀਰ ਯੋਧੇ ਦੀ ਸਾਨੂੰ ਸ਼ਹੀਦੀ ਦਾ ਅੱਜ ਤੱਕ ਪਤਾ ਨਹੀਂ ਲੱਗਾ ਕਿ ਉਹਨੂੰ ਸ਼ਹੀਦ ਕਦੋਂ ਕੀਤਾ ਗਿਆ। ਮੈਂ ਸਤਿਕਾਰਯੋਗ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਬੈਠੇ ਆ, ਮੈਂ ਕਈ ਵਾਰੀ ਇਹਨਾਂ ਨਾਲ ਗੱਲ ਕਰਦਾ ਨਾ ਕਿ ਭਾਈ ਬਖਸ਼ੀਸ਼ ਸਿੰਘ ਮਾਲੋਵਾਲ, ਭਾਈ ਬਲਜਿੰਦਰ ਸਿੰਘ ਰਾਜੂ, ਭਾਈ ਚੈਤਨ ਸਿੰਘ ਜਦੋਗੇ ਦੇ ਵਰਗੇ ਹੋਰ ਬਹੁਤ ਸੂਰਮੇ ਬੜੇ ਬੜੇ ਤਗੜੇ ਜਿਹੜੇ ਸੀਗੇ ਕਾਰਨਾਮੇ ਕਰ ਗਏ, ਪਰ ਲੋਕਾਂ ਨੂੰ ਪਤਾ ਨਹੀਂ ਹੈਗਾ। ਤਾਂ ਮੈਨੂੰ ਅਖੀਰ ਇਹਨਾਂ ਤੋਂ ਜਵਾਬ ਮਿਲਿਆ ਕਿ ਕਿਸੇ ਦਾ ਨਾ ਹੋਇਆ ਜਾਂ ਕਿਸੇ ਦਾ ਨਹੀਂ ਹੋਇਆ, ਕਿਸੇ ਨੂੰ ਦੁਨੀਆ ਜਾਣਦੀ ਜਾਂ ਨਹੀਂ ਜਾਣਦੀ, ਗੁਰੂ ਗੋਬਿੰਦ ਸਿੰਘ ਜੀ ਦੀ ਗੋਦ ਵਿੱਚ ਸਾਰੇ ਸ਼ਹੀਦ ਬਰਾਬਰ ਹੀ ਹੁੰਦੇ ਆ। ਉਸ ਬੰਦੇ ਨੇ ਜਿੰਨੇ ਵੀ ਭਾਈ ਨਰਮਲ ਸਿੰਘ ਜੀ ਨਿੰਮਾ ਇਸ ਗੱਲ ਦੇ ਗਵਾਹ ਹੈਗੇ ਆ ਕਿ ਜਿੰਨੇ ਵੀ ਇਸ ਗਰੁੱਪ ਨੇ ਐਕਸ਼ਨ ਕੀਤੇ,
ਉਹਦੀ ਜਿੰਨੀ ਵੀ ਤਿਆਰੀ ਕੀਤੀ ਜਾਂਦੀ ਸੀ, ਜਿੰਨੀ ਕੋਈ ਰੇਕੀ ਕੀਤੀ ਜਾਂਦੀ ਸੀ, ਆਰਗੇਨਾਈਜੇਸ਼ਨ ਕੀਤੀ ਜਾਂਦੀ ਸੀ, ਉਹ ਸਾਰੀ ਬਲਜਿੰਦਰ ਸਿੰਘ ਰਾਜੂ ਹੀ ਕਰਦੇ ਸੀ। ਅੱਕਦੇ ਨਹੀਂ ਸੀ, ਥੱਕਦੇ ਨਹੀਂ ਸੀ। ਜਦੋਂ ਵੀ ਮੈਂ ਯੂਨੀਵਰਸਿਟੀ ਵਿਖੇ, ਮੈਂ ਕਿਉਂਕਿ ਮੈਂ ਸੇਵਾ ਵੀ ਉੱਥੇ ਕਰਨ ਦਾ ਮੌਕਾ ਮਿਲਿਆ ਮੈਨੂੰ, ਜਦੋਂ ਯੂਨੀਵਰਸਿਟੀ ਵਿਖੇ ਵਿਚਰਦਾ ਉੱਥੇ ਮੈਨੂੰ ਹਮੇਸ਼ਾ ਹੀ ਭਾਈ ਬਲਜਿੰਦਰ ਸਿੰਘ ਰਾਜੂ, ਸ਼ਹੀਦ ਭਾਈ ਦਲਜੀਤ ਸਿੰਘ ਜੀ ਬੁੱਧੂ, ਸ਼ਹੀਦ ਭਾਈ ਗੁਰਿੰਦਰ ਸਿੰਘ ਜੀ ਗਿੰਦਾ ਬੱਬਰ ਭਾਗੋਵਾਲ, ਸ਼ਹੀਦ ਭਾਈ ਪਰਵਿੰਦਰ ਸਿੰਘ ਜੀ ਹੀਰਾ ਬੱਬਰ, ਇਹ ਸਾਰੇ ਮੈਨੂੰ ਉੱਥੇ ਮਹਿਸੂਸ ਹੁੰਦੇ ਆ ਕਿ ਉੱਥੇ ਕਿਵੇਂ ਵਿਚਰਦੇ ਹੁੰਦੇ ਸੀ। ਇੱਕ ਯੂਨੀਵਰਸਿਟੀ ਦੀ ਲਾਇਬ੍ਰੇਰੀ ਬਿਲਡਿੰਗ ਦੇ ਸਾਹਮਣੇ ਛੋਟਾ ਜਿਹਾ ਰੁੱਖ ਸੀਗਾ। ਇੱਕ ਵਾਰ ਹੀ ਉੱਥੇ ਜਿਹੜਾ ਵਾ ਭਾਈ ਜੁਗਰਾਜ ਸਿੰਘ ਜੀ ਔਰ ਭਾਈ ਤੂਫਾਨ ਸਿੰਘ ਜੀ ਦੇ ਨਾਲ ਜਿਹੜਾ ਵਾ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਉਹ ਬਾਅਦ ਚ ਰੁੱਖ ਵੀ ਨਹੀਂ ਰਿਹਾ, ਇੱਕ ਸਾਡੀ ਯਾਦ ਸੀ। ਉੱਥੇ ਜਿਹੜਾ ਵਾ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਜਿਹੜਾ ਵਾ ਉੱਥੇ ਰੁੱਖ ਕੱਟੇ ਗਏ ਤੇ ਉੱਥੇ ਜਿਹੜਾ ਕੋਈ ਚੀਜ਼ ਬਣਾਈ ਗਈ। ਮੇਰੇ ਕਹਿਣ ਦਾ ਭਾਵ ਹੈ ਜਿਹੜੇ ਜਿਹੜੇ ਪਾਸੇ ਨੂੰ ਵਿਚਰੀਦਾ ਵਾ, ਇਹ ਸ਼ਹੀਦ ਸਿੰਘ ਜਿਹੜੇ ਆ ਸਾਨੂੰ ਮਹਿਸੂਸ ਹੁੰਦੇ ਆ। ਜਦੋਂ ਵੀ ਦਰਬਾਰ ਸਾਹਿਬ ਮੱਥਾ ਟੇਕਣ ਜਾਈਦਾ ਵਾ, 14 ਨੰਬਰ ਕਮਰੇ ਲਾਗੋਂ ਲੱਗੀ ਦਾ, ਸ਼ਹੀਦ ਭਾਈ ਸਰਜੀਤ ਸਿੰਘ ਜੀ ਪੈਂਟਾ, ਸ਼ਹੀਦ ਭਾਈ ਚੈਂਤਲ ਸਿੰਘ ਜੀ ਉਦੋਂ ਕੇ, ਸ਼ਹੀਦ ਭਾਈ ਕੁਲਦੀਪ ਸਿੰਘ ਜੀ ਫੌਜੀ ਬੱਬਰ, ਇਹ ਸਾਰੇ ਉੱਥੇ ਮਹਿਸੂਸ ਹੁੰਦੇ ਆ। ਮਨ ਭਰ ਆਉਂਦਾ ਵਾ। ਕਈ ਵਾਰੀ ਜਿਹੜਾ ਵਾ ਇਹ ਆਉਂਦਾ ਵੀ ਆ ਕਿ ਘਰੋਂ ਮਰਨ ਵਾਸਤੇ ਨਿਕਲੇ ਸੀ ਪਰ ਲੇਖੇ ਕਿਉਂ ਨਹੀਂ ਲੱਗ ਸਕੇ। ਸ਼ਾਇਦ ਪਰਮਾਤਮਾ ਨੇ ਸਾਹ ਇਸੇ ਕਰਕੇ ਦਿੱਤੇ ਸੀ ਕਿ ਇਹਨਾਂ ਸੂਰਬੀਰ ਯੋਧਿਆਂ ਦੀ ਗਾਥਾ ਵੀ ਜਿਹੜੀ ਉਹ ਗਾਈ ਜਾਣੀ ਚਾਹੀਦੀ ਆ। ਉਹ ਹਮੇਸ਼ਾ ਹੀ ਜਿੱਥੇ ਵੀ ਵਿਚਰਦਾ ਵਾ, ਜਦੋਂ ਮੈਂ ਅਕਾਲਗੜ੍ਹ ਭਈਆਂ ਵਾਲੇ ਇਲਾਕੇ ਤੇ ਲੰਘ ਜਾਂਦਾ, ਸ਼ਹੀਦ ਭਾਈ ਬਖਸ਼ੀਸ਼ ਸਿੰਘ ਜੀ ਮਾਲੋਵਾਲ ਮੈਨੂੰ ਅੰਗ ਸੰਗ ਹੁੰਦੇ ਆ, ਸ਼ਹੀਦ ਭਾਈ ਹਰਜੀਤ ਸਿੰਘ ਜੀ ਬੱਬਰ ਅੰਗ ਸੰਗ, ਸ਼ਹੀਦ ਭਾਈ ਸੁਖਜਿੰਦਰ ਸਿੰਘ ਜੀ ਬਰਾੜ ਬੱਬਰ ਮੈਨੂੰ ਉੱਥੇ ਮਹਿਸੂਸ ਹੁੰਦੇ ਆ। ਜਦੋਂ ਮੈਂ ਉਦੋਕੇ ਵਾਲੀ ਸਾਈਡ ਤੋਂ ਜਾਂਦਾ ਵਾ, ਸ਼ਹੀਦ ਭਾਈ ਸੁਖਦੇਵ ਸਿੰਘ ਜੀ ਝਾਮਕਾ ਮਹਿਸੂਸ ਹੁੰਦੇ ਆ, ਜਿਨ੍ਹਾਂ ਸਿੰਘਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਜੇ ਸਿੰਘਾਂ ਦੇ ਨਾਂ ਬੋਲਣ ਲੱਗੀਏ ਤੇ ਕਤਾਰ ਬੜੀ ਲੰਮੀ ਆ, ਪਰ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਵਾਂ ਕਿ ਇਹਨਾਂ ਸ਼ਹੀਦ ਸਿੰਘਾਂ ਦੇ ਨਾਲ ਜਿਹੜਾ ਵਾ ਮੈਨੂੰ ਜਿਹੜਾ ਵਾ ਵਿਚਰਨ ਦਾ ਮੌਕਾ ਮਿਲਿਆ, ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਉਹਨਾਂ ਦੀ ਗੱਲਬਾਤ ਕਰਨ ਦਾ ਮੌਕਾ ਮਿਲਿਆ। ਮੈਂ ਅਖੀਰ ਵਿੱਚ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵਾਂ, ਕਿਉਂਕਿ ਕਈ ਵਾਰੀ ਮੈਨੂੰ ਮਹਿਸੂਸ ਹੁੰਦਾ ਵਾ ਕਿ ਜੇ ਮੈਂ ਲਿਖ ਨਹੀਂ ਲੱਗ ਸਕਿਆ, ਸ਼ਾਇਦ ਮਾਤਾ ਸਰਜੀਤ ਕੌਰ ਜੀ ਦਾ ਕਿਤੇ ਆਸ਼ੀਰਵਾਦ ਮਿਲ ਜਾਂਦਾ, ਸ਼ਾਇਦ ਮੈਂ ਵੀ ਲਿਖੇ ਲੱਗ ਜਾਂਦਾ। ਤਾਂ ਆਸ ਅਜੇ ਵੀ ਕੋਈ ਛੱਡੀ ਨਹੀਂ, ਆਖਰੀ ਸਾਹ ਤੱਕ ਜਿਹੜਾ ਵਾ ਇਹ ਆਸ ਰੱਖੀ ਹੋਈ ਹੈ। ਗੁਰੂ ਸਾਹਿਬ ਕਿਤੇ ਕਿਰਪਾ ਕਰਨਗੇ, ਲੇਖੇ ਲੱਗਾਂਗੇ। ਬੋਲਦਿਆਂ ਵਾਧਾ ਘਾਟਾ ਹੋ ਗਿਆ ਹੋਵੇ, ਸੂਰਮਿਆਂ ਦੀ ਸ਼ਾਨ ਵਿੱਚ ਕੋਈ ਅੱਖਰ ਰਹਿ ਗਿਆ ਹੋਵੇ ਬੋਲਣ ਵਾਲਾ, ਤਾਂ ਮਾਫੀ ਦਾ ਸਾਧ ਸੰਗਤ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨ ਸਾਥੀ ਭਾਈ ਬਰਜਿੰਦਰ ਸਿੰਘ ਰਾਜੂ, ਪ੍ਰੋਫੈਸਰ ਸੁਖਦੇਵ ਸਿੰਘ ਜੀ ਬਾਬਾ। ਬਹੁਤ ਸਾਰੀਆਂ ਐਸੀਆਂ ਘਟਨਾਵਾਂ ਯੋਧਿਆਂ ਦੇ ਜੀਵਨ ਦੀਆਂ ਜਿਹੜੀਆਂ ਅਜੇ ਤੱਕ ਅੱਖੋਂ ਪਰੋਖੇ ਕੀਤੀਆਂ ਗਈਆਂ ਹਨ। ਜੇ ਉਹਨਾਂ ਦਾ ਇਤਿਹਾਸ ਲਿਖਣ ਲੱਗੀਏ ਤੇ ਸਾਧ ਸੰਗਤ ਜੀਓ, ਇੱਕ ਛੋਟਾ ਜਿਹਾ ਕਿਤਾਬਚਾ ਨਹੀਂ, ਇੱਕ ਵੱਡੀ ਕਿਤਾਬ ਜਿਹੜੀ ਉਹ ਬਣ ਸਕਦੀ ਹੈ। ਕੌਮ ਦੇ ਵਿਦਵਾਨ ਜਿਹੜੇ ਐ ਉਹ ਇਹ ਜ਼ਿੰਮੇਵਾਰੀ ਲੈ ਸਕਦੇ ਆ ਵੀ ਉਹਨਾਂ ਯੋਧਿਆਂ ਨੂੰ, ਕਿਉਂਕਿ ਅਸੀਂ ਉਹਨਾਂ ਯੋਧਿਆਂ ਨੂੰ ਆਪਣੇ ਸ਼ਬਦਾਂ ਦੇ ਵਿੱਚ ਹੀ ਨਹੀਂ, ਆਪਣੇ ਜੀਵਨ ਦੇ ਅੰਦਰ ਉਹਨਾਂ ਯੋਧਿਆਂ ਨੂੰ ਜਿਉਂਦੇ ਰੱਖਣਾ ਹੈ। ਕਹਿੰਦੇ ਕਦਰ ਜ਼ਿੰਦਗੀ ਦੀ ਉਹ ਪਾ ਸਕਦਾ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜਾਏ, ਪੈਂਦਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜਾਏ ਤੇ ਭਾਵੇਂ ਕੱਲ ਪੈ ਜਾਏ। ਉਹ ਕੁਰਬਾਨੀਆਂ ਕਰ ਗਏ ਨੇ ਸਾਧ ਸੰਗਤ ਜੀ, ਉਹ ਕੁਰਬਾਨੀਆਂ ਦਾ ਮੁੱਲ ਜਿਹੜਾ ਉਹ ਜ਼ਰੂਰ ਪਵੇਗਾ। ਮੈਂ ਬੇਨਤੀ ਕਰਾਂ ਸਾਥੀ ਭਾਈ ਬਰਜਿੰਦਰ ਸਿੰਘ ਰਾਜੂ, ਉਹਨਾਂ ਦੇ ਸਾਥੀ ਭਾਈ ਨਿਰਮਲ ਸਿੰਘ ਜੀ ਨੀਮਾ, ਉਹ ਆਪ ਜੀ ਦੇ ਰੂਬਰੂ ਹੋਣਗੇ। ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ, ਉਹ ਵੀ ਸਾਡੇ ਕੋਲ ਪਹੁੰਚੇ ਨੇ, ਉਹਨਾਂ ਨੇ ਵੀ ਆਪ ਸੰਗਤਾਂ ਦੇ ਰੂਬਰੂ ਹੋਣਾ। ਕਵੀਸ਼ਰੀ ਜਥੇ ਵੀ ਪਹੁੰਚੇ ਨੇ ਕਿ ਕਵਿਤਾ ਦੀ ਸਾਂਝ ਜਿਹੜੀ ਹੈ ਉਹ ਅਸੀਂ ਸਾਰੇ ਕਵੀਸ਼ਰੀ ਜਥੇ ਜਿਹੜੇ ਰਹਿੰਦੇ ਨੇ ਉਹਨਾਂ ਦੀ ਲਵਾਵਾਂਗੇ। ਆਪ ਸੰਗਤਾਂ ਨੇ ਇਸੇ ਤਰ੍ਹਾਂ ਪਿਆਰ ਅਤੇ ਸਤਿਕਾਰ ਦੇ ਨਾਲ ਬੈਠਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਗੋਦ ਵਿੱਚ ਬੈਠੇ ਸਮੂਹ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇ ਬਲਜਿੰਦਰ ਜਾਂ ਵੀਰ ਹਰਜਿੰਦਰ ਸਿੰਘ, ਮਥਰਾ ਸਿੰਘ, ਸ਼ਿੰਦੂ ਸਾਰੇ ਅਸੀਂ ਇਕੱਠੇ ਸਾਥੀ ਸੀਗੇ। ਬਲਜਿੰਦਰ ਸਿੰਘ ਤੇ ਹਰਜਿੰਦਰ ਸਿੰਘ ਸਾਡਾ ਬਚਪਨਾ ਇਕੱਠਾ ਬੀਤਿਆ। ਅਸੀਂ ਜਵਾਨ ਵੀ ਇਕੱਠੇ ਹੋਏ, ਖੇਡੇ ਵੀ ਇਕੱਠੇ। ਬਲਜਿੰਦਰ ਦਾ ਜਿਹੜਾ ਭਾਈ ਸਾਹਿਬ ਨੇ ਨਾਂ ਦੱਸਿਆ ਵੀ ਭਈਆ ਕਹਿੰਦੇ ਸੀ, ਉਹ ਅਸੀਂ ਰੱਖਿਆ ਨਾ। ਜਿੱਥੋਂ ਤੱਕ ਮੈਂ ਕਹਿ ਸਕਦਾ ਵੀ ਇਹ ਜਿਹੜਾ ਗਰੁੱਪ ਸ਼ੁਰੂ ਕੀਤਾ, ਇਹ ਸਾਡਾ ਜਿਹੜਾ ਗਰੁੱਪ ਸੀ ਇਹ ਬਲਜਿੰਦਰ ਸਿੰਘ ਰਾਜੂ ਤੋਂ ਹੀ ਸ਼ੁਰੂ ਹੋਇਆ। ਕਿਉਂਕਿ ਬਲਜਿੰਦਰ ਸਿੰਘ ਰਾਜੂ ਨੂੰ ਜਦੋਂ ਅਟੈਕ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੇ ਬਲਜਿੰਦਰ ਸਿੰਘ ਰਾਜੂ ਹੋਣੀ ਰਾਜਸਥਾਨ ਤੋਂ ਆਪਣੇ ਸਾਥੀਆਂ ਦੇ ਨਾਲ ਪਾਕਿਸਤਾਨ ਚਲੇ ਗਏ ਸੀਗੇ। ਉੱਥੋਂ ਜਦੋਂ ਵਾਪਸ ਮੁੜਦੇ ਆ, ਕੁਝ ਤੇ ਉਹਦਾ ਸਾਥੀ ਜਿਹੜੇ ਆ ਉਹ ਆ ਜਾਂਦੇ ਰਾਜਸਥਾਨ ਨੂੰ ਕੋਈ ਹਥਿਆਰ ਲੈ ਕੇ। ਉਹਨਾਂ ਵਿੱਚੋਂ ਕੁਝ ਤਾਂ ਗ੍ਰਿਫਤਾਰ ਹੋ ਜਾਂਦੇ ਤੇ ਕੋਈ ਆਤਮ ਸਮਰਪਣ ਕਰ ਦਿੰਦੇ। ਬਲਜਿੰਦਰ ਸਿੰਘ ਰਾਜੂ ਆਇਆ ਡੇਰਾ ਬਾਬਾ ਨਾਨਕ ਤੋਂ। ਜੋ ਡੇਰਾ ਬਾਬਾ ਨਾਨਕ ਦਾ ਤੋਂ ਉਹ ਪਿੰਡ ਆਇਆ। ਪਿੰਡ ਆਣ ਕੇ ਮੇਰੇ ਨਾਲ ਮੁਲਾਕਾਤ ਹੋਈ ਉਹਦੀ, ਤੇ ਜਦੋਂ ਮੈਨੂੰ ਦੱਸਦਾ ਵੀ ਅਸੀਂ ਹਥਿਆਰ ਲੈ ਕੇ ਆਏ ਆ ਤੇ ਰੱਖ ਕੇ ਆਇਆ ਮੈਂ ਡੇਰਾ ਬਾਬਾ ਨਾਨਕ ਦੇ ਲਾਗੇ ਇੱਕ ਪਿੰਡ ਆ, ਉੱਥੇ ਮੈਨੂੰ ਪਿੰਡ ਦਾ ਨਾਂ ਵਿਸਰ ਗਿਆ ਵੀ ਉਹ ਪਿੰਡ 'ਚ ਹੈਗੇ। ਤੇ ਮੈਂ ਇਹਨੂੰ ਦੱਸਿਆ ਕਿ ਮੈਂ ਹਰਜਿੰਦਰ ਸਿੰਘ ਵੀਰ ਵੀ ਦਿੱਲੀ ਚਲੇ ਗਏ ਆ, ਕਿਉਂਕਿ ਇੱਥੇ ਪੁਲਿਸ ਉਹਨੂੰ ਫੜਦੀ ਸੀਗੀ। ਤੇ ਉਹਨੂੰ ਜਿਹੜੀ ਪਹਿਲੀ ਟ੍ਰੇਨ ਚੱਲੀ ਆ 12 ਕਿ 16 ਤਰੀਕ ਨੂੰ ਚੱਲੀ ਆ ਜੂਨ ਦੇ ਵਿੱਚ, ਅਸੀਂ ਉਹਦੇ ਤੇ ਬਿਠਾ ਕੇ ਉਹਨੂੰ ਦਿੱਲੀ ਭੇਜਤਾ। ਕਿਉਂਕਿ ਦਿੱਲੀ ਸਾਡੇ ਭੈਣ ਜੀ, ਜੀਜਾ ਜੀ ਤੇ ਇੱਕ ਸਾਡੇ ਹੋਰ ਰਿਸ਼ਤੇਦਾਰ ਸਨ ਦਲਜੀਤ ਸਿੰਘ ਬੱਬੂ, ਜਿਹੜੇ ਵੀਰ ਹਰਜਿੰਦਰ ਦੇ ਨਾਲ ਸ਼ਹੀਦ ਹੋ ਗਏ ਸੀ ਫੜੇ ਜਾਣ ਤੋਂ ਪਹਿਲਾਂ। ਤੇ ਅਸੀਂ ਉੱਥੇ ਹਰਜਿੰਦਰ ਸਿੰਘ ਨੂੰ ਭੇਜਤਾ। ਮੈਂ ਬਲਜਿੰਦਰ ਨੂੰ ਦੱਸਿਆ, ਮੈਂ ਬਲਜਿੰਦਰ ਹਰਜਿੰਦਰ ਸਿੰਘ ਦਿੱਲੀ ਆ ਤੇ ਆਪਾਂ ਚੱਲੀਏ ਦਿੱਲੀ। ਅਸੀਂ ਦਿੱਲੀ ਚਲੇ ਗਏ। ਦਿੱਲੀ ਆਪਣੀ ਭੈਣ ਜੀ ਘਰ ਹੀ ਠਹਿਰੇ, ਪੈਂਟੇ ਉਹਨਾਂ ਦੇ ਘਰ। ਤੇ ਉੱਥੋਂ ਹਰਜਿੰਦਰ ਸਿੰਘ ਨੂੰ ਮਿਲ ਕੇ ਤੇ ਬਲਜਿੰਦਰ ਸਿੰਘ ਤੇ ਹਰਜਿੰਦਰ ਸਿੰਘ ਚਲੇ ਗਏ ਮਥਰੇ। ਕਿਉਂਕਿ ਜਿਹੜਾ ਮਥਰਾ ਸਿੰਘ ਹੀ ਆਪਣਾ ਬਖਸ਼ੀਸ਼ ਹੋਣਾ ਦਾ ਜਿਹੜਾ ਸਾਥੀ ਸੀ, ਜਿੱਦਾਂ ਵੀ ਪ੍ਰੋਫੈਸਰ ਸਾਹਿਬ ਨੇ ਦੱਸਿਆ, ਬਖਸ਼ੀਸ਼ ਸਿੰਘ ਮਾਲੋਵਾਲ ਬਿਲਕੁਲ ਸਾਡੇ ਪਿੰਡਾਂ ਦੇ ਨਾਲ ਪਿੰਡ ਆ ਤੇ ਸਾਡੀਆਂ ਜ਼ਮੀਨਾਂ ਸਾਂਝੀਆਂ ਆ। ਮਤਲਬ ਵਿੱਚ ਇੱਕ ਪਿਆ, ਇੱਕ ਪਾਸੇ ਗਦਲੀ ਦੀ ਜ਼ਮੀਨ ਆ ਤੇ ਇੱਕ ਪਾਸੇ ਮਾਲੋਵਾਲ ਦੀ ਜ਼ਮੀਨ ਆ। ਤੇ ਉਹ ਜਿਹੜੀ ਮਾਲੋਵਾਲ ਦੀ ਜ਼ਮੀਨ ਉਹ ਸਾਡੇ ਪੈਲੀਆਂ ਦੇ ਨਾਲ ਲੱਗਦੀ ਹੈ। ਉਹ ਬਖਸ਼ੀਸ਼ ਹੋਣਾ ਦੀ ਜ਼ਮੀਨ ਸੀ। ਬਖਸ਼ੀਸ਼ ਸਿੰਘ ਹੋਣਾ ਦੇ ਨਾਲ ਮੇਲ ਮਿਲਾਪ ਜ਼ਿਆਦਾ ਹੋਣ ਕਰਕੇ ਹਰਜਿੰਦਰ ਦਾ, ਤੇ ਜਦੋਂ ਬਖਸ਼ੀਸ਼ ਸਿੰਘ ਹੋਣੀ ਭਗੌੜੇ ਹੋ ਗਏ ਤੇ ਹਰਜਿੰਦਰ ਨੂੰ ਵੀ ਦੋਸਤ ਹੋਣ ਦਾ ਕਰਕੇ ਪੁਲਿਸ ਬਹੁਤ ਤੰਗ ਕਰਦੀ ਸੀ। ਉਹ ਕਦੇ ਸਾਡੇ ਘਰ ਰਹਿੰਦੇ ਹੁੰਦੇ, ਕਦੀ ਕਿਤੇ ਰਹਿਣਾ, ਕਦੀ ਕਿਤੇ। ਤੇ ਜਦੋਂ ਅਟੈਕ ਹੋਣ ਤੋਂ ਬਾਅਦ ਆਰਮੀ ਫੜਨ ਲੱਗੀ ਤੇ ਹਰਜਿੰਦਰ ਸਿੰਘ ਨੂੰ ਦਿੱਲੀ ਭੇਜ ਦਿੱਤਾ ਗਿਆ। ਫਿਰ ਅਸੀਂ ਉੱਥੇ ਤਿੰਨੇ ਇਕੱਠੇ ਹੁੰਦੇ ਆ। ਇਕੱਠੇ ਹੋ ਕੇ ਤੇ ਹਰਜਿੰਦਰ ਸਿੰਘ ਆਂਦਾ ਕਿ ਚਲ, ਬਲਜਿੰਦਰ ਸਿੰਘ ਨੇ ਸਾਰੀ ਵਾਰਤਾ ਦੱਸੀ ਵੀ ਪਾਕਿਸਤਾਨ ਅਸੀਂ ਕਿਸ ਤਰ੍ਹਾਂ ਗਏ। ਤੇ ਫਿਰ ਉਹਨੇ ਕਹਿੰਦੇ ਵੀ ਚਲੋ ਫਿਰ ਆਪਾਂ ਚੱਲਦੇ ਹਾਂ ਦੁਬਾਰਾ। ਉਹ ਮਥਰੇ ਗਏ ਤੇ ਮਥਰਾ ਸਿੰਘ ਨੂੰ ਮਿਲੇ ਉੱਥੇ। ਮਥਰਾ ਸਿੰਘ ਨੂੰ ਮਿਲ ਕੇ ਤੇ ਫਿਰ ਵਾਪਸ ਆਉਂਦੇ ਆ। ਵਾਪਸ ਆਣ ਕੇ ਤੇ ਇਹ ਫਿਰ ਮੈਨੂੰ ਦੱਸਦੇ ਆ ਤੇ ਭੈਣ ਜੀ ਨੂੰ ਕਹਿੰਦੇ ਸਾਡਾ ਕੋਈ ਮਿੱਤਰ ਆਊਗਾ ਤੇ ਉਹਨੂੰ ਆਪਣੇ ਕੋਲ ਰੱਖ ਲਿਓ। ਤੇ ਮੈਨੂੰ ਕਹਿੰਦੇ ਵੀ ਇਸ ਤਰ੍ਹਾਂ ਮਥਰਾ ਸਿੰਘ ਨੇ ਆਉਣਾ, ਉਹਨੂੰ ਇੱਥੇ ਆਪਣੇ ਕੋਲ ਰੱਖ ਲਈ। ਮੈਂ ਉਦੋਂ ਦਿੱਲੀ ਸੀਗਾ। ਤੇ ਜਦੋਂ ਮਥਰਾ ਸਿੰਘ ਆਇਆ, ਮਥਰਾ ਸਿੰਘ ਦੇ ਨਾਲ ਆ ਜਿਹੜੀ ਪਿੱਛੇ ਕੇਸੀ ਸ਼ਰਮੇ ਦੀ ਫੋਟੋ ਆ, ਇਹ ਵੀ ਉਹਨਾਂ ਦੇ ਨਾਲ ਆਇਆ। ਤੇ ਅਸੀਂ ਫਿਰ ਉੱਥੇ ਤਿੰਨੇ ਜਾਣੇ ਆਪਣੇ ਜੀਜਾ ਜੀ ਦੇ ਘਰ ਹੀ ਜ਼ਿਆਦਾ ਰਹੇ। ਫਿਰ ਇਹ ਪਾਕਿਸਤਾਨ ਚਲੇ ਗਏ ਸੀਗੇ ਹਰਜਿੰਦਰ ਸਿੰਘ, ਮਥਰਾ ਆਪਣਾ ਬਲਜਿੰਦਰ ਸਿੰਘ ਰਾਜੂ ਤੇ ਸੁਖਦੇਵ ਸਿੰਘ। ਇਹ ਜਦੋਂ ਜਾਂਦੇ ਆ ਰਾਜਸਥਾਨ ਜਾਂਦੇ ਆ, ਰਾਜਸਥਾਨ ਤੋਂ ਸਾਡਾ ਭਣੇਵਾ ਇੱਕ ਜਾਂਦਾ ਨਾਲ ਪਰਮਜੀਤ ਸਿੰਘ ਕਾਲਾ, ਉਹ ਸੁਖਦੇਵ ਸਿੰਘ ਨੂੰ ਲੈ ਕੇ ਆਉਂਦਾ ਇਹਨਾਂ ਦੇ ਘਰ। ਤੇ ਮਾਮੀ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਖਿਆ ਹੁੰਦਾ ਸੀ ਘਰ। ਇਹ ਸਹਿਜ ਪਾਠ ਕਰਦੇ ਹੁੰਦੇ ਸੀ। ਸਹਿਜ ਪਾਠ ਕਰਕੇ ਤੇ ਇਹਨਾਂ ਨੇ ਮੁੜ ਕੇ ਭੋਗ ਪਾਉਣਾ। ਜਿੱਦਣ ਇਹ ਜਾਂਦੇ ਆ ਉਦਣ ਹੀ ਮਾਮੀ ਜੀ ਨੇ ਫਿਰ ਮਨੇਰੇ ਹੁਕਮਨਾਮਾ ਲਿਆ। ਮੈਨੂੰ ਦੱਸਦੇ ਸੁਖਦੇਵ ਕਹਿੰਦਾ ਵੀ ਬਲਜਿੰਦਰ ਆਂਦਾ ਵੀ ਬਾਰਡਰ ਕਰਨਾ ਪਾਰ ਸੌਖਾ ਇਸ ਤਰ੍ਹਾਂ ਹੋ ਜਾਂਦਾ ਵੀ ਜੇ ਤੇ ਹੋਵੇ ਹਿੰਦੂਆਂ ਦੀ ਉੱਥੇ ਫੌਜ, ਉਹ ਬੀੜੀਆਂ ਪੈਂਦੇ ਆ। ਜਦੋਂ ਬੀੜੀਆਂ ਪੈਂਦੇ ਆ ਤੇ ਉਹਨਾਂ ਦਾ ਚਮਕ ਜੀ ਵੱਜਦੀ ਤੇ ਪਤਾ ਲੱਗ ਜਾਂਦਾ ਉਹ ਪਾਸੇ ਖੜੇ ਆ ਤਾਂ ਆਪਾਂ ਉਧਰ ਦੀ ਲੰਘ ਜਾਂਦੇ ਆ। ਤੇ ਉੱਥੋਂ ਅਰਦਾਸ ਬੇਨਤੀ ਕਰਾਈ, ਮਾਤਾ ਜੀ ਨੇ ਹੁਕਮਨਾਮਾ ਲਿਆ, ਇਹਨਾਂ ਨੇ ਅਰਦਾਸ ਕੀਤੀ। ਅਰਦਾਸ ਕਰਕੇ ਉਹਨਾਂ ਨੂੰ ਤੋਰਿਆ। ਉਹ ਮਨੇਰੇ ਸਵਾਸਤੇ ਹੀ ਬਾਰਡਰ ਪਾਰ ਕਰ ਜਾਂਦੇ ਆ। ਬਾਰਡਰ ਪਾਰ ਕਰਕੇ ਉਧਰ ਚਲੇ ਜਾਂਦੇ ਆ। ਤੇ ਇੱਧਰ ਮਥਰਾ ਸਿੰਘ ਤੇ ਪੈਂਟੇ ਹੋਣੀ, ਕਾਲਾ ਸਾਡਾ ਵੱਡਾ ਭਾਂਜਾ ਤੇ ਆਪਣੇ ਆਪਣਾ ਮਥਰਾ ਸਿੰਘ, ਸਿੰਧੂ, ਅਸੀਂ ਸਾਰੇ ਘਰ ਇੱਥੇ ਰਹਿੰਦੇ ਆ। ਇੱਥੇ ਰਹਿੰਦਿਆਂ ਅਸੀਂ ਇੱਕ ਬੱਸ, ਸਾਨੂੰ ਜੀਜਾ ਜੀ ਸਾਡੇ ਪੰਜਾ ਸਾਹਿਬ 'ਚ ਬੱਸ ਚਲਾਉਂਦੇ ਹੁੰਦੇ ਸੀ, ਸਰਦਾਰ ਸਵਰਨ ਸਿੰਘ ਹੋਣੀ।
ਉਹਨਾਂ ਨੇ ਸਾਨੂੰ ਉਹਨਾਂ ਦੇ ਹੀ ਇੱਕ ਹੈਵੀ ਟਰੈਵਲ ਸੀਗੀ ਉਹ ਬੱਸ ਦਵਾਤੀ ਸਕੂਲ ਦੀ, ਜਿਹਦੇ ਨਾਲ ਸਾਡਾ ਰਹਿਣਾ ਖਾਣਾ ਸੌਖਾ ਹੋ ਜਾਂਦਾ ਵੀ ਅਸੀਂ ਦਿਨੇ ਉਹ ਬੱਚਿਆਂ ਦੀ ਡਿਊਟੀ ਕਰਨੀ ਨਾਲ ਇੱਕ ਦੂਜੇ ਦੇ ਬਹਿ ਕੇ ਤੇ ਸ਼ਾਮਾਂ ਨੂੰ ਘਰ ਚਲ ਜਾਣਾ। ਘਰ ਜਾ ਕੇ ਬੜੀ ਮਸਤੀ ਕਰਨੀ, ਅਸੀਂ ਸਾਰਿਆਂ ਬੱਚੇ ਇੱਕੋ ਜਿਹੇ ਹੁੰਦੇ ਸੀ, ਸਾਰਿਆਂ ਨੇ ਬੜੀ ਮਸਤੀ ਕਰਨੀ। ਤੇ ਫਿਰ ਆਸਤੇ ਆਸਤੇ ਸਾਨੂੰ ਹੋਇਆ ਵੀ ਮਤਲਬ ਹੁਣ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਕਰਨ ਲਈ ਫਿਰ ਹਾਲੀ ਸੋਚਿਆ ਹੀ ਤੇ ਇੱਕ ਦਿਨ ਅਸੀਂ ਬੱਸ 'ਚ ਪ੍ਰਸ਼ਾਦਾ ਛਕਣ ਡਏ, ਮੈਂ ਤੇ ਮਥਰਾ ਸਿੰਘ ਤੇ ਜਿਹੜਾ ਮਾਲਕੀ ਹਾਈਵੇ ਟਰੈਵਲ ਦਾ ਸਰਦਾਰ ਅਰਜਨ ਸਿੰਘ ਉਹ ਆਇਆ। ਬੁੱਧਵਾਰ ਦਾ ਦਿਨ ਹੀ ਰੋਸ਼ਨ ਰੋਡ ਤੇ ਬੱਸ ਲੱਗੀ ਸੀ ਤੇ ਸਾਨੂੰ ਕਹਿੰਦਾ ਵੀ ਮਤਲਬ ਹੁਣ ਤੁਸੀਂ ਅੱਜ 2-2 ਪ੍ਰਸ਼ਾਦੇ ਵੱਧ ਛਕਣੇ ਆ। ਅਸੀਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਅੱਜ ਬੀਬੀ ਗੱਡੀ ਚਾੜਦੀ ਵੀ ਅੱਜ ਬੀਬੀ ਗੱਡੀ ਚਾੜਦੀ ਆ, ਇੰਦਰਾ ਗਾਂਧੀ ਨੂੰ ਸੌਂਪ ਦਿੱਤਾ ਗਿਆ। ਸਾਨੂੰ ਬੜੀ ਖੁਸ਼ੀ ਹੋਈ। ਭੈਣ ਸਾਡੇ ਸਾਨੂੰ ਟਿਫਨ ਦੇ ਕੇ ਤੋਰਦੀ ਹੁੰਦੀ ਸੀ ਪ੍ਰਸ਼ਾਦਿਆਂ ਦਾ, ਅਸੀਂ ਉਹ ਬੰਦ ਕੀਤਾ, ਬੰਦ ਕਰਕੇ ਥੱਲੇ ਉਤਰ ਗਏ। ਥੱਲੇ ਉਤਰਨ ਤੋਂ ਬਾਅਦ ਅਸੀਂ ਜਦੋਂ ਉੱਥੇ ਵੇਖਿਆ ਘੁਸਰ ਮੁਸਰ ਹੋਣ ਲੱਗੀ ਤੇ ਕਹਿੰਦੇ ਕਿ ਮਤਲਬ ਸਿੱਖਾਂ ਨੇ ਇੰਦਰਾ ਗਾਂਧੀ ਮਾਰਤੀ। ਤੇ ਮਥਰਾ ਸਿੰਘ ਆਂਦਾ ਹਾਲੀ ਤੇ ਮਾਰੀ ਆ, ਜੇ ਕਿਤੇ ਸਾਡੇ ਕੋਲ ਫੜੀ ਜਾਂਦੀ ਅਸੀਂ ਪੋਟਾ ਕਰ ਦੇਣੀ। ਹਾਲੀ ਤੇ ਸਿਰਫ ਮਾਰੀ, ਅਸੀਂ ਗੋਲੀਆਂ ਮਾਰੀਆਂ, ਜੇ ਸਾਡੇ ਕੋਲ ਫੜੀ ਜਾਂਦੀ ਤੇ ਅਸੀਂ ਪੋਟਾ ਕਰ ਦੇਣੀ ਸੀ। ਤੇ ਜਿਸ ਉਹ ਫਿਰ ਜਦੋਂ ਬੜੇ ਔਖੇ ਜੇ ਸਾਡੇ ਵੱਲ ਵੇਖਿਆ, ਅਸੀਂ ਫੜੀ ਗੱਡੀ ਤੇ ਭਜਾ ਕੇ ਅਸੀਂ ਲਾਲ ਕਿਲੇ ਚਲੇ ਗਏ। ਲਾਲ ਕਿਲੇ ਗੱਡੀ ਲਾ ਕੇ ਅਸੀਂ ਜੀਟੀ ਰੋਡ ਦੇ ਵਿੱਚ ਆਪਣੇ ਡੀਟੀਸੀ ਬੱਸ ਫੜੀ ਤੇ ਚਲੇ ਗਏ ਗੋਬਿੰਦਪੁਰੀ ਨੂੰ, ਜਿੱਥੇ ਰਹਿੰਦੇ ਹੁੰਦੇ ਸੀ। ਜਦੋਂ ਅਸੀਂ ਰਸਤੇ 'ਚ ਜਾ ਰਹੇ ਸੀ ਤੇ ਉੱਥੇ ਉਹਨਾਂ ਨੇ ਬੱਸ ਘੇਰ ਲਈ। ਸ਼੍ਰੀ ਲੇਡੀਜ਼ ਰਾਮ ਕਾਲਜ ਆ ਆਪਣਾ ਲਾਜਪਤ ਨਗਰ ਪਾਰ ਕਰਕੇ, ਉਹ ਭਈਆਂ ਆਪਣੇ ਜਿਆਦੀ ਜਿਹੜੀ ਕਲੋਨੀਆਂ ਹੈਗੀ ਆ ਇਹਨਾਂ ਦੀ ਹਰਿਆਣੇ ਵਾਲਿਆਂ ਦੀ, ਜਦੋਂ ਉੱਥੇ ਕੋਈ ਚੰਗੇ ਬੰਦੇ ਸੀ ਉਹਨਾਂ ਰੌਲਾ ਪਾਇਆ ਵੀ ਇਹ ਸਿੱਖਾਂ ਨੂੰ ਮਾਰਨਗੇ। ਤੇ ਜਦੋਂ ਉਹਨਾਂ ਸਿੱਖਾਂ ਨੂੰ ਕਿਹਾ ਮਾਰਨਗੇ, ਫਿਰ ਉਹ ਬੱਸ ਵਾਲਾ ਡਰਾਈਵਰ ਚੰਗਾ ਉਹਨੇ ਬੱਸ ਭਜਾ ਲਈ। ਫਿਰ ਅਸੀਂ ਕਾਫੀ ਭੇਤੀ ਹੋ ਸਕੇ ਸੀਗੇ ਦਿੱਲੀ ਦੇ, ਤੇ ਮੈਂ ਤੇ ਮਥਰਾ ਸਿੰਘ ਨੇ ਉਹਨੂੰ ਕਿਹਾ ਵੀ ਇੱਥੇ ਤੂੰ ਬੱਸ ਰੋਕ। ਅਸੀਂ ਉੱਥੋਂ ਪੱਗਾਂ ਆਪਣੀਆਂ ਖੋਲ ਕੇ ਦਸਤਾਰਾਂ ਕੱਸ 'ਚ ਦੇ ਕੇ ਤੇ ਅਸੀਂ ਗੇਟਰ ਕਲਾਸ ਕਲੋਨੀ ਇੱਕ ਵਧੀਆ ਜੀ ਪੋਸਟ ਕਲੋਨੀ ਉਹਦੇ ਵਿੱਚੋਂ ਦੀ ਅਸੀਂ ਗੋਬਿੰਦਪੁਰੀ ਨੂੰ ਚਲੇ ਗਏ। ਤੇ ਜਦੋਂ ਅਸੀਂ ਰਿੰਗ ਰੋਡ ਤੇ ਪਹੁੰਚੇ ਉੱਥੇ ਟੈਕਸੀ ਵਾਲਾ ਮਿਲਿਆ। ਟੈਕਸੀ ਵਾਲਾ ਕਹਿੰਦਾ ਕਿ ਮਤਲਬ ਬੈਠੋ ਫਟਾਫਟ, ਕਹਿੰਦਾ ਮੈਨੂੰ ਘੇਰ ਲਿਆ ਸੀ ਤੇ ਮੈਂ ਉਹਨਾਂ ਦੀ ਟੈਕਸੀ ਇੱਧਰ ਉੱਧਰ ਚੜਾ ਕੇ ਤੇ ਫੇਰ ਭੱਜਿਆ। ਅਸੀਂ ਗੋਬਿੰਦਪੁਰੀ ਚਲ ਗਏ। ਜਦੋਂ ਅਸੀਂ ਗੋਬਿੰਦਪੁਰੀ ਚਲ ਗਏ ਫਿਰ ਮਥਰਾ ਸਿੰਘ ਸਿੰਧੂ ਅਸੀਂ ਸਾਰੇ ਇਕੱਠੇ ਹੋ ਗਏ। ਉੱਥੇ ਇਕੱਠੇ ਹੋ ਕੇ ਤੇ ਫਿਰ ਅਸੀਂ ਜਦੋਂ ਸਵੇਰੇ ਉੱਠਿਆ ਜਿੱਧਰ ਦੇਖੋ ਅੱਗਾਂ ਲੱਗੀਆਂ। ਤੇ ਜਦੋਂ ਸੰਤਾਂ ਦੇ ਟਾਈਮ ਦੇ ਸਿੰਧੂ ਨੇ ਉੱਥੇ ਹਥਿਆਰ ਰੱਖੇ ਹੋਏ ਸੀ, ਉਹਦੇ 'ਚ 2 ਰਿਵਾਲਵਰ ਸੀਗੇ ਤੇ 2 ਕਾਰਬਿਨਾਂ ਸੀਗੀਆਂ 9mm ਦੀਆਂ। ਤੇ ਇਹ ਉਦੋਂ ਸਿੰਧੂ ਹੀ ਜਿਹੜਾ ਕੇਸੀ ਸ਼ਰਮਾ ਇਹ ਮੋਨਾ ਸੀਗਾ, ਇਹਨੂੰ ਅਸੀਂ ਸਕੂਟਰ ਲੈ ਕੇ ਦਿੱਤਾ। ਇਹ ਜਾ ਕੇ ਮੇਰੇ ਖਿਆਲ ਇਹਨੇ ਨੇ ਰੱਖੇ ਸੀ ਹਥਿਆਰ ਤਿਲਕ ਨਗਰ, ਇਹ ਜਾ ਕੇ ਉੱਥੋਂ ਸਾਰੇ ਹਥਿਆਰ ਚੁੱਕ ਲਿਆ। ਸਾਡੇ ਕੋਲ ਫਿਰ 4 ਹਥਿਆਰ ਹੋ ਗਏ ਤੇ 2 ਕਹੀਂ ਨਾ ਆਪਣਾ ਜਸਵਿੰਦਰ ਸਿੰਘ ਜਿਹੜਾ ਰਾਜੂ ਦਾ ਛੋਟਾ ਭਰਾ ਆ, ਇਹਦੇ ਸੁਖਦੇਵ ਇੱਕ ਆ ਗਏ ਸਾਡੇ ਕੋਲ। ਉੱਥੇ ਇਹਨਾਂ ਕੱਟੇ ਜੇ ਲਿਆਂਦੇ ਦੇਸੀ, ਤੇ ਇਹਨੂੰ ਇਹ ਕਹੇ ਵੀ ਮੈਂ ਵੀ ਸੇਵਾ ਕਰਨੀ ਆ ਸਿੱਖ ਕੌਮ ਦੀ ਤੁਹਾਡੇ ਨਾਲ। ਫਿਰ ਮੈਂ ਤੇ ਰਾਜੂ ਨੇ ਇਹਨੂੰ ਟ੍ਰੇਨ ਤੇ ਬਿਠਾ ਕੇ ਨਾ ਦਿੱਲੀੋਂ ਸਟੇਸ਼ਨ ਤੋਂ, ਜਦ ਤੱਕ ਪੂਰੀ ਟ੍ਰੇਨ ਨਹੀਂ ਨਾ ਭੱਜ ਪਈ ਉਹਨੇ ਚਿਰ ਅਸੀਂ ਉੱਥੇ ਖਲੋਤੇ ਰਹੇ ਵੀ ਤੂੰ ਵਾਪਸ ਨਹੀਂ ਆਉਣਾ, ਤੂੰ ਜਾ ਕੇ ਮਾਤਾ ਪਿਤਾ ਦੀ ਸੇਵਾ ਕਰਨੀ। ਹੁਣ ਅਸੀਂ ਤੇ ਕਰ ਹੀ ਰਹੇ ਆ। ਤੇ ਇਹਨੂੰ ਇਸ ਤਰ੍ਹਾਂ ਬਚਾਇਆ ਅਸੀਂ ਵੀ ਇਹਨੂੰ ਭਜਾਤਾ, ਇਹ ਵੀ ਸਾਡੇ ਨਾਲ ਸੇਵਾ ਕਰਨ ਨੂੰ ਉੱਥੇ ਦਿੱਲੀ ਪਹੁੰਚ ਚੁੱਕਿਆ ਸੀਗਾ। ਤੇ ਅਸੀਂ ਕਿਹਾ ਵੀ ਨਹੀਂ। ਫਿਰ ਜਦੋਂ ਅਸੀਂ ਉਹ ਜਿਹੜੀ ਸਾਡੀ ਇੱਕ ਕਲੋਨੀ ਸੀ ਗੋਬਿੰਦਪੁਰੀ, ਜਿਹਨੂੰ 4 ਸਵੇਰਿਓਂ ਘੇਰ ਲਿਆ ਗਿਆ ਤੇ ਮਥਰਾ ਸਿੰਘ ਨੂੰ ਘਰ ਛੱਡ ਦਿੱਤਾ ਗਿਆ ਵੀ ਤੂੰ ਘਰ ਦੀ ਰਖਵਾਲੀ ਕਰਨੀ ਆ, ਕਿਉਂਕਿ ਸਾਡੀਆਂ ਭਣੇਵੀਆਂ ਜਵਾਨ ਸੀਗੀਆਂ ਉੱਥੇ, ਵੀ ਤੂੰ ਘਰ ਦੀ ਰਖਵਾਲੀ ਕਰਨੀ, ਅਸੀਂ ਬਾਹਰ ਕਰਾਂਗੇ। ਅਸੀਂ 4 ਸਵੇਰੇ ਦਿੱਲੀ ਦੀ ਕਲੋਨੀ ਘੇਰ ਕੇ ਕਿਸੇ ਨੂੰ ਲਾਗੇ ਨਹੀਂ ਲੱਗਣ ਦਿੱਤਾ। ਜਿੰਨੀ ਕੀ ਸੰਗਤ ਸੀ ਸਾਰੇ ਪੰਜਾਬੀਆਂ ਨੂੰ ਬਾਹਰ ਲੈ ਗਏ। 2-3 ਵਾਰ ਸਾਡੀ ਝੜਪ ਹੋਈ, ਜਿਹੜੇ ਭਈਏ ਆਉਂਦੇ ਸੀ ਭਜਾ ਤੇ ਅਸੀਂ ਮਾਰ ਕੇ, ਤੇ ਫੇਰ ਹਾਰ ਕੇ ਰਾਤ ਨੂੰ ਅਸੀਂ ਤੇ ਝੋਪੜੀਆਂ ਨੂੰ ਅੱਗ ਲਾਤੀ। ਸਭ ਝੋਪੜੀ ਵਾਲੇ ਸਭ ਭੱਜ ਗਏ ਉੱਥੋਂ ਮੁੜ ਕੇ। ਤੇ ਇਸ ਤਰ੍ਹਾਂ ਉਸ ਕਲੋਨੀ ਦਾ ਅਸੀਂ ਬਚਾਅ ਕੀਤਾ ਸੀ। ਤੇ ਜੇ ਤੇ ਤੁਸੀਂ ਹੋਰ ਸੁਣਨਾ ਚਾਹੁੰਦੇ ਤੇ ਬੜਾ ਲੰਮਾ ਮੇਰੇ ਕੋਲ ਇਤਿਹਾਸ ਆ, ਪਰ ਹੋਰ ਬੁਲਾਰੇ ਕਾਫੀ ਆ। ਥੋੜੀ ਮੇਰੇ ਕੋਲ ਸੁਣਿਆ ਕਰੋ ਹਰ ਵਰਸੀ, ਤੇ ਮੈਂ ਇਹਦੋਂ ਗਾਂ ਫਿਰ ਅਗਲੀ ਵਰਸੀ ਤੇ ਤੁਹਾਨੂੰ ਸੁਣਾਉਣੀ ਸ਼ੁਰੂ ਕਰੂੰਗਾ ਵੀ ਕਿਸ ਤਰ੍ਹਾਂ ਵਾਪਸ ਆਏ ਪਾਕਿਸਤਾਨ ਤੋਂ, ਕੀ ਉਹ ਲੈ ਕੇ ਆਏ, ਕੀ ਉਹਨਾਂ ਨੇ ਉੱਥੇ ਰਹੇ, ਕਿਸ ਤਰ੍ਹਾਂ ਰਹੇ, ਤੇ
ਕੀ ਉਹਨਾਂ ਨੇ ਦਿੱਤਾ ਸਾਡੇ ਨਾਲ, ਕੀ ਕੀਤਾ ਉਹਨਾਂ ਨੇ? ਸਿਰਫ 1,000 ਰੁਪਇਆ 10 ਦਾ ਨੋਟ ਉਹਨਾਂ ਦੇ ਕੇ ਵੀਰਾਂ ਨੂੰ ਬਾਰਡਰ ਟਪਾਤਾ ਸੀ। ਇੱਕ ਵੀ ਹਥਿਆਰ ਨਹੀਂ ਸੀ ਦਿੱਤਾ, ਇੱਕ ਵੀ ਪੈਸਾ ਨਹੀਂ ਦਿੱਤਾ, ਔਰ ਸਿਰਫ 1,000 ਰੁਪਏ ਆਪਣੇ ਅੱਡੇ ਤੇ ਪਹੁੰਚ ਸਕਣ। ਇੰਨੀਆਂ ਕੁ ਬੇਨਤੀਆਂ ਮਨਜ਼ੂਰ ਕਰਿਓ। ਅਗਲੀ ਵਾਰ ਇਸ ਤੋਂ ਅੱਗੇ ਮੈਂ ਸੁਣਾਉਂਗਾ ਤੁਹਾਨੂੰ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਨਿਰਮਲ ਸਿੰਘ ਜੀ ਨਿੰਮਾ, ਜਿਹੜੇ ਸਾਥੀ ਰਹੇ ਨੇ ਭਾਈ ਬਰਜਿੰਦਰ ਸਿੰਘ ਰਾਜੂ। ਸਾਧ ਸੰਗਤ ਜੀ, ਜਿਹੜੇ ਨਾਲ ਇਹਨਾਂ ਯੋਧਿਆਂ ਦੇ ਰਹੇ ਨੇ ਉਹ ਵੀ ਯੋਧੇ ਹੀ ਨੇ। ਜਿਵੇਂ ਉਹ ਦੱਸ ਰਹੇ ਸੀ ਵੀ ਇਹ ਸੰਘਰਸ਼ ਦਾ ਇਤਿਹਾਸ ਜਿਹੜਾ ਹੈ ਇਹ ਖਤਮ ਨਹੀਂ ਹੋਣਾ। ਮੈਂ ਬੇਨਤੀ ਕਰਾਂ ਇਹਨਾਂ ਨੂੰ ਕਿ ਛੋਟੇ ਛੋਟੇ ਕਲਿੱਪ ਬਣਾ ਕੇ, ਅੱਜ ਕੱਲ ਮੀਡੀਆ ਦਾ ਬਹੁਤ ਸਮਾਂ ਹੈ, ਛੋਟੇ ਛੋਟੇ ਕਲਿੱਪ ਬਣਾ ਕੇ ਇਹ ਜਿਹੜੀ ਪੂਰੀ ਦਾਸਤਾਨ ਹੈ ਇਹਨੂੰ ਮੀਡੀਆ ਦੇ ਵਿੱਚ ਜਿਹੜਾ ਹੈ ਉਹ ਲਿਆਂਦਾ ਜਾਵੇ, YouTube ਤੇ ਪਾ ਦਿੱਤਾ ਜਾਵੇ, ਤਾਂ ਕਿ ਸਾਰੇ ਹੀ ਜਿਹੜੇ ਹੈ ਉਹ ਸੰਘਰਸ਼ੀ ਯੋਧਿਆਂ ਦੇ ਕਾਰਨਾਮਿਆਂ ਤੋਂ ਸਾਧ ਸੰਗਤ ਜੀ ਜਾਣੂ ਹੋ ਸਕਣ। ਅਸੀਂ ਆਪਣਾ ਸੋਨਾ ਮਿੱਟੀ ਦੇ ਭਾਰ ਲਾ ਲਿਆ, ਅਸੀਂ ਦੱਸ ਹੀ ਨਹੀਂ ਸਕੇ, ਇਹ ਸਾਡੀ ਕਮਜ਼ੋਰੀ ਹੈ। ਜਿਨ੍ਹਾਂ ਕੋਲ ਕੁਝ ਵੀ ਨਹੀਂ ਸੀ ਉਹਨਾਂ ਅੱਧਾ ਹਿੰਦੁਸਤਾਨ ਈਸਾਈ ਬਣਾ ਲਿਆ, ਪਰ ਅਸੀਂ ਆਪਣਾ ਸੋਨਾ ਮਿੱਟੀ ਵਿੱਚ ਰਲਾ ਲਿਆ, ਇੱਕ ਦੂਜੇ ਤੇ ਉਂਝਾ ਲਾਉਂਦਿਆਂ, ਇੱਕ ਦੂਜੇ ਨੂੰ ਮਾੜਾ ਕਹਿੰਦਿਆਂ, ਇੱਕ ਦੂਜੇ ਦੀਆਂ ਲੱਤਾਂ ਖਿੱਚਦਿਆਂ। ਸਾਨੂੰ ਇਹਦੇ ਤੋਂ ਟਾਈਮ ਨਹੀਂ। ਬਹਾਦਰਾਂ ਦੇ ਕਾਰਨਾਮੇ ਆਪਣੇ ਬੱਚਿਆਂ ਨੂੰ, ਆਪਣੇ ਸਾਧ ਸੰਗਤ ਜੀ ਪਰਿਵਾਰਾਂ ਤੱਕ ਅਸੀਂ ਦੱਸ ਨਹੀਂ ਸਕੇ। ਇਹ ਕਮਜ਼ੋਰੀਆਂ ਕੁਝ ਸਾਡੀਆਂ ਨੇ। ਸੋ ਮੈਂ ਹੁਣ ਬੇਨਤੀ ਕਰਾਂ ਭਾਈ ਰਣਜੀਤ ਸਿੰਘ ਜੀ ਨੂੰ ਕਿ ਉਹ ਆਪ ਜੀ ਦੇ ਨਾਲ ਹਾਜ਼ਰੀ ਮਾਤਰ ਸਾਧ ਸੰਗਤ ਜੀ ਵਿਚਾਰਾਂ ਦੀ ਸਾਂਝ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਜਦੋਂ ਆ ਸਿੱਖੀ ਦੇ ਪਰਵਾਨਿਆਂ ਨੂੰ ਅੱਤਵਾਦੀ ਦਾ ਖਿਤਾਬ ਮਿਲੇ, ਹੱਕ ਮੰਗੀਏ ਸਿੱਖ ਕੌਮ ਦੇ, ਪਰ ਸੈਂਟਰ ਤੋਂ ਨਾ ਕੋਈ ਜਵਾਬ ਮਿਲੇ। ਜਦੋਂ ਵਾਅਦੇ ਲਾਰੇ ਬਣ ਜਾਂਦੇ ਫਿਰ ਬਹੁਤਾ ਨਹੀਂ ਅਜ਼ਮਾਈ ਦਾ, ਫਿਰ ਬਚਨ ਮੰਨ ਕੇ ਸੰਤ ਭਿੰਡਰਾਂ ਵਾਲਿਆਂ ਦਾ AK-47 ਨੂੰ ਹੱਥ ਪਾਈਦਾ। ਅੱਜ ਅਸੀਂ ਇੱਥੇ ਉਹਨਾਂ ਸੂਰਮਿਆਂ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ, ਜਿਨ੍ਹਾਂ ਨੇ ਕੌਮ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਬਚਨ ਮੰਨ ਕੇ AK-47 ਨੂੰ ਹੱਥ ਪਾਇਆ, ਸ਼ਸਤਰਾਂ ਨੂੰ ਹੱਥ ਪਾਇਆ, ਹਥਿਆਰਾਂ ਨੂੰ ਹੱਥ ਪਾਇਆ, ਤੇ ਸਿੱਖ ਕੌਮ ਦੀ ਡਿੱਗੀ ਪੱਗ ਨੂੰ ਮੁੜ ਸਿੱਖ ਕੌਮ ਦੇ ਸਿਰ ਦੇ ਉੱਤੇ ਸਜਾਇਆ। ਸੋ ਸ਼ਹੀਦ ਭਾਈ ਬਲਜਿੰਦਰ ਸਿੰਘ ਜੀ ਰਾਜੂ, ਸ਼ਹੀਦ ਭਾਈ ਹਰਜਿੰਦਰ ਸਿੰਘ ਜੀ ਜਿੰਦਾ ਅਤੇ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਸੁੱਖਾ, ਜਿਨ੍ਹਾਂ ਨੇ ਜੂਨ 1984 ਦੇ ਘੱਲੂ ਘਾਰੇ ਤੋਂ ਬਾਅਦ ਦੁਸ਼ਟਾਂ ਨੂੰ ਸਜ਼ਾਵਾਂ ਦਿੱਤੀਆਂ ਅਤੇ ਗੁਰੂਆਂ, ਸੂਰਬੀਰਾਂ ਤੇ ਸ਼ਹੀਦਾਂ ਦੀ ਇਸ ਧਰਤੀ ਦੇ ਉੱਤੇ ਖਾਲਸਾਈ ਜਾਹੋ ਜਲਾਲ ਦਾ ਜਿਹੜਾ ਪ੍ਰਗਟਾਵਾ ਆ ਉਹ ਕੀਤਾ। ਤੁਸੀਂ ਦੇਖੋ ਕਿ ਜੰਗ ਲੜਨ ਦੇ ਲਈ ਮੈਦਾਨੀ ਇਲਾਕਾ ਆਏ ਪੰਜਾਬ ਦਾ, ਪਰ ਜੰਗ ਲੜਨ ਦੇ ਲਈ ਪਹਾੜੀ ਇਲਾਕਾ ਹੋਣਾ ਚਾਹੀਦਾ ਆ, ਜੰਗਲੀ ਇਲਾਕਾ ਹੋਣਾ ਚਾਹੀਦਾ ਆ। ਪਰ ਪਹਾੜੀ ਇਲਾਕੇ ਦੇ ਵਿੱਚ ਵੀ 1 ਸਾਲ 2 ਸਾਲ ਨਹੀਂ, ਬਲਕਿ ਤਕਰੀਬਨ 10 ਸਾਲ ਤੋਂ ਵੀ ਵੱਧ ਇਹਨਾਂ ਸਿੰਘਾਂ ਸੂਰਮਿਆਂ ਨੇ ਹਥਿਆਰਬੰਦ ਲੜਾਈ ਲੜੀ। ਇਹ ਕੋਈ ਆਮ ਦੀ ਗੱਲ ਨਹੀਂ, ਕੋਈ ਛੋਟੀ ਗੱਲ ਨਹੀਂ, ਇਹ ਬੜੀ ਵੱਡੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸੀ ਕਿ ਮੈਦਾਨੀ ਧਰਤੀ ਦੇ ਉੱਤੇ ਵੀ, ਮੈਦਾਨੀ ਇਲਾਕੇ ਦੇ ਵਿੱਚ ਵੀ 10 ਸਾਲ ਹਿੰਦੁਸਤਾਨ ਦੀ ਹਕੂਮਤ ਨੂੰ ਇਹਨਾਂ ਸਿੰਘਾਂ ਸੂਰਮਿਆਂ ਨੇ ਵਕਤ ਪਾਈ ਰੱਖਿਆ। ਇਹ ਸਤਿਕਾਰਯੋਗ ਮਾਤਾ ਸੁਰਜੀਤ ਕੌਰ ਦੀਆਂ ਇਹਨਾਂ ਸਿੰਘਾਂ ਸੂਰਮਿਆਂ ਨੂੰ ਅਸੀਸਾਂ ਸਨ, ਪਿਆਰ ਸਨ, ਜਿਨ੍ਹਾਂ ਸਦਕਾ ਇਹਨਾਂ ਸਿੰਘਾਂ ਸੂਰਮਿਆਂ ਨੇ ਮਹਾਨ ਜਿਹੜਾ ਇਤਿਹਾਸ ਹੈ ਉਹ ਰਚਿਆ। ਇਹਨਾਂ ਨੂੰ ਜਿਹੜੀ ਸ਼ਕਤੀ ਮਿਲੀ ਸੀ ਉਹ ਗੁਰਬਾਣੀ ਦੇ ਵਿੱਚੋਂ, ਖੰਡੇ ਬਾਟੇ ਦੇ ਵਿੱਚੋਂ, ਅੰਮ੍ਰਿਤ ਦੇ ਵਿੱਚੋਂ, ਇਤਿਹਾਸ ਤੋਂ ਪ੍ਰਾਪਤ ਹੋਈ ਸੀ। ਤੇ ਇਹਨਾਂ ਸ਼ਹੀਦਾਂ ਨੂੰ ਇਹ ਸੱਚੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਕਲਗੀਧਰ ਦੇ ਪੁੱਤਰੋ ਧੀਓ ਅੰਮ੍ਰਿਤਧਾਰੀ ਹੋ ਕੇ ਜੀਓ। ਤੇ ਨਾਲ ਹੀ ਜੋ
ਜਿਹੜੇ ਨਿਸ਼ਾਨੇ ਦੇ ਵਾਸਤੇ ਇਹਨਾਂ ਸਿੰਘਾਂ ਸੂਰਮਿਆਂ ਨੇ ਆਪਣਾ ਖੂਨ ਡੋਲਿਆ, ਸ਼ਹਾਦਤਾਂ ਦਿੱਤੀਆਂ, ਉਸ ਨਿਸ਼ਾਨੇ ਦੀ ਪੂਰਤੀ ਦੇ ਵਾਸਤੇ, ਖਾਲਿਸਤਾਨ ਦੀ ਆਜ਼ਾਦੀ ਦੇ ਵਾਸਤੇ ਆਪਾਂ ਸਾਰੇ ਸੰਘਰਸ਼ੀਲ ਹੋਈਏ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। बहुत बहुत धन्यवाद ਗਿਆਨੀ ਰਣਜੀਤ ਸਿੰਘ ਜੀ, ਦਮਦਮੀ ਟਕਸਾਲ, ਜਿਨ੍ਹਾਂ ਨੇ ਸਮੇਂ ਦੇ ਵਿੱਚ ਰਹਿੰਦਿਆਂ ਹੋਇਆਂ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ। ਸਾਡੇ ਕੋਲ ਇੱਕ ਬੁਲਾਰੇ ਨੇ ਪ੍ਰੋਫੈਸਰ ਬਲਜਿੰਦਰ ਸਿੰਘ ਜੀ। ਉਹਨਾਂ ਤੋਂ ਪਹਿਲਾਂ ਮੈਂ ਕਵੀਸ਼ਰ ਜਥਾ ਭਾਈ ਜਗਤਾਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂਗੀ ਕਿ ਉਹ ਆਪ ਜੀ ਦੇ ਨਾਲ ਕਵੀਸ਼ਰੀ ਵਾਰਾਂ ਦੀ ਸਾਂਝ ਪਾਉਣਗੇ, ਕਿਉਂਕਿ ਜਥੇ ਸਾਡੇ ਕੋਲ ਹੋਰ ਵੀ ਨੇ। ਇੱਕ ਇੱਕ ਕਵਿਤਾ ਜਿਹੜੀ ਹੈ ਉਹਦੀ ਹਾਜ਼ਰੀ ਜਿਹੜੀ ਉਹ ਲਗਾਈ ਜਾਵੇਗੀ। ਸੋ ਸਮੇਂ ਦੇ ਵਿੱਚ ਹੀ ਰਹਿ ਕੇ ਸਮੇਂ ਦੇ ਨਾਲ ਸਮਾਪਤੀ ਵੀ ਕਰਨੀ ਹੈ। ਆਓ ਬੇਨਤੀ ਕਰਾਂ ਭਾਈ ਜਗਤਾਰ ਸਿੰਘ ਜੀ, ਕਵੀਸ਼ਰੀ ਜਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। वाहिगुरु वाहिगुरु। जज्बा शहादतां दा रखदा नहीं हर बंदा, वीरले मरद ही मैदान विच आउंदे ने, मरन कबूल जिन्ना हो जिंदगी च पहला कीता, रुतबा शहीदां वाला सूर में ओ पाउंदे ने। हो कौम दी अणख दे लई हस हस मर जाना, डर देना किसे तो ना किसे नू डराउंदे ने। हो जग्गा जट आखे सुखे जिंदे तेरा जूवांग, ना इतिहास विच अपना लिखोंदे ने। हो ना इतिहास विच अपना लिखोंदे ने। सानू जख्मे 84 ने ओह दिते, शेख छाननी वारा साडे हो गए। मिलिया कोई ना मिले उते लाउण वाला, रोने अपने सारे हीरो गए ने। महीना जून दा कदे भी भुलदा नहीं, प्यारे जान तो सिख जेड़े खो गए ने। दर्द वंद जो दिल कुरला पैसी, नीर नैना दे विच बोते जो गए ने। ओ तो होए वैरी सब अपने सी, बावा खड़ियां लाइना च खलो गए ने। उच्ची उच्ची जो नारे ओते मार दे सी, गुदारा हार पियो पर हो गए ने। बदला लेना दरबार दा सोच देने, सोच देने, सोच देने। बदला लेना दरबार दा सोच देने, मत्था टेक आए उस था तो दो गए ने। बाज गुरु दा गेड़ियां मारदा सी, विचों काश दे इशारे फिर हो गए ने। दिन चढ़िया 31 अक्तूबर दा सी, दारा मूर जो दे आण हो गए ने। नहीं अज तो बास सलूट करना, रमजा समझ के सामे जदों हो गए ने। हो ताड़ ताड़ दी फेरी आवाज आई, वेखण वालियां
बेर टीसी दा तोड़िया दो सिक्का पहला दागे सूर में तो गए ने पाई शहीदी बेअंत सिंह उस ताते फांसी चुम के मौत काल दो गए ने जब लिया ठिकाना ना जोतिया ने छड़िया सुगा ने पिछे हाथे तो पने हो मेरी बेटी दिए मुने विचे आई मेरी बेटी आई मुने विचे आई सुखा जिंदा योने पीछे लोग ओना जाने मौत दी गड्डी बदला ले लिया टके तो तेरे जेल जाते ਤਾਕਤ ਵਿੱਚ ਗੁਰਬਾਣੀ ਦੇ ਬਹੁਤ ਵੱਡੀ ਜੇਕਰ ਇਸ ਦਾ ਸਾਨੂੰ ਕਿਆਸ ਹੋਵੇ ਜਿਹੜਾ ਕੰਮ ਕਰੀਏ ਇਹਦਾ ਨਾਮ ਹੋਵੇ ਰਿੱਧਰ ਵੰਡ ਆਪ ਸਿੰਘ ਸੰਗਤਾਂ ਦੀ ਸੇਵਾ ਚ ਕਵਿਤਾ ਕਹਿਣੀ ਆ। ਕਵਿਤਾ ਉਹ ਕਹਿਣੀ ਆ ਗੁਰੂ ਸਵਾਰਿਓ ਕਿ ਸਮੇਂ ਨੇ ਇਤਿਹਾਸ ਨੇ ਆਪਣੇ ਆਪ ਨੂੰ ਦੁਹਰਾਇਆ ਹੈ ਤੇ ਅੱਜ ਸਮੇਂ ਦੀਆਂ ਪਾਬੰਦੀਆਂ ਵਿੱਚ ਰਹਿ ਕੇ ਗੱਲ ਕਰਨੀ ਜਿਹੜੀ ਇਉਂ ਕਹਿ ਲੋ ਗਾਗਰ ਸਾਗਰ ਪਾਉਣ ਵਾਲੀ ਗੱਲ ਹੈ। ਜਦੋਂ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦਾ ਸਮਾਂ ਵੇਖਦੇ ਆ ਕਿ ਕਿੰਨਾ ਸਮਾਂ ਉਹਨਾਂ ਨੂੰ ਜਿਹੜਾ ਇੱਥੇ 6 ਸਾਲ ਲਗਭਗ ਜੋ ਖਾਲਸਾ ਰਾਜ ਉਹਨਾਂ ਨੇ ਸਥਾਪਿਤ ਕੀਤਾ, ਸਮਾਂ ਆਇਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ, ਉਹਨਾਂ ਨੂੰ ਵੀ ਲਗਭਗ ਇੰਨਾ ਕੀ ਸਮਾਂ ਮਿਲਿਆ ਹੈ। ਤੇ ਗੁਰੂ ਸਵਾਰਿਓ ਯਾਦ ਰੱਖੋ ਜੋ ਉਹਨਾਂ ਵੱਲੋਂ ਤੋਰੇ ਹੋਏ ਸੰਘਰਸ਼ ਨੂੰ ਇਸ ਮੰਜ਼ਿਲ ਨੂੰ ਅੱਗੇ ਤੋਰਨ ਵਾਸਤੇ ਜੋ ਵਰਤਮਾਨ ਦੇ ਵਿੱਚ ਹੋਇਆ ਸੀ ਤੇ ਗੁਰੂ ਸਵਾਰਿਓ ਜੋ ਆਉਣ ਵਾਲੇ ਭਵਿੱਖ ਵਿੱਚ ਹੋਵੇਗਾ, ਇਹ ਫੇਰ ਜਿਹੜਾ ਸ਼ਹੀਦਾਂ ਨੇ ਸੁਪਨਾ ਲਿਆ ਸੀ ਉਹ ਪੂਰਾ ਹੋਵੇਗਾ। ਜੋ ਮਰਦੇ ਮੁਜਾਹਦ ਬਾਬਾ ਕੌਮ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਕਿਹਾ ਸੀ, ਉਹਦੀ ਬਾਬਤ ਚੰਦ ਲੈਣਾ ਸਰਕਾਰੇ ਖਾਲਸਾ ਕਈਸ਼ਤ ਜੱਤਾ ਇਉਂ ਕਹਿ ਰਿਹਾ। ਪਿਆਰ ਨਾਲ ਸੁਣੋ। ਵਾਹਿਗੁਰੂ। जग मरदी गम्मड़े जौंदे ने सुती होई जो जमीर नू जगाउंदे ने
ਅਣਖ ਨਾਲ ਜੀਣਾ ਕਿਵੇਂ ਉਹ ਸਿਖਾਉਂਦੇ ਨੇ ਜਿੰਨਾ ਗੀਤ ਹੈ ਆਜ਼ਾਦੀ ਵਾਲਾ ਗਾਉਣਾ ਖਾਲਸਾ ਵੇਲਾ ਪਿੰਡਰਾਂ ਵਾਲੇ ਦਾ ਫਿਰ ਆਉਣਾ ਖਾਲਸਾ ਉਹ ਪੰਥ ਖਾਲਸਾ ਜੋ ਗੁਰਾਂ ਨੇ ਸਜਾਇਆ ਏ ਗੁਰੂ ਗ੍ਰੰਥ ਸਾਹਿਬ ਜੀ ਦੇ ਲਾੜ ਲਾਇਆ ਏ ਜਿਹੜਾ ਸਾਰਿਆਂ ਦਾ ਸਾਂਝਾ ਫਰਮਾਇਆ ਏ ਸੀਸੇ ਉਹਦੇ ਅੱਗੇ ਸਦਾ ਹੀ ਝੁਕਾਉਣਾ ਸੰਗ ਤੇ ਵੇਲਾ ਤੀਰ ਵਾਲੇ ਬਾਬੇ ਦਾ ਹੈ ਆਉਣਾ ਸੰਗ ਤੇ ਗੋਰਾ ਤੋਰਿਆ ਸੀ ਬੰਦਾ ਸਿੰਘ ਬਹਾਦਰ ਮਾਰ ਦਿੱਤੇ ਸਰਹੰਦ ਵਿੱਚ ਜਾਬਰ ਜਿਹੜੇ ਕਰਦੇ ਸੀ ਲੋਕਾਂ ਦਾ ਨਿਰਾਦਰ ਬਾਕੀ ਰਹਿੰਦਿਆਂ ਨੂੰ ਸਬਕ ਸਿਖਾਉਣਾ ਖਾਲਸਾ ਵੇਲਾ ਪਿੰਡਰਾਂ ਵਾਲੇ ਦਾ ਫਿਰ ਆਉਣਾ ਖਾਲਸਾ ਉਹ ਫੇਰੇ ਆੜੇ ਰਣਜੀਤ ਚੰਡੇ ਗੁੱਜੇ ਸੀ ਆ ਕੇ ਚੂਕਦੇ ਪਠਾਣੇ ਉਹਨੂੰ ਵੱਡੇ ਸੀ ਵਿੱਚ ਦੁਨੀਆ ਨਿਸ਼ਾਨ ਜਿਹੜੇ ਛੱਡੇ ਸੀ ਰਾਜ ਖਾਲਸੇ ਦਾ ਜੱਗ ਤੇ ਚਲਾਉਣਾ ਸੰਗ ਤੇ ਵੇਲਾ ਤੀਰ ਵਾਲੇ ਬਾਬੇ ਦਾ ਹੈ ਆਉਣਾ ਸੰਗ ਤੇ ਜਦੋਂ ਫੌਜਾਂ ਹਰ ਮੰਦਿਰ ਤੇ ਚਾੜੀਆਂ ਪੈਰਾਂ ਵਿੱਚ ਸਿੰਘਾਂ ਉੱਤੇ ਸੀਲ ਤਾੜੀਆਂ ਕਈ ਕਰਗੇ ਗਦਾਰ ਗੱਲਾਂ ਮਾੜੀਆਂ ਹੁਣ ਇਸ ਤੱਤ ਉਹਨਾਂ ਨੂੰ ਪਹੁੰਚਾਉਣਾ ਖਾਲਸਾ ਵੇਲਾ ਪਿੰਡਰਾਂ ਵਾਲੇ ਦਾ ਫਿਰ ਆਉਣਾ ਖਾਲਸਾ ਹੋ ਕਈ ਖਾੜ ਕੋ ਸ਼ਹੀਦੀ ਸਿੰਘ ਪਾ ਗਏ ਨਾ ਆਪਣਾ ਇਤਿਹਾਸ ਚ ਲਿਖਾ ਗਏ ਮਨੋ ਚਾਲ ਤੇ ਜਟਾਣੀ ਜਹੇ ਛਾ ਗਏ ਕਈਆਂ ਬਣ ਕੇ ਤੂਫਾਨ ਫੇਰ ਆਉਣਾ ਸੰਗ ਤੇ ਵੇਲਾ ਤੀਰ ਵਾਲੇ ਬਾਬੇ ਦਾ ਹੈ ਆਉਣਾ ਸੰਗ ਤੇ ਹੋ ਵੀਰਾ ਅੰਮ੍ਰਿਤਪਾਲ ਨੇ ਚਲਾਈਆਂ ਜੇ ਪਰ ਵੈਰੀਆਂ ਨੂੰ ਰਾਸ ਨਹੀਂ ਆਈਆਂ ਜੇ ਪੰਥ ਦੋਖੀਆਂ ਨੂੰ ਪਾਜੜਾਂ ਵੀ ਪਾਈਆਂ ਜੇ ਪੋਲ ਖੰਡੇ ਤਾਰੇ ਉਹਨਾਂ ਹੈ ਸ਼ਿਕਾਉਣਾ ਖਾਲਸਾ ਵੇਲਾ ਪਿੰਡਰਾਂ ਵਾਲੇ ਦਾ ਫਿਰ ਆਉਣਾ ਖਾਲਸਾ ਸਰਕਾਰ ਖਾਲਸਾ ਦਾ ਸ਼ਮਾ ਛੇਤੀ ਆਵੇਗਾ ਸੁਖ ਸਾਰਿਆਂ ਦੀ ਝੋਲੀ ਵਿੱਚ ਪਾਵੇਗਾ ਜੱਗਾ ਜੱਟ ਜੋ ਹਲੇ ਰਾਜ ਗਾਵੇਗਾ ਪ੍ਰੀਤ ਪੈਣਾ ਹਾਲ ਸਮੇਂ ਦਾ ਸੁਣਾਉਣਾ ਸੰਗ ਤੇ ਵੇਲਾ ਤੀਰ ਵਾਲੇ ਬਾਬੇ ਦਾ ਹੈ ਆਉਣਾ ਸੰਗ ਤੇ जिंदगी जिंदा दिली का नाम है मुर्दा दिल क्या खाक दिया करते हैं इत्थे जिन्ने बैठे सब जिंदा दिल ने गुरु पातशाह दी बख्शिश है एक दो एक चढ़ंदियां कौन जाने मेरा नाम जियो शहीदां दे परिवार बैठे ने मैं कोट कोट नमस्कार करता समा नहीं मैं इस तो घेरे नहीं जाना तुहाडे नगर दे वीर अमरजीत सिंह जी कवीशर जिहड़े दासना भी कुछ समा सेवा करते रहे ने उन्हां वालों बहुत सारा मान आया गुरु संगत वालों सारे परिवार वालों बहुत सारा मान आया सतगुर कृपा करन फिर कदे समा मिलिया जिवें किताब ते जी गल चल रही है ये दास ने कल ही अजे कविता लिखियां सी अज सवेरे लिखा के ते इन्हां बच्चियां नूं पढ़ा के तुहाडी सेवा विच हाज़र होया बोलदे चलदे अखर बात घट हो जांदा है गुरु की संगत बख्शण योग है फिर समा मिलिया ते आप से संगतां जरूर दर्शन करांगे धन्नवाद बीबा कुलवीर कौर जी ढाडी जिहड़े दासां दे नाल भी समय समय ते हाजियां भरदे इन्हां ने हुक्म कीता सी इस करके आप संगतां दे दर्शन नसीब होए ने सो धन्नवाद गुरु की संगत दा गुरु साहिब जी दा होइयां भुलां चुकां दी खिमा सरकारे खालसा मजीठे वाले जथे नूं बुलाओ फतेह गज वज के आखो जी वाहिगुरू जी का खालसा वाहिगुरू जी की फतेह बहुत बहुत धन्नवाद इस सन कविश्री जथा भाई जगतार सिंह जी मजीठे वाला बड़े ही प्यार दे नाल आप संगतां दे नाल साध संगत जी बच्चियां ने कविता जिहड़ी है वो सांझी कीती है मैं बेनती करा प्रोफैसर बलजिंदर सिंह जी नूं वो आप जी दे नाल हाजरी मत साध संगत जीओ सांझ पाउणगे उस तो बाद एक कविता भाई अमरजीत सिंह आप जी दे नाल सांझ पाउणगे आओ सरवण करते हैं प्रोफैसर बलजिंदर सिंह जी वाहिगुरू जी का खालसा वाहिगुरू जी की फतेह धन धन साहिब श्री गुरु ग्रंथ साहिब जी महाराज जी दी पावन गोद विच शुभायमान गुरु प्यारी साध संगत जीओ आओ सब तो पहला फतेह की सांझ करिए वाहिगुरू जी का खालसा वाहिगुरू जी की फतेह। शहीदी सानू ये परंपरा
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਪੰਥ ਦੀ ਝੋਲੀ ਵਿੱਚ ਪਾਈ ਸੀ। ਔਰ ਉਸ ਤੋਂ ਲਗਾਤਾਰ ਨਿਰੰਤਰ ਜਦ ਤੱਕ ਇਹ ਸੰਸਾਰ ਰਹੇਗਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਸ਼ਹੀਦੀ ਪਰੰਪਰਾ ਜ਼ੁਲਮ ਦੇ ਖਿਲਾਫ, ਅਨਿਆਏ ਦੇ ਖਿਲਾਫ ਜੰਗ ਲੜਦੇ ਹੋਏ ਸ਼ਾਂਤਮਈ ਤਰੀਕੇ ਨਾਲ, ਵੱਖ-ਵੱਖ ਢੰਗਾਂ ਦੇ ਨਾਲ ਇਹ ਸ਼ਹੀਦੀ ਪਰੰਪਰਾ ਚੱਲਦੀ ਰਹੀ। ਅਸੀਂ ਇੰਨੇ ਭਾਗਾਂ ਵਾਲੇ ਹਾਂ ਸ਼ਹੀਦੀਆਂ ਸਾਡੇ ਧਰਮ ਦੇ ਵਿੱਚ, ਜੇ ਗੁਰੂ ਅਰਜਨ ਦੇਵ ਮਹਾਰਾਜ ਦੀ ਗੱਲ ਕਰੀਏ, ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੀ ਗੱਲ ਕਰੀਏ, ਤਾਂ ਉੱਥੇ ਜ਼ਾਲਮ ਨੇ ਆਪਸ਼ਨ ਦਿੱਤੀ ਸੀ, ਆਪਸ਼ਨ ਚੋਣ ਕਰ ਲਓ, ਚੁਣ ਲਓ ਕਿ ਤੁਹਾਨੂੰ ਧਰਮ ਪਸੰਦ ਹੈ। ਜੇ ਆਪਣੇ ਧਰਮ ਤੇ ਖਲੋਤੇ ਹੋ ਤੇ ਸ਼ਹਾਦਤ ਹੈ, ਜੇ ਇਸਲਾਮ ਕਬੂਲ ਕਰ ਲਓਗੇ ਤੇ ਤੁਹਾਨੂੰ ਬਖਸ਼ ਦਿੱਤਾ ਜਾਏਗਾ। ਚੋਣ ਐਸਾ ਬਹੁਤ ਘੱਟ ਹੁੰਦਾ ਹੈ ਕਿ ਜਦ ਜ਼ਾਲਮ ਨੇ, ਚਾਹੇ ਉਹ ਹਿਟਲਰ ਦੇ ਰੂਪ ਵਿੱਚ ਸੀਗਾ, ਮਾਰਦੇ ਵਕਤ ਚੋਣ ਨਹੀਂ ਦਿੱਤੀ ਗਈ, ਆਪਸ਼ਨ ਨਹੀਂ ਦਿੱਤੀ ਗਈ। ਇੱਥੇ ਆਪਸ਼ਨ ਦਿੱਤੀ ਹੈ ਭਾਈ ਦਿਆਲਾ ਜੀ ਨੂੰ। ਜਿਹੜਾ ਮਹਾਨ ਸ਼ਹੀਦਾਂ ਦੀ ਇੱਥੇ ਫੋਟੋਆਂ ਲੱਗੀਆਂ ਨੇ, ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਭਾਈ ਸੁਖਦੇਵ ਸਿੰਘ ਜੀ ਸੁੱਖਾ, ਉਹਨਾਂ ਨੇ ਫਰਿਆਦ ਹੀ ਨਹੀਂ ਕੀਤੀ ਆਪਣੇ ਕਿਸੇ ਵੀ ਪ੍ਰਕਾਰ ਦੇ ਬਚਾਓ ਦੀ। ਧਰਮ ਪਹਿਲਾਂ, ਧਰਮ ਦੀ ਮੰਜ਼ਿਲ ਪਹਿਲਾਂ, ਕੌਮ ਦੀ ਮੰਜ਼ਿਲ ਪਹਿਲਾਂ। ਇਹੋ ਜਿਹਾ ਵਰਤਾਰਾ ਹੈ ਜਿਹੜੀ ਸ਼ਕਤੀ ਕੰਮ ਕਰਦੀ ਹੈ। ਉਹ ਸ਼ਕਤੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਚੇਤੇ ਰੱਖਿਓ। ਸਾਡੇ ਧਰਮ ਦੇ ਵਿੱਚ ਬੀਬੀਆਂ ਨੇ ਬਹੁਤ ਵੱਡੇ ਵੱਡੇ ਰੋਲ ਅਦਾ ਕੀਤੇ ਨੇ। ਅਗਰ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਦੀ ਗੱਲ ਕਰੀਏ ਤਾਂ ਉੱਥੋਂ ਹੀ ਬਖਸ਼ਿਸ਼ਾਂ, ਬੀਬੀਆਂ ਦੀਆਂ ਬਖਸ਼ਿਸ਼ਾਂ, ਬੀਬੀਆਂ ਦੀਆਂ ਦਾ ਰੋਲ ਉੱਥੋਂ ਹੀ ਸ਼ੁਰੂ ਹੋ ਜਾਂਦਾ ਹੈ। ਤੁਰਦੇ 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 ਅੱਜ ਜਿਸ ਸ਼ਹੀਦ ਭਾਈ ਬਲਵਿੰਦਰ ਸਿੰਘ ਜੀ ਰਾਜੂ ਦੀ ਗੱਲ ਕਰ ਰਹੇ ਹਾਂ, ਉੱਥੇ ਵੀ ਤੇ ਜਿਹੜੀਆਂ ਫੋਟੋਆਂ ਲੱਗੀਆਂ ਨੇ, ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਭਾਈ ਸੁਖਦੇਵ ਸਿੰਘ ਜੀ ਸੁੱਖਾ, ਉਹਦੇ ਵਿੱਚ ਵੀ ਇੱਕ ਪ੍ਰੇਰਣਾ ਦੇਣ ਵਾਲੀ ਅਰਦਾਸ ਵੀ ਸ਼ਾਮਿਲ ਹੈ। ਉਹ ਵੀ ਬੀਬੀ ਨੇ ਕੀਤੀ, ਉਹ ਵੀ ਬੀਬੀ ਨੇ ਕੀਤੀ ਹੈ, ਮਾਤਾ ਨੇ ਕੀਤੀ ਹੈ। ਇਹਦਾ ਮਤਲਬ ਕੀ ਨਿਕਲਿਆ ਕਿ ਗੁਰੂ ਨਾਨਕ ਸਾਹਿਬ ਤੋਂ ਲੈ ਕਰਕੇ, ਉਹਨਾਂ ਦੀ ਭੈਣ ਤੋਂ ਲੈ ਕਰਕੇ ਲਗਾਤਾਰ ਬੀਬੀਆਂ ਦੀ ਪਰੰਪਰਾ ਚਲੀ ਆ ਰਹੀ ਹੈ, ਕੌਮ ਨੂੰ ਮਜ਼ਬੂਤ ਕਰਨ ਲਈ, ਕੌਮ ਨੂੰ ਆਪਣੀ ਮੰਜ਼ਿਲ ਵੱਲ ਲੈ ਕੇ ਜਾਣ ਲਈ, ਕੌਮ ਨੂੰ ਇਹ ਦੱਸਣ ਲਈ ਕਿ ਕਿਸੇ ਜ਼ਾਲਮ ਦੇ ਅੱਗੇ ਝੁਕਣਾ ਨਹੀਂ ਹੈ। ਸੋ ਬੀਬੀਆਂ ਦਾ ਰੋਲ, ਮਾਤਾਵਾਂ ਦਾ ਰੋਲ, ਭੈਣਾਂ ਦਾ ਰੋਲ, ਜਿਨ੍ਹਾਂ ਨੇ ਕੀ ਸਵਾ ਮਣ ਮਿਸ਼ਰਣ ਪੀਸਿਆ, ਮੀਰ ਮੰਨੂ ਦੀ ਚੱਕੀ ਵਿੱਚ ਬਹਿ ਕੇ ਬੱਚਿਆਂ ਦੇ ਟੋਟੇ ਟੋਟੇ ਕਰਾ ਕੇ ਹਾਰ ਗਲਿਆਂ 'ਚ ਭਰਾ ਲਏ। ਉਹਨਾਂ ਮਾਤਾਵਾਂ ਦੀ ਸ਼ਕਤੀ ਸੀਗੀ ਜਿਹਦੇ ਕਰਕੇ ਅੱਜ ਅਸੀਂ ਇੱਥੇ ਬੈਠੇ ਹਾਂ। ਔਰ ਉਹਨਾਂ ਮਾਤਾਵਾਂ ਨੇ ਉਹ ਸ਼ਕਤੀ ਕਿੱਥੋਂ ਲਿੱਤੀ? ਉਹ ਸ਼ਕਤੀ ਮਿਲੀ ਸੀ ਉਹਨਾਂ ਨੂੰ ਗੁਰੂ ਨਾਨਕ ਦੇ ਘਰ ਤੋਂ। ਚੇਤੇ ਰੱਖਿਓ, ਇਹ ਇੱਥੋਂ ਹੀ ਸ਼ਕਤੀ ਮਿਲਦੀ। ਮੈਂ ਕਈ ਵਾਰੀ ਇਹ ਗੱਲ ਕਹਿਣਾ, ਅਸੀਂ ਅਰਦਾਸ ਕਰਦੇ ਹਾਂ ਨਾ,
ਸਭ ਤੋਂ ਪਹਿਲਾਂ ਅਕਾਲ ਪੁਰਖ ਨੂੰ ਚੇਤੇ ਕਰਦੇ ਹਾਂ, ਪ੍ਰਥਮ ਭਗਉਤੀ ਸਿਮਰ ਕੇ, ਫਿਰ ਉਹਦੇ ਬਾਅਦ 10 ਗੁਰੂ ਸਾਹਿਬਾਨ ਨੂੰ ਯਾਦ ਕਰਦੇ ਹਾਂ, ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਯਾਦ ਕਰਦੇ ਹਾਂ, 5 ਪਿਆਰਿਆਂ ਨੂੰ, 4 ਸਾਹਿਬਜ਼ਾਦਿਆਂ ਨੂੰ, 40 ਮੁਕਤਿਆਂ ਨੂੰ, ਤੇ ਫਿਰ ਕਹਿੰਦੇ ਆ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਵਿੱਚ ਸੀਸ ਦਿੱਤੇ, ਬੰਦ ਕਟਾਏ, ਖੋਪੜੀਆਂ ਲੁਹਾਈਆਂ, ਉਬਲਦੀਆਂ ਦੇਗਾਂ ਵਿੱਚ ਬੈਠੇ, ਇਹ ਸਾਰੇ ਅਣਗਿਣਤ ਸ਼ਹੀਦ ਪੁਰਾਤਨ ਸਮੇਂ ਦੇ ਅਤੇ ਵਰਤਮਾਨ ਸਮੇਂ ਦੇ। ਇਹਦਾ ਮਤਲਬ ਸਾਡੀ ਅਰਦਾਸ ਅਧੂਰੀ ਹੈ, ਸਾਡੀ ਅਰਦਾਸ ਅਧੂਰੀ ਹੈ ਜੇਕਰ ਅਸੀਂ ਸ਼ਹੀਦਾਂ ਨੂੰ ਯਾਦ ਨਾ ਕਰੀਏ। ਸਾਡੀ ਅਰਦਾਸ ਮੁਕੰਮਲ ਤਾਂ ਹੀ ਹੈ ਜੇਕਰ ਅਸੀਂ ਸ਼ਹੀਦਾਂ ਨੂੰ ਯਾਦ ਕਰਾਂਗੇ। ਦੇਖੋ, ਅਸੀਂ ਸਰਹੰਦ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਸਾਰੇ ਜਾਂਦੇ ਹਾਂ, ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ। ਉੱਥੇ ਜਾ ਕਰਕੇ ਅਸੀਂ ਸਾਹਿਬਜ਼ਾਦਿਆਂ ਦੀ ਸਨਮੁਖ ਖਲੋ ਕਰਕੇ ਅਰਦਾਸ ਕਰਦੇ ਹਾਂ। ਉਸ ਦੀਵਾਰ ਦੇ ਸਾਹਮਣੇ ਖਲੋ ਕੇ ਅਰਦਾਸ ਕਰਦੇ ਹਾਂ ਤੇ ਸਾਡੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਉਹ ਸ਼ਹੀਦ ਸਾਨੂੰ ਜਨਮ ਮਰਨ ਤੋਂ ਮੁਕਤ ਕਰਾ ਸਕਦੇ ਨੇ। ਸ਼ਹੀਦਾਂ ਦੇ ਵਿੱਚ ਇੰਨੀ ਤਾਕਤ ਹੈ। ਤੋ ਜਿਹੜਾ ਸ਼ਹੀਦਾਂ ਦੀ ਯਾਦ ਵਿੱਚ ਅਸੀਂ ਬੈਠੇ ਆ, ਇਹ ਸਿਰਫ ਕਾਗਜ਼ਾਂ ਦੇ ਵਿੱਚ ਸ਼ਾਮਿਲ ਨਹੀਂ, ਇਹ ਸਿਰਫ ਫਲੈਕਸ ਬੋਰਡ ਦੇ ਵਿੱਚ ਨਹੀਂ, ਇਹ ਸਿਰਫ ਮੇਰੇ ਜਾਂ ਕਿਸੇ ਹੋਰ ਦੇ ਬੋਲਾਂ ਤੱਕ ਸੀਮਿਤ ਨਹੀਂ। ਇਹ ਅਰਦਾਸ ਦਾ ਹਿੱਸਾ ਬਣ ਚੁੱਕੇ ਨੇ। ਇਹ ਕੌਮ ਦਾ ਹਿੱਸਾ, ਕੌਮ ਤੇ ਕੁਰਬਾਨੀ ਦਾ ਹਿੱਸਾ ਇਹ ਬਣ ਚੁੱਕੇ ਨੇ। ਇਹਨਾਂ ਸਾਰੇ ਸ਼ਹੀਦ ਸਿੰਘਾਂ ਨੂੰ ਅਸੀਂ ਯਾਦ ਕਰਦੇ ਹਾਂ। ਉਹ ਵੱਖਰੀ ਗੱਲ ਹੈ ਕਿ ਅਸੀਂ ਕੱਲੇ ਕੱਲੇ ਸ਼ਹੀਦ ਸਿੰਘ ਦਾ ਨਾਮ ਨਹੀਂ ਲੈ ਸਕਦੇ, ਕਿਉਂਕਿ ਇਹ ਲਿਸਟ ਬਹੁਤ ਲੰਮੀ ਹੈ। ਲੇਕਿਨ ਸ਼ਹੀਦਾਂ ਨੂੰ ਯਾਦ ਕਰਨਾ ਸਾਡੀ ਅਰਦਾਸ ਦਾ ਹਿੱਸਾ ਹੈ, ਔਰ ਉਹ ਅਰਦਾਸ ਅਕਾਲ ਪੁਰਖ ਦੇ ਘਰ ਵਿੱਚ ਪ੍ਰਵਾਨ ਹੁੰਦੀ ਹੈ। ਕਿਉਂ? ਕਿਉਂਕਿ ਸ਼ਹੀਦ ਪ੍ਰਵਾਨ ਹੋ ਚੁੱਕੇ ਨੇ, ਕਿਉਂਕਿ ਸ਼ਹੀਦ ਪ੍ਰਵਾਨ ਹੋ ਚੁੱਕੇ ਨੇ। ਤੋ ਇਹ ਨਾ ਸੋਚਿਓ ਕਿ ਭਾਈ ਬਲਜਿੰਦਰ ਸਿੰਘ ਜੀ ਰਾਜੂ, ਭਾਈ ਜਿੰਦਾ ਜੀ, ਭਾਈ ਸੁੱਖਾ ਜੀ ਚਲੇ ਗਏ, ਗੱਲ ਮੁੱਕ ਗਈ। ਨਹੀਂ ਨਹੀਂ ਨਹੀਂ, ਗੱਲ ਨਹੀਂ ਮੁੱਕੀ। ਉਹ ਸਾਡੀ ਅਰਦਾਸ ਦਾ ਹਿੱਸਾ ਬਣ ਗਏ। ਇਹ ਸੁਨੇਹਾ ਸਾਨੂੰ ਆਪਣੇ 5-5, 6-6 ਸਾਲ ਦੇ ਬੱਚਿਆਂ ਨੂੰ ਦੱਸਣਾ ਪਏਗਾ। ਸਿਰਫ ਅਰਦਾਸ ਤੱਕ ਸੀਮਿਤ ਨਹੀਂ ਰਹਿਣਾ। ਅਰਦਾਸ ਦਾ ਇੱਕ ਬੋਲ ਆਪਣੇ ਬੱਚਿਆਂ ਨੂੰ, ਆਪਣੇ ਪੋਤਰਿਆਂ ਨੂੰ, ਆਪਣੇ ਦੋਤਰਿਆਂ ਨੂੰ, ਆਪਣੇ ਸਾਰੇ ਪਰਿਵਾਰ ਨੂੰ ਸਮਝਾਇਆ ਕਰੋ। ਇਸ ਅਰਦਾਸ ਵਿੱਚ ਇੰਨੀ ਸ਼ਕਤੀ ਹੈ। ਜੇ ਅਰਦਾਸ ਵਿੱਚ ਸ਼ਕਤੀ ਨਾ ਹੁੰਦੀ, ਬੀਬੀ ਸੁਰਜੀਤ ਕੌਰ ਨੇ ਅਰਦਾਸ ਨਹੀਂ ਕਰਨੀ ਸੀ। ਬੀਬੀ ਸੁਰਜੀਤ ਕੌਰ ਨੂੰ ਭਰੋਸਾ ਸੀਗਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਕੀਤੀ ਅਰਦਾਸ ਅਕਾਲ ਪੁਰਖ ਪ੍ਰਵਾਨ ਕਰੇਗਾ। ਮੰਗ ਕੇ ਸ਼ਹੀਦੀ ਲੈਣੀ, ਮੰਗ ਕੇ ਕੁਰਬਾਨੀ ਲੈਣੀ, ਇਹ ਹਰ ਵਿਅਕਤੀ ਦੇ ਹਿੱਸੇ ਵਿੱਚ ਨਹੀਂ ਆਉਂਦੀ। ਇੱਥੇ ਗੱਲਾਂ ਕੀਤੀਆਂ ਪ੍ਰੋਫੈਸਰ ਸੁਖਦੇਵ ਸਿੰਘ ਜੀ ਬਾਬਾ, ਜੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਬੜੇ ਉੱਚੇ ਅਹੁਦੇ ਤੋਂ ਰਿਟਾਇਰ ਹੋਏ ਨੇ, ਬਹੁਤ ਉੱਚੇ ਡਾਇਰੈਕਟਰ ਬਣਾ ਸਕਦਾ ਹੈ। ਇਹਨਾਂ ਗੱਲਾਂ ਨੂੰ ਆਪਣੇ ਬੱਚਿਆਂ ਨਾਲ ਤੇ ਆਉਣ ਵਾਲੀ ਪੀੜ੍ਹੀ ਨਾਲ ਸਾਂਝਾ ਜ਼ਰੂਰ ਕਰਿਆ ਕਰੋ। ਇਹ ਕੋਈ ਅਪਰਾਧ ਨਹੀਂ ਹੈ, ਇਹ ਕੋਈ ਗੁਨਾਹ ਨਹੀਂ ਹੈ। ਦੁਨੀਆ ਦੀਆਂ ਜਿੰਨੀਆਂ ਕੌਮਾਂ ਨੇ, ਕਿਉਂਕਿ ਸਮਾਂ ਥੋੜਾ ਹੈ, ਮੈਂ ਸਾਰੀਆਂ ਕੌਮਾਂ ਦੇ ਨਾਮ ਲੈ ਕੇ ਤੁਹਾਨੂੰ ਦੱਸ ਦਿਆਂਗਾ। ਹਰ ਕੌਮ ਨੇ ਆਪਣੇ ਆਪਣੇ ਘਰ ਬਣਾਏ ਨੇ, ਆਪਣੇ ਆਪਣੇ ਮੁਲਕ ਬਣਾਏ ਨੇ। ਅਸੀਂ ਕਿਉਂ ਨਾ ਬਣਾਈਏ? ਸਾਡੇ ਲੀਡਰ ਕਹਿ ਦਿੰਦੇ ਨੇ ਸਿੱਖ ਰਾਜ ਨਹੀਂ ਕਰ ਸਕਦੇ। ਉਹ ਗੁਰੂ ਨਾਨਕ ਦਾ ਸਿੱਖ ਰਾਜ ਨਹੀਂ ਕਰ ਸਕਦਾ? ਇਹ ਕਿੱਦਾਂ ਹੋ ਸਕਦਾ ਹੈ? ਗੁਰੂ ਨਾਨਕ ਦਾ ਸਿੱਖ ਤਾਂ ਲੋਕਾਂ ਨੂੰ ਰਾਜ ਲੈ ਕੇ ਦਿੰਦਾ ਹੈ, ਕੁਰਬਾਨੀਆਂ ਕਰਕੇ ਭਾਰਤ ਨੂੰ ਆਜ਼ਾਦ ਕਰਾ ਕੇ ਦਿੱਤਾ ਇਹਨਾਂ ਨੂੰ। ਅਸੀਂ ਆਪ ਨਹੀਂ ਰਾਜ ਕਰ ਸਕਦੇ? ਕਰ ਸਕਦੇ ਹਾਂ। ਸਾਡੇ ਵਿੱਚ ਇਹ ਵੀ ਗੱਲਾਂ ਹੋਈਆਂ, ਅੱਜ ਇਤਿਹਾਸ ਸਾਂਭੀਏ।
ਸਾਡੇ ਵਿੱਚ ਭਾਈ ਰਣਜੀਤ ਸਿੰਘ ਜੀ ਬੈਠੇ ਨੇ, ਦਮਦਮੀ ਟਕਸਾਲ ਵਾਲੇ। ਇਹਨਾਂ ਦੀ ਲੇਖਣੀ ਜਿਹੜੀ ਹੈ, ਮੈਂ ਸਮਝਦਾ ਕਿ ਕਿਧਰੇ ਨਾ ਕਿਧਰੇ ਅਕਾਲ ਪੁਰਖ ਨੇ ਇਹਨਾਂ ਦੀ ਲੇਖਣੀ ਦੇ ਉੱਤੇ ਇੱਕ ਬਖਸ਼ਿਸ਼ ਕਰਤੀ। ਇਹਨਾਂ ਨੇ ਕਿਤਾਬਾਂ ਵੀ ਲਿਖੀਆਂ, ਸ਼ਹੀਦ ਸਿੰਘਾਂ ਦੇ ਉੱਤੇ ਬਹੁਤ ਕੁਝ ਲਿਖ ਰਹੇ ਨੇ। ਘਰ ਘਰ ਜਾ ਕਰਕੇ ਪਰਿਵਾਰਾਂ ਦੇ ਵਿੱਚੋਂ ਇਨਫੋਰਮੇਸ਼ਨ ਇਕੱਠੀ ਕਰਕੇ ਸ਼ਹੀਦ ਸਿੰਘਾਂ ਦਾ ਇਤਿਹਾਸ ਇਕੱਠਾ ਕਰ ਰਹੇ ਨੇ। ਤਾਂ ਮੈਂ ਬੇਨਤੀ ਕਰਾਂਗਾ ਰਣਜੀਤ ਸਿੰਘਾਂ ਨੂੰ ਵੀ ਕਿ ਜਿਹੜੀਆਂ ਗੱਲਾਂ ਅੱਜ ਇੱਥੇ ਹੋਈਆਂ ਨੇ ਉਹਨਾਂ ਨੂੰ ਵੀ ਕਲਮ ਬੰਦ ਕਰਕੇ ਇੱਕ ਛੋਟਾ ਜਿਹਾ ਕਿਤਾਬਚਾ ਇਹਦੇ ਉੱਤੇ ਤਿਆਰ ਕਰਨ। ਇਹ ਬੜੀ ਵੱਡੀ ਸੇਵਾ ਕਰ ਰਹੇ ਨੇ ਸਾਧ ਸੰਗਤ ਜੀ। ਸਾਨੂੰ ਜਿਹੜਾ ਵਿਅਕਤੀ ਕੁਝ ਵੀ ਕੌਮ ਦੇ ਵਾਸਤੇ ਕੰਟਰੀਬਿਊਟ ਕਰ ਰਿਹਾ ਹੈ, ਯੋਗਦਾਨ ਪਾ ਰਿਹਾ, ਸਾਨੂੰ ਉਹਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਸਟੇਜਾਂ ਤੋਂ, ਕੌਮੀ ਸਟੇਜ ਤੋਂ ਉਹਨਾਂ ਦੀ ਸ਼ਲਾਘਾ ਕਰਨੀ ਚਾਹੀਦੀ। ਸੋ ਅਖੀਰ ਦੇ ਵਿੱਚ ਮੈਂ ਬੇਨਤੀ ਇਹ ਕਰਨੀ ਹੈ, ਆਪਣੀਆਂ ਭੈਣਾਂ ਵੀ ਬੈਠੀਆਂ, ਮੇਰੀਆਂ ਮਾਤਾਵਾਂ ਵੀ ਬੈਠੀਆਂ, ਮੇਰੀਆਂ ਬੱਚੀਆਂ ਵੀ ਬੈਠੀਆਂ, ਵਿਸ਼ੇਸ਼ ਤੌਰ ਤੇ ਇਹਨਾਂ ਦੇ ਉੱਤੇ ਜ਼ਿੰਮੇਵਾਰੀ ਬਹੁਤ ਵੱਡੀ ਹੈ। ਮੇਰੇ ਤੋਂ ਪਹਿਲਾਂ ਇੱਕ ਢਾਡੀ ਸਿੰਘ ਜਥੇ ਨੇ ਵੀ ਗੱਲ ਕੀਤੀ ਸੀਗੀ। ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਹੈ, ਜਿਨ ਹਰ ਹਿਰਦੇ ਨਾਮ ਨ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ, ਤਿਨ ਸੁੰਝੀ ਦੇ ਫਿਰੇ ਬਿਨ ਨਾਵੇ, ਕੋਈ ਖੱਪ ਖੱਪ ਮੂਏ ਕਰਾਂਝਾ। ਕਿੱਡਾ ਵੱਡੀ ਗੱਲ ਗੁਰੂ ਰਾਮਦਾਸ ਨੇ ਕੀਤੀ। ਮੈਂ ਅਗਰ ਜਾਂ ਸੰਗਤ ਵਿੱਚੋਂ ਕੋਈ ਵੀ ਵਿਅਕਤੀ ਕਿਸੇ ਔਰਤ ਨੂੰ ਬਾਂਝ ਕਹਿ ਦੇ ਨਾ, ਉੱਥੇ ਉਸੇ ਵੇਲੇ ਡਾਂਗਾਂ ਤੇ ਕਿਰਪਾਨਾਂ ਚੱਲ ਜਾਣਗੀਆਂ ਕਿ ਤੂੰ ਐਡੀ ਵੱਡੀ ਗੱਲ ਕਿਵੇਂ ਕਹਿਤੀ। ਬਾਂਝ ਸ਼ਬਦ ਕਹਿਣਾ ਕਿਸੇ ਔਰਤ ਨੂੰ ਕੋਈ ਸੌਖੀ ਗੱਲ ਹੈ? ਨਹੀਂ ਕਹਿ ਸਕਦਾ। ਲੇਕਿਨ ਜਗਤ ਦਾ ਮਾਲਕ, ਜਗਤ ਦਾ ਮਾਲਕ, ਠੰਡਾ ਬ੍ਰਹਮੰਡਾ ਦਾ ਮਾਲਕ ਗੁਰੂ ਰਾਮਦਾਸ ਕਹਿ ਰਿਹਾ, ਜਿਨ ਹਰ ਹਿਰਦੇ ਨਾਮ ਨਾ ਬਸਿਓ। ਮਾਤਾ ਦੇ ਉੱਤੇ ਇੱਕ ਜ਼ਿੰਮੇਵਾਰੀ ਪਾਤੀ ਕਿ ਭਈ ਤੇਰੇ ਤੇ ਜ਼ਿੰਮੇਵਾਰੀ ਹੈ। ਤੁਰਿਆ ਬੱਚਾ, ਤੇਰੀ ਬੱਚੀ ਰੱਬ ਦਾ ਨਾਮ ਲਵੇ, ਬਾਣੀ ਨਾਲ ਜੁੜੇ। ਜੇਕਰ ਨਹੀਂ ਜੁੜ ਰਿਹਾ ਤੇ ਇਸ ਤੋਂ ਬਿਹਤਰ ਹੈ ਤੂੰ ਬਾਂਝ ਰਹਿ ਜਾ। ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ, ਤਿਨ ਸੁੰਝੀ ਦੇ ਫਿਰੇ ਬਿਨ ਨਾਵੇ, ਓਏ ਖੱਪ ਖੱਪ ਮੂਏ ਕਰਾਂਝਾ। ਪੁੱਤਾ ਮਾਤਾ ਕੀ ਅਸੀਸ, ਨਿਮਕ ਨਾ ਬਿਸਰੋ, ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਕਿੱਡੀ ਵੱਡੀ ਅਸੀਸ ਹੈ, ਕਿਹਨੇ ਦੇਣੀ ਹੈ? ਸਾਡੀਆਂ ਮਾਤਾਵਾਂ ਨੇ। ਉਹ ਜਿਹੜੀ ਮਾਤਾ ਦੀ ਅਸੀਸ ਹੈ ਨਾ, ਉਹ ਚੇਤੇ ਰੱਖਿਓ, ਉਹ ਪੰਚਮ ਪਾਤਸ਼ਾਹ ਨੇ ਵੀ ਗੁਰੂ ਗ੍ਰੰਥ ਸਾਹਿਬ ਚ ਅੰਕਿਤ ਕਰ ਦਿੱਤਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿ ਰਹੇ ਨੇ, ਤਾਤ ਮਾਤ ਮੁਰ ਅਲਖ ਅਰਾਤਾ, ਬਹੁਬਿਦ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਤੇ ਭਏ ਪ੍ਰਸन्न ਗੁਰਦੇਵਾ, ਚਿਤ ਨਾ ਭਇਓ ਹਮਰੋ ਆਵਨ ਕੋ, ਚੁਭੀ ਰਹੀ ਸੁਰਤ ਪ੍ਰਭ ਚਰਨਨ में। ਦਸਮ ਪਾਤਸ਼ਾਹ ਕਿ ਮੇਰੇ ਮਾਤਾ, ਮੇਰੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ, ਮਾਤਾ ਗੁਜਰ ਕੌਰ ਜੀ, ਤਾਤ ਮਾਤ ਮੁਰ ਅਲਖ ਅਰਾਧਾ, ਬਹੁਬਿਦ ਜੋ, ਕਹਿੰਦੇ ਉਹਨਾਂ ਨੇ ਇੰਨੀ ਆਰਾਧਨਾ ਕੀਤੀ, ਇੰਨੀ ਆਰਾਧਨਾ ਕੀਤੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿ ਰਹੇ ਨੇ, ਫਿਰ ਮੈਂ ਇਸ ਸੰਸਾਰ ਵਿੱਚ ਪ੍ਰਗਟ ਹੋਇਆ। ਇਹਦਾ ਮਤਲਬ ਮਾਂ ਦੀ ਭਗਤੀ ਦੇ ਵਿੱਚ, ਮਾਂ ਦੀ ਅਰਦਾਸ ਦੇ ਵਿੱਚ, ਮਾਂ ਦੇ ਜਪ ਦੇ ਵਿੱਚ, ਮਾਂ ਦੀ ਆਰਾਧਨਾ ਦੇ ਵਿੱਚ ਸ਼ਕਤੀ ਹੈ, ਸ਼ਕਤੀ ਹੈ। ਇਸ ਕਰਕੇ ਬੀਬੀਆਂ ਉੱਤੇ ਇੱਕ ਜ਼ਿੰਮੇਵਾਰੀ ਹੈ। ਅਸੀਂ ਆਪਣੀਆਂ 8 ਸਾਲ ਦੀਆਂ, 7 ਸਾਲ ਦੀਆਂ ਬੱਚੀਆਂ ਨੂੰ ਹੁਣ ਤੋਂ ਹੀ ਸਮਝਾਉਣਾ ਸ਼ੁਰੂ ਕਰੀਏ ਕਿ ਐਸੀ ਕੁੱਖ ਤਿਆਰ ਹੋਏ, ਐਸੀ ਕੁੱਖ ਤਿਆਰ ਹੋਏ, ਉਸ ਕੁੱਖ ਦੇ ਵਿੱਚੋਂ ਭਾਈ ਤਾਰੂ ਜੀ, ਬਾਬਾ ਦੀਪ ਸਿੰਘ ਵਰਗੇ ਉਹ ਆਣ। ਚੇਤੇ ਰੱਖਿਓ, ਗੁਰਸਿੱਖੀ ਦੇ ਪੱਖੋਂ ਕੁੱਖਾਂ ਸੁੰਨੀਆਂ ਨਾ ਹੋ ਜਾਣ। ਕੁੱਖੀਆਂ ਜਿਹੜੀਆਂ ਕੁੱਖਾਂ ਨੇ, ਇਹਨਾਂ ਨੂੰ ਗੁਰਮਤ ਦੇ ਰੰਗ ਦੇ ਵਿੱਚ ਰੰਗਣਾ ਪਏਗਾ। ਕੌਮ ਦੀ ਅੱਗੇ ਵਾਗਡੋਰ ਸੰਭਾਲਣੀ ਪਏਗੀ। ਯੋਧੇ ਆਣਗੇ, ਉਹ ਤਾਂ ਹੀ ਆਣਗੇ ਯੋਧੇ ਜੇ ਘਰਾਂ ਦੇ ਵਿੱਚ ਨਿਤਨੇਮ ਹੋਏਗਾ, ਜੇ ਘਰਾਂ ਦੇ ਵਿੱਚ ਸ਼ਾਮ ਨੂੰ ਰਹਿਰਾਸ ਸਾਹਿਬ ਹੋਏਗਾ, ਜੇ ਬੱਚੇ ਨੂੰ ਲਾਗੇ ਬਿਠਾ ਕੇ ਸੋਲਾ ਸਾਹਿਬ ਪੜਾਇਆ ਜਾਏਗਾ, ਜੇ ਬੱਚੇ ਨੂੰ ਜਾਪ ਕਰਾਇਆ ਜਾਏਗਾ, ਵਾਹਿਗੁਰੂ ਵਾਹਿਗੁਰੂ ਦਾ ਮੰਤਰ ਦ੍ਰਿੜ ਕਰਾਇਆ ਜਾਏਗਾ। ਇਸ ਕਰਕੇ
ਮਾਤਾਵਾਂ ਦੇ ਉੱਤੇ, ਭੈਣਾਂ ਦੇ ਉੱਤੇ, ਬੱਚੀਆਂ ਦੇ ਉੱਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਜਿਸ ਤਰੀਕੇ ਨਾਲ ਸਾਨੂੰ ਘੇਰਾਬੰਦੀ ਸਾਡੀ ਕੌਮ ਦੀ ਹੋ ਗਈ ਹੈ, ਇਸ ਵੇਲੇ ਮਾਤਾਵਾਂ ਦੇ ਉੱਤੇ ਜ਼ਿੰਮੇਵਾਰੀ ਬਹੁਤ ਵੱਡੀ ਹੈ। ਆਓ ਅਸੀਂ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਸਾਂਭੀਏ, ਬੱਚਿਆਂ ਨੂੰ ਸਾਂਭੀਏ, ਕਿਉਂਕਿ ਬਹੁਤ ਵੱਡੀ ਅੱਗ ਲੱਗੀ ਹੈ ਜੰਗਲ 'ਚ, ਦੇਸ਼ ਦੇ ਵਿੱਚ, ਸਮਾਜ ਦੇ ਵਿੱਚ। ਔਰ ਇਹ ਅੱਗ ਤੋਂ ਤਾਂ ਹੀ ਬਚ ਸਕਦੇ ਹਾਂ ਜਿਸ ਵੇਲੇ ਅੱਗ ਲੱਗ ਜਾਏ ਨਾ, ਤੇ ਫਿਰ ਬੰਦਾ ਸੁਰੱਖਿਅਤ ਥਾਂ ਲੱਭਦਾ ਹੈ। ਉਹ ਸੁਰੱਖਿਅਤ ਥਾਂ ਪਾਣੀ ਦੇ ਵਿੱਚ ਲੱਗ ਕਹਿੰਦਾ ਜਾ ਕੇ ਖਲੋ ਜਾਓ, ਅੱਗ ਦਾ ਅਸਰ ਨਹੀਂ ਹੋਏਗਾ। ਤੇ ਸਾਡੇ ਵਾਸਤੇ ਸੁਰੱਖਿਅਤ ਥਾਂ ਕਿਹੜੀ ਹੈ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹਦੀ ਚਰਨ ਸ਼ਰਨ ਚਲ ਜਾਵਾਂਗੇ, ਸਾਨੂੰ ਦੁਨੀਆ ਦੀ ਕੋਈ ਅੱਗ ਸਾਨੂੰ ਤਬਾਹ ਨਹੀਂ ਕਰ ਸਕਦੀ। ਸੋ ਇਸ ਕਰਕੇ ਅਖੀਰਲੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਾਂਭੀਏ। ਇਹ ਤਾਂ ਹੀ ਇਹ ਜਿਹੜੇ ਯੋਧੇ ਨੇ ਇਹ ਕਿਸੇ ਕੁੱਖ ਤੋਂ ਦੁਬਾਰਾ ਫੇਰ ਆਣਗੇ। ਇਹ ਕੁੱਖਾਂ ਜਿਹੜੀਆਂ ਨੇ ਗੁਰਮਤ ਦੇ ਅਨੁਸਾਰ ਤਿਆਰ ਹੋਣਗੀਆਂ। ਕੁੱਖਾਂ ਦੀ ਲੋੜ ਹੈ ਅੱਜ। ਉਸ ਕੁੱਖਾਂ ਜਿਹੜੀ ਲੋੜ ਵਾਸਤੇ ਮੈਂ ਬੇਨਤੀ ਕਰਾਂਗਾ, ਆਓ ਸਾਰੇ ਜਣੇ ਅਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਧਰਮਸ਼ਾਲਾ ਬਣਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨ ਪ੍ਰੋਫੈਸਰ ਬਲਜਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਅੰਦਰ ਸਾਧ ਸੰਗਤ ਜੀ ਹਾਲਾਤ ਕਿਹੋ ਜਿਹੇ ਹੋਣਗੇ, ਤੇ ਹੁਣ ਜਿਹੜਾ ਸਮਾਂ ਚੱਲ ਰਿਹਾ ਹੈ, ਇਸ ਸਮੇਂ ਦੇ ਅੰਦਰ ਸਾਨੂੰ ਸੁਚੇਤ ਹੋ ਕੇ ਘਰ ਘਰ ਅੰਦਰ ਧਰਮਸ਼ਾਲ ਜਿਹੜਾ ਸੁਪਨਾ ਬਾਬੇ ਨਾਨਕ ਨੇ ਲਿਆ ਸੀ, ਉਹ ਵਿਚਾਰਾਂ ਬਹੁਤ ਹੀ ਸੁਚਾਰੂ ਢੰਗ ਦੇ ਨਾਲ ਸੁਲਝੇ ਹੋਏ ਵਿਚਾਰ। ਸਾਧ ਸੰਗਤ, ਅੱਜ ਮੇਰੀ ਕੌਮ ਦੇ ਅੰਦਰ, ਮੈਂ ਕਹਿਣ ਤੋਂ ਗੁਰੇਜ਼ ਨਾ ਕਰਾਂ, ਗੰਭੀਰਤਾ, ਸੰਵੇਦਨਸ਼ੀਲਤਾ ਜਿਹੜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ। ਅੱਜ ਸਾਡੇ ਘਰਾਂ ਦੇ ਅੰਦਰ ਹਰ ਇੱਕ ਘਰ ਦਾ ਮੈਂਬਰ, ਜੇ ਅਸੀਂ ਕਹਿ ਲਈਏ ਵੀ ਸਿਰਫ ਦਿਖਾਵਾ ਤੇ ਫੁਕਰਾਪਨ, ਵੀ ਮੈਂ ਵੱਡਾ ਲੱਗਾ, ਮੈਂ ਬਹੁਤ ਟ੍ਰੈਂਡੀ ਲੱਗਾ, ਮੈਂ ਇਦਾਂ ਲੱਗਾ ਵੀ ਲੋਕ ਮੈਨੂੰ ਕਹਿਣ ਵੀ ਆਹ ਦੇਖੋ ਵੀ ਫਲਾਨਾ ਸਿੰਘ ਫਲਾਨੇ ਜਿਹੜਾ ਮੋਟਰਸਾਈਕਲ ਤੇ ਡੁਗ ਡੁਗ ਕਰਦਾ ਇੱਧਰ ਜਾ ਰਿਹਾ, ਇੱਧਰ ਨਾ ਸਿਰਾਂ ਤੇ ਦਸਤਾਰਾਂ, ਨਾ ਬਾਣੀ। ਘਰਾਂ ਦੇ ਵਿੱਚ ਸਹਿਜਤਾ ਕਿੱਥੋਂ ਆਉਣੀ ਸੀ? ਉਹ ਬਾਣੀ ਚ ਆਉਣੀ ਸੀ। ਘਰਾਂ ਦੇ ਵਿੱਚ ਚੱਲਦੇ ਗੰਦੇ ਗੀਤ। ਅਸੀਂ ਤੁਸੀਂ ਦੇਖੋ, ਗੱਡੀ ਵਿੱਚ ਬਹਿੰਦਿਆਂ ਸਾਰੀ ਬਹੁਤ ਘੱਟ ਗੁਰਮੁਖ ਪਿਆਰੇ ਹੋਣਗੇ ਜਿਨ੍ਹਾਂ ਦੀ ਗੱਡੀ ਦੇ ਵਿੱਚ ਕੀਰਤਨ ਚੱਲਦਾ ਆ, ਇਤਿਹਾਸ ਚੱਲਦਾ ਆ। ਗੱਡੀ 'ਚ ਬਹਿੰਦਿਆਂ ਸਾਰ ਹੀ ਉਹ ਧੂਮ ਧੜੱਕੇ ਵਾਲੇ ਗਾਣੇ ਜਿਹੜੇ ਉਹ ਚੱਲ ਪੈਂਦੇ ਆ। ਜਿਹੜੀ ਗੱਲ ਇਹਨਾਂ ਨੇ ਕੀਤੀ ਨਾ ਵੀ ਬੀਬੀਆਂ ਜਿਹੜੀਆਂ ਆ ਉਹ ਸੁਚਾਰੂ ਹੋਣੀਆਂ ਚਾਹੀਦੀਆਂ, ਬੱਚੇ ਨੂੰ ਗੋਦੀ ਵਿੱਚ ਬਿਠਾ ਕੇ ਗੁਰਬਾਣੀ ਨਾਲ ਜੋੜਨ ਵਾਲੀਆਂ ਹੋਣੀਆਂ ਚਾਹੀਦੀਆਂ। ਮੈਨੂੰ ਕੱਲ ਹੀ ਇੱਕ ਸੁਨੇਹਾ ਮਿਲਿਆ, ਕਹਿੰਦੇ ਇੱਕ ਬੱਚੀ ਦੇ ਲਈ ਬਾਰ ਲੱਭੋ ਜੀ, ਲੜਕਾ ਲੱਭਣਾ ਆ, ਪਰ ਉਹ ਲੜਕੀ ਕਹਿੰਦੀ ਸਿੱਖਾਂ ਦੀ ਕੁੜੀ, ਉਹ ਕਹਿੰਦੀ ਜੀ ਮੈਨੂੰ ਗੁਰਸਿੱਖ ਨਹੀਂ ਚਾਹੀਦਾ, ਵੀ ਮੈਨੂੰ ਸਿੱਖ ਨਹੀਂ ਚਾਹੀਦਾ, ਮੈਨੂੰ ਦਸਤਾਰ ਵਾਲਾ ਨਹੀਂ ਚਾਹੀਦਾ। ਇਹਦਾ ਮਤਲਬ ਕੁੱਖ ਜਿਹੜੀ ਅਸੀਂ ਤਿਆਰ ਕਰਨੀ। ਪ੍ਰਿੰਸੀਪਲ ਯੋਧ ਸਿੰਘ ਹੁਣਾਂ ਨੂੰ ਕਿਸੇ ਨੇ ਪੁੱਛਿਆ ਬਈ ਜਿਹੜੀ ਹੈ ਬੱਚੇ ਨੂੰ ਪੈਦਾ ਕਰਨ ਵਾਲੀ ਮਾਂ ਨੂੰ ਸਿੱਖਿਆ ਜਿਹੜੀ ਹੈ, ਸਿੱਖਿਆ ਜਿਹੜੀ ਹੈ ਉਹ ਕਦੋਂ ਦੇਣੀ ਚਾਹੀਦੀ ਹੈ? ਤੇ ਉਹ ਕਹਿੰਦੇ ਬੱਚੇ ਦੇ ਜਨਮ ਤੋਂ 20 ਸਾਲ ਪਹਿਲਾਂ, 20 ਸਾਲ ਪਹਿਲਾਂ ਉਹ ਕੁੱਖ ਤਿਆਰ ਕਰਨ ਦੀ ਗੱਲ ਭਾਈ ਸਾਹਿਬ ਜੀ ਕਰਕੇ ਗਏ ਨੇ। ਮੈਂ ਹੋਰ ਸਮਾਂ ਨਹੀਂ ਲੈਣਾ ਕਿਉਂਕਿ ਸਮਾਂ ਬਹੁਤ ਹੋ ਚੁੱਕਾ ਹੈ। ਮੈਂ ਬੇਨਤੀ ਕਰਾਂ ਵੀਰ ਅਮਰਜੀਤ ਸਿੰਘ ਜੀ ਨੂੰ, ਆਪ ਸੰਗਤਾਂ ਦੇ ਨਾਲ ਇੱਕ ਜਿਹੜੀ ਕਵਿਸ਼ਰੀ ਹੈ ਇੱਕ ਵਾਰ ਜਿਹੜੀ ਆਪ ਜੀ ਦੇ ਨਾਲ ਸਾਂਝੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੇ ਮਾਈ ਭਾਈ ਖਾਲਸਾ ਜੀ, ਵੱਡੇ ਭਾਗ ਨੇ ਕਿ ਸਤ ਸੰਗਤ ਵਿੱਚ ਆਪਾਂ ਬੈਠੇ ਹੋਏ ਆ। ਸਾਧ ਸੰਗਤ ਜੀ, ਘੜੀ ਬੜੀ ਤੇਜ਼ੀ ਨਾਲ ਭੱਜੀ ਜਾਂਦੀ ਹੈ ਤੇ ਬਹੁਤ ਸਤਿਕਾਰਯੋਗ ਹੋ ਜਿਹੜੇ ਤੁਸੀਂ ਬੈਠੇ ਹੋ। ਤੇ ਸਾਧ ਸੰਗਤ ਜੀ, ਰਹਿਤਨਾਮੇ ਦਾ ਜ਼ਿਕਰ ਹੈ, ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਜਿਹੜਾ ਘੜੀ ਘੜੀ ਫਤਿਹ ਵੀ ਤਾਂ ਫਤਿਹ ਦਾ ਜਵਾਬ ਵੀ ਦੇਣਾ ਬਹੁਤ ਵਧੀਆ ਗੱਲ ਹੈ। ਸੁਖਮਨੀ ਸਾਹਿਬ ਦਾ ਫਰਮਾਨ ਹੈ, ਕਈ ਵਾਰ ਬੰਦਾ ਵਾ ਨਾ ਬੈਠਾ ਬੈਠਾ ਥੱਕ ਜਾਂਦਾ, ਜਿਹੜਾ ਸਾਵਧਾਨ ਹੋ ਕੇ ਬਹਿਣਾ ਇਹ ਵੀ ਬੜੀ ਵੱਡੀ ਗੱਲ ਹੈ। ਇੱਕ ਮੈਨੂੰ ਗੱਲ ਚੇਤੇ ਆਈ ਆ, ਜਦੋਂ ਪੰਗਾਰੇ ਦੀ ਬਹਾਰ ਹੁੰਦੀ ਹੈ ਨਾ ਤੇ ਉਦੋਂ ਫਲਦਾਰ ਬੂਟਿਆਂ ਨੂੰ ਬੂਰ ਲੱਗਦਾ ਹੈ
ਫੁੱਲ ਲੱਗਦੇ ਨੇ ਤੇ ਹੌਲੀ ਹੌਲੀ ਉਹ ਮੁੜ ਕੇ ਫਲ ਬਣਦੇ ਨੇ, ਤੇ ਜਿਹੜੇ ਪੱਕਦੇ ਨੇ ਨਾ ਫਲ, ਉਥੋਂ ਤੱਕ ਬੜੇ ਵਿਰਲੇ ਵਿਰਲੇ ਫਲ ਜਿਹੜੇ ਉਹ ਜਾਂਦੇ ਨੇ। ਹਨੇਰੀਆਂ ਦੀ ਭੇਟ, ਹਨੇਰੀਆਂ ਆਉਂਦੀਆਂ ਨੇ ਤੇ ਹਨੇਰੀਆਂ ਪਹਿਲਾਂ ਫੁੱਲਾਂ ਨੂੰ ਬੂਰ ਨੂੰ ਝਾੜ ਦਿੰਦੀਆਂ ਨੇ, ਫਿਰ ਉਹ ਬਾਅਦ 'ਚ ਛੋਟੇ ਛੋਟੇ ਫਲ ਬਣਦੇ ਨੇ, ਫਿਰ ਹਨੇਰੀ ਆਉਂਦੀ ਹੈ, ਫਿਰ ਝਾੜ ਦਿੰਦੀ ਹੈ। ਜਿਹੜੇ ਕੁਝ ਫਲਦਾਰ ਬੂਟਿਆਂ ਦੇ ਨਾਲ ਜਿਹੜੇ ਫਲ ਤੋੜ ਚੜ੍ਹਦੇ ਨੇ ਉਹ ਬੜੇ ਵਿਰਲੇ ਵਿਰਲੇ ਹੁੰਦੇ ਨੇ, ਤੇ ਜਿਹੜੇ ਚੜ੍ਹ ਜਾਂਦੇ ਨੇ ਫਿਰ ਪੂਰੇ ਪੱਕਦੇ ਨੇ। ਸਾਧ ਸੰਗਤ ਜੀ, ਉਹ ਫਿਰ ਕਿਸੇ ਦੀ ਗਰੇਜ ਨਹੀਂ ਕਰਨਾ ਚਾਹੀਦਾ, ਫਤਿਹ ਸਿਰਫ ਦੀਵਾਨ ਵਿੱਚ ਨਹੀਂ ਬੁਲਾਉਣੀ। ਮਹਾਰਾਜ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਕਿਤੇ ਜਾਈਏ ਉਦੋਂ ਇੱਕ ਦੂਜੇ ਨਾਲ ਪਹਿਲਾਂ ਫਤਿਹ ਦੀ ਸਾਂਝ ਪਾਉਣੀ ਚਾਹੀਦੀ ਹੈ। ਪਰ ਅਸੀਂ ਕਈ ਵਾਰ ਨਾ ਫਤਿਹ ਤੋਂ ਬਹੁਤ ਦੂਰ ਚਲੇ ਗਏ, ਸਤਿ ਸ੍ਰੀ ਅਕਾਲ ਉੱਤੇ ਆ ਗਏ। ਸਤਿ ਸ੍ਰੀ ਅਕਾਲ ਕੋਈ ਮਾੜੀ ਗੱਲ ਨਹੀਂ, ਮੈਦਾਨੇ ਜੰਗ ਵਿੱਚ ਲਾਉਣ ਵਾਲਾ ਨਾਅਰਾ ਹੈ, ਪਰ ਅਸੀਂ ਸਤਿ ਸ੍ਰੀ ਅਕਾਲ ਨਾਲੋਂ ਟੁੱਟ ਕੇ ਹੋਰ ਕਈਆਂ ਲਫ਼ਜ਼ਾਂ ਉੱਤੇ ਆ ਗਏ। ਭੈਣ ਜੀ ਸਰਬਜੀਤ ਕੌਰ ਜੀ ਬਹੁਤ ਵਧੀਆ ਗੱਲ ਕਰ ਰਹੇ ਸਨ, ਬੜੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਦੇ ਚੰਗੇ ਪ੍ਰਚਾਰਕ ਨੇ, ਸੁਲਝੇ ਹੋਏ। ਜਿਹੜਾ ਫੁਕਰਪੁਣੇ ਦੀ ਗੱਲ ਕੀਤੀ ਹੈ ਬਹੁਤ ਵਧੀਆ ਨਾ ਲੱਗੀ, ਕਿ ਫੁਕਰਪੁਣਾ ਸਾਡੇ ਵਿੱਚ ਜ਼ਿਆਦਾ ਚੱਲਦਾ ਹੈ, ਤੇ ਕਈ ਵਾਰਾਂ ਜਿਹੜਾ ਨਿੱਗਰ ਗੱਲ, ਜਿਹੜਾ ਨਿੱਗਰ ਅੰਦਰੋਂ ਬੰਦਾ ਜਿਹੋ ਜਿਹਾ ਅੰਦਰੋਂ ਹੋਏ ਉਦਾਂ ਦਾ ਬਾਹਰੋਂ ਹੋਣਾ, ਜਿਹੋ ਜਿਹਾ ਬਾਹਰੋਂ ਹੋਏ ਉਦਾਂ ਦਾ ਅੰਦਰ ਹੋਣਾ ਚਾਹੀਦਾ ਹੈ। ਇਸ ਕਰਕੇ ਅੰਦਰ ਕਈ ਵਾਰ ਕੁਝ ਹੋਰ ਹੁੰਦਾ, ਬਾਹਰ ਕੁਝ ਹੋਰ ਹੁੰਦਾ ਹੈ। ਸਾਨੂੰ ਚਾਹੀਦਾ ਹੈ ਗੁਰੂ ਦੇ ਕੋਲ ਜਦੋਂ ਅਸੀਂ ਆਉਨੇ ਆ, ਇੱਥੋਂ ਸਿੱਖਿਆ ਲੈ ਕੇ ਜਾਈਏ, ਗੁਰੂ ਕੋਲੋਂ ਜ਼ਿੰਦਗੀ ਜੀਣ ਦੀ ਜਾਚ ਸਿੱਖਣੀ। ਇੱਕ ਵਾਰ ਸਾਰੀਆਂ ਸੰਗਤਾਂ ਕਿਉਂਕਿ ਫਤਿਹ ਦੀ ਸਾਂਝ ਪਾ ਲਈਏ, ਸਰਬੱਤ ਸੰਗਤਾਂ ਇੱਕ ਵਾਰ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਨਿੱਗਰ ਬੰਦਿਆਂ ਦਾ ਸਮਾਗਮ ਹੈ, ਮਜ਼ਬੂਤ ਬੰਦਿਆਂ ਦਾ, ਉਹਨਾਂ ਬੰਦਿਆਂ ਦਾ ਸਮਾਗਮ ਹੈ ਜਿਨ੍ਹਾਂ ਨੇ ਆਪਣੇ ਪਿੰਡੇ ਦੇ ਉੱਤੇ ਤਸ਼ੱਦਦ ਹੰਢਾਇਆ, ਜਿਨ੍ਹਾਂ ਦੇ ਪਰਿਵਾਰਾਂ ਨੇ ਕਈ ਚਿਰ ਉਹਨਾਂ ਦਾ ਘਰ ਘਾਟ ਨਹੀਂ ਬਣ ਸਕਿਆ। ਮਾਤਾ ਜੀ ਦਾ ਪੋਤਰਾ ਮੈਨੂੰ ਦੱਸ ਰਿਹਾ ਸੀ ਵੀ 2015 ਦੇ ਵਿੱਚ ਆਣ ਕੇ ਥੋੜਾ ਜਿਹਾ ਸਾਨੂੰ ਸਾਹ ਸੌਖਾ ਆਇਆ ਕਿ ਸਾਨੂੰ ਪੁਲਿਸ ਤੰਗ ਕਰਨੋਂ ਹਟੀ ਹੈ, ਨਹੀਂ ਤੇ ਸਾਨੂੰ ਕਦੇ ਵੀ ਕੋਈ ਪੁਲਿਸ ਪੁੱਛਗਿੱਛ ਕਰਨ ਵਾਸਤੇ ਆ ਜਾਇਆ ਕਰਦੀ ਸੀ। ਜਦੋਂ ਇਹ ਸਮਾਂ ਸੀ ਨਾ, ਇੱਥੇ ਬਲਜਿੰਦਰ ਸਿੰਘ ਰਾਜੂ, ਅਸੀਂ ਬਹੁਤ ਛੋਟੇ ਸੀ, ਬੜਾ ਸੋਹਣਾ ਨੌਜਵਾਨ ਸੀ ਬਲਜਿੰਦਰ ਸਿੰਘ ਰਾਜੂ। ਉਹਨੇ ਇੱਥੇ ਵਿਚਰਨਾ, ਇਹਨਾਂ ਗਲੀਆਂ ਦੇ ਵਿੱਚ ਉਹਦੇ ਪੈਰ ਲੱਗੇ ਨੇ ਸਾਧ ਸੰਗਤ ਜੀ ਬਲਜਿੰਦਰ ਸਿੰਘ ਰਾਜੂ ਦੇ। ਹਰਜਿੰਦਰ ਸਿੰਘ ਜਿੰਦੇ ਦੇ ਜਿੱਥੇ ਇੱਥੇ ਨਾਨਕੇ ਨੇ, ਤੇ ਸਾਧ ਸੰਗਤ ਜੀ ਕੋਈ ਨਹੀਂ, ਹਰਜਿੰਦਰ ਸਿੰਘ ਜਿੰਦੇ ਦੇ ਜਿਹੜੇ ਇੱਥੇ ਨਾਨਕੇ ਨੇ ਉਹਦੇ ਵੀ ਇੱਥੇ ਚਰਨ ਪਏ ਨੇ। ਮਾਤਾ ਸਰਜੀਤ ਕੌਰ ਸਾਡੇ ਤਾਈ ਜੀ ਕਹਿ ਲੋ ਜਾਂ ਚਾਚੀ ਜੀ ਕਹਿ ਲੋ, ਅਸੀਂ ਇਹਨਾਂ ਨੂੰ ਜ਼ਿਆਦਾ ਚਾਚੀ ਜੀ ਕਹਿੰਦੇ ਨੇ। ਤੇ ਇਹ ਚਾਚਾ ਸੰਤੋਖ ਸਿੰਘ, ਇਹਨਾਂ ਨੇ ਇਸ ਗਲੀ ਥਾਣੀ ਕਦੀ ਇੱਧਰ ਨੂੰ ਲੰਘਣਾ, ਕਦੀ ਇੱਧਰ ਨੂੰ ਲੰਘਣਾ। ਆ ਜਿਹੜੇ ਬਾਕੀ ਭੋਲੇ ਲੋਕ ਨੇ ਪਿੰਡ ਦੇ, ਆ ਹੁਣ ਪਤਾ ਲੱਗਾ ਇਹਨਾਂ ਨੂੰ ਵੀ ਰਾਜੂ ਕੌਣ ਸੀ, ਬਲਜਿੰਦਰ ਸਿੰਘ ਰਾਜੂ। ਮੇਰੇ ਖਿਆਲ ਉਦੋਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਇਹ ਜਿਹੜੇ ਰਾਜਸਥਾਨ ਵਾਲੇ ਇੱਥੇ ਆਏ ਨੇ, ਕਿਵੇਂ, ਇਹ ਕਾਹਦੇ ਵਾਸਤੇ ਇੱਥੇ ਆਏ ਨੇ। ਤੇ ਹੁਣ ਸਾਧ ਸੰਗਤ ਜੀ ਆ ਜਿਹੜਾ ਸਮਾਗਮ ਸਾਡੇ ਪਿੰਡ ਵਿੱਚ ਹੁੰਦਾ ਨਾ ਬਲਜਿੰਦਰ ਸਿੰਘ ਰਾਜੂ, ਨਾਲੇ ਸਾਡੇ ਪਿੰਡ ਦਾ ਮਾਣ ਵੱਧਦਾ ਹੈ। ਇਹ ਘਾਟ ਜਿਹੜੀ ਹੈ ਮਾਤਾ ਸਰਜੀਤ ਕੌਰ ਨੂੰ ਪਤਾ, ਭਰਾਵਾਂ ਨੂੰ ਪਤਾ ਹੈ, ਘਾਟ ਤੇ ਭਰਾਵਾਂ ਦੀ ਬਹੁਤ ਹੁੰਦੀ ਹੈ, ਪੁੱਤਾਂ ਦੀ ਘਾਟ ਜਿਗਰ ਦੇ ਟੋਟੇ ਜਦੋਂ ਤੋੜਨੇ ਕੋਈ ਬਹੁਤ ਸੌਖੀ ਗੱਲ ਨਹੀਂ ਹੈ। ਤੇ ਸਾਧ ਸੰਗਤ ਜੀ ਪਰ ਹੁਣ ਵੱਡਾ ਜਿਗਰਾ ਹੈ, ਇਹ ਕਥਾ ਕਹਾਣੀਆਂ ਸੁਣਦੇ ਰਹਿੰਦੇ ਨੇ, ਜਿਗਰਾ ਇਹਨਾਂ ਦਾ ਵੱਡਾ ਹੋ ਗਿਆ। ਤੇ ਸਾਧ ਸੰਗਤ ਜੀ ਮਾਤਾ ਜੀ ਕਹਿੰਦੇ ਜਦੋਂ ਇੱਕ ਵਾਰ ਰਾਜਸਥਾਨ ਦੀ ਧਰਤੀ ਦੇ ਉੱਤੇ ਜਦੋਂ ਇਹ ਬਲਜਿੰਦਰ ਸਿੰਘ ਭਾਈ ਬਲਜਿੰਦਰ ਸਿੰਘ ਰਾਜੂ, ਸੁਖਦੇਵ ਸਿੰਘ ਸੁੱਖਾ, ਹਰਜਿੰਦਰ ਸਿੰਘ ਜਿੰਦਾ, ਇਹਨਾਂ ਦੀ ਜਦੋਂ ਜ਼ਮੀਰ ਜਾਗੀ ਨਾ, ਜਦੋਂ ਅਕਾਲ ਤਖਤ ਉੱਤੇ ਹਮਲਾ ਹੋ ਗਿਆ, ਤੇ ਇਹਨਾਂ ਨੇ ਫਿਰ ਇੱਕ ਪਹਿਲਾਂ ਥੋੜੇ ਕਾਰਵਾਈਆਂ ਕਰਦੇ ਸਨ, ਗੁਪਤ ਕਰਦੇ ਸਨ, ਫਿਰ ਇਹਨਾਂ ਨੇ ਇੱਕ ਮਨ ਬਣਾ ਲਿਆ ਵੀ ਅਸੀਂ ਹੁਣ ਇਹਨਾਂ ਦਾ ਬਦਲਾ ਲਵਾਂਗੇ। ਤੇ ਫਿਰ ਮਾਤਾ ਜੀ ਨੂੰ ਇਹਨਾਂ ਨੇ ਕਿਹਾ ਵੀ ਅਸੀਂ ਹੁਣ ਇਸ ਸੰਘਰਸ਼ ਦੇ ਵਿੱਚ ਪੂਰਨ ਤੌਰ ਉੱਤੇ ਅਸੀਂ ਯੋਗਦਾਨ ਪਾਉਣਾ ਚਾਹੁੰਦੇ ਹਾਂ, ਅਸੀਂ ਬਦਲਾ ਲੈਣਾ ਚਾਹੁੰਦੇ ਹਾਂ। ਤੇ ਮਾਤਾ ਜੀ ਦੱਸਦੇ ਆ, ਮਾਤਾ ਸੁਰਜੀਤ ਕੌਰ ਕਹਿੰਦੇ ਮੈਂ ਮਾੜਾ ਜਿਹਾ ਟਣਕਾ ਕੇ ਵੇਖਿਆ ਇਹਨਾਂ ਨੂੰ, ਮੈਂ ਕਿਹਾ ਜਾਵੇ ਤੁਹਾਡੇ ਵਰਗੇ ਪਿੱਠ 'ਚ ਗੋਲੀਆਂ ਖਾਂਦੇ ਹੁੰਦੇ ਆ। ਮਾਤਾ ਜੀ ਨੇ ਥੋੜਾ ਜਿਹਾ ਤਾਨਾ ਦਿੱਤਾ, ਤੇ ਸਾਧ ਸੰਗਤ ਜੀ ਤਾਨਾ ਜਿਹੜਾ ਨਾ ਉਹ ਮਰਦਾਂ ਨੂੰ, ਮਰਦ ਤਾਨੇ ਦਾ ਮੁੱਲ ਪਾਉਂਦੇ ਨੇ। ਤੇ ਉਹਨਾਂ ਨੇ ਅੱਗੋਂ ਆਖਿਆ ਨਹੀਂ ਮਾਤਾ ਜੀ, ਭੌਂਕੇ ਆਖਿਆ ਨਹੀਂ, ਅਸੀਂ ਤੁਹਾਡੇ ਬਚਨਾਂ ਦੀ ਲਾਜ ਰੱਖਾਂਗੇ ਤੇ ਪਿੱਠ 'ਚ ਗੋਲੀਆਂ ਨਹੀਂ ਖਾਵਾਂਗੇ, ਅੱਗੇ ਹੀ ਵੱਧਦੇ ਜਾਵਾਂਗੇ। ਸਾਧ ਸੰਗਤ ਜੀ ਸਮਾਂ ਥੋੜਾ ਜਿਹਾ ਜ਼ਿਆਦਾ, ਸਮਾਂ ਥੋੜਾ ਜਿਹਾ ਥੋੜਾ ਹੈ, ਮੈਂ ਉਸ ਮਰਦ ਦੀ ਥੋੜੀ ਜਿਹੀ ਗੱਲ ਕਰ ਲਵਾਂ ਜਿਹੜੇ ਮਰਦ ਇਸ ਕੌਮ ਦਾ ਆਗੂ ਬਣਿਆ, ਤੇ ਜਿਹਦੀ ਜ਼ਬਾਨ ਵਿੱਚ, ਜਿਹਦੇ ਬਚਨਾਂ ਵਿੱਚ ਇੰਨੀ ਤਾਕਤ ਸੀ
ਹਜ਼ਾਰਾਂ ਹੀ ਨੌਜਵਾਨ ਉਹਦੇ ਬਚਨਾਂ ਤੇ ਪਹਿਰਾ ਦੇਣ ਵਾਲੇ ਵਾਸਤੇ ਤਿਆਰ ਹੋ ਗਏ। ਅਣਖੀ ਸੂਰਮੇ ਫਕਰੇ ਕੌਮ ਜੀਓ, ਤੇਰੀਆਂ ਪੈੜਾਂ ਦਾ ਮੈਂ ਇਤਿਹਾਸ ਪੜਿਆ, ਬਾਹ ਫੜੀ ਤੂੰ ਕੌਮ ਦੀ ਉਸ ਮੌਕੇ, ਜਬਰ ਦਿੱਲੀ ਦਾ ਜਦੋਂ ਆਕਾਸ਼ ਚੜਿਆ, ਹੋਇਆ ਦੰਬੀਆਂ ਦਾ ਜਦੋਂ ਬੋਲ ਬਾਲਾ, ਸਿੱਖ ਕੌਮ ਦੀ ਹੋਣ ਤੋਹੀਨ ਲੱਗੀ, ਨਰਕ ਧਾਰੀ ਗੁਰਬਚਨੇ ਜੈ ਪਾਪੀਆਂ ਦੀ ਜਦੋਂ ਵੱਜਣ ਪੰਜਾਬ ਵਿੱਚ ਬੀਨ ਲੱਗੀ, ਚੰਦੋ ਕਲਾ ਵਿੱਚ ਪੋਥੀਆਂ ਜਦੋਂ ਸੜੀਆਂ, ਅੱਗ ਤੇਰੇ ਕਲੇਜੇ ਨੂੰ ਆਣ ਲੱਗੀ, ਵਿਪਰਵਾਦ ਦੀ ਇਹ ਕਰਤੂਤ ਭੈੜੀ ਤੇਰੇ ਸੀਨੇ 'ਚ ਵਾਂਗਰਾਂ ਬਾਣ ਵੱਜੀ, ਜੱਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਫਿਰ ਸੰਤ ਜਰਨੈਲ ਸਿੰਘ ਜਦੋਂ ਇਹ ਕਾਰਾ ਬੱਸਾਂ ਦੇ ਵਿੱਚ ਪੋਥੀਆਂ ਸਾੜੀਆਂ ਗਈਆਂ, ਚੰਦੋ ਕਲਾਂ ਦੇ ਵਿੱਚ ਠੇਸ ਪਹੁੰਚੀ ਇਸ ਕਾਰੇ ਦੀ, ਫਿਰ ਸੰਤ ਜੀ ਹਰਕਤ ਵਿੱਚ ਆਏ ਨੇ। ਉਹਨਾਂ ਨੇ ਸਾਰੇ ਨੌਜਵਾਨਾਂ ਨੂੰ ਸੰਦੇਸ਼ ਦਿੱਤਾ, ਆਵਾਜ਼ ਮਾਰੀ, ਕਹਿੰਦੇ ਖੜਕੇ ਵਿੱਚ ਚਰਾਹੇ ਆਵਾਜ਼ ਮਾਰੀ, ਮਾਣ ਮੱਤੀਆਂ ਕੌਮੀ ਜਵਾਨੀਆਂ ਨੂੰ ਕਰ ਇਕੱਠਿਆਂ ਗੱਲ ਸਮਝਾਈ ਸਾਰੀ, ਨੱਥ ਪੈਂਦੀ ਹੈ ਕਿੰਜ ਸ਼ੈਤਾਨੀਆਂ ਨੂੰ, ਆਓ ਸ਼ੇਰ ਬੱਬਰਾ ਸੁਣੀ ਜਾਂ ਗਰਜ ਤੇਰੀ, ਦਿੱਲੀ ਕੰਬੀ ਤੇ ਦਿੱਲੀ ਦਰਬਾਰ ਕੰਬਿਆ, ਕੰਬ ਉੱਠੀ ਸੀ ਦੇਸ਼ ਦੀ ਮਹਾਰਾਣੀ, ਦਿਲ ਉਹਦਾ ਸੀ ਬਾਰ ਕੰਬਿਆ, ਕੰਬੇ ਪਿੰਡਾਂ ਵਿੱਚ ਪੰਥ ਦੇ ਕਈ ਦੁਖੀ, ਨਕਲੀ ਗੁਰੂਆਂ ਦਾ ਨਾਲੇ ਬਾਜ਼ਾਰ ਕੰਬਿਆ, ਆ ਕੰਬੇ ਕੌਮ ਨਾਲ ਦਗਾ ਕਮਾਉਣ ਵਾਲੇ ਸਿੱਖ ਕੌਮ ਦਾ ਹਰ ਗਦਾਰ ਕੰਬਿਆ, ਲਾਲ ਪਗੜੀਆਂ ਹੇਠਲੇ ਸਿਰ ਕੰਬੇ, ਖਾਕੀ ਵਰਦੀਆਂ ਵਿੱਚ ਵਜੂਦ ਕੰਬੇ, ਖੂਨ ਪੀਂਦੇ ਸੀ ਜਿਹੜੇ ਬਦੋਸ਼ੀਆਂ ਦਾ, ਥਾਣੇ ਚੌਂਕੀਆਂ ਸਣੇ ਹਦੂਦ ਕੰਬੇ, ਝੂਠਾ ਦਿੱਲੀ ਦੇ ਖਾਣੇ ਇਹ ਲੀਡਰਾਂ ਤੋਂ, ਹੁਣ ਲੀਡਰਾਂ ਦੀ ਜਿਹੜੀ ਅਣਗਹਿਲੀ ਜਾਂ ਉਹਨਾਂ ਦੀ ਬਦਨੀਤੀ ਕਹਿ ਲਈਏ, ਝੂਠਾ ਦਿੱਲੀ ਦੇ ਖਾਣੇ ਆ ਲੀਡਰਾਂ ਤੋਂ ਲੈ ਕੇ ਵੱਖਰਾ ਜਿਹਾ ਅੰਦਾਜ਼ ਤੁਰਿਆ, ਖੌਰੂ ਪੁੱਟਿਆ ਵਿੱਚ ਪੰਜਾਬ ਜਿਸਨੇ, ਪਾਉਣ ਪਾਪ ਦੀ ਜੰਜ ਨੂੰ ਭਾਜ ਤੁਰਿਆ, ਨਾਲ ਕਾਫਲਾ ਲੈ ਮਰਜੂੜਿਆਂ ਦਾ, ਲਾਉਣ ਜਾਬਰ ਹਕੂਮਤ ਦੀ ਖਾਜ ਤੁਰਿਆ। ਠੀਕ ਹੈ, ਵੱਜੇ ਜਦੋਂ ਆਜ਼ਾਦੀ ਦੇ ਗੀਤ ਗੂੰਜੇ, ਐਸੇ ਚੁੱਕ ਸੰਗੀਨਾਂ ਦੇ ਸਾਜ਼ ਤੁਰਿਆ, ਕੀਲੇ ਗਏ ਸੀ ਸਮਝ ਕੇ ਸੁਣੇ ਜੰਨਾ, ਲੈ ਕੇ ਵੱਖਰੇ ਜਏ ਅਲਫਾਜ਼ ਤੁਰਿਆ, ਅੱਜ ਸ਼ੇਰ ਬੱਬਰਾ ਕੌਮ ਨੂੰ ਫੇਰ ਹੈ ਲੋੜ ਤੇਰੀ, ਆ ਜਾ ਫੇਰ ਤੂੰ ਕੌਮ ਦੀ ਸ਼ਾਨ ਬਣ ਕੇ, ਗੰਦ ਧੋਣ ਲਈ ਕੌਮ ਚੋਂ ਕਾਫਰਾਂ ਦਾ ਸ਼ਾਂਤ ਤੁਰਨਗੇ ਨਾਲ ਤੂਫਾਨ ਬਣ ਕੇ, ਗੰਦ ਧੋਣ ਲਈ ਕੌਮ ਚੋਂ ਕਾਫਰਾਂ ਦਾ ਯੋਧੇ ਤੁਰਨਗੇ ਨਾਲ ਤੂਫਾਨ ਬਣ ਕੇ। ਬਹੁਤ ਬਹੁਤ ਧੰਨਵਾਦ ਬੀਬੀ ਜੀ ਹੋਣਾ ਦਾ, ਬਹੁਤ ਬਹੁਤ ਧੰਨਵਾਦ ਸਾਡੇ ਸਰਦਾਰ ਸੰਤੋਖ ਸਿੰਘ ਜੀ, ਬਹੁਤ ਬਹੁਤ ਧੰਨਵਾਦ ਸਾਡੇ ਬਖਸ਼ੀਸ਼ ਸਿੰਘ ਜੀ, ਮੇਰੇ ਕਹਿਣ ਤੇ ਉਹ ਪਹੁੰਚੇ ਨੇ, ਥੋੜਾ ਲੇਟ ਆਏ ਨੇ, ਬਹੁਤ ਬਹੁਤ ਧੰਨਵਾਦ। ਮੇਰੀ ਨਜ਼ਰ ਦੇ ਵਿੱਚ ਅੱਜ ਦੇ ਸਮਾਗਮ ਦੇ ਵਿੱਚ ਭਾਈ ਨਿਰਮਲ ਸਿੰਘ ਜੀ ਖਾਲਸਾ, ਜਿਹੜੇ ਸਾਨੂੰ ਬਹੁਤ ਵੱਡੀ ਨੌਲੇਜ ਦੇ ਕੇ ਗਏ ਨੇ, ਪਿਛਲੀ ਵਾਰ ਵੀ ਦੇ ਕੇ ਗਏ ਨੇ, ਤੇ ਮੇਰੀ ਨਜ਼ਰ ਦੇ ਵਿੱਚ ਸੁਖਦੇਵ ਸਿੰਘ ਜੀ ਪ੍ਰੋਫੈਸਰ ਸਾਹਿਬ, ਉਹ ਵੀ ਬਹੁਤ ਵਧੀਆ ਰਹੇ, ਨੌਲੇਜ ਵਧੀਆ ਉਹਨਾਂ ਨੇ ਦਿੱਤੀ ਸਾਨੂੰ, ਇਹਨਾਂ ਨੂੰ ਸੁਣਨ ਦੀ ਬੜੀ ਲੋੜ ਹੈ, ਬਹੁਤ ਚੰਗੇ ਬੁਲਾਰੇ ਨੇ। ਸਰਬੱਤ ਦਾ ਬਹੁਤ ਬਹੁਤ ਧੰਨਵਾਦ, ਸੰਗਤਾਂ ਦਾ, ਮਾਤਾ ਜੀ ਉਹਨਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ, ਸਾਧ ਸੰਗਤ ਜੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਬੇਨਤੀ ਕਰਾਂ
ਅਤੇ ਤਨ ਦੇ ਨਾਲ ਸੇਵਾ ਕੀਤੀ ਹੈ। ਸਤਿ ਸ਼੍ਰੀ ਅਕਾਲ। ਮੈਂ ਬੇਨਤੀ ਕਰਾਂ ਪ੍ਰਧਾਨ ਗੁਰਦੇਵ ਸਿੰਘ ਜੀ, ਸਾਬਕਾ ਪ੍ਰਧਾਨ ਖਜਾਨ ਸਿੰਘ ਜੀ, ਸਾਬਕਾ ਪ੍ਰਧਾਨ ਮਾਸਟਰ ਗੁਰਦੇਵ ਸਿੰਘ ਜੀ, ਬਾਬੂ ਬਲਵੀਰ ਸਿੰਘ ਜੀ, ਸਰਦਾਰ ਅਮਰੀਕ ਸਿੰਘ ਜੀ, ਸਰਦਾਰ ਸੰਤੋਖ ਸਿੰਘ ਜੀ, ਸਰਦਾਰ ਸੱਜਣ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਰਦਾਰ ਗੁਲਜ਼ਾਰ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਜਗਦੀਸ਼ ਸਿੰਘ ਜੀ, ਸਰਦਾਰ ਜਗਦੀਸ਼ ਸਿੰਘ ਜੀ ਲੰਬੜਦਾਰ, ਸਰਦਾਰ ਸੇਵਾ ਸਿੰਘ ਜੀ, ਸਰਦਾਰ ਸ਼ਵਿੰਦਰ ਸਿੰਘ ਜੀ ਫੌਜੀ, ਸਰਦਾਰ ਬਲਜਿੰਦਰ ਸਿੰਘ ਜੀ ਫੌਜੀ ਮੈਂਬਰ ਸਾਹਿਬ, ਸਰਦਾਰ ਰਵੇਲ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਸਰਪੰਚ ਸਾਹਿਬ, ਸਰਦਾਰ ਹਰਪਾਲ ਸਿੰਘ ਜੀ ਮੈਂਬਰ ਅਤੇ ਸਰਦਾਰ ਨੱਥਾ ਸਿੰਘ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਭਾਈ ਪ੍ਰਗਟ ਸਿੰਘ ਜੀ ਰਵੈਰੋ ਕਾਂਡ ਵਾਲੇ, ਉਹਨਾਂ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ, ਸਮੁੱਚੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਬੀਰਨਜੀਤ ਸਿੰਘ ਜੀ ਉਹਨਾਂ ਕੋਲ ਸੁਨੇਹਾ ਲੈ ਕੇ ਆਏ ਨੇ ਫਤਿਹ ਦਾ, ਕਿ ਉਹਨਾਂ ਨੇ ਸਾਰੀ ਹੀ ਸੰਗਤ ਨੂੰ ਫਤਿਹ ਬੁਲਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ ਜੀ। ਗੁਰੂ ਘਰ ਦੇ ਗ੍ਰੰਥੀ ਸਿੰਘ, ਗੁਰੂ ਘਰ ਦੇ ਵਜ਼ੀਰ, ਉਹ ਵੀ ਆ ਕੇ ਆਪਣਾ ਸਿਰਪਾਓ ਲੈਣ ਦੀ ਕਿਰਪਾਲਤਾ ਕਰਨ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਗੁਰੂ ਘਰ ਦੇ ਵਜ਼ੀਰ, ਸਤਿ ਸ਼੍ਰੀ ਅਕਾਲ। ਜੇ ਕਿਸੇ ਦਾ ਨਾਮ ਜਿਹੜਾ ਆ ਸ਼ਹੀਦ ਸਿੰਘਾਂ ਦੇ ਵਿੱਚੋਂ ਰਹਿ ਗਿਆ ਹੋਵੇਗਾ ਤੇ ਕਿਰਪਾ ਕਰਕੇ ਆਪ ਜੀ ਸਮਾਪਤੀ ਦੇ ਉੱਤੇ ਆਪਣਾ ਸਿਰਪਾਓ ਲੈਣ ਦੀ ਕਿਰਪਾਲਤਾ ਕਰਨੀ ਜੀ। ਮੈਂ ਬੇਨਤੀ ਕਰਾਂ ਵੀ ਸਾਡੇ ਕੋਲ ਬੜੇ ਚਿਰ ਦੇ ਬੈਠੇ ਨੇ ਇਸੇ ਤੁਹਾਡੇ ਹੀ ਪਿੰਡ ਦੇ ਗਿਆਨੀ ਮਹਿੰਦਰ ਸਿੰਘ ਜੀ ਰਤਨ, ਇੱਕ ਕਵਿਤਾ ਦੇ ਨਾਲ ਆਪ ਸੰਗਤਾਂ ਦੇ ਨਾਲ ਸਾਂਝ ਪਾਉਣਗੇ। ਉਹਨਾਂ ਨੂੰ ਬੇਨਤੀ ਹੈ ਕਿ ਇੱਕ ਕਵਿਤਾ ਦੀ ਸਾਂਝ ਜਿਹੜੀ ਹੈ ਉਹ ਆਪ ਸੰਗਤਾਂ ਦੇ ਨਾਲ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜਿੱਥੇ ਤਪ ਕੀਤਾ ਬੈ ਸੰਤਾਂ ਮਹਾਤਮਾ ਨੇ, ਪੂਜਣ ਦੇ ਯੋਗ ਹੁੰਦਾ ਥਾਇਓ ਮਰੀਦਾਂ ਦਾ। ਜਿਉਂਦਿਆਂ ਬੇਸ਼ੱਕ ਹੋਣ ਚੰਮ ਦੇ ਚਲਾਏ ਸਿੱਕੇ, ਨਾਮ ਨਾ ਨਿਸ਼ਾਨ ਰਹਿੰਦਾ ਪੰਬਰਾਂ ਪਲੀਦਾਂ ਦਾ। ਉਹ ਕਿਸ਼ਤਾਂ ਚੁਕਾਈਆਂ ਕਿਵੇਂ ਖਾਲਸੇ ਨੇ ਸੀਸ ਦੇ ਕੇ, ਸਾਡੇ ਕੋਲ ਪਿਆ ਥੱਬਾ ਸਾਂਭਿਆ ਰਸੀਦਾਂ ਦਾ। ਪਾਰਸਾ ਮਹਾਨ ਮੇਲੇ ਲੱਗਦੇ ਹਮੇਸ਼ ਰਹਿਣੇ, ਜਿਹੜੀ ਜਗ੍ਹਾ ਉੱਤੇ ਖੂਨ ਡੁੱਲਿਆ ਸ਼ਹੀਦਾਂ ਦਾ, ਜਿਹੜੀ ਜਗ੍ਹਾ ਉੱਤੇ ਖੂਨ ਡੁੱਲਿਆ ਸ਼ਹੀਦਾਂ ਦਾ। ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ
ਗੁਰੂ ਰੂਪ ਸਾਧ ਸੰਗਤ ਜੀਓ, ਇੱਕੇ ਵਾਰ ਕਹਿਣ ਤੇ ਸਾਡੀ ਹਾਜ਼ਰੀ ਲਵਾਓ। ਸਮਾਂ ਇਹਨਾਂ ਨੇ ਸਾਰੀ ਸੰਗਤ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਬਹੁਤ ਜ਼ਰੂਰੀ ਨੇ, ਪਰ ਹੁਣ ਅਸੀਂ ਸੁਣਨ ਵਾਸਤੇ ਸਮਾਂ ਨਹੀਂ। ਸਾਧ ਸੰਗਤ ਪ੍ਰੋਫੈਸਰ ਸਾਹਿਬ ਹੋਣਾ ਨੇ ਜਿਹੜੀ ਗੱਲ ਕੀਤੀ ਹੈ ਕਿ ਸਾਡੀਆਂ ਮਾਤਾਵਾਂ ਨੂੰ ਵਿਰਸਾ ਸੰਭਾਲਣਾ ਪਵੇਗਾ, ਇਸ ਗੱਲ ਦੀ ਅੱਜ ਬਹੁਤ ਲੋੜ, ਬਹੁਤ ਜ਼ਿਆਦਾ ਲੋੜ ਹੈ। ਜਿਵੇਂ ਬੀਬੀ ਸਰਜੀਤ ਕੌਰ ਜੀ, ਇਸ ਪਰਿਵਾਰ ਨੇ ਸਾਡਾ ਪਿੰਡ ਦਾ ਨਾਮ ਇਤਿਹਾਸ ਵਿੱਚ ਲਿਖਵਾਇਆ ਹੈ। ਇਹ ਸਾਧ ਸੰਗਤ ਜੀ ਬਹੁਤ ਵੱਡਾ ਸਾਡੇ ਉੱਤੇ, ਸਾਡੇ ਨਗਰ ਤੇ ਪਰਉਪਕਾਰ ਕੀਤਾ। ਡਿਊਟੀ ਦੌਰਾਨ ਕਦੇ ਕਹਿਣਾ ਹਰਜਿੰਦਰ ਸਿੰਘ ਜਿੰਦਾ, ਉਹਦੇ ਨਾਨਕੇ ਨੇ ਸਾਡੇ ਪਰਿਵਾਰਾਂ ਵਿੱਚ। ਸਾਧ ਸੰਗਤ ਜੀ ਹੱਦ ਤੋਂ ਵੱਧ ਗੁਰੂ ਕੇ ਸੰਗਤਾਂ ਮਾਣ ਕਰਦੀਆਂ ਸਨ। ਗੱਲਾਂ ਬਹੁਤ ਨੇ, ਮੈਂ 2-4 ਹੀ ਗੱਲਾਂ ਕਰਨੀਆਂ ਨੇ ਕਿ ਅਸੀਂ, ਸਾਡੀ ਬਦਕਿਸਮਤੀ ਹੈ ਬਹੁ ਗਿਣਤੀ ਦੀ ਸਿੱਖਾਂ ਦੇ ਜਿਹੜੇ ਸੰਘਰਸ਼ ਨੂੰ ਅੱਜ ਤੱਕ ਸਮਝ ਨਹੀਂ ਸਕੇ, ਇਹਦਾ ਸਾਥ ਨਹੀਂ ਦੇ ਸਕੇ। ਜਿੰਨਾ ਸਾਥ ਚਾਹੀਦਾ, ਜਿੰਨੀਆਂ ਉਹਨਾਂ ਦੀਆਂ ਕੁਰਬਾਨੀਆਂ ਨੇ, ਜਿੰਨੀਆਂ ਫੋਟੋ ਲੱਗੀਆਂ ਨੇ, ਕਿਤੇ ਇਹਨਾਂ ਦੀਆਂ ਵੀਡੀਆਂ ਸੁਣੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਏਡੀਆਂ ਏਡੀਆਂ ਵੱਡੀਆਂ ਕੁਰਬਾਨੀਆਂ, ਏਡੇ ਏਡੇ ਪੜ੍ਹੇ ਲਿਖੇ ਬੰਦਿਆਂ ਨੇ ਜ਼ਿੰਦਗੀਆਂ ਕੌਮ ਦੇ ਲੇਖੇ ਲਾ ਦਿੱਤੀਆਂ। ਅਸੀਂ ਕਿੱਥੇ ਖਲੋਤੇ? ਇਹ ਕੋਈ ਵੀ ਬੰਦਾ PhD ਤੋਂ ਘੱਟ ਨਹੀਂ। ਜਿਵੇਂ ਇੱਥੇ ਆ ਪ੍ਰੋਫੈਸਰ ਸਾਹਿਬ ਬੋਲ ਰਹੇ ਨੇ, ਇਹਦੋਂ ਵੀ ਜ਼ਿਆਦਾ ਬੰਦੇ ਪੜ੍ਹੇ ਇਹ ਸੰਘਰਸ਼ ਵਿੱਚ ਸ਼ਹਾਦਤਾਂ ਦੇ ਗਏ। ਸਾਧ ਸੰਗਤ ਜੀ ਉਹਨਾਂ ਵਿੱਚ ਸਰਦਾਰ ਬਲਜਿੰਦਰ ਸਿੰਘ ਜੀ ਰਾਜੂ, ਉਹਨੇ ਵੀ ਸਾਡੇ ਨਗਰ ਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖ ਦਿੱਤਾ ਤੇ ਸਦੇ ਵਾਸਤੇ ਸ਼ਹੀਦਾਂ ਦੇ ਉਹ ਕਤਾਰ ਦੇ ਵਿੱਚ ਸ਼ਾਮਲ ਹੋ ਗਏ ਨੇ। ਮੇਰਾ ਜਿਹੜੀ ਕਵਿਤਾ ਮੈਂ ਕਹਿਣੀ ਆ ਉਹ ਛੰਦ ਦਾ ਸਿਰਲੇਖ ਹੈ, ਜੁਗਾਂ ਤੱਕ ਮਿਟਣਾ ਨਹੀਂ ਮਰਦਾਂ ਦਾ ਨਾਂ। ਜਿਹੜੇ ਮਰਦ ਨੇ ਨਾ ਉਹਨਾਂ ਦਾ ਜੁਗਾਂ ਤੱਕ ਨਾਮਾ ਕੋਈ ਨਹੀਂ ਦੱਸਦਾ, ਉਹ ਇੱਕੇ ਰਹੀ ਉਹਨਾਂ ਦਾ ਰਿਕਾਰਡ ਤੇ ਚਾੜਿਆ ਹੋਇਆ। ਸਾਧ ਸੰਗਤ ਬੋਲਦਾ ਹੈ ਔਰ ਇਸੇ ਕਵਿਤਾ ਦੇ ਵਿੱਚ ਸ਼ਹੀਦ, ਇਸੇ ਕਵਿਤਾ ਦੇ ਵਿੱਚ ਮਹਾਂਪੁਰਖ ਬਾਬਾ ਚਰਨ ਸਿੰਘ ਵਰਗੇ ਜਿਹੜੇ ਇਹਨਾਂ ਪਰਿਵਾਰਾਂ ਦੀ ਮਦਦ ਕਰਦੇ ਨੇ। ਉਹਨੂੰ DSP ਨੇ ਆਖਿਆ, ਦੱਸ ਬਾਬਾ ਕੀ ਚਾਹੁੰਦਾ? ਉਹਨੇ ਆਖਿਆ ਮੈਂ ਮੌਤ ਚਾਹੁੰਦਾ। ਦੋਵੇਂ ਲੱਤਾਂ ਦੋਵਾਂ ਗੱਡੀਆਂ ਨਾਲ ਬੰਨ੍ਹ ਕੇ ਸਾਧ ਸੰਗਤ ਜੀ ਉਸ ਮਹਾਂਪੁਰਖ ਦੀਆਂ ਪਾੜ ਦਿੱਤੀਆਂ ਸਨ ਜੋ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਸੇਵਾਦਾਰ ਸਨ। ਕਿੰਨੇ ਗਿਣਾ ਵਿੱਚ ਹੀ ਮਹਾਂਪੁਰਖਾਂ ਦਾ ਨਾਂ ਆ ਜਾਣਾ ਹੈ। ਔਰ ਸਰਵਣ ਕਰੀਏ, ਬੜੀ ਪਿਆਰੀ ਕਵਿਤਾ ਹੈ, ਜੁਗਾਂ ਤੱਕ ਮਿਟਣਾ ਨਹੀਂ ਮਰਦਾਂ ਦਾ ਨਾਮ। ਜੀਵਨ ਰੂਪੀ ਜਿਨ੍ਹਾਂ ਵਿੱਚ ਮਹਿਕ ਕਸਤੂਰੀ, ਕਰਕੇ ਕਰਨੀ ਨਾਲ ਨੇ ਮਿੱਟੀ ਨੂਰੋ ਨੂਰੇ। ਸੁੱਚੇ ਹੰਸਾਂ ਨਾਲ ਨਾ ਰਲ ਸਕਣਾ ਕਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾ। ਜੀਵਨ ਰੂਪੀ ਜਿਨ੍ਹਾਂ ਵਿੱਚ ਮਹਿਕ ਕਸਤੂਰੀ, ਕਰਕੇ ਕਰਨੀ ਨਾਲ ਨੇ ਮਿੱਟੀ ਨੂਰੋ ਨੂਰੇ। ਸੁੱਚੇ ਹੰਸਾਂ ਨਾਲ ਨਾ ਰਲ ਸਕਣਾ ਕਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾ। ਜਾਤ ਪਾਤ ਅਗਿਆਨ ਦਾ ਜਿੰਨਾ ਕੱਢਿਆ ਕੰਡਾ, ਉੱਚਾ ਕੀਤਾ ਜੱਗ ਵਿੱਚ ਜਿੰਨਾ ਸੱਚ ਦਾ ਝੰਡਾ। ਰਾਜਾ ਨੂੰ ਸੀ ਆਖਿਆ ਦਿਲ ਦੇ ਦਰਿਆਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾ। ਛੱਡ ਕੇ ਸੇਜਾ ਮਖਮਲੀ ਤਵੀਆਂ ਤੇ ਕੜ ਗਏ, ਛੱਡ ਕੇ ਸੇਜਾ ਮਖਮਲੀ ਤਵੀਆਂ ਤੇ ਕੜ ਗਏ। ਜੀਦੇ ਹਰ ਗੋਬਿੰਦ ਨੇ ਸਾਵੇਂ ਜ਼ੁਲਮ ਤੇ ਖੜ ਗਏ। ਚੌਂ ਜੰਗਾਂ ਵਿੱਚ ਕੀਤੀਆਂ ਤੇਗਾਂ ਦੀਆਂ ਛਾਵਾਂ, ਜੁਗਾਂ ਤੀਕ ਨਹੀਂ ਮਿਟਣਾ ਮਰਦਾਂ ਦਾ ਨਾਵਾ।
हो के आप यतीम ते तोरे बापू केड़ा हो के आप यतीम ते तोरे बापू केड़ा लिया दे भारत वर्ष दे चेहरे ते खेड़ा जिंदा रखिया धर्म नू लै मौत न लावा जुगां तੀਕ नहीं मिटना मरदा दा नावा हो के खंडे तार ते जिन्ना रुतबा पाया ओ दिल्ली तो आनंदपुर सतगुर दा सीस पहुंचाया अणखी जैते मरद ना कोई तुरे न सावा जुगां तੀਕ नहीं मिटना मरदा दा नावा पुत्ता दे लहू रंगिया जो झंडा चुल्ले कलगी तर दशमे झंडा कटिया राजदा बन जुलमी बावा जुगां तੀਕ नहीं मिटना मरदा दा नावा कपूर सिंह ते मनी सिंह तारू सिंह सूर भुल नहीं सकते दीप सिंह करने दे पूरे नलुए वर्गे सूर में नित जमन रमावा जुगां तੀਕ नहीं मिटना मरदा दा नावा कल्लूकारे होए कई पिछे पैर न सरके रच के विच इतिहास दे लिख खूनी वर्के फूला सिंह जथेदार दा कोई बदल न सावा जुगां तੀਕ नहीं मिटना मरदा दा नावा सुखा सिंह महताब सिंह तारू सिंह खड़के ओ सुखा सिंह महताब सिंह बोता सिंह जंगे आलू वालिया चढ़त सिंह ते हरी सिंह पंगे श्याम सिंह नू भुलेगा जो पिंड सबरावा जुगां तੀਕ नहीं मिटना मरदा दा नावा बब्बर अकाली सूर में ते गदरी बाबे उदम सिंह ते भगत सिंह करतार सराबे वासते नौ डोलत नावा जुगां तੀਕ नहीं मिटना मरदा दा नावा भुलन ना बाबे चरण सिंह दियां अणखी कारा जिन्ना सिखा जजारुआ दियां लईया सारा संभाल लो साडे बच्चियां नूं केस कतल ना कराने पैण नशिया वाल ना जाना पवे हमेशा वास्ते बलजिंदर सिंह वर्गे जिन्नियां फोटो लगियां इन्हां दी बहुत वीडियो मिल जाती है जे किसी ने सुनिया होण भाई अपना दलजीत सिंह बिट्टू एक स्वरूप वाली तो सिंह है वो हन्ने ने जिहड़ी सिख दी पातशाही सिख के घोड़े नाल राज वजा साध संगत जी सिख घोड़े ते चढ़िया होवे तो कहंदा मैं राजा असीं जी बिल्कुल त्याग दिता कि असीं राजे भी हुंदे सां इस गल नूं भुलाउण करके अज साडी वो दुर्दशा हो रही है जिहड़ी साध संगत जी सहनी औखी है जे इस गल नूं तुसीं ध्यान नाल किते विचार लो समा नहीं गल्लां बहुत एक स्पीकर बड़ा वधिया एक समागम बहुत वधिया ये समागमां की बहुत वड्डी जरूरत है जिथों आपां कहिंदे ना टाइम ज़्यादा हो गया इहो ही गल जिहड़ी है सानू खुल के गल्लां नहीं करन देंदी वो गुरु की संगतां तक गल्लां पहुंचदियां इस संघर्ष दे
ਜਿੰਨੇ ਪ੍ਰਚਾਰ ਦੀ ਲੋੜ ਹੈ ਉਹਨਾਂ ਪ੍ਰਚਾਰ ਨਾ ਹੋਇਆ ਅੱਜ ਤੱਕ ਤੇ ਨਾ ਹੋ ਹੀ ਰਿਹਾ। ਇਸ ਕਰਕੇ ਸੁਣਨ ਵਾਸਤੇ ਮੈਂ ਰਾਤੀ ਲੌਸਮੈਂਟ ਕੀਤੀ ਸੀ। ਮੈਂ ਕਿਹਾ ਉਹ ਪ੍ਰੋਗਰਾਮ ਹੈ ਸ਼ਹੀਦਾਂ ਦਾ। ਜਦੋਂ ਬਾਬੇ ਦੀਪ ਸਿੰਘ ਜੀ ਨੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਜਾ ਕੇ ਸੀਸ ਰੱਖਿਆ ਤੇ ਸ਼੍ਰੀ ਗੁਰੂ ਰਾਮਦਾਸ ਜੀ ਕਹਿਣ ਲੱਗੇ, ਦੀਪ ਸਿਆ ਤੂੰ ਤੇ ਸਾਨੂੰ ਸੀਸ ਭੇਟਾ ਕਰ ਦਿੱਤਾ ਹੈ, ਹੁਣ ਜਾਂਦਾ ਜਾਂਦਾ ਸਾਥੋਂ ਵੀ ਕੁਝ ਲੈ। ਗੁਰੂ ਰਾਮਦਾਸ ਜੀ ਨੇ ਆਖਿਆ, ਬਾਬਾ ਦੀਪ ਸਿਆ ਸਾਡੇ ਕੋਲ ਜਿੰਨੀ ਸ਼ਕਤੀ ਹੈ ਅਸੀਂ ਸਾਰੀ ਸ਼ਹੀਦਾਂ ਨੂੰ ਦਿੱਤੀ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸ਼ਹੀਦਾਂ ਦੇ ਕੋਲ ਜਿੱਡੀ ਵੱਡੀ ਤਾਕਤ ਹੈ ਸਾਧ ਸੰਗਤ ਜੀ, ਹੋਰ ਕਿਸੇ ਕੋਲ ਏਡੀ ਵੱਡੀ ਤਾਕਤ ਨਹੀਂ। ਜਿਸ ਕਤਾਰ ਦੇ ਵਿੱਚ ਇਹ ਭਾਵੇਂ ਸਾਡੇ ਬੱਚੇ ਸਨ, ਅੱਜ ਸਾਡੇ ਬਾਬੇ ਨੇ ਇਹਨਾਂ ਨੇ ਨਾਂ ਲਿਖਵਾਇਆ, ਉਸ ਰੁਤਬੇ ਨੂੰ ਪ੍ਰਾਪਤ ਕੀਤਾ। ਇੰਨੀ ਸੇਵਾ ਪ੍ਰਵਾਨ ਕਰਿਓ। ਬਹੁਤ ਚਿਰ ਹੋ ਗਿਆ ਮੈਂ ਪਹਿਲੋਂ ਇੱਕ ਦੋ ਪ੍ਰੋਗਰਾਮਾਂ ਵਿੱਚ ਹਾਜ਼ਰੀਆਂ ਭਰੀਆਂ। ਅੱਜ ਮਾਨੀ ਸੀ ਕਿ ਏਡੀ ਵੱਡੀ ਰਾਜੂ ਦੇ ਦਿੰਦੇ ਹੋਣਾ ਦੀ ਮਥਰਾ ਸਿੰਘ, ਅਮਨਵੀਰ ਸਿੰਘ ਦੇ ਝੇੜੂ ਵਾਲੇ ਦੀ ਗੱਲ ਸੁਣ ਕੇ ਵੇਖੋ। ਏਡਾ ਸਿਦਕੀ, ਏਡਾ ਸੰਤੋਖੀ ਤੇ ਏਡਾ ਚਤਨ ਹਰ ਬੰਦਾ ਹੋ ਨਹੀਂ ਸਕਦਾ। ਇਹਦੀ ਕਿਤੇ ਹਿਸਟਰੀ ਸੁਣ ਕੇ ਵੇਖੋ। ਮਨਵੀਰ ਸਿੰਘ ਜੀ ਝੇੜੂ ਬਹੁਤ ਵੱਡੇ ਸਿਦਕ ਵਾਲੇ, ਕੁਰਬਾਨੀ ਵਾਲੇ, ਸੰਤੋਖ ਵਾਲੇ ਸਿੰਘਾਂ ਨੇ ਇਸ ਸੰਘਰਸ਼ ਵਿੱਚ ਹਿੱਸਾ ਲਿਆ, ਤਾਂ ਹੀ ਅੱਜ ਗਾਂ ਦਾ ਗਾਂ ਤੁਰਿਆ ਜਾ ਰਿਹਾ। ਫਤਿਹ ਬੁਲਾਓ, ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਇਹ ਸਨ ਗਿਆਨੀ ਮਹਿੰਦਰ ਸਿੰਘ ਜੀ ਰਤਨਗੜ੍ਹ। ਸਾਧ ਸੰਗਤ ਜੀ ਉਹ ਸ਼ਹੀਦਾਂ ਦੀਆਂ ਗਾਥਾਵਾਂ ਇੰਨੀਆਂ ਲੰਮੀਆਂ ਆ ਬਈ ਸ਼ਬਦ ਖਤਮ ਹੋ ਜਾਣਗੇ, ਉਹ ਗਾਥਾਵਾਂ ਜਿਹੜੀਆਂ ਉਹ ਕਦੀ ਖਤਮ ਨਹੀਂ ਹੋਣਗੀਆਂ। ਪਰ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆ ਜਿਹੜਾ ਸਮਾਗਮ ਹੈ ਇੱਥੇ ਸੰਕੁਚਣਾ ਪਵੇਗਾ। ਆਪ ਸੰਗਤਾਂ ਬੜੇ ਪਿਆਰ ਦੇ ਨਾਲ ਬੈਠੀਆਂ ਹੈ। ਇੱਕ ਕਵਿਤਾ ਇਹ ਵੀਰ ਲਾਉਣਗੇ, ਉਸ ਤੋਂ ਬਾਅਦ ਅਰਦਾਸ ਜਿਹੜੀ ਹੈ ਉਹ ਹੋਵੇਗੀ, ਹੁਕਮਨਾਮਾ ਹੋਵੇਗਾ, ਫਿਰ ਦੇਗ ਵਰਤੇਗੀ। ਸਾਧ ਸੰਗਤ ਜੀ ਸਾਰੀ ਸੰਗਤ ਨੇ ਦੇਗ ਲੈ ਕੇ ਜਾਣ ਦੀ ਕਿਰਪਾਲਤਾ ਕਰਨੀ। ਜਿਹੜੇ ਜਥੇ ਰਹਿ ਗਏ ਨੇ ਉਹਨਾਂ ਦੇ ਕੋਲੋਂ ਮਾਫੀ ਚਾਹੁੰਦੇ ਆ, ਉਹਨਾਂ ਨੂੰ ਇਸੇ ਤਰ੍ਹਾਂ ਹੀ ਸਨਮਾਨਿਤ ਜਿਹੜਾ ਉਹ ਕਰ ਦਿੱਤਾ ਜਾਵੇਗਾ ਜੀ। ਆਓ ਕਵਿਤਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਗ ਵਿੱਚ ਨੇ ਲੜਦੇ ਓ ਜੋਧੇ, ਸੂਰਬੀਰ ਜੋ ਮਰਦਾ ਦਲੇਰ ਹੁੰਦੇ। ਜੰਗ ਵਿੱਚ ਨੇ ਲੜਦੇ ਓ ਜੋਧੇ, ਸੂਰਬੀਰ ਜੋ ਮਰਦਾ ਦਲੇਰ ਹੁੰਦੇ। ਫਿਟਕਾਂ ਉਸੇ ਬੇਰੀ ਨੂੰ ਪੈਂਦੀਆਂ ਨੇ, ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਕੈਦ ਪਿੰਜਰੇ ਬਾਜ ਤੇ ਸ਼ੇਰ ਹੁੰਦੇ। ਪੁੱਤ ਮਾਵਾਂ ਏ ਛੀਣੀਆਂ ਜਣਦੀਆਂ ਨੇ, ਬੱਚੇ ਸੂਰੀ ਦੇ ਪੰਛੀਆਂ ਢੇਰ ਹੁੰਦੇ। ਵਾਹਿਗੁਰੂ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਰਬੱਤੀ ਸੰਗਤ ਸਾਡੀ ਔਰ ਆਪਣੀ ਹਾਜ਼ਰੀ ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਤੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਲਜਿੰਦਰ ਸਿੰਘ ਜੀ ਰਾਜੂ ਮਹਾਨ ਸੂਰਬੀਰ ਬਹਾਦਰ ਯੋਧੇ, ਉਹਨਾਂ ਦੀ ਆਪਾਂ ਸ਼ਹੀਦੀ ਨੂੰ ਸਮਰਪਿਤ ਗੁਰਮਤਿ ਸਮਾਗਮ ਮਨਾ ਰਹੇ ਹਾਂ। ਸੋ ਉਹਨਾਂ ਦੇ ਮਾਤਾ ਜੀ ਮਾਤਾ ਸੁਰਜੀਤ ਕੌਰ ਜੀ ਵੱਡਿਆਂ ਭਾਗਾਂ ਵਾਲੇ, ਜਿਨ੍ਹਾਂ ਨੇ ਸੂਰਬੀਰ ਬਹਾਦਰ ਯੋਧੇ ਨੂੰ ਜਨਮ ਦਿੱਤਾ ਹੈ ਤੇ ਉਹਨੇ ਆਪਣੇ ਜਾਨ ਦੀ ਬਾਜੀ ਜਿਹੜੀ ਆ ਸਿੱਖ ਕੌਮ ਵਾਸਤੇ ਲਾਈ ਹੈ। ਕਿਉਂਕਿ ਮਾਵਾਂ ਭਾਵੇਂ ਹੋਣ ਪਰੀਆਂ, ਹੋਣ ਹੁਸਨ ਨਾਲ ਡੱਕ ਡੱਕ ਭਰੀਆਂ, ਸ਼ਾਹੀ ਕਰੀ ਵਿਆਹੀਆਂ ਵਰੀਆਂ, ਪਹਿਨਣ ਪੱਟ ਹੰਡਾਵਣ ਜਰੀਆਂ, ਪਰ ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗੋਦੀ ਵਿੱਚ ਲਾਲ ਨਾ ਹੋਵੇ। ਸੂਰਬੀਰ ਬਹਾਦਰ ਯੋਧਾ ਜਿਹੜਾ ਹੈ, ਮਾਤਾ ਸੁਰਜੀਤ ਕੌਰ ਨੇ ਭਾਈ ਬਲਜਿੰਦਰ ਸਿੰਘ ਰਾਜੂ ਨੂੰ ਪੈਦਾ ਕੀਤਾ ਤੇ ਉਹਨੇ ਕੌਮ ਵਾਸਤੇ ਸ਼ਹੀਦੀ ਪ੍ਰਾਪਤ ਕਰਕੇ ਸਦਾ ਆਪਣਾ ਨਾਂ ਜਿਹੜਾ ਚਮਕਾ ਲਿਆ, ਅਮਰ ਕਰ ਲਿਆ। ਆਓ
ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲੇ, ਉਹਨਾਂ ਦੀ ਛੋਟੀ ਜੀ ਇੱਕ ਕਵਿਤਾ ਕਹਿ ਕਰਕੇ ਖਿਮਾ ਦੇ ਜਾਚ ਹੋ ਜਾਣਾ ਹੈ। ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ। ਜਿਸ ਤਰ੍ਹਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਬਚਨ ਕਿਹਾ ਕਰਦੇ ਸਨ, ਉਹ ਕੀ ਕਹਿੰਦੇ ਸਨ, ਆਓ ਪਿਆਰ ਦੇ ਨਾਲ ਸਰਵਣ ਕਰੋ, ਇਹ ਬੇਨਤੀ ਕੀਤੀ ਜਾ ਰਹੀ ਹੈ। ਤਖਤ ਅਕਾਲ ਤੇ ਸੰਤ ਬੋਲਦੇ, ਸੁਣ ਕੇ ਵਿਰੋਧੀਆਂ ਦੇ ਦਿਲ ਡੋਲਦੇ, ਸੁਣ ਕੇ ਵਿਰੋਧੀਆਂ ਦੇ ਦਿਲ ਡੋਲਦੇ। ਮਸਲੇ ਜੋ ਕੌਮੀ ਅਸੀਂ ਹੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ। ਤਖਤ ਅਕਾਲ ਤੇ ਸੰਤ ਬੋਲਦੇ, ਸੁਣ ਕੇ ਵਿਰੋਧੀਆਂ ਦੇ ਦਿਲ ਡੋਲਦੇ, ਸੁਣ ਕੇ ਵਿਰੋਧੀਆਂ ਦੇ ਦਿਲ ਡੋਲਦੇ। ਮਸਲੇ ਜੋ ਕੌਮੀ ਅਸੀਂ ਹੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ। ਵਾਰ ਨਹੀਂ ਪਈ ਤੇ ਅਸੀਂ ਜਾਨ ਵਾਰਾਂਗੇ, ਵਾਰ ਨਹੀਂ ਪਈ ਤੇ ਅਸੀਂ ਜਾਨ ਵਾਰਾਂਗੇ। ਕਰਕੇ ਬਚਨ ਤੇ ਕਦੇ ਨਾ ਹਾਰਾਂਗੇ, ਕਰਕੇ ਬਚਨ ਤੇ ਕਦੇ ਨਾ ਹਾਰਾਂਗੇ। ਮਰਨੀ ਹੈ ਮੌਤ ਅੱਜ ਕੱਲ ਵਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ। ਸਿੱਖਾਂ ਨੇ ਆਜ਼ਾਦੀ ਲਈ ਬਹੁਤੇ ਦੁੱਖ ਝੱਲੇ ਨੇ, ਚਰਖੇ ਦੇ ਮਾਲਕਾਂ ਨੇ ਰਾਜ ਮੱਲੇ ਨੇ, ਚਰਖੇ ਦੇ ਮਾਲਕਾਂ ਨੇ ਰਾਜ ਮੱਲੇ ਨੇ। ਹੋਰੀਆਂ ਵਧੀਕੀਆਂ ਦਾ ਹੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ। ਲੀਡਰਾਂ ਗਦਾਰਾਂ ਕੀਤੀਆਂ ਗਦਾਰੀਆਂ, ਸਿੱਖਾਂ ਨਾਲ ਤਾਈਓ ਹੋ ਰਹੀਆਂ ਖਵਾਰੀਆਂ। ਲੀਡਰਾਂ ਗਦਾਰਾਂ ਕੀਤੀਆਂ ਗਦਾਰੀਆਂ, ਸਿੱਖਾਂ ਨਾਲ ਤਾਈਓ ਹੋ ਰਹੀਆਂ ਖਵਾਰੀਆਂ, ਸਿੱਖਾਂ ਨਾਲ ਤਾਈਓ ਹੋ ਰਹੀਆਂ ਖਵਾਰੀਆਂ। ਕੋਈ ਨਾ ਦਬਾਊ ਐਸਾ ਬਲ ਭਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ। ਸਾਡੇ ਪ੍ਰਚਾਰ ਤੋਂ ਕਿਉਂ ਹਿੰਦੂ ਦੁਖੀ ਨੇ, ਦੇਸ਼ 'ਚ ਗਦਰ ਪਾਉਣਾ ਚਾਹੁੰਦੇ ਮੁਖੀ ਨੇ, ਦੇਸ਼ 'ਚ ਗਦਰ ਪਾਉਣਾ ਚਾਹੁੰਦੇ ਮੁਖੀ ਨੇ। ਹੰਸ ਵਾਂਗੂ ਦੁੱਧੋਂ ਵੱਖ ਜਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ। ਸਾਨੂੰ ਕਹਿੰਦੇ ਤੁਸੀਂ ਕਿਉਂ ਜੇ ਸੱਚ ਬੋਲਦੇ, ਸਾਨੂੰ ਕਹਿੰਦੇ ਤੁਸੀਂ ਕਿਉਂ ਜੇ ਸੱਚ ਬੋਲਦੇ, ਲੋਕਾਂ ਵਿੱਚ ਕਿਉਂ ਅਸਾਂ ਦੇ ਭੇਤ ਖੋਲਦੇ, ਲੋਕਾਂ ਵਿੱਚ ਕਿਉਂ ਅਸਾਂ ਦੇ ਭੇਤ ਖੋਲਦੇ। ਅਸੀਂ ਪ੍ਰਚਾਰ ਇਹ ਅਟਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ। ਇੱਕ ਮੁੱਠ ਹੋ ਜੋ ਸਿੱਖੀ ਦੇ ਵਾਰਸੋ, ਇੱਕ ਮੁੱਠ ਹੋ ਜਾਓ ਸਿੱਖੀ ਦੇ ਵਾਰਸੋ, ਮਿੱਟੀ 'ਚ ਨਾ ਰੁਲੋ ਹੀਰੇ ਉਤੇ ਪਾਰਸੋ, ਮਿੱਟੀ 'ਚ ਨਾ ਰੁਲੋ ਹੀਰੇ ਉਤੇ ਪਾਰਸੋ। ਜ਼ਾਲਮਾਂ ਦੇ ਸੀਨੇ ਆਪਾਂ ਸੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ। ਸੁੱਤੀ ਸਰਕਾਰ ਬੈਠੀ ਚੁੱਪ ਧਾਰ ਕੇ, ਆਨੰਦਪੁਰ ਮਤਾ ਬਹਿ ਗਏ ਵਸਾਰ ਕੇ, ਆਨੰਦਪੁਰ ਮਤਾ ਬਹਿ ਗਏ ਵਸਾਰ ਕੇ। ਦਿੱਲੀ ਰਣਜੀਤ ਐਸਾ ਬਲ ਭਰਾਂਗੇ,
ਐਸਾ ਬਲ ਭਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ, ਸਿੱਖਾਂ ਦੇ ਹੱਕਾਂ ਦੀ ਅਸੀਂ ਗੱਲ ਕਰਾਂਗੇ। ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ ਸਾਡਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਮੇਲ ਜੋਲ ਕੇ ਚਵਾਂ ਸ਼੍ਰੇਣੀਆਂ ਨੂੰ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਫੜ ਕੇ ਚਿੜੀ ਨੇ ਬਾਜ ਰੋੜ ਦਿੱਤਾ। ਇੱਕ ਹੱਥ ਵਾਲਾ ਦੂਜੇ ਤੇਗ ਦੇ ਕੇ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ। ਇਹਨੇ ਹਾਜ਼ਰੀ ਪ੍ਰਵਾਨ ਕਰਿਓ ਜੀ ਸਾਰੀਆਂ ਸਿੱਖ ਸੰਗਤਾਂ ਦਾ, ਸ਼ਹੀਦ ਪਰਿਵਾਰਾਂ ਦਾ। ਸੋ ਭਾਈ ਨਿਰਮਲ ਸਿੰਘ ਜੀ, ਮਾਤਾ ਸੁਰਜੀਤ ਕੌਰ ਜੀ, ਸਾਰੇ ਪ੍ਰਬੰਧਕ ਜਨਾਂ ਦਾ ਧੰਨਵਾਦ ਜਿਨ੍ਹਾਂ ਸਮਾਂ ਦੇ ਕੇ ਨਵਾਜਿਆ। ਪਾਤਸ਼ਾਹ ਕਿਰਪਾ ਕਰਿਓ। ਸਰਬੱਤ ਸੰਗਤਾਂ ਵੱਲੋਂ ਬਹੁਤ ਸਾਰਾ ਮਾਣ ਪਹੁੰਚਿਆ ਹੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਟੇਜ ਸਕੱਤਰ ਸਾਹਿਬ ਸਾਡੇ ਸਤਿਕਾਰਯੋਗ ਬੀਬੀ, ਉਹਨਾਂ ਦਾ ਬਹੁਤ ਧੰਨਵਾਦ ਹੈ। ਸੋ ਬੜੇ ਪਿਆਰ ਦੇ ਨਾਲ ਉਹਨਾਂ ਨੇ ਸਾਰੀ ਸਟੇਜ ਦੀ ਸੇਵਾ ਨਿਭਾਈ ਹੈ। ਪਾਤਸ਼ਾਹ ਕਿਰਪਾ ਕਰਿਓ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਥੇ ਹੀ ਜਿਹੜਾ ਉਹ ਦੀਵਾਨ ਦੀ ਸਮਾਪਤੀ ਹੈ। ਧੰਨਵਾਦ ਹੈ ਮਾਤਾ ਸੁਰਜੀਤ ਕੌਰ ਜੀ, ਵੀਰ ਜਸਵਿੰਦਰ ਸਿੰਘ ਜੀ, ਭੈਣ ਬਲਵਿੰਦਰ ਕੌਰ ਜੀ, ਭਾਈਆ ਪ੍ਰਗਟ ਸਿੰਘ ਜੀ, ਭਾਈ ਬਲਜਿੰਦਰ ਸਿੰਘ ਰਾਜੂ ਦੇ ਭਾਬੀ ਜੀ, ਬੀਬੀ ਚਰਨਜੀਤ ਕੌਰ ਜੀ, ਭਾਈ ਨਿਰਮਲ ਸਿੰਘ ਜੀ ਨਿੰਮਾ, ਵੀਰ ਦਲਜੀਤ ਸਿੰਘ ਜੀ, ਵੀਰ ਗੁਰਜਿੰਦਰ ਸਿੰਘ ਜੀ, ਸਾਧ ਸੰਗਤ ਜੀ, ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸ਼ਹੀਦਾਂ ਨੂੰ ਸਾਧ ਸੰਗਤ ਜੀ ਯਾਦ ਕੀਤਾ। ਇਹ ਕੌਮ ਦੇ ਸ਼ਹੀਦ ਨੇ, ਇਹ ਕੇਵਲ ਮਾਤਾ ਸੁਰਜੀਤ ਕੌਰ ਦੇ ਪਿਤਾ ਸੰਤੋਖ ਸਿੰਘ ਦੇ ਸ਼ਹੀਦ ਨਹੀਂ। ਜਿਵੇਂ ਮਹਿੰਦਰ ਸਿੰਘ ਗਿਆਨੀ ਕਹਿ ਕੇ ਗਏ ਨੇ ਵੀ ਜਿੰਨਾ ਇਕੱਠ ਹੋਣਾ ਚਾਹੀਦਾ ਸੀ ਉਹਨਾਂ ਹੋਇਆ ਨਹੀਂ। ਇਕੱਠ ਕਿਹੜੀ ਹੈ, ਕਿੱਥੇ ਹੈ, ਇਹ ਤੁਸੀਂ ਬੈਠ ਕੇ ਵਿਚਾਰ ਕਰਨੀ ਹੈ। ਪਿੰਡ ਵਾਲਿਆਂ ਨੇ ਪਹਿਲਾਂ ਵਿਚਾਰ ਕਰਨੀ ਹੈ, ਕਿਉਂਕਿ ਪਿੰਡ ਹੀ ਜਿਹੜਾ ਹੈ ਉਹ ਸਾਰਾ ਨਹੀਂ ਆਇਆ, ਪਰ ਫਿਰ ਵੀ ਜਿੰਨੇ ਆਏ ਨੇ, ਜਿੰਨੇ ਵੀ ਆਏ ਨੇ, ਸਾਰਿਆਂ ਨੂੰ ਜੀ ਆਇਆ ਆਪਣਾ ਸ਼ਹੀਦ ਸਮਝ ਕੇ। ਸਾਧ ਸੰਗਤ ਜੀਓ, ਆਉਣ ਵਾਲੇ ਸਮਾਗਮਾਂ ਦੇ ਵਿੱਚ ਵੱਧ ਚੜ ਕੇ ਆਪ ਜਿਹੜੇ ਪਿੰਡ ਵਾਸੀ ਹੈ, ਜਿਵੇਂ ਹੁਣ ਆਪ ਜੀ ਨੇ ਸਾਥ ਦਿੱਤਾ, ਹੋਰ ਵੱਧ ਚੜ ਕੇ ਸਾਥ ਦੇਵੋ। ਵੱਡੇ ਪੱਧਰ ਦੇ ਉੱਤੇ ਇਹਨਾਂ ਸ਼ਹੀਦਾਂ ਦੀਆਂ ਯਾਦਾਂ ਅਸੀਂ ਮਨਾਈਏ। ਧੰਨਵਾਦ ਨਿਰਵੈਰ ਟੀਵੀ ਦਾ, ਧੰਨਵਾਦ ਸਾਊਂਡ ਵਾਲੇ ਵੀਰ ਜੀ ਦਾ, ਸਤਿਗੁਰ ਸਾਊਂਡ ਵਾਲੇ ਜਿਹੜੇ ਵੀਰ ਜੀ ਨੇ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ। ਜਿਹੜੇ ਕਵੀਸ਼ਰੀ ਜਥਿਆਂ ਨੂੰ ਟਾਈਮ ਨਹੀਂ ਦੇ ਸਕੇ, ਉਹਨਾਂ ਦੇ ਕੋਲੋਂ ਖਿਮਾ ਦੇ ਜਾਚਕ ਹਾਂ, ਉਹਨਾਂ ਨੂੰ ਇਸੇ ਤਰ੍ਹਾਂ ਹੀ ਜਿਹੜਾ ਹੈ ਉਹ ਸਨਮਾਨ ਜਿਹੜਾ ਉਹ ਕਰ ਦਿੱਤਾ ਜਾਵੇਗਾ, ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਗਿਆ ਏ। ਹੁਣ ਮੇਰੀ ਬੇਨਤੀ ਹੈ ਬਾਬਾ ਜੀ ਨੂੰ ਅਰਦਾਸ ਕਰਕੇ ਹੁਕਮਨਾਮਾ ਜਿਹੜਾ ਉਹ ਲਿਆ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੁੱਤਰ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਸਤਿਗੁਰਾਂ ਦੇ ਸਾਜਨ ਵਾਜੇ, ਪੰਜ ਪਿਆਰੇ ਚਾਰ ਸਹਿਬਜ਼ਾਦੇ, 40 ਮੁਕਤਿਆਂ ਹਟੀਆਂ ਜਪੀਆਂ ਤਪੀਆਂ, ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਟੇਗ ਵਾਹੀ, ਦੇਖ ਕੇ ਅੰਨ ਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ, ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ, ਦੇਗਾਂ ਵਿੱਚ ਉਬਾਲੇ ਗਏ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਇਹਨਾਂ ਸਮੂਹ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੂੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮਤ ਉੱਚੀ ਮਤ ਪਤ ਦਾ ਰਾਖਾ, ਏ ਅਕਾਲ ਪੁਰਖ ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਤੋਂ, ਜਿਨ੍ਹਾਂ ਤੋਂ ਪਿਆਰੇ ਸਿੱਖ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਜੀ ਨੂੰ ਬਖਸ਼ੋ। ਏ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ। ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਓ, ਆਪ ਜੀਓ ਦੇ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਕੀਤੀ ਜਾਂਦੀ। ਪਾਤਸ਼ਾਹ ਜੀਓ, ਆਪ ਜੀ ਦੀ ਗੁਰਬਾਣੀ ਦੇ ਮਹਾਨ ਪਵਿੱਤਰ ਵਾਕ ਹਨ, ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏਂਦਾ ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਰਹਾਉ ਸਮਰੱਥ ਪੁਰਖ ਪੂਰਨ ਵਿਦਾਤੇ, ਆਪੇ ਕਰਨੇ ਹਾਰਾ, ਆਪਣਾ ਦਾਸ ਹਰ ਆਪ ਉਬਾਰਿਆ। ਨਾਨਕ ਨਾਮ ਆਧਾਰਾ, ਸਮਰੱਥ ਪੁਰਖ ਪੂਰਨ ਵਿਦਾਤੇ, ਆਪੇ ਕਰਨੇ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ। ਨਾਨਕ ਨਾਮ ਆਧਾਰਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸੋ ਜਿੰਨੀਆਂ ਵੀ ਸੰਗਤਾਂ ਨਗਰ ਤੋਂ ਅਤੇ ਬਾਹਰਲੇ ਨਗਰਾਂ ਤੋਂ ਵਿਦੇਸ਼ਾਂ ਤੋਂ ਚੱਲ ਕੇ ਆਈਆਂ ਹਨ, ਸਾਰੀਆਂ ਸੰਗਤਾਂ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਰੇ ਨਗਰ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਮਾਤਾ ਸੁਰਜੀਤ ਕੌਰ ਜੀ ਦੇ ਪਰਿਵਾਰ ਦਾ ਸਾਰੇ ਨਗਰ ਵੱਲੋਂ ਅਤੇ ਪ੍ਰਬੰਧਕ ਕਮੇਟੀ